ਉਹਨੇ ਗੱਲ ਕਰਾਈ ਵੀ ਉਹਦਾ ਕਰਾ ਦੇ ਐਸਐਸਪੀ ਨਾਲ ਨੰਬਰ ਕਰਾ ਦੇਣਾ ਟੈਨਸ਼ਨ ਲੈ ਕਰਾ ਦੇਣਾ ਕੀ ਗੱਲ ਕਰਨੀ ਆ ਥੋੜਾ ਗੱਲ ਕਰਨਗੇ ਹੈ ਕੀ ਗੱਲ ਕਰਨੀ ਹੋ ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਕੋਈ ਚੁੱਕ ਕੇ ਲਿਆਏ ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ ਉਹਦਾ ਕੰਮ ਤੇਰਾ ਚੱਲੀ ਜਾਂਦਾ ਚਲਾਈ ਜਾ ਜੋ ਮਰਜ਼ੀ ਕਰੀ ਜਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ ਪੁਲਿਸ ਨਾਲ ਪੰਗੇ ਪੁਲਿਸ ਮੈਂ ਜਾਣ ਕੇ ਪੰਗੇ ਲੈਣੀ ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ ਕਦੀ ਕਹਿਣ ਦੀ ਕੋਸ਼ ਆ ਕਦੀ ਕੋਸ਼ ਆ ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆ ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ ਤੂੰ ਮੁਖਬਰ ਕਹਿੰਦੇ ਛੋਟੇ ਨਹੀਂ ਜਾਇਜ਼ ਬਾਤ ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ ਤੁਸੀਂ ਕਿਉਂ ਗੱਲ ਕਰਦੇ ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ ਫਿਰ ਅਸੀਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ 14 ਮੈਂ ਵੀ ਨਹੀਂ ਆ ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ ਉਦਣ ਬਹਿਣ ਵਾਲਾ ਕੰਮ ਨਹੀਂ ਹੁਣੇ ਫੇਰ ਚੰਗਿਆੜੀ ਲਾਉਂਦਾ ਆ ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ ਬਹਿ ਜਾ ਉਹ ਫੇਰ ਤੇ ਕੀ ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ ਤੂੰ ਆਹ ਕੰਮ ਨਾ ਕਰ ਜਿਵੇਂ ਰੌਕਟ ਲੈਂਚਰ ਥੋੜ ਕਰਾਈ ਇਹਨਾਂ ਨੇ ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰਗਾ ਕੀ ਕਰਨਗੇ ਲੋਕ ਉਹ ਕਾਹਤੋਂ ਕਹੀ ਜਾਂਦਾ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੌਕੇ ਨੇ ਪਾਏ ਆ 60 ਜਾਣੇ ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ ਉਹ ਵੀ ਕਿਤੇ ਇੱਥੇ ਉਹ ਜੇ ਚੱਲ ਕੇ ਕੋਈ ਚੱਕਰ ਨਹੀਂ ਆ ਉਹ ਕੋ ਕਰਕੇ ਤਾਂ ਗਿਆ ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਕਦਮ ਹੋਣਾ ਆ ਠੀਕ ਆ ਮੈਂ ਉਹ ਕੰਮ ਨਹੀਂ ਚਾਹੁੰਦਾ ਉਹ ਕਿਸੇ ਤੇ ਵੀ ਚੱਲ ਸਕਦਾ ਹੀ ਮੈਂ ਉਹ ਪੁੱਛਦਾ ਜਦੋਂ ਫਿਰ ਮੇਰੀ ਗੱਲ ਸੁਣ ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ ਸਾਰਾ ਕੁਝ ਕਰਨਾ ਹੁੰਦਾ ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ ਤੂੰ ਨਜਾਇਜ਼ ਕੀਤੀ ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ ਔਰ ਜੋਗ ਜਾਗ ਹੋਣੀ ਮੇਰੇ ਨਾਲ ਜੋੜੇ ਆ ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ ਉਹ ਤੂੰ ਮੈਨੂੰ ਦੱਸ ਮੈਨੂੰ ਦੱਸ ਪਹਿਲਾਂ ਦੂਜੇ ਕੌਣ ਛੇੜਦਾ ਛੇੜ ਤਾਂ ਇਹਨਾਂ ਨੇ ਛੇੜੀ ਆ ਹਾਂ ਤੁਸੀਂ ਫੜੋ ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊਗੀ ਤੁਹਾਡੇ ਘਰਾਂ 'ਚ ਜਾਣਾ ਜੇ ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ ਤੂੰ ਤਰਨਤਾਰਨ ਛੱਡ ਦੇ ਬਾਕੀ ਜਿੱਥੇ ਮਰਜ਼ੀ ਕਰੀ ਜਾ ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਨੇ ਛੱਡ ਦਾਂਗੇ ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ ਪੁਲਿਸ ਕਰੇ ਨਜਾਇਜ਼ ਨਾ ਕਰੇ ਫਿਰ ਨਜਾਇਜ਼ ਮੈਂ ਕਰੂੰਗਾ ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਕਿਹੜਾ ਫੜਿਆ ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀ ਗਾ ਮੁੰਡਾ ਨਾਲ ਹੀ ਉਹਦਾ ਤਾਂ ਲਿਆਂਦੀ ਆ ਮੁੰਡਾ ਪੇਸ਼ ਕਰਾ ਦੇ ਮਾਂ ਛੱਡ ਦਿੰਦੇ ਮਾਂ ਦਾ ਜਨਾਨੀ ਮਾਂ ਦਾ ਕਸੂਰ ਇਹ ਮਾਂ ਦਾ ਪੋਤਾ ਬੰਦੇ ਦੀ ਗੱਲ ਕਰੇ ਮਰ ਜਾਊਂਗੀ ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਆ ਨਾ ਵੀ ਉਹਦਾ ਮੁੰਡਾ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿ ਇਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਆ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਪੀਟਾਉਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਧਰ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਤੇ ਕਰ ਆਪਾਂ ਤਨਖਾਹ ਲੈਣੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਫਾਰ ਕੀ ਅੱਤਵਾਦੀ ਬਣਾਉਂਦਾ
ਕਿਹਨੂੰ ਜੈਸਲ ਨੂੰ? ਹਾਂ ਤੇ ਜੈਸਲ ਦਾ ਪਿਸਤੌਲ ਤੋਂ ਉਦੋਂ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰ ਗਈ ਹੈਗਾ। ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਮੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਉਹ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ ਹੀ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਉਹਦੇ ਨਾਲ। ਮੁੰਡਾ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ, ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਵੀ। ਠੀਕ ਆ, ਕੋਈ ਗੱਲ ਨਹੀਂ। ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ। ਕੋਈ ਗੱਲ ਨਹੀਂ, ਕਰ ਲੈਂਦੇ ਰਿਕੁਐਸਟ, ਮੈਂ ਕਰਦਾ, ਕੋਈ ਗੱਲ ਨਹੀਂ। ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ। ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ। ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮੰਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਇਆ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ? ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ। ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ। ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਕਰੋ ਹੀ ਵੀ ਨਹੀਂ ਕਰਦੇ ਤੁਸੀਂ, ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕੇ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ। ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ। ਕਰ ਲੈਂਦੇ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ। ਇਹਦੇ ਨਾਲ ਮਾਰਾ ਕੀਤਾ ਕੁਝ ਹੁਣ ਵੀ ਕੱਟੂ ਨਹੀਂ ਦੇ ਜੇ ਤੂੰ। ਮੈਂ ਤਾਂ ਪੰਮਿਆ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ? ਪਰ ਹੁਣ ਫੇਰ ਨਜਾਇਜ਼ ਕਰਨ ਨੂੰ ਨਹੀਂ ਡਰਦੇ। ਨਹੀਂ ਕੋਈ ਗੱਲ ਨਹੀਂ। ਮੈਂ ਕਰਦਾ ਮੈਂ ਕਲੀਅਰ ਕਰ ਲੈਂਦਾ। ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਾਂ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਨਾਲੇ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ। ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਬਾਅਦ ਜੇ ਬੰਬ ਸੁੱਟਣ ਠਾਣਿਆ ਤੇ ਜਾਇਜ਼ ਆ।
ਕਿਹੜੇ? ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ, ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ, ਮੈਂ ਨਜਾਇਜ਼ ਥਾਣੇ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰਾਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨੇ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ, ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ, ਹਾਂ ਬੋਲ। ਹਾਂ ਚੱਲ ਮੇਰਾ ਭਰਾ, ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨੇ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ, ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿਹਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ? ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ, ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ, ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ, ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ, ਕਿਸੇ ਤੇ ਤੁਸੀਂ ਪਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ, ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ, ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ, ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ, ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਹੈ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੇ, ਇਹਨਾਂ ਨੂੰ ਪਤਾ ਹੀ ਆ, ਮੋਟਰ ਵਾਲਾ ਕੇਸ। ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਕਿਸੇ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼? ਆ ਜਿਹੜੇ 35 40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ, ਤੇ ਜਿਹੜੇ 35 40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ, ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕਰਦਾ ਜੋ। ਹੈਲੋ, ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਇਹਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ ਜੋ ਅਗਲੇ ਨੇ ਤਾਂ ਮੰਨਣਾ ਹੀ ਉਹਨੂੰ। ਮੈਂ ਬੰਬ ਵੀ ਚੁੱਕੇ ਰੱਖੇ ਤੇ ਅੱਜ ਵੀ ਚੁੱਕੇ ਰੱਖਿਆ, ਉਹ ਅਗਲੇ ਨੇ ਕੀ ਕਰਦੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ DSP ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ ਹੁਣ, ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ।
ਬਾਕੀ ਜੇ ਨਜਾਇਜ਼ ਕਰਨੀ ਆ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਇਹ ਨਹੀਂ ਦਿਮਾਗ 'ਚ ਪੈਂਦੀ ਹੁਣ ਤੂੰ ਤੁਰਿਆ ਫਿਰਦਾ ਹੈ ਉਹ ਤੁਰੇ ਫਿਰਦੇ ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ ਘਟ ਗਿਆ ਮੈਂ ਉਹਨਾਂ ਗੱਲ ਕਰਾਈ ਵੀਰ ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ ਕਰਾ ਦੇਣਾ ਕੀ ਗੱਲ ਕਰਨੀ ਆ ਥੋੜਾ ਗੱਲ ਕਰਨਗੇ ਹੈ ਕੀ ਗੱਲ ਕਰਨੀ ਹੋ ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਤੋਂ ਚੁੱਕ ਕੇ ਲਿਆਏ ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ ਉਹਦਾ ਕੰਮ ਤੇਰਾ ਚੱਲੀ ਜਾਂਦਾ ਚਲਾਈ ਜਾ ਜੋ ਮਰਜ਼ੀ ਕਰੀ ਜਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ ਪੁਲਿਸ ਨਾਲ ਪੰਗੇ ਪੁਲਿਸ ਮੈਂ ਜਾਣ ਕੇ ਪੰਗੇ ਲੈਣੀ ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ ਕਦੀ ਕਹਿੰਦੀ ਕੋਚ ਆ ਕਦੀ ਕੋਚ ਆ ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ ਤੂੰ ਇਹਨੂੰ ਮੁਖਬਰ ਕਹਿੰਦੇ ਆ ਮੁਖਬਰ ਛੋਟੇ ਨਹੀਂ ਜਾਇਜ਼ ਬਾਤ ਹੈ ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ ਤੁਸੀਂ ਕਿਉਂ ਗੱਲ ਕਰਦੇ ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ ਫਿਰ ਅਸੀਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ 14 ਮੈਂ ਵੀ ਨਹੀਂ ਆ ਜਿੱਦਣ ਦਾ ਇਹਨਾਂ ਤੀਰੇ ਤੇ ਤੂੰ ਹੁਣ ਅਗਰ ਉਠਾਇਆ ਨਾ ਉਦਣ ਬਹਿਣ ਵਾਲਾ ਕੰਮ ਨਹੀਂ ਹੁਣੇ ਫੇਰ ਚੰਗਿਆੜੀ ਲਾਉਂਦਾ ਆ ਤੇ ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ ਬਹਿ ਜਾ ਉਹ ਫੇਰ ਤੇ ਕੀ ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ ਤੂੰ ਆਹ ਕੰਮ ਨਾ ਕਰ ਜਿਵੇਂ ਰੌਕਟ ਲੈਂਚਰ ਥੋੜ ਕਰਾਈ ਇਹਨਾਂ ਨੇ ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰਗਾ ਕੀ ਕਰਨਗੇ ਲੋਕ ਉਹ ਕਾਹਤੋਂ ਕਰੀ ਇਹਨਾਂ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੌਕੇ ਨੇ ਪਾਈ ਆ 60 ਜਾਣੇ ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ ਉਹ ਵੀ ਕਿਤੇ ਇੱਥੇ ਉਹ ਜੇ ਚੱਲ ਕੇ ਕੋਈ ਚੱਕਰ ਨਹੀਂ ਆ ਉਹ ਕੋ ਕਰਕੇ ਤਾਂ ਗਿਆ ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ ਠੀਕ ਆ ਮੈਂ ਉਹ ਕੰਮ ਨਹੀਂ ਚਾਹੁੰਦਾ ਉਹ ਕਿਸੇ ਤੇ ਵੀ ਚੱਲ ਸਕਦਾ ਸੀ ਮੈਂ ਉਹ ਪੁੱਛਦਾ ਜਦੋਂ ਫਿਰ ਮੇਰੀ ਗੱਲ ਸੁਣ ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ ਸਾਰਾ ਕੁਝ ਕਰਨਾ ਹੁੰਦਾ ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ ਤੂੰ ਨਜਾਇਜ਼ ਕੀਤੀ ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ ਉਹ ਤੂੰ ਮੈਨੂੰ ਦੱਸ ਮੈਨੂੰ ਦੱਸ ਪਹਿਲਾਂ ਜਿਹੜੇ ਕੌਣ ਛੇੜਦਾ ਛੇੜ ਤਾਂ ਇਹਨਾਂ ਨੇ ਛੇੜੀ ਆ ਹਾਂ ਤੁਸੀਂ ਫੜੋ ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊ ਅਸੀਂ ਤੁਹਾਡੇ ਘਰਾਂ 'ਚ ਜਾਣਾ ਜੇ ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ ਤੂੰ ਤਰਨਤਾਰਨ ਛੱਡ ਦੇ ਬਾਕੀ ਜਿੱਥੇ ਮਰਜ਼ੀ ਕਰੀ ਜਾ ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਨੇ ਛੱਡ ਦਾਂਗੇ ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਗਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਤੇ ਫਿਰ ਜਿੱਦਾਂ ਹੁਣ ਕੰਮ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ ਪੁਲਿਸ ਕਰੇ ਨਜਾਇਜ਼ ਨਾ ਕਰੇ ਫਿਰ ਨਜਾਇਜ਼ ਮੈਂ ਕਰੂੰਗਾ ਮੈਂ ਉਹ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਕਿਹੜਾ ਫੜਿਆ ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨਹੀਂਗਾ ਮੁੰਡਾ ਨਾਲ ਹੀ ਉਹਦਾ ਤਾਂ ਲਿਆਂਦੀ ਆ ਮੁੰਡਾ ਪੇਸ਼ ਕਰਾ ਦੇ ਮਾਂ ਛੱਡ ਦਿੰਦੇ ਆ ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ ਮਾਂ ਦਾ ਪੋਤਾ ਬੰਦੇ ਦੀ ਗੱਲ ਕਰੇ ਮਰ ਜਾਣਗੇ ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿ ਇਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਆ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਪੀਟਾਉਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਅੱਜ ਅਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਡਿਊਟੀ ਚੋਰ ਦਾ ਕੰਮ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਤੇ ਕਰ ਆਪਾਂ ਤਨਖਾਹ ਲੈਣੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ
ਉਹ ਮੁੰਡਾ ਕੋਈ ਨਹੀਂ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ ਕੋਈ ਗੱਲ ਨੀ। ਸੱਤਿਆ ਤੂੰ ਬਣਾ ਗਏ ਇਹਨੂੰ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਜੋ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਖਾਰ ਕੀ ਬੱਤਬੱਤੀ ਬਣਾਉਂਦਾ ਕਿਹਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰ ਗਈ ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਮੰਮੇ ਵੀਰ ਮੇਰੀ ਗੱਲ ਸੁਣ, ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਆਹੋ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ ਹੀ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਯਾਰ ਉਹਦੇ ਨਾਲ। ਮੁੰਡਾ ਪਾਦੇ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਨਾਂ ਨਹੀਂਗਾ ਉਹਦਾ ਕੋਈ ਵੀ। ਠੀਕ ਆ ਕੋਈ ਗੱਲ ਨੀ। ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨੀ ਇੰਨਾ ਹੈਗਾ। ਕੋਈ ਗੱਲ ਨੀ, ਕਰ ਲੈਣੇ ਰਿਕੁਐਸਟ, ਮੈਂ ਕਰਦਾ ਕੋਈ ਗੱਲ ਨੀ, ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨੀ ਹੈ ਨਾ। ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ। ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ। ਮੰਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ ਬਾਹਰ ਕਿੰਨੇ ਆ। ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ। ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ। ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੋਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨੀ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕੇ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ। ਮੈਂ ਤੁਹਾਨੂੰ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ। ਇਹਦੇ ਨਾਲ ਮਾਰਾ ਕੀਤਾ ਕੁਝ ਹੁਣ ਵੀ ਕੱਟੂ ਨਹੀਂ ਦੇ ਰਹੇ ਤੁਸੀਂ। ਮੈਂ ਤਾਂ ਪੰਮਿਆ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨ ਨੂੰ ਨਹੀਂ ਹਟਾਉਂਦੇ। ਨਹੀਂ ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ। ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਾਂ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ।
ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ, ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਉਹ ਮੇ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਗੱਲ ਸੁਣ ਮੇਰੀ ਗੱਲ ਸੁਣ। ਹਾਂ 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 ਆ ਜੇ ਬੰਬ ਸੁੱਟਣ ਠਾਣਿਆਂ ਤੇ ਜਾਇਜ਼ ਆ? ਕਿਹੜੇ ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ ਉਹ ਜਾਇਜ਼ ਆ, ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨੇ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ-ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲ। ਹਾਂ ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹੈਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ ਐਸਐਸਪੀ ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿਹਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ? ਪਹਿਲਾਂ ਕਿੰਨੇ ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ? ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ। ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ? ਜਿਹੜੇ 50 60 ਜਾਣੇ ਉਹ ਡੀਜੀਪੀ ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਅੱਛਾ ਇੱਥੇ ਹੀ ਇਹਦੇ ਤੁਸੀਂ ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਹਾਂ ਆ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ ਕਿਸੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ ਐਸਐਸਪੀ ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹੈਲੋ ਹਾਂਜੀ ਹਾਂਜੀ ਵੀਰ, ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੇ, ਇਹਨਾਂ ਨੂੰ ਪਤਾ ਹੀ ਆ। ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ ਹੈ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼? ਆ ਜਿਹੜੇ 35 40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ। ਤੇ ਜਿਹੜੇ 35 40 ਪਹਿਲਾਂ ਜੈਸਲ ਹੀ, ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕਰਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਖੜੇ? ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਇਹਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ ਜੋ ਅਗਲੇ ਨੇ ਤਾਂ ਮੰਨਣਾ ਹੀ ਉਹਨੂੰ। ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਜੀ ਚੁੱਕ ਕੇ ਰੱਖਿਆ। ਉਹ ਅਗਲੇ ਜਦੋਂ ਤੁਸੀਂ ਕਹੀ
ਜਦੋਂ ਯਾਰ ਥਾਣੇ 'ਚ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ ਹੈ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ। ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਦਾ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਨੀ। ਘਰ ਦੇ ਤੋਂ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਣੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਦੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਆ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਆ, ਛੋਟੇ ਨਜਾਇਜ਼ ਬਾਤ ਦੇ ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ। ਫਿਰ ਅਸੀਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲੈਂਚਰ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਕਰੀ ਜਾਂਦਾ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ। ਤੂੰ ਵੇ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਹੀ। ਉਹ ਜੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ। ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਦਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਨਜ਼ਰੀਆ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊਗੀ। ਤੁਹਾਡੇ ਘਰਾਂ 'ਚ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ। ਤਰਨਤਾਰਨ ਛੱਡ ਦੇ ਯਾਰ, ਤਰਨਤਾਰਨ ਨਹੀਂ ਛੱਡ ਦਾਂਗੇ। ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ। ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਡਾ। ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ। ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਉਹ ਨਜਾਇਜ਼ ਦੱਸ ਨਾ, ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀ ਗਾ। ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ ਬੰਦੇ ਦੀ ਗੱਲ ਕਰੇ, ਮਰ ਜਾਊਂਗੀ। ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਪੀਟਾਉਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ।
ਫਿਰ ਫੜੋ ਨਾ ਤੁਸੀਂ, ਤੁਹਾਡੀ ਉਹਨੇ ਤਾਂ ਡਿਊਟੀ ਆ, ਤੇਰਾ ਚੋਰ ਦਾ ਸਮਾਨ ਕੰਮ ਲਗਾਇਆ ਚੋਰੀ ਤਾਂ ਮਾਰਿਆ ਤੂੰ ਉਹਨੂੰ। ਤੁਹਾਡਾ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਨਹੀਂ। ਡਿਊਟੀ ਬੰਦੀ ਹੋ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ, ਡਿਊਟੀ ਤੇ ਕਰ ਆਪਾਂ ਤਨਖਾਹ ਲੈਣੇ 70 ਰੁਪਏ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ, ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ ਕੋਈ ਗੱਲ ਨਹੀਂ। ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ, ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ, ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ, ਠੀਕ ਆ? ਉਸੇ ਖਾਰ ਕੀ ਵੱਤਬੱਦੀ ਬਣਾਉਂਦਾ ਤੈਨੂੰ ਜੈਸਲ ਨੂੰ? ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਹੀਗਾ। ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਪੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਉਹ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ ਹੀ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਉਹਦੇ ਨਾਲ। ਮੁੰਡਾ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ, ਉਹਦਾ ਕੋਈ ਨਹੀਂ। ਠੀਕ ਆ, ਕੋਈ ਗੱਲ ਨਹੀਂ। ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ, ਕੋਈ ਗੱਲ ਨਹੀਂ। ਕਰ ਲੈਣੇ ਰਿਕੁਐਸਟ, ਮੈਂ ਕਰਦਾ, ਕੋਈ ਗੱਲ ਨਹੀਂ। ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ। ਮੈਂ ਤਾਂ ਹੀ ਇੱਕ ਵਾਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ? ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਰਹੇ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮੰਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ, ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ? ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵਾਧੋ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ। ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ। ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖ, ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕੇ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਓ ਕਿ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲਓ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ। ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ। ਕਰ ਲੈਂਦੇ ਡਿੱਗਣਾ ਹੁੰਦਾ। ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੁੱਲੇ ਨਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ। ਮੈਂ ਜਾਵਾਂ, ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ। ਸਾਡੀ ਕਾਹਦੀ ਦੁਸ਼ਮਣੀ ਕਰਨਾ? ਇਹਦੇ ਨਾਲ ਮਾੜਾ ਕੀਤਾ ਕੁਝ? ਹੁਣ ਵੀ ਕੱਟੂ ਨਹੀਂ ਦੇ ਰਹੇ ਤੁਸੀਂ। ਮੈਂ ਤਾਂ ਪੰਮਿਆ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ? ਪਰ ਹੁਣ ਫੇਰ ਨਜਾਇਜ਼ ਕਰਨ ਨੂੰ ਨਹੀਂ ਡਰਦੇ। ਨਹੀਂ ਕੋਈ ਗੱਲ ਨਹੀਂ। ਮੈਂ ਕਰਦਾ ਮੈਂ ਕਲੀਅਰ ਕਰ ਲੈਂਦਾ। ਮੈਂ ਤੁਹਾਨੂੰ ਕਰਦਾ, ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਕੇ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ
ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ। ਬਸ ਠੀਕ ਆ ਲੰਡੇ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਹਾਂਜੀ ਨਜਾਇਜ਼ ਹੀ ਕਰਨੀ ਨਾ, ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ, ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਗੱਲ ਸੁਣ ਮੇਰੀ ਗੱਲ ਸੁਣ। ਹਾਂ ਹਾਂ ਬਾਹਰ ਜਿਹੜੇ ਬੰਬ ਸੁੱਟਣ ਠਾਣਿਆਂ ਤੇ ਜਾਇਜ਼ ਆ? ਕਿਹੜੇ ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ, ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਬਾਹਰ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨੇ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨੇ ਐਸਐਸਪੀ ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ, ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿਹਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ? ਪਹਿਲਾਂ ਕਿੰਨੇ ਅੱਜ ਤੱਕ ਮੈਨੂੰ ਦੱਸ, ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ, ਉਹ ਡੀਜੀਪੀ ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਕੋਈ ਨਹੀਂ, ਕਿਸੇ ਤੇ ਤੁਸੀਂ ਪਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ, ਮੈਂ ਇਹਦਾ ਨੰਬਰ ਹੈਗਾ ਐਸਐਸਪੀ ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ, ਮੇਰਾ ਭਰਾ ਜ਼ਰੂਰੀ ਆ। ਹੈਲੋ ਹਾਂਜੀ ਵੀਰ, ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੇ, ਇਹਨਾਂ ਨੂੰ ਪਤਾ ਹੀ ਆ। ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼? ਆ ਜਿਹੜੇ 35 40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35 40 ਪਹਿਲਾਂ। ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ, ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕਰਦਾ ਜੋ।
ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਖੜੇ, ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਇਹਨੂੰ ਕਾਰ ਨੂੰ। ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਨੂੰ ਕੁੱਟਣ ਦਾ, ਜੇ ਅਗਲੇ ਨੇ ਤਾਂ ਮੰਨਣਾ ਹੀ ਉਹਨੂੰ। ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਜੀ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਦੇ ਜਦੋਂ ਤੁਸੀਂ ਕਹੀ ਹੈਲੋ ਯਾਰ, ਥਾਣੇ 'ਚ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ ਹੁਣ, ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ। ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਨੀ। ਘਰ ਦੇ ਤੋਂ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ ਪੁਲਿਸ ਨਾਲ? ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ। ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਣੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਦੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਆ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਆ, ਛੋਟੇ ਨਜਾਇਜ਼ ਬਾਤ ਹੈ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ। ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ। ਬਾਅਦ ਚੋਂ ਫਿਰ ਅਸੀਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲਾਂਚਰ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਕਰੀ ਜਾਂਦਾ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ। 60 ਜਾਣੇ ਤੂੰ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਹੀ। ਉਹ ਜੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ। ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਦਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਦੂਜੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊਗੀ। ਤੁਹਾਡੇ ਘਰਾਂ 'ਚ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ। ਤਰਨਤਾਰਨ ਛੱਡ ਦੇ ਯਾਰ, ਤਰਨਤਾਰਨ ਨੇ ਛੱਡ ਦਾਂਗੇ। ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ। ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਡਾ। ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ। ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ। ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਉਹ ਨਜਾਇਜ਼ ਦੱਸ ਨਾ, ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀ ਗਾ। ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ। ਬੰਦੇ ਦੀ ਗੱਲ ਕਰੇ ਮਰ ਜਾਊਂਗੀ। ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿ ਇਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਹੈ ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ? ਫਿਰ
ਹਾਂ ਯਾਰ ਤੁਹਾਡੀ ਇੰਟੈਲੀਜੈਂਸ ਹੀ ਉਦਾਂ ਦੇ ਆਂਦੇ ਜੇ ਸਾਡੇ ਐ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਟੌਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਡਿਊਟੀ ਆ ਚੋਰ ਦਾ ਕੰਮ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਤੇ ਕਰ ਆਪਾਂ ਤਨਖਾਹ ਲੈਣੇ 70 ਰੁਪਏ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ ਕੋਈ ਗੱਲ ਨਹੀਂ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਖਾਰ ਕੀ ਵੱਤਬੱਦੀ ਬਣਾਉਂਦਾ ਕਿਹਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰ ਗਈ ਨਹੀਂ ਮੇਰੀ ਗੱਲ ਸੁਣੋ ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ ਮੇਰੇ ਕੋਲ ਫੋਟੋਆਂ ਹੈਗੀਆਂ ਕਿਹੜੀਆਂ ਫੋਟੋਆਂ ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ ਉਹ ਤੋਂ ਤੇ ਵਿਚਾਰੇ ਤੋਂ ਆਏ ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ ਤੁਹਾਨੂੰ ਪਤਾ ਇਹ ਗੱਲ ਦਾ ਡੰਡ ਲਾ ਕੇ ਸੁੱਟਦੀ ਮੁੰਡੇ ਦੀ ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰ ਉਹ ਯਾਰ ਮੁੰਡਾ ਟੱਚ ਹੁੰਦਾ ਮੇਰੀ ਗੱਲ ਸੁਣ ਮੇਰੀ ਮੰਮੇ ਵੀਰ ਮੇਰੀ ਗੱਲ ਸੁਣ ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ ਸਹੀ ਆ ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ ਸਹੀ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ ਆ ਪ੍ਰਭਜੀਤ ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਹੈ ਜਿਹੜਾ ਬੰਦਾ ਲਿੰਕ ਵਾਲਾ ਉਹ ਕੀਤੀ ਲਿੰਕ ਵਾਲਾ ਮੈਂ ਕਿ ਮੇਰਾ ਕਿੱਥੇ ਲਿੰਕ ਹੀ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ ਮੇਰਾ ਕਿੱਥੇ ਲਿੰਕ ਹੀ ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰਾ ਦੇ ਉਹਦੇ ਨਾਲ ਮੁੰਡਾ ਮੈਨੂੰ ਲੈਣਾ ਮੁੰਡਾ ਮਾਂ ਛੱਡ ਦੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਵੀ ਠੀਕ ਆ ਕੋਈ ਗੱਲ ਨਹੀਂ ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ ਅਫਸਰਾਂ ਨਾਲ ਕਰਦੇ ਗੱਲ ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ ਤੁਹਾਡਾ ਕੰਮ ਡਿਊਟੀ ਕਰਨਾ ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ ਕਿੱਥੋਂ ਕਿੱਥੇ ਲੈ ਰਹੇ ਤੁਸੀਂ ਮੈਨੂੰ ਇਹ ਦੱਸ ਤੂੰ ਸਰਦਾਰੀ ਕਰਨ ਡਿਆ ਨਜ਼ਾਰੇ ਲੈਣ ਡਿਆ ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ ਤੂੰ ਦਿਹਾੜੀਆਂ ਕਰਨੀਆਂ ਮਾਮਾ ਨਜ਼ਾਰੇ ਲੈਣ ਡਿਆ ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ ਹੁਣ ਥੋੜਾ ਕਰਦਾ ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ ਬਾਹਰ ਕਿੰਨੇ ਆ ਮੈਂ ਕੱਲਾ ਤਾਂ ਨਹੀਂ ਖਾਣ ਦਿਆ ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵਾਧੋ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ ਕਰਦੇ ਵਾਦਾ ਨਹੀਂ ਕਰਦੇ ਤਰਨਤਾਰਨ ਛੱਡਦੇ ਤਰਨਤਾਰਨ ਨਾ ਕਰ ਕੋ ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ ਸਾਨੂੰ ਕੋਈ ਤਰਾਈ ਨਹੀਂ ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖਦੇ ਤੂੰ ਮੈਨੂੰ ਦੱਸ ਮੈਂ ਮਾਤਾ ਦਾ ਉਹਦੀ ਕੀ ਕਸੂਰ ਆ ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ ਤਾਂ ਕੋਈ ਗੱਲ ਨਹੀਂ ਕਰਦੇ ਹੱਲ ਉਹਦਾ ਉਹ ਕਰ ਦਿੰਦੇ ਹੱਲ ਤੁਸੀਂ ਵੀ ਨਾ ਕਰੋ ਅਸੀਂ ਵੀ ਨਹੀਂ ਕਰਦੇ ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ ਮੇਰੀ ਗੱਲ ਸੁਣੋ ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ ਹੁਣ ਜੇ ਮੰਨ ਲਓ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ ਚੁੱਕ ਲਓ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਕਰ ਲੈਂਦੇ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ ਮੇਰਾ ਜ਼ਮੀਰ ਨਹੀਂ ਮੰਨਦਾ ਤੁਹਾਡੇ ਨਾਲ ਦੁਸ਼ਮਣੀ ਹੋਊਗੀ ਉਹਨਾਂ ਟੱਟੂ ਨਾ ਹੋਊ ਕੁੱਲੇ ਨਾ ਹੋਊ ਕਿਸੇ ਨਾਲ ਵੀ ਹੋਊ ਤੁਹਾਡੇ ਨਾਲ ਬਾਹਰ ਨਿਬੜ ਲੂੰਗਾ ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਟੂ ਨਹੀਂ ਦੇ ਰਹੇ ਤੁਸੀਂ ਮੈਂ ਤਾਂ ਪੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ ਠੀਕ ਆ ਪਰ ਹੁਣ ਫੇਰ ਨਜਾਇਜ਼ ਕਰਨ ਨੂੰ ਨਹੀਂ ਹਟਦੇ ਨਹੀਂ ਕੋਈ ਗੱਲ ਨਹੀਂ
ਮੈਂ ਕਲੀਅਰ ਕਰ ਲੈਂਦੇ, ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ, ਬਾਕੀ ਉਨਕੇ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ। ਬਸ ਠੀਕ ਆ ਲੰਡੇ, ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ, ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ, ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਜੇ ਬੰਬ ਸੁੱਟਣ ਠਾਣਿਆ ਤੇ ਜਾਇਜ਼ ਆ? ਕਿਹੜੇ ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ, ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਨਜਾਇਜ਼ ਠਾਣਿਆ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨੇ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ, ਹਾਂ ਬੋਲ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿਹਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ, ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ, ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਕੋਈ ਨਹੀਂ, ਕਿਸੇ ਤੇ ਤੁਸੀਂ ਪਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ, ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ, ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ, ਪਿੰਡ ਦੀ ਚ ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕਿਹਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ? ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼? ਆ ਜਿਹੜੇ 35 40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ
ਦੱਸੋ ਕਿਹਦੇ ਨਾਲ ਨਜਾਇਜ਼ ਨਹੀਂ, ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35 40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕਰਦਾ ਜੋ। ਹੈਲੋ, ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਖੜੇ? ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਏ ਤੇ ਇਹਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਨੂੰ ਕੁੱਟਣ ਦਾ, ਜੋ ਅਗਲੇ ਨੇ ਤਾਂ ਮੰਨਣਾ ਹੀ ਹੈ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਸੀਂ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਨਗੇ ਜਦੋਂ ਤੁਸੀਂ ਕਹੀ ਹੈਲੋ ਯਾਰ, ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ ਹੈ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ। ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਨੀ। ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ? ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ। ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਣੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਦੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਇਹਨੂੰ ਮੁਖਬਰ ਕਹਿੰਦੇ ਆ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ, ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ। ਬਾਅਦ ਚੋਂ ਫਿਰ ਅਸੀਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲੈਂਚਰ ਥੋੜ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਕਰੀ ਜਾਂਦਾ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ। 60 ਜਾਣੇ ਤੂੰ ਵੇ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਹੀ। ਉਹ ਜੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ। ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਹੈ। ਮੈਂ ਉਹ ਪੁੱਛਦਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਦੂਜੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊਗੀ। ਤੁਹਾਡੇ ਘਰਾਂ 'ਚ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ। ਤਰਨਤਾਰਨ ਛੱਡ ਦੇ ਯਾਰ, ਤਰਨਤਾਰਨ ਛੱਡ ਦਾਂਗੇ। ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਗੱਲਾਂ ਤਰਨਤਾਰਨ ਥੋੜਾ ਯਾਰ। ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ। ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀ ਗਾ। ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਕੀ ਕਸੂਰ ਆ? ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੁੱਤ
ਬੰਦੇ ਦੀ ਗੱਲ ਕਰੋ, ਮਰ ਜਾਓਗੇ, ਚੱਲੋ ਫਿਰ। ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ ਹੋਰ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿਸੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਹੈ ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈ ਪੀਟਾਉਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ, ਤੁਹਾਡੀ ਡਿਊਟੀ ਹੈ ਚੋਰ ਦਾ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ, ਡਿਊਟੀ ਤੇ ਕਰ ਆਪਾਂ ਤਨਖਾਹ ਲੈਣੇ 70 ਰੁਪਏ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ, ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ ਕੋਈ ਗੱਲ ਨਹੀਂ। ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ, ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ, ਠੀਕ ਆ? ਉਸੇ ਖਾਰ ਕੀ ਬੱਤਬਤੀ ਬਣਾਉਂਦਾ ਕਿਹਨੂੰ? ਜੈਸਲ ਨੂੰ? ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰ ਗਈ। ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਮੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਉਹ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ ਹੀ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਉਹਦੇ ਨਾਲ। ਮੁੰਡਾ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ, ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਵੀ। ਠੀਕ ਆ ਕੋਈ ਗੱਲ ਨਹੀਂ। ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ। ਕੋਈ ਗੱਲ ਨਹੀਂ, ਕਰ ਲੈਂਦੇ ਰਿਕੁਐਸਟ, ਮੈਂ ਕਰਦਾ ਕੋਈ ਗੱਲ ਨਹੀਂ, ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ। ਮੈਂ ਤਾਂ ਹੀ ਇੱਕ ਵਾਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ? ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮਾਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ? ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ। ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕੇ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਓ ਕਿ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲਓ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ। ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ। ਕਰ ਲੈਂਦੇ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੁੱਲੇ ਨਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ।
ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਟੇ ਨਹੀਂ ਦੇ ਜੇ ਤੁਸੀਂ ਮੈਂ ਤਾਂ ਬੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ ਠੀਕ ਆ ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ ਨਹੀਂ ਕੋਈ ਗੱਲ ਨਹੀਂ ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ ਕੋਈ ਗੱਲ ਨਹੀਂ ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਇਹ ਨਹੀਂ ਜੇ ਹੋਊਗੀ ਤੇ ਕਰਾ ਦੇਣਾ ਛਡਾ ਦੇਣਾ ਉਹਦੀ ਮਾਤਾ ਉੱਥੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਨਕੇ ਜੋ ਮਰਜ਼ੀ ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ ਹਾਂ ਉਹ ਡਿਊਟੀ ਆ ਤੁਸੀਂ ਆਪਦੀ ਕਰੋ ਅਸੀਂ ਆਪਦੀ ਕਰਾਂਗੇ ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੰਡੇ ਠੀਕ ਆ ਹਾਂਜੀ ਨਹੀਂ ਪਤਾ ਕੀ ਆ ਹਾਂਜੀ ਨਜਾਇਜ਼ ਹੀ ਕਰਨੀ ਨਾ ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ ਮੈਂ ਵੀਰ ਮੇਰੀ ਗੱਲ ਸੁਣ ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ ਹਾਂ ਜੇ ਬੰਬ ਸੁੱਟ ਬਿਠਾਣਿਆ ਤੇ ਜਾਇਜ਼ ਆ ਕਿਹੜੇ ਤੇ ਤੁਸੀਂ ਚੁੱਕੇ ਜੋ ਮਰਜ਼ੀ ਕਰੀ ਜਾਓ ਉਹ ਜਾਇਜ਼ ਆ ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ ਹੈਲੋ ਮੈਂ ਨਜਾਇਜ਼ ਥਾਣੇ ਤੇ ਬੰਬ ਸੁੱਟਣੇ ਜਾਇਜ਼ ਆ ਨਹੀਂ ਤੁਸੀਂ ਨਜਾਇਜ਼ ਨਾ ਕਰੋ ਤੁਹਾਡੇ ਨਾਲ ਨਜਾਇਜ਼ ਨਾ ਹੋਵੇ ਨਜਾਇਜ਼ ਕਰਦਾ ਕੌਣ ਕੀਤੀ ਕਿਹਨਾਂ ਨਹੀਂ ਗੁਰੂਆ ਤੁਸੀਂ ਮੈਨੂੰ ਇਹ ਦੱਸੋ ਆ ਜਿਹੜਾ ਮੋਤੀ ਚੁੱਕਿਆ ਸੀ ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ ਉਹਨੂੰ ਪਤਾ ਵੀ ਨਹੀਂ ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰਾਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ ਕਿਹਨਾਂ ਨੇ ਕੀਤੀ ਨਜਾਇਜ਼ ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ ਨਜਾਇਜ਼ ਤੁਸੀਂ ਕਰੋਗੇ ਨਾ ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ ਸਾਡੇ ਤੇ 2-4 ਆ 5 ਆ ਹੈਲੋ ਹਾਂ ਆਵਾਜ਼ ਨਹੀਂ ਆਉਂਦੀ ਨਹੀਂ ਆ ਗਈ ਹਾਲੇ ਹਾਂ ਬੋਲ ਹਾਂ ਚੱਲ ਮੇਰਾ ਭਰਾ ਕੋਈ ਨਹੀਂ ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹੈਨਾ ਉਹ ਤੇ ਕੋਈ ਨਹੀਂ ਤੁਸੀਂ ਜੋ ਕਰਨਾ ਕਰ ਲਿਆ ਮੇਰਾ ਭਰਾ ਉਹਨੇ ਐਸਐਸਪੀ ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ ਤੇ ਕਈ ਆਏ ਤੇ ਕਈ ਗਏ ਆ ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ ਫਿਰ ਇੱਕ ਹੀ ਕੰਮ ਹੋਊਗਾ ਹੁਣ ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ ਬੰਬ ਸੁੱਟੇ ਮੇਰੀ ਗੱਲ ਸੁਣ ਪਹਿਲਾਂ ਕਿੰਨੇ ਬੰਬ ਸੁੱਟੇ ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ ਕਿੰਨੇ ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35-40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50-60 ਜਾਣੇ ਉਹ ਡੀਜੀਪੀ ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ ਇਹ ਤੁਸੀਂ ਜਾਇਜ਼ ਕਰਦੇ ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ ਹੈਲੋ ਹਾਂ ਸੱਤੇ ਕਰੀ ਗੱਲ ਹਾਂ ਦੱਸੋ ਚੱਲ ਤੁਹਾਡੇ ਕੋਈ ਨਹੀਂ ਜੇ ਤੇ ਤੁਸੀਂ ਪਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ ਸਹੀ ਹੈ ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ ਚੱਲ ਕੋਈ ਨਹੀਂ ਮੇਰਾ ਭਰਾ ਤੂੰ ਨਜ਼ਾਰੇ ਲੈ ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ ਮੈਂ ਇਹਦਾ ਨੰਬਰ ਹੈਗਾ ਐਸਐਸਪੀ ਦਾ ਗੁਰਮੀਤ ਚੌਹਾਨ ਦਾ ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ ਜ਼ਰੂਰੀ ਆ ਹੈਲੋ ਹਾਂਜੀ ਵੀਰ ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ ਜਾਂ ਗੱਲ ਹੀ ਕਰਾ ਦੇ ਮੇਰਾ ਭਰਾ ਜ਼ਰੂਰੀ ਕੋਈ ਗੱਲ ਕਰਨੀ ਕਰਾ ਦੂੰਗਾ 10 ਵਜੇ ਤੱਕ ਓਕੇ ਆ ਬਸ ਠੀਕ ਆ ਹਾਂ ਤੇ ਮੇਰੀ ਗੱਲ ਸੁਣੋ ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ ਇਹ ਮਾਂ ਪਿਓ ਦਾ ਕੀ ਕਸੂਰ ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ ਪੁਲਿਸ ਵਾਲਾ ਕਿਹਦੇ ਡਾਂਗਾ ਮਾਰੀਆਂ ਕਿਹਦੀ ਮਾਂ ਚੁੱਕ ਕੇ ਲੈਂਦੀ ਆ ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ ਕੀ ਸੱਤੇ ਕੀ ਨਾਂ ਉਹਦਾ ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ ਇਹਨਾਂ ਨੂੰ ਪਤਾ ਹੀ ਆ ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ ਮੇਰੀ ਗੱਲ ਸੁਣ ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ ਜਿਹਨੂੰ ਮਰਜ਼ੀ ਪਾਈ ਜਾਂਦੀ ਕਦੀ ਜਾਂਦੀ ਸਾਡਾ ਟੌਟ ਆ ਕਦੀ ਕੁਛ ਆ ਹੈ ਨਾ
ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਰਨਾ ਨਜਾਇਜ਼ ਕਿਹਦੇ ਨਾਲ ਕੀਤੀ ਆ? ਕਿੰਨਾ ਨਜਾਇਜ਼ ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ, ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨਹੀਂ ਕੀ ਦੇਤਾ, ਤੁਹਾਨੂੰ ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕਰਦਾ ਜੋ। ਹੈਲੋ, ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਇਹਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ ਠੀਕ ਹੈ, ਕਸਾਈਆਂ ਨੂੰ ਕੁੱਟਣ ਦਾ ਜੇ ਅਗਲੇ ਨੇ ਤਾਂ ਮੰਨਣਾ ਹੀ ਹੈ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਸੀਂ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਨਗੇ ਜਦੋਂ ਤੁਸੀਂ ਕਹੀ ਹੈਲੋ ਯਾਰ, ਥਾਣੇ 'ਚ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ ਤਾਂ। ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ। ਮੈਂ ਉਹਨਾਂ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਤੋਂ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਦੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਆ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਆ, ਮੁਖਬਰ ਛੋਟੇ ਨਜਾਇਜ਼ ਬਾਤ ਹੈ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ। ਫਿਰ ਅਸੀਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲੈਂਚਰ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਕਹੀ ਜਾਂਦਾ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ। ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਹੀ। ਉਹ ਜੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ। ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਦਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਤਜਰਬਾ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊ। ਅਸੀਂ ਤੁਹਾਡੇ ਘਰਾਂ 'ਚ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ। ਤਰਨਤਾਰਨ ਛੱਡ ਦੇ ਯਾਰ, ਤਰਨਤਾਰਨ ਛੱਡ ਦਾਂਗੇ। ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ। ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਡਾ। ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਤੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ। ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ।
ਪੁਲਿਸ ਕਰੇ ਨਜਾਇਜ਼ ਨਾ ਕਰੇ, ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨਹੀਂਗਾ, ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਕੀ ਕਸੂਰ ਆ? ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ ਬੰਦੇ ਦੀ ਗੱਲ ਕਰੇ ਮਰ ਜਾਣਗੇ। ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆ ਰਾਣੇ ਐ ਕਰਦਾ ਜੋ ਕਰਦਾ ਹੈਪੀ ਟੌਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ, ਤੁਹਾਡੀ ਡਿਊਟੀ ਆ ਚੋਰ ਦਾ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ, ਡਿਊਟੀ ਤੇ ਕਰ ਆਪਾਂ ਤਨਖਾਹ ਲੈਣੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲਿਆ, ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ। ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ, ਉਹ ਵੀ ਪੁਰਾਣੀ ਉਹਨੂੰ ਚੁੱਕਣ ਚੱਕਣ ਗਏ ਅੱਗੋਂ, ਠੀਕ ਆ? ਉਸੇ ਖਾਰ ਕੀ ਬੱਤਬੱਦੀ ਬਣਾਉਂਦਾ ਕਿਹਨੂੰ? ਜੈਸਲ ਨੂੰ? ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਹੀਗਾ। ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਮੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਆਹੋ ਕੀਤੀ ਲਿੰਕ ਵਾਲਾ, ਮੈਂ ਕਿ ਮੇਰਾ ਕਿੱਥੇ ਲਿੰਕ ਹੀ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਨਾ। ਮੁੰਡਾ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ, ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਵੀ। ਠੀਕ ਆ ਕੋਈ ਗੱਲ ਨਹੀਂ। ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ। ਕੋਈ ਗੱਲ ਨਹੀਂ, ਕਰ ਲੈਣੇ ਰਿਕੁਐਸਟ, ਮੈਂ ਕਰਦਾ ਕੋਈ ਗੱਲ ਨਹੀਂ, ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ। ਮੈਂ ਤਾਂ ਹੀ ਇੱਕ ਵਾਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ? ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮਾਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ? ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖ, ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਕੋਈ ਗੱਲ ਨਹੀਂ ਕਰਦੇ ਹੱਲ, ਉਹਦਾ ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕੇ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਓ ਕਿ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੁਣ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਧੜ ਤੋਂ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲਓ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ। ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ। ਮੈਂ ਤੁਹਾਨੂੰ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ।
ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ, ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ, ਇਹਦੇ ਨਾਲ ਮਾੜਾ ਕੀਤਾ ਕੁਝ। ਹੁਣ ਵੀ ਕੱਟੂ ਨਹੀਂ ਦੇ ਜੇ ਤੂੰ, ਮੈਂ ਤਾਂ ਪੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ, ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ, ਬਾਕੀ ਉਨਕੇ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ। ਬਸ ਠੀਕ ਆ ਲੰਡੇ, ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ, ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਜੇ ਬੰਬ ਸੁੱਟਣ ਠਾਣਿਆ ਤੇ ਜਾਇਜ਼ ਆ। ਕਿਹੜੇ ਤੇ ਤੁਸੀਂ ਚੁੱਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ, ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਠਾਣਿਆ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰਾਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨੇ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿਹਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਕੋਈ ਨਹੀਂ, ਕਿਸੇ ਤੇ ਤੁਸੀਂ ਪਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ, ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ, ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕਿਹਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ।
ਕਹਿੰਦਾ ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਕੋਈ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਕਿਸੇ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਪੁਲਿਸ ਕੀ ਕਰੇ? ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕਰਦਾ ਜੋ। ਹੈਲੋ, ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਇਹਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ ਠੀਕ ਹੈ ਕਸਾਈਆਂ ਕੁੱਟਣ ਦਾ, ਜੋ ਅਗਲੇ ਨੇ ਤਾਂ ਮੰਨਣਾ ਹੀ ਉਹਨੂੰ। ਮੈਂ ਬੰਬ ਵੀ ਚੁੱਕੇ ਰੱਖੇ ਤੇ ਅਜੀ ਵੀ ਚੁੱਕੇ ਰੱਖਿਆ। ਉਹ ਅਗਲੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ। ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਤੋਂ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ? ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ। ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਣੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਦੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਆ ਚੋਕੋ ਨਹੀਂ ਜਾਇਜ਼ ਬਾਤ ਹੈ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ। ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ। ਬਾਅਦ ਚੋਂ ਫਿਰ ਅਸੀਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲੈਂਚਰ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਕਹੀ ਜਾਂਦਾ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ। 60 ਜਾਣੇ ਤੂੰ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ। ਉਹ ਜੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ। ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਦਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਤਜਰਬਾ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊਗੀ। ਤੁਹਾਡੇ ਘਰਾਂ 'ਚ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ। ਤਰਨਤਾਰਨ ਛੱਡ ਦੇ ਯਾਰ, ਤਰਨਤਾਰਨ ਛੱਡ ਦਾਂਗੇ। ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ। ਗੱਲਾਂ ਤਰਨਤਾਰਨ ਥੋੜਾ ਯਾਰ
ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ। ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ ਨਜਾਇਜ਼ ਨਾ ਕਰੇ, ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀ ਗਾ, ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਕੀ ਕਸੂਰ ਹੈ? ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ ਬੰਦੇ ਦੀ ਗੱਲ ਕਰੇ ਮਰ ਜਾਣਗੇ। ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਡਾਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ, ਤੁਹਾਡੀ ਡਿਊਟੀ ਹੈ ਚੋਰ ਦਾ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ। ਜਦੋਂ ਕਰ ਆਪਾਂ ਤਨਖਾਹ ਲੈਂਦੇ 70 ਰੁਪਈਆ ਤਾਂ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲਿਆ ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ। ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ, ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ, ਠੀਕ ਆ? ਉਸੇ ਖਾਰ ਕੀ ਵੱਤਬੱਦੀ ਬਣਾਉਂਦਾ ਕਿਹਨੂੰ? ਜੈਸਲ ਨੂੰ? ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰ ਗਈ। ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ। ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ। ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਮੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ। ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਆਹੋ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ ਹੀ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਉਹਦੇ ਨਾਲ। ਮੁੰਡਾ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ। ਮੁੰਡਾ ਮੈਂ ਲੈਣਾ, ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਵੀ। ਠੀਕ ਆ ਕੋਈ ਗੱਲ ਨੀ। ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨੀ ਇੰਨਾ ਹੈਗਾ। ਕੋਈ ਗੱਲ ਨੀ, ਕਰ ਲੈਂਦੇ ਰਿਕੁਐਸਟ। ਮੈਂ ਕਰਦਾ, ਕੋਈ ਗੱਲ ਨੀ, ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨੀ ਹੈ ਨਾ। ਮੈਂ ਤਾਂ ਹੀ ਇੱਕ ਵਾਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ? ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਰਹੇ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ। ਮਾਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ? ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ। ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ। ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਕੋਈ ਗੱਲ ਨੀ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕੇ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਓ ਕਿ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲਓ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ। ਤੁਹਾਡੀ ਕਾਹਦੀ ਡਿਊਟੀ ਆ? ਨਹੀਂ
ਹੁੰਦੇ ਨਾ ਉਹ ਮੈਨੂੰ ਪਤਾ ਨਹੀਂ, ਮੈਂ ਕਰ ਲੈਂਦੇ ਮੈਨੂੰ, ਡਿੱਗਣਾ ਹੁੰਦਾ ਕਰ ਲੈਂਦੇ। ਮੈਂ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ। ਅਸੀਂ ਤਾਂ ਮਾੜਾ ਕੀਤਾ ਕੁਝ। ਹੁਣ ਵੀ ਕੱਟੂ ਨਹੀਂ ਦੇ ਜੇ ਤੂੰ। ਮੈਂ ਤਾਂ ਬੰਮਿਆ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ। ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ। ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਨਕੇ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ। ਬਸ ਠੀਕ ਆ ਲੰਡੇ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ। ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਤੋਂ ਫਾਇਦਾ ਕੋਈ ਨਹੀਂ। ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਜੇ ਬੰਬ ਸੁੱਟਣੇ ਠਾਣਿਆਂ ਤੇ ਜਾਇਜ਼ ਆ। ਕਿਹੜੇ ਤੇ ਤੁਸੀਂ ਚੁੱਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ। ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ। ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨੇ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ। ਨਹੀਂ ਆ ਗਈ ਹੈਲੋ ਹਾਂ ਬੋਲ। ਹਾਂ ਚੱਲ ਮੇਰਾ ਭਰਾ ਕੋਈ ਨਹੀਂ। ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ। ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨੇ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ। ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ ਮੇਰੀ ਗੱਲ ਸੁਣ, ਪਹਿਲਾਂ ਕਿਹਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ? ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ। ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ? ਜਿਹੜੇ 50 60 ਜਾਣੇ ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਕੋਈ ਨਹੀਂ ਕਿ ਤੁਸੀਂ ਪਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ। ਉਹਨੂੰ ਦੱਸਦਾ ਦੋ ਮੇਰਾ ਭਰਾ ਯਾਰ, ਮੈਂ ਇਹਦਾ ਨੰਬਰ ਹੈਗਾ SSP ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ। ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕਿਹਦਾ ਨਾਂ ਕੀ, ਸੱਤੇ ਕੀ ਨਾਂ ਉਹਦਾ?
ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਲਿਆ ਧੁੰਨਾ ਦਾ ਮੁੰਡਾ ਧੁੰਨਾ ਦਾ ਵੀਰੇ ਇਹਨਾਂ ਨੂੰ ਪਤਾ ਹੀ ਆ ਮੋਟਰ ਵਾਲਾ ਕੇਸ ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ 'ਚ। ਕਹਿੰਦਾ ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਕਿਸੇ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਪੁਲਿਸ ਕੀ ਕਰੇ? ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਿੰਨਾ ਨਜਾਇਜ਼ ਆ? ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕਰਦਾ ਜੋ। ਹੈਲੋ, ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਇਹਨੂੰ ਕਾਰ ਨੂੰ ਕਿਹੜੇ ਪਿਸਤੌਲ ਚੁੱਕੇ ਖੜੇ? ਜਿਹੜੇ ਮੇਰੀ ਗੱਲ ਸੁਣ 10 ਜਾਣੇ ਹੁੰਦੇ ਜੇ ਤੁਸੀਂ ਠੀਕ ਹੈ ਕਸਾਈਆਂ ਕੁੱਟਣ ਦਾ, ਜੋ ਅਗਲੇ ਨੇ ਤਾਂ ਮੰਨਣਾ ਹੀ ਉਹਨੂੰ। ਮੈਂ ਬੰਬ ਵੀ ਚੁੱਕੇ ਰੱਖੇ ਤੇ ਅੱਜ ਵੀ ਚੁੱਕੇ ਰੱਖਿਆ। ਉਹ ਅਗਲੇ ਕੀ ਕਰਦੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ ਮੈਂ ਉਹਨੇ ਗੱਲ ਕਰਾਈ ਵੀਰ ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਦੀ ਕੋਈ ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ। ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਣੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਦੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਆ ਚੋਕੇ ਨਹੀਂ ਜਾਇਜ਼ ਬਾਤ ਹੈ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ। ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਅੱਜ ਤੱਕ ਮੁਖਬਰੀ ਵੀ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ। ਬਾਅਦ ਚੋਂ ਫਿਰ ਅਸੀਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲੈਂਚਰ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਕਰੀ ਜਾਂਦਾ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੌਕੇ ਨੇ ਪਾਈ ਆ। 60 ਜਾਣੇ ਤੂੰ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ। ਉਹ ਜੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ। ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਦਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਤਜਰਬਾ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊਗੀ। ਤੁਹਾਡੇ ਘਰਾਂ 'ਚ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ।
ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ, ਤਰਨਤਾਰਨ ਛੱਡ ਦੇ। ਯਾਰ ਤਰਨਤਾਰਨ ਨੇ ਛੱਡ ਦਾਂਗੇ, ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ, ਤੇ ਗੱਲਾਂ ਤਰਨਤਾਰਨ ਥੋੜਾ ਯਾਰ ਛੇੜ ਲੰਗਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ, ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ, ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ, ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀ ਗਾ, ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਕੀ ਕਸੂਰ ਹੈ? ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ ਬੰਦੇ ਦੀ ਗੱਲ ਕਰੇ, ਮਰ ਜਾਊਂਗੀ। ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਟੌਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ, ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ, ਤੁਹਾਡੀ ਡਿਊਟੀ ਹੈ ਚੋਰ ਦਾ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ, ਡਿਊਟੀ ਤੇ ਕਰ ਆਪਾਂ ਤਨਖਾਹ ਲੈਣੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ, ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ। ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ, ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ, ਉਹ ਵੀ ਰਾਣੀ ਉਹਨੂੰ ਚੱਕਣ ਗਏ ਅੱਗੋਂ, ਠੀਕ ਆ? ਉਸੇ ਖਾਰ ਕੀ ਬੱਤਬੱਤੀ ਬਣਾਉਂਦਾ ਕਿਹਨੂੰ? ਜੈਸਲ ਨੂੰ? ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰ ਗਈ। ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਪੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਕੀਤੀ ਲਿੰਕ ਵਾਲਾ, ਮੈਂ ਕਿ ਮੇਰਾ ਕਿੱਥੇ ਲਿੰਕ ਹੀ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਉਹਦੇ ਨਾਲ। ਮੁੰਡਾ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ, ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਵੀ। ਠੀਕ ਆ, ਕੋਈ ਗੱਲ ਨਹੀਂ। ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ, ਕੋਈ ਗੱਲ ਨਹੀਂ। ਕਰ ਲੈਣੇ ਰਿਕੁਐਸਟ, ਮੈਂ ਕਰਦਾ, ਕੋਈ ਗੱਲ ਨਹੀਂ। ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ। ਮੈਂ ਤਾਂ ਹੀ ਇੱਕ ਵਾਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ? ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮਾਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ, ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ? ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ। ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ, ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ
ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ, ਚੁੱਕ ਲੋ। ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ, ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਕਰ ਲੈਂਦੇ ਡਿੱਗਣਾ ਹੁੰਦਾ। ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੁੱਲੇ ਨਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ। ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਟੇ ਨਹੀਂ ਦੇ ਜੇ ਤੁਸੀਂ। ਮੈਂ ਤਾਂ ਬੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ। ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ। ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਇਹ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਾਂ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ। ਬਸ ਠੀਕ ਆ ਲੰਡੇ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ। ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਜੇ ਬੰਬ ਸੁੱਟਣੇ ਠਾਣਿਆਂ ਤੇ ਜਾਇਜ਼ ਆ। ਕਿਹੜੇ ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ। ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ। ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ? ਤੁਸੀਂ ਮੈਨੂੰ ਇਹ ਦੱਸੋ, ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨੇ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲ। ਹਾਂ ਚੱਲ ਮੇਰਾ ਭਰਾ ਕੋਈ ਨਹੀਂ। ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ। ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿਹਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ? ਜਿਹੜੇ 35 40 ਹੈਪੀ ਦੇ ਕਹਿਣ ਤੇ ਚੋਕੇ ਤੋੜਦੇ। ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ? ਜਿਹੜੇ 50 60 ਜਾਣੇ ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਕੋਈ ਨਹੀਂ, ਕਿਸੇ ਤੇ ਤੁਸੀਂ ਪਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ, ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ। ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ
ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੇ ਇਹਨਾਂ ਨੂੰ ਪਤਾ ਹੀ ਆ, ਧੁ- ਮੋਟਰ ਵਾਲਾ ਕੇਸ। ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਕਹਿੰਦਾ ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਕੌਣ? ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਪੁਲਿਸ ਕੀ ਕਰੇ? ਨਹੀਂ ਪੁਲਿਸ ਕੀ ਕਰੇ? ਪੁਲਿਸ ਚੁੱਕ ਕੇ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਰਨਾ ਨਜਾਇਜ਼ ਕਿਹਦੇ ਨਾਲ ਕੀਤੀ ਆ? ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ। ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨਹੀਂ ਕੀ ਦੇਤਾ, ਤੁਹਾਨੂੰ ਲਾਲੀ ਤੇ ਪਰਚਾ ਕਰਕੇ ਠਾ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕਰਦਾ ਜੋ। ਹੈਲੋ, ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਖੜੇ? ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਇਹਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਨੂੰ ਕੁੱਟਣ ਦਾ, ਜੇ ਅਗਲੇ ਨੇ ਤਾਂ ਮੰਨਣਾ ਹੀ ਉਹਨੂੰ। ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਜੀ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਨਗੇ ਜਦੋਂ ਤੁਸੀਂ ਕਹੀ ਹੈਲੋ ਯਾਰ, ਥਾਣੇ 'ਚ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ। ਮੈਂ ਉਹਨੇ ਗੱਲ ਕਰਾਈ ਵੀ ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਨੀ। ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ? ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ। ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਣੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਦੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਆ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਇਹਨੂੰ ਮੁਖਬਰ ਕਹਿੰਦੇ ਆ। ਛੋਟੇ ਨਜਾਇਜ਼ ਬਾਤ ਹੈ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ। ਫਿਰ ਅਸੀਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲੈਂਚਰ ਥੋੜ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਕਰੀ ਜਾਂਦੇ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ। ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਹੀ। ਉਹ ਜੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ। ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਦਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿੰਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੋੜੇ ਆ। ਜੋਗ ਹੋਣਾ
ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਦੂਜੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊਗੀ ਤੁਹਾਡੇ ਘਰਾਂ 'ਚ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ, ਤਰਨਤਾਰਨ ਛੱਡ ਦੇ ਯਾਰ। ਤਰਨਤਾਰਨ ਛੱਡ ਦਾਂਗੇ, ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ, ਤੇ ਗੱਲਾਂ ਤਰਨਤਾਰਨ ਥੋੜਾ ਯਾਰ। ਛੇੜ ਲੰਗਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ, ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ, ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਉਹ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨਹੀਂਗਾ, ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਕੀ ਕਸੂਰ ਆ? ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ ਬੰਦੇ ਦੀ ਗੱਲ ਕਰੇ, ਮਰ ਜਾਊਂਗੀ। ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿਸੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਟੌਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ, ਤੁਹਾਡੀ ਡਿਊਟੀ ਹੈ ਚੋਰ ਦਾ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ, ਡਿਊਟੀ ਤੇ ਕਰ ਆਪਾਂ ਤਨਖਾਹ ਲੈਣੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਨਹੀਂ ਫੜ ਲੈਣਾ, ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ। ਕੋਈ ਗੱਲ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ, ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ, ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ, ਠੀਕ ਆ? ਉਸੇ ਖਾਰ ਦੀ ਬੱਤਬੱਤੀ ਬਣਾਉਂਦਾ ਕਿਹਨੂੰ? ਜੈਸਲ ਨੂੰ? ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰ ਗਈ। ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਮੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਉਹ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ ਹੀ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਉਹਦੇ ਨਾਲ। ਮੁੰਡਾ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ, ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਵੀ। ਠੀਕ ਆ, ਕੋਈ ਗੱਲ ਨਹੀਂ। ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ। ਕੋਈ ਗੱਲ ਨਹੀਂ, ਕਰ ਲੈਣੇ ਰਿਕੁਐਸਟ, ਮੈਂ ਕਰਦਾ, ਕੋਈ ਗੱਲ ਨਹੀਂ। ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ। ਮੈਂ ਤਾਂ ਹੀ ਇੱਕ ਵਾਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ? ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮਾਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ? ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ। ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ, ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ।
ਗੱਲ ਕਰੋ ਮੁੰਡਿਆਂ ਨਾਲ, ਕਿੰਨੇ ਮੁੰਡੇ ਚੁੱਕ ਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕੇ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲਓ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ। ਕਰ ਲੈਂਦੇ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੁੱਲੇ ਨਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ? ਇਹਦੇ ਨਾਲ ਮਾੜਾ ਕੀਤਾ ਕੁਝ। ਹੁਣ ਵੀ ਕੱਟੋ ਨਹੀਂ ਦੇ ਜੇ ਤੁਸੀਂ। ਮੈਂ ਤਾਂ ਬੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ। ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ। ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਇਹ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਕੇ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ। ਬਸ ਠੀਕ ਆ ਲੰਡੇ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ। ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਜੇ ਬੰਬ ਸੁੱਟਣ ਠਾਣਿਆਂ ਤੇ ਜਾਇਜ਼ ਆ ਕਿਹੜੇ ਤੇ ਤੁਸੀਂ ਚੁੱਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ। ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ? ਤੁਸੀਂ ਮੈਨੂੰ ਇਹ ਦੱਸੋ, ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨੇ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲ। ਹਾਂ ਚੱਲ ਮੇਰਾ ਭਰਾ ਕੋਈ ਨਹੀਂ। ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨੇ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਚ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ? ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਹੈ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਕੋਈ ਨਹੀਂ, ਕਿਸੇ ਤੇ ਤੁਸੀਂ ਪਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ, ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ।
ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੇ ਇਹਨਾਂ ਨੂੰ ਪਤਾ ਹੀ ਆ। ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਕਿਸੇ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ? ਪੁਲਿਸ ਚੁੱਕ ਕੇ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕਰਦਾ ਜੋ। ਹੈਲੋ, ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਇਹਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ ਠੀਕ ਹੈ ਕਸਾਈਆਂ ਕੁੱਟਣ ਦਾ, ਜੋ ਅਗਲੇ ਨੇ ਤਾਂ ਮੰਨਣਾ ਹੀ ਆ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਸੀਂ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਨਗੇ ਜਦੋਂ ਤੁਸੀਂ ਕਹੀ ਯਾਰ ਥਾਣੇ ਦੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਗੱਲ ਕਰਨਗੇ ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆ। ਇਹਨਾਂ ਜ਼ੋਰ ਲਾਈ ਜਾਂਦੇ ਆ ਸਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਨਹੀਂ ਜਾਇਜ਼ ਬਾਤ ਹੈ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ। ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ, ਮੈਂ ਥੋੜਾ ਲੈਣਾ ਇਹਨਾਂ ਦਾ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ। ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਤੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ ਆ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲਾਂਚਰ ਥੋੜ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਗਈ ਇਹਨਾਂ ਨੇ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਏ ਆ 60 ਜਾਣੇ। ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਤੇ ਉਹ ਜੇ 6 ਚੱਲ ਕੇ ਕੋਈ ਚੱਕਰ ਨਹੀਂ ਆ। ਉਹ ਕੋਈ ਕਰਕੇ ਤਾਂ ਗਿਆ, ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ। ਨਜਾਇਜ਼ ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਣਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਕੇ ਚਿੱਤ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਕੀਤੀ ਆ ਤੇ ਸੁੱਟਣ ਲੈ,
ਤੁਸੀਂ ਨਜਾਇਜ਼ ਕੀਤੀ ਹਾਂ। ਹੁਣ ਕਹਿੰਦੇ ਬਾਹਰ ਵਾਲੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਕਿੱਥੋਂ ਲਿਆਣ ਕੇ ਉਹ ਤੂੰ ਮੈਨੂੰ ਦੱਸ ਮੈਨੂੰ ਦੱਸ ਪਹਿਲਾਂ ਦੂਜੇ ਕੌਣ ਛੇੜਦਾ ਛੇੜ ਤਾਂ ਇਹਨਾਂ ਨੇ ਛੇੜੀ ਆ ਹਾਂ ਤੁਸੀਂ ਫੜੋ ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊ ਅਸੀਂ ਤੁਹਾਡੇ ਘਰਾਂ 'ਚ ਜਾਣਾ ਜੇ ਫਿਰ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ ਤੂੰ ਤਰਨਤਾਰਨ ਛੱਡ ਦੇ ਬਾਕੀ ਜਿੱਥੇ ਮਰਜ਼ੀ ਕਰੀ ਜਾ ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਨੇ ਛੱਡ ਦਾਂਗੇ ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਗੱਲਾਂ ਤਰਨਤਾਰਨ ਥੋੜਾ ਯਾਰ ਛੇੜ ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ ਪੁਲਿਸ ਕਰੇ ਨਜਾਇਜ਼ ਨਾ ਕਰੇ ਫਿਰ ਨਜਾਇਜ਼ ਮੈਂ ਕਰੂੰਗਾ ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ ਨਜਾਇਜ਼ ਕਿਹੜਾ ਫੜਿਆ ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨਹੀਂਗਾ ਮੁੰਡਾ ਨਾਲ ਹੀ ਉਹਦਾ ਤਾਂ ਲਿਆਂਦੀ ਆ ਮੁੰਡਾ ਪੇਸ਼ ਕਰਾ ਦੇ ਮਾਂ ਛੱਡ ਦਿੰਦੇ ਆ ਮਾਂ ਦਾ ਕਸੂਰ ਆ ਜਨਾਨੀ ਮਾਂ ਦਾ ਕਸੂਰ ਹੈ ਮਾਂ ਦਾ ਪੋਤਾ ਬੰਦੇ ਵਾਲੀ ਗੱਲ ਕਿਹੜਾ ਮਰ ਜਾਣਗੇ ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਹੈ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈ ਪੀਟਾਉਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਕੰਮ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਤੇ ਕਰ ਆਪਾਂ ਕੱਟ ਖਾ ਲੈਨੇ 70 ਰੁਪਏ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਨਹੀਂ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਮਾਂ ਛੱਡਦੇ ਨੇ ਕੋਈ ਗੱਲ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਜੋ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਖਾਰ ਕੀ ਬੱਤੀ ਬਣਾਉਂਦਾ ਤੈਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ ਮੇਰੀ ਗੱਲ ਸੁਣੋ ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਗਏ ਨੇ ਜੈਸਲ ਤੋਂ ਮੇਰੇ ਕੋਲ ਫੋਟੋਆਂ ਹੈਗੀਆਂ ਕਿਹੜੀਆਂ ਫੋਟੋਆਂ ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ ਉਤੋਂ ਦੇ ਵਿਚਾਰੇ ਤੋਂ ਆਏ ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ ਤੁਹਾਨੂੰ ਪਤਾ ਇਹ ਗੱਲ ਦਾ ਡੰਡ ਲਾ ਕੇ ਸੁੱਟਦੀ ਮੁੰਡੇ ਦੀ ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰ ਉਹ ਯਾਰ ਮੁੰਡਾ ਟੱਚ ਹੁੰਦਾ ਮੇਰੀ ਗੱਲ ਸੁਣ ਮੇਰੀ ਮੰਮੇ ਵੀਰ ਮੇਰੀ ਗੱਲ ਸੁਣ ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ ਸਹੀ ਆ ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ ਸਹੀ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ ਆ ਪ੍ਰਭਜੀਤ ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ ਮੈਂ ਕੋਈ ਕਹਿ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਆਹੋ ਕੀਤੀ ਲਿੰਕ ਵਾਲਾ ਮੈਂ ਕਿ ਮੇਰਾ ਕਿੱਥੇ ਲਿੰਕ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ ਮੇਰਾ ਕਿੱਥੇ ਲਿੰਕ ਹੀ ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰ ਦੇਣਾ ਮੁੰਡਾ ਪਾਦੇ ਮੈਨੂੰ ਲੈਣਾ ਮੁੰਡਾ ਮਾਂ ਛੱਡਦੇ ਨੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਨਾਂ ਨਹੀਂਗਾ ਉਹਦਾ ਕੋਈ ਨਹੀਂ ਠੀਕ ਆ ਕੋਈ ਗੱਲ ਨਹੀਂ ਮੁੰਡਾ ਮੈਂ ਉਹਦਾ ਤਾਂ ਕਸੂਰ ਕੋਈ ਨਹੀਂ ਇੰਨਾ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ ਅਫਸਰਾਂ ਨਾਲ ਕਰਦੇ ਗੱਲ ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ ਮੈਂ ਤਾਂ ਹੀ ਇੱਕ ਵਾਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ ਤੁਹਾਡਾ ਕੰਮ ਡਿਊਟੀ ਕਰਨਾ ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ ਤੂੰ ਸਰਦਾਰੀ ਕਰਨ ਡਿਆ ਨਜ਼ਾਰੇ ਲੈਣ ਡਿਆ ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ ਤੂੰ ਦਿਹਾੜੀਆਂ ਕਰਨੀਆਂ ਮਾਮਾ ਨਜ਼ਾਰੇ ਲੈਣ ਡਿਆ ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛਣੀ ਸੁੱਟਦੇ ਹੁਣ ਥੋੜਾ ਕਰਦਾ ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ ਬਾਹਰ ਕਿੰਨੇ ਆ ਮੈਂ ਕੱਲਾ ਤਾਂ ਨਹੀਂ ਖਾਣ ਦਿਆ
ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਤੇਰੇ ਦਾ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ, ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਇਤਰਾਜ਼ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕੇ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ, ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ, ਤੁਹਾਡੀ ਕਾਹਦੀ ਡਿਊਟੀ ਆ? ਨਹੀਂ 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 ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਮੈਂ ਤੁਹਾਨੂੰ ਡਿੱਗਣਾ ਹੁੰਦਾ, ਮੈਂ ਡਿੱਗਣਾ ਹੁੰਦਾ। ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਪੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗਿਆ ਨਹੀਂ ਕਰਨਾ ਕੀ ਆ ਫਿਰ ਤਾਂ। ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ? ਇਹਦੇ ਨਾਲ ਮਾੜਾ ਕੀਤਾ ਕੁਝ? ਹੁਣ ਵੀ ਕੱਟੋ ਨਹੀਂ ਦੇ ਜੇ ਤੁਸੀਂ। ਮੈਂ ਤਾਂ ਪੰਮਿਆ ਕਰਨਾ ਉਦੋਂ ਹੀ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ? ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ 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 ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਕਲੀਅਰ ਕਰ ਲੈਂਦੇ, ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਆਓ ਦੀ ਮਾਤਾ ਉੱਤੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਨਕੇ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਠੀਕ ਆ ਠੀਕ ਆ ਲੰਡੇ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ। ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ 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 ਬਾਅਦ ਜੇ ਬੰਬ ਸੁੱਟਣੇ ਠਾਣਿਆਂ ਤੇ ਜਾਇਜ਼ ਆ? ਕਿਹੜੇ ਤੇ ਤੁਸੀਂ ਚੁੱਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ। ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਬਾਹਰ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ? ਤੁਸੀਂ ਮੈਨੂੰ ਇਹ ਦੱਸੋ, ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨਹੀਂ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਤ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲੋ। ਹਾਂ ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਇੱਥੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਚ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਕਿੰਨੇ ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਪਹਿਲਾਂ? ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਟਾਈਮ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ? ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ ਕਿਸੇ ਤੇ ਨਜਾਇਜ਼ ਕੋਈ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ? ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ,
ਤੁਹਾਨੂੰ ਦੱਸਦਾ ਜੋ ਮੇਰਾ ਭਰਾ ਯਾਰ ਮੈਂ ਇਹਦਾ ਨੰਬਰ ਹੈਗਾ ਐਸਐਸਪੀ ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ, ਮੇਰਾ ਭਰਾ ਜ਼ਰੂਰੀ ਆ। ਹੈਲੋ ਹੈਲੋ, ਹਾਂਜੀ ਹਾਂਜੀ ਵੀਰ, ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਇਹ ਗੱਲ ਦਾ ਤੂੰ ਪੁਲਿਸ ਦੀ ਭਰਤੀ ਨੂੰ ਤੂੰ ਵੀ ਉਹ ਕੰਮ ਕਰ ਰਿਹਾ ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ, ਚੁੱਕ ਲੋ। ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ, ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ, ਮੈਂ ਕਰ ਲੈਂਦੇ ਡਿੱਗਣਾ ਹੁੰਦਾ, ਮੈਂ ਡਿੱਗਣਾ ਹੁੰਦਾ। ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ, ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ, ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ, ਇਹਦੇ ਨਾਲ ਮਾੜਾ ਕੀਤਾ ਕੁਝ। ਹੁਣ ਵੀ ਕੱਟੇ ਨਹੀਂ ਦੇ ਜੇ ਤੁਸੀਂ, ਮੈਂ ਤਾਂ ਬੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ ਕੋਈ ਗੱਲ ਨਹੀਂ, ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ, ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਇਹ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ, ਬਾਕੀ ਉਹਨਾਂ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੰਡੇ, ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ, ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ, ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਜੇ ਬੰਬ ਸੁੱਟ ਬਿਠਾਣਿਆ ਤੇ ਜਾਇਜ਼ ਆ? ਕਿਹੜੇ ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ, ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਨਜਾਇਜ਼ ਥਾਣੇ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰਾਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨੇ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹੈਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ ਐਸਐਸਪੀ ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿਹਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ, ਉਹ ਡੀਜੀਪੀ ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ, ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਕੋਈ ਨਹੀਂ, ਕਿਸੇ ਤੇ ਤੁਸੀਂ ਪਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਜੋ ਮੇਰਾ ਭਰਾ ਯਾਰ, ਮੈਂ ਇਹਦਾ ਨੰਬਰ ਹੈਗਾ ਐਸਐਸਪੀ ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ, ਮੇਰਾ ਭਰਾ ਜ਼ਰੂਰੀ ਆ। ਹੈਲੋ ਹਾਂਜੀ ਵੀਰ, ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ।
ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੇ ਇਹਨਾਂ ਨੂੰ ਪਤਾ ਹੀ ਆ। ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਕਿਸੇ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ? ਪੁਲਿਸ ਚੁੱਕ ਕੇ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ। ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕਰਦਾ ਜੋ। ਹੈਲੋ, ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਇਹਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ ਠੀਕ ਹੈ, ਕਸਾਈਆਂ ਕੁੱਟਣ ਦਾ ਜੋ ਅਗਲੇ ਨੇ ਤਾਂ ਮੰਨਣਾ ਹੀ ਆ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਸੀਂ ਚੁੱਕ ਕੇ ਰੱਖਿਆ। ਉਹ ਅਗਲੇ ਜਦੋਂ ਤੁਸੀਂ ਕਹੀ ਯਾਰ ਥਾਣੇ ਦੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਆ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ। ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ? ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ। ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਣੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਦੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਆ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਆ, ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ। ਫਿਰ ਅਸੀਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿਸ ਦਿਨ ਦਾ ਇਹਨਾਂ ਧੀਰੇ ਤੇ ਤੂੰ ਹੁਣ ਅਗਰ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲੈਂਚਰ ਥੋੜ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਕਰੀ ਜਾਂਦਾ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ। ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਹੀ। ਉਹ ਜੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ। ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਦਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿੰਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ।
ਉਹ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਦੂਜੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊਗੀ ਤੁਹਾਡੇ ਘਰਾਂ 'ਚ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ, ਤਰਨਤਾਰਨ ਛੱਡ ਦੇ ਯਾਰ। ਤਰਨਤਾਰਨ ਛੱਡ ਦਾਂਗੇ, ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ, ਤੇ ਗੱਲਾਂ ਤਰਨਤਾਰਨ ਥੋੜਾ ਯਾਰ। ਛੇੜ ਲੰਗਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ। ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ, ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਉਹ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀ ਗਾ, ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਕੀ ਕਸੂਰ ਆ? ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ ਬੰਦੇ ਦੀ ਗੱਲ ਕਰੇ, ਮਰ ਜਾਊਂਗੀ। ਚੱਲੋ ਫਿਰ। ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਟੌਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ, ਤੁਹਾਡੀ ਡਿਊਟੀ ਆ ਚੋਰ ਦਾ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ, ਡਿਊਟੀ ਤੇ ਕਰ ਆਪਾਂ ਤਨਖਾਹ ਲੈਣੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਨਹੀਂ ਫੜ ਲੈਣਾ, ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ। ਕੋਈ ਗੱਲ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ, ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ, ਠੀਕ ਆ? ਉਸੇ ਖਾਰ ਕੀ ਬੱਤਬਤੀ ਬਣਾਉਂਦਾ ਤੈਨੂੰ ਜੈਸਲ ਨੂੰ? ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰ ਗਈ। ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਮੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਉਹ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ ਹੀ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਉਹਦੇ ਨਾਲ। ਮੁੰਡਾ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ, ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਵੀ। ਠੀਕ ਆ, ਕੋਈ ਗੱਲ ਨਹੀਂ। ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ। ਕੋਈ ਗੱਲ ਨਹੀਂ, ਕਰ ਲੈਣੇ ਰਿਕੁਐਸਟ, ਮੈਂ ਕਰਦਾ, ਕੋਈ ਗੱਲ ਨਹੀਂ। ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ। ਮੈਂ ਤਾਂ ਹੀ ਇੱਕ ਵਾਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ? ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮਾਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਇਆ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ? ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ। ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ, ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ।
ਗੱਲ ਕਰੋ ਮੁੰਡਿਆਂ ਨਾਲ, ਕਿੰਨੇ ਮੁੰਡੇ ਚੁੱਕ ਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਧੜ ਤੋਂ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ। ਮੈਂ ਤੁਹਾਨੂੰ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੁੱਲੇ ਨਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ? ਇਹਦੇ ਨਾਲ ਮਾੜਾ ਕੀਤਾ ਕੁਝ। ਹੁਣ ਵੀ ਕੱਟੇ ਨਹੀਂ ਦੇ ਜੇ ਤੁਸੀਂ। ਮੈਂ ਤਾਂ ਬੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ। ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ। ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਇਹ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਕੇ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੰਡੇ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ। ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਜੇ ਬੰਬ ਸੁੱਟਣ ਠਾਣਿਆਂ ਤੇ ਜਾਇਜ਼ ਆ ਕਿਹੜੇ ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ ਉਹ ਜਾਇਜ਼ ਆ। ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ? ਤੁਸੀਂ ਮੈਨੂੰ ਇਹ ਦੱਸੋ, ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨੇ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲ। ਹਾਂ ਚੱਲ ਮੇਰਾ ਭਰਾ ਕੋਈ ਨਹੀਂ। ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨੇ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਕੋਈ ਨਹੀਂ, ਕਿਸੇ ਤੇ ਤੁਸੀਂ ਪਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ।
ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੇ ਇਹਨਾਂ ਨੂੰ ਪਤਾ ਹੀ ਆ, ਮੋਟਰ ਵਾਲਾ ਕੇਸ, ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਕਿਸੇ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ? ਪੁਲਿਸ ਚੁੱਕ ਕੇ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਿੰਨਾ ਨਜਾਇਜ਼ ਆ? ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ। ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕਰਦਾ ਜੋ। ਹੈਲੋ, ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਇਹਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ ਠੀਕ ਹੈ, ਕਸਾਈਆਂ ਨੂੰ ਕੁੱਟਣ ਦਾ ਜੋ ਅਗਲੇ ਨੇ ਤਾਂ ਮੰਨਣਾ ਹੀ ਹੈ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਸੀਂ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਨਗੇ ਜਦੋਂ ਤੁਸੀਂ ਕਹੀ ਯਾਰ ਥਾਣੇ ਦੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ ਮੈਂ ਉਹਨੇ ਗੱਲ ਕਰਾਈ ਵੀ ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਤੋਂ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ? ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ। ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਣੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਦੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਆ, ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ। ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿਸ ਦਿਨ ਦਾ ਇਹਨਾਂ ਧੀਰੇ ਤੇ ਤੂੰ ਹੁਣ ਅਗਰ ਉਠਾਇਆ ਨਾ ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ, ਉਹ ਜਿੱਦਣ ਉਹ ਮੱਚ ਗਈ ਉਹ ਫੇਰ ਰੁਕਣ ਵਾਲਾ। ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲੈਂਚਰ ਥੋੜ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਕਰੀ ਜਾਂਦਾ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ। ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਹੀ। ਉਹ ਜੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ। ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਕਦਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਦਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਕੀਤੀ ਆ ਤੇ ਸੁੱਟਣ ਲਿਆ
ਤੁਸੀਂ ਨਜਾਇਜ਼ ਕੀਤੀ ਸੀ। ਹਾਂ। ਹੁਣ ਕਹਿੰਦੇ ਬਾਹਰ ਵਾਲੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਦੂਜੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊਗੀ ਤੁਹਾਡੇ ਘਰਾਂ 'ਚ ਹੀ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ, ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਨੇ ਛੱਡ ਦਾਂਗੇ, ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ, ਤੇ ਗੱਲਾਂ ਤਰਨਤਾਰਨ ਥੋੜਾ ਯਾਰ। ਛੇੜ ਦੇ ਲੰਡਾ, ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ। ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ, ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਉਹ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨਹੀਂਗਾ, ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ ਬੰਦੇ ਦੀ ਗੱਲ ਕਰੇ ਮਰ ਜਾਣਗੇ। ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿ ਇਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਟੌਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ, ਤੁਹਾਡੀ ਡਿਊਟੀ ਹੈ ਚੋਰ ਦਾ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ, ਡਿਊਟੀ ਤੇ ਕਰ ਆਪਾਂ ਤਨਖਾਹ ਲੈਣੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ, ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ। ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ, ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ, ਠੀਕ ਆ? ਉਸੇ ਫਾਰ ਕੀ ਬੱਤਬਤੀ ਬਣਾਉਂਦਾ ਤੈਨੂੰ ਜੈਸਲ ਨੂੰ? ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰ ਗਈ। ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਮੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਉਹ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ ਹੀ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਉਹਦੇ ਨਾਲ। ਮੁੰਡਾ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ, ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਵੀ। ਠੀਕ ਆ, ਕੋਈ ਗੱਲ ਨਹੀਂ। ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ। ਕੋਈ ਗੱਲ ਨਹੀਂ, ਕਰ ਲੈਂਦੇ ਰਿਕੁਐਸਟ, ਮੈਂ ਕਰਦਾ, ਕੋਈ ਗੱਲ ਨਹੀਂ। ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ। ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ। ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮਾਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਇਆ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ? ਮੈਂ ਕੱਲਾ ਤਾਂ ਨਹੀਂ ਖਾਣ ਦਿਆ।
ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵਾਧੋ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ, ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖ ਤੂੰ ਮੈਨੂੰ ਦੱਸ, ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ, ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ, ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ, ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੁਣ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ, ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਕੋਈ ਜਰੀਆ ਹੀ ਨਹੀਂ ਕਰਦੇ, ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ, ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ, ਕਰ ਲੈਂਦੇ ਡਿੱਗਣਾ ਹੁੰਦਾ, ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ, ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੁੱਲੇ ਨਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ, ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ, ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ, ਅਸੀਂ ਤਾਂ ਮਾੜਾ ਕੀਤਾ ਕੁਝ। ਹੁਣ ਵੀ ਕੱਟੋ ਨਹੀਂ ਦੇ ਜੇ ਤੁਸੀਂ, ਮੈਂ ਤਾਂ ਪੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ? ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ ਕੋਈ ਗੱਲ ਨਹੀਂ, ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ, ਮੈਂ ਤੁਹਾਨੂੰ ਕਰਦਾ, ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ, ਬਾਕੀ ਉਹਨਾਂ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੰਡੇ, ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ, ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ, ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਜੇ ਬੰਬ ਸੁੱਟਣ ਠਾਣਿਆ ਤੇ ਜਾਇਜ਼ ਆ ਕਿਹੜੇ? ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ, ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਬਾਹਰ ਨਜਾਇਜ਼ ਠਾਣਿਆ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨਹੀਂ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹੈਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨੇ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ, ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਚ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੋਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ, ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ, ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਕੋਈ ਨਹੀਂ, ਜੇ ਤੇ ਤੁਸੀਂ ਪਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ? ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ,
ਤੁਹਾਨੂੰ ਦੱਸਦਾ ਦੋ ਮੇਰਾ ਭਰਾ ਯਾਰ ਮੈਂ ਇਹਦਾ ਨੰਬਰ ਹੈਗਾ ਐਸਐਸਪੀ ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ, ਮੇਰਾ ਭਰਾ ਜ਼ਰੂਰੀ ਆ। ਹੈਲੋ ਹੈਲੋ ਹਾਂਜੀ ਹਾਂਜੀ ਵੀਰ, ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੇ ਇਹਨਾਂ ਨੂੰ ਪਤਾ ਹੀ ਆ, ਮੋਟਰ ਵਾਲਾ ਕੇਸ, ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਕਿਸੇ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਨਹੀਂ ਪੁਲਿਸ ਕੀ ਕਰੇ? ਪੁਲਿਸ ਚੁੱਕ ਕੇ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਿੰਨਾ ਨਜਾਇਜ਼ ਆ? ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ। ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕਰਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਇਹਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ, ਜੋ ਅਗਲੇ ਨੇ ਤਾਂ ਮੰਨਣਾ ਹੀ ਆ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਆ ਵੀ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਦੇ ਜਦੋਂ ਤੁਸੀਂ ਕਹੀ ਯਾਰ ਥਾਣੇ ਦੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ ਤਾਂ। ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਆ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ? ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਣੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਆ ਚੋਕੋ ਨਹੀਂ ਜਾਇਜ਼ ਬਾਤ ਹੈ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਟ ਛੱਡੀ, ਇਹਨਾਂ ਬਦਨਾਮ ਕਰ ਲਿਆ। ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ। ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿਸ ਦਿਨ ਦਾ ਇਹਨਾਂ ਹੀਰੇ ਤੇ ਤੂੰ ਹੁਣ ਘਰ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਜੋ ਜਿੱਦਣ ਉਹ ਮੱਚ ਗਈ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲਾਂਚਰ ਥੋੜ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਕਰੀ ਜਾਂਦਾ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ। 60 ਜਾਣੇ ਤੂੰ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ। ਉਹ ਜੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ। ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼। ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਜਦੋਂ ਫਿਰ ਮੇਰੀ ਗੱਲ ਸੁਣ,
ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ ਕੋਈ ਬੰਦਾ ਪੁੱਛ ਗਿੱਛ ਤੇ ਕਰਨੀ ਹੁੰਦੀ ਆ ਸਾਰਾ ਕੁਝ ਕਰਨਾ ਹੁੰਦਾ ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ ਤੂੰ ਨਜਾਇਜ਼ ਕੀਤੀ ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ ਉਹ ਤੂੰ ਮੈਨੂੰ ਦੱਸ ਮੈਨੂੰ ਦੱਸ ਪਹਿਲਾਂ ਦੂਜੇ ਕੌਣ ਛੇੜਦਾ ਛੇੜ ਤਾਂ ਇਹਨਾਂ ਨੇ ਛੇੜੀ ਆ ਹਾਂ ਤੁਸੀਂ ਫੜੋ ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊਗਾ ਤੁਹਾਡੇ ਘਰਾਂ 'ਚ ਜਾਣਾ ਜੇ ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ ਤੂੰ ਤਰਨਤਾਰਨ ਛੱਡ ਦੇ ਬਾਕੀ ਜਿੱਥੇ ਮਰਜ਼ੀ ਕਰੀ ਜਾ ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਨੇ ਛੱਡ ਦਾਂਗੇ ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਗਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ ਪੁਲਿਸ ਕਰੇ ਨਜਾਇਜ਼ ਨਾ ਕਰੇ ਫਿਰ ਨਜਾਇਜ਼ ਮੈਂ ਕਰੂੰਗਾ ਮੈਂ ਉਹ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ ਨਜਾਇਜ਼ ਕਿਹੜਾ ਫੜਿਆ ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨਹੀਂਗਾ ਮੁੰਡਾ ਨਾਲ ਹੀ ਆ ਉਹਦਾ ਤਾਂ ਲਿਆਂਦੀ ਆ ਮੁੰਡਾ ਪੇਸ਼ ਕਰਾ ਦੇ ਮਾਂ ਛੱਡ ਦਿੰਦੇ ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ ਮਾਂ ਦਾ ਪੁੱਤ ਬੰਦੇ ਦੀ ਗੱਲ ਕਰੇ ਮਰ ਜਾਣਗੇ ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਆ ਵੀ ਉਹਦਾ ਮੁੰਡਾ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਆ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਹੈ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਟੌਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਡਿਊਟੀ ਜ਼ੋਰ ਦਾ ਲਗਾਇਆ ਤਾਂ ਮਾਰਿਆ ਤੂੰ ਉਹਨੂੰ ਕੰਮ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਧਰ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਤੇ ਕਰ ਆਪਾਂ ਖਾ ਲੈਨੇ 70 ਰੁਪਏ ਤਾਂ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ ਕੋਈ ਗੱਲ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ ਉਹ ਵੀ ਰਾਣੀਆਂ ਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਖਾਰ ਕੀ ਬੱਤਬੱਤੀ ਬਣਾਉਂਦਾ ਤੈਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ ਮੇਰੀ ਗੱਲ ਸੁਣੋ ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ ਮੇਰੇ ਕੋਲ ਫੋਟੋਆਂ ਹੈਗੀਆਂ ਕਿਹੜੀਆਂ ਫੋਟੋਆਂ ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ ਉਹ ਤੋਂ ਤੇ ਵਿਚਾਰੇ ਤੋਂ ਆਏ ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ ਤੁਹਾਨੂੰ ਪਤਾ ਇਹ ਗੱਲ ਦਾ ਡੰਡ ਲਾ ਕੇ ਸੁੱਟਦੀ ਮੁੰਡੇ ਦੀ ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰ ਉਹ ਯਾਰ ਮੁੰਡਾ ਟੱਚ ਹੁੰਦਾ ਮੇਰੀ ਗੱਲ ਸੁਣ ਮੇਰੀ ਮੰਮੇ ਵੀਰ ਮੇਰੀ ਗੱਲ ਸੁਣ ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ ਸਹੀ ਆ ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ ਸਹੀ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ ਆ ਪ੍ਰਭਜੀਤ ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦਿਓ ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਹੈ ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਉਹ ਕੀਤੀ ਲਿੰਕ ਵਾਲਾ ਮੈਂ ਕਿ ਮੇਰਾ ਕਿੱਥੇ ਲਿੰਕ ਹੀ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ ਮੇਰਾ ਕਿੱਥੇ ਲਿੰਕ ਹੀ ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰਾ ਦੇ ਉਹਦੇ ਨਾਲ ਮੁੰਡਾ ਮੈਨੂੰ ਲੈਣਾ ਮੁੰਡਾ ਮਾਂ ਛੱਡ ਦੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਨਹੀਂ ਠੀਕ ਆ ਕੋਈ ਗੱਲ ਨਹੀਂ ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ ਅਫਸਰਾਂ ਨਾਲ ਕਰਦੇ ਗੱਲ ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ ਤੁਹਾਡਾ ਕੰਮ ਡਿਊਟੀ ਕਰਨਾ ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ
ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ, ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮਾਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ, ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵਾਧੋ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੁਛ, ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖਦੇ, ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ, ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰਦੇ ਨੇ ਹੱਲ ਉਹਦਾ, ਉਹ ਕਰਦੇ ਨੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ, ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ, ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਹੋ। ਕੋਈ ਜਰੀਆ ਹੀ ਨਹੀਂ ਕਰਦੇ, ਚੁੱਕ ਲੋ। ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ, ਤੁਹਾਡੀ ਕਾਹਦੀ ਡਿਊਟੀ ਆ? ਨਹੀਂ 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 ਹੁੰਦੇ ਨਾ, ਉਹ ਮੈਨੂੰ ਪਤਾ ਨਹੀਂ, ਕਰ ਲੈਂਦੇ ਡਿੱਗਣਾ ਹੁੰਦਾ। ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੁੱਲੇ ਨਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ, ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ, ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ, ਇਹਦੇ ਨਾਲ ਮਾੜਾ ਕੀਤਾ ਕੁਝ। ਹੁਣ ਵੀ ਕੱਟੋ ਨਹੀਂ ਦੇ ਜੇ ਤੁਸੀਂ। ਮੈਂ ਤਾਂ ਪੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ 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 ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਆ ਕਲੀਅਰ ਕਰ ਲੈਂਦੇ, ਮੈਂ ਤੁਹਾਨੂੰ ਕਰਦਾ, ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਆਓ ਦੀ ਮਾਤਾ ਉੱਥੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ, ਬਾਕੀ ਉਹਨਾਂ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ। ਬਸ ਠੀਕ ਆ ਲੰਡੇ, ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ, ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ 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 ਜੇ ਬੰਬ ਸੁੱਟਣੇ ਠਾਣਿਆਂ ਤੇ ਜਾਇਜ਼ ਆ ਕਿਹੜੇ? ਤੇ ਤੁਸੀਂ ਚੁੱਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ। ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰਾਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨੇ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨੇ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਚ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ? ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਅੱਛਾ ਇੱਥੇ ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਹੈ। ਹੈਲੋ ਹਾਂ
ਆ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਮੈਂ ਤੁਹਾਡੇ ਹੱਥ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ ਕਿਸੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਮਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ, ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ, ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ, ਮੇਰਾ ਭਰਾ ਜ਼ਰੂਰੀ ਆ। ਹੈਲੋ ਹੈਲੋ, ਹਾਂਜੀ ਹਾਂਜੀ ਵੀਰ। ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ, ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੇ, ਇਹਨਾਂ ਨੂੰ ਪਤਾ ਹੀ ਆ, ਮੋਟਰ ਵਾਲਾ ਕੇਸ। ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ, ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ, ਫਿਰ ਉਹ ਕਿਸੇ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਨਹੀਂ, ਪੁਲਿਸ ਕੀ ਕਰੇ? ਪੁਲਿਸ ਚੁੱਕ ਕੇ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਰੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ, ਤੇ ਜਿਹੜੇ 35-40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕਰਦਾ ਜੋ। ਹੈਲੋ, ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਖੜੇ? ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਇਹਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ, ਜੋ ਅਗਲੇ ਨੇ ਤਾਂ ਮੰਨਣਾ ਹੀ ਆ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਆ ਵੀ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਨਾ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ DSP ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ, ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਘਟ ਗਿਆ। ਮੈਂ ਉਹਨਾਂ ਗੱਲ ਕਰਾਈ ਵੀਰ, ਉਹਦਾ ਕਰਾ ਦੇ SSP ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ? ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਣੀ? ਮੈਂ ਪੁਲਿਸ ਨੂੰ ਕੀ ਆਖਿਆ? ਮੈਨੂੰ ਦੱਸ। ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਆ, ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਬਾਤ ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ। ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ, ਮੈਂ ਥੋੜਾ ਲੈਣਾ ਇਹਨਾਂ ਦਾ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ। ਬਾਅਦ ਚੋਂ ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿਸ ਦਿਨ ਦਾ ਇਹਨਾਂ ਹੀਰੇ ਤੇ ਤੂੰ ਹੁਣ ਘਰ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲਾਂਚਰ ਥੋੜ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਕਰੀ ਜਾਂਦਾ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ। 60 ਜਾਣੇ ਤੂੰ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ। ਉਹ ਜੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ।
ਨਜਾਇਜ਼ ਤਾਂ ਨਹੀਂ ਨਾ ਬੈਠੇ ਸਾਨੂੰ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਕਦਮ ਹੋਣਾ ਆ ਠੀਕ ਆ ਮੈਂ ਉਹ ਕੰਮ ਨਹੀਂ ਚਾਹੁੰਦਾ ਉਹ ਕਿਸੇ ਤੇ ਵੀ ਚੱਲ ਸਕਦਾ ਹੈ ਮੈਂ ਉਹ ਪੁੱਛ ਜਦੋਂ ਫਿਰ ਮੇਰੀ ਗੱਲ ਸੁਣ ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ ਸਾਰਾ ਕੁਝ ਕਰਨਾ ਹੁੰਦਾ ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲੈ ਤੂੰ ਨਜਾਇਜ਼ ਕੀਤੀ ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ ਉਹ ਤੂੰ ਮੈਨੂੰ ਦੱਸ ਮੈਨੂੰ ਦੱਸ ਪਹਿਲਾਂ ਦੂਜੇ ਕੌਣ ਛੇੜਦਾ ਛੇੜ ਤਾਂ ਇਹਨਾਂ ਨੇ ਛੇੜੀ ਆ ਹਾਂ ਤੁਸੀਂ ਫੜੋ ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊਗਾ ਤੁਹਾਡੇ ਘਰਾਂ 'ਚ ਜਾਣਾ ਜੇ ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ ਤੂੰ ਤਰਨਤਾਰਨ ਛੱਡ ਦੇ ਬਾਕੀ ਜਿੱਥੇ ਮਰਜ਼ੀ ਕਰੀ ਜਾ ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਨੇ ਛੱਡ ਦਾਂਗੇ ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰ ਚੱਲਿਓ ਫਿਰ ਮਾਂ ਦਾ ਕਸੂਰ ਤੇ ਇਹ ਆ ਨਾ ਵੀ ਉਹਦਾ ਮੁੰਡਾ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿ ਇਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਹੈ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਟੌਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਕੰਮ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਚਲੋ ਕਰ ਆਪਾਂ ਕੱਟ ਖਾ ਲੈਨੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਜੋ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਖਾਰ ਕੀ ਵੱਤਬੱਦੀ ਬਣਾਉਂਦਾ ਕਿਹਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ ਮੇਰੀ ਗੱਲ ਸੁਣੋ ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ ਮੇਰੇ ਕੋਲ ਫੋਟੋਆਂ ਹੈਗੀਆਂ ਕਿਹੜੀਆਂ ਫੋਟੋਆਂ ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ ਉਹ ਤੋਂ ਤੇ ਵਿਚਾਰੇ ਤੋਂ ਆਏ ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ ਤੁਹਾਨੂੰ ਪਤਾ ਇਹ ਗੱਲ ਦਾ ਡੰਡ ਲਾ ਕੇ ਸੁੱਟਦੀ ਮੁੰਡੇ ਦੀ ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰ ਉਹ ਯਾਰ ਮੁੰਡਾ ਟੱਚ ਹੁੰਦਾ ਮੇਰੀ ਗੱਲ ਸੁਣ ਮੇਰੀ ਪੰਮੇ ਵੀਰ ਮੇਰੀ ਗੱਲ ਸੁਣ ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ ਸਹੀ ਆ ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ ਸਹੀ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ ਆ ਪ੍ਰਭਜੀਤ ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ ਮੈਂ ਕੋਈ ਕਹਿ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਉਹ ਕੀਤੀ ਲਿੰਕ ਵਾਲਾ ਮੈਂ ਕਿ ਮੇਰਾ ਕਿੱਥੇ ਲਿੰਕ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ ਮੇਰਾ ਕਿੱਥੇ ਲਿੰਕ ਹੀ ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰਾ ਦੇ ਨਾ ਓਏ ਮੁੰਡਾ ਬਾਦੇ ਮੈਨੂੰ ਲੈਣਾ ਮੁੰਡਾ ਮਾਂ ਛੱਡ ਦੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਨਹੀਂ ਆ ਠੀਕ ਆ ਕੋਈ ਗੱਲ ਨਹੀਂ ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ ਅਫਸਰਾਂ ਨਾਲ ਕਰਦੇ ਗੱਲ ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ ਤੁਹਾਡਾ ਕੰਮ ਡਿਊਟੀ ਕਰਨਾ ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ ਕਿੱਥੋਂ ਕਿੱਥੇ ਲੈ ਰਹੇ ਤੁਸੀਂ ਮੈਨੂੰ ਇਹ ਦੱਸ
ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ, ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮਾਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ, ਮੈਂ ਉਦੋਂ ਦੀ ਥੋੜਾ ਛਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ, ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨਾ ਤੁਸੀਂ ਬੰਦੇ ਵਾਧੋ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ, ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕੇ ਰੱਖ, ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ, ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ, ਜੇ ਸਾਡੇ ਲੋਕ ਤਾਂ ਆ ਕੇ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ, ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ। ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ, ਚੁੱਕ ਲਓ। ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਤੇ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ, ਤੁਹਾਡੀ ਕਾਹਦੀ ਡਿਊਟੀ ਆ? ਨਹੀਂ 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 ਹੁੰਦੇ ਨਾ, ਉਹ ਮੈਨੂੰ ਪਤਾ ਨਹੀਂ, ਮੈਂ ਕਰ ਲੈਂਦੇ ਡਿੱਗਣਾ ਹੁੰਦਾ। ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ, ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗਿਆ ਹੀ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ, ਸਾਡੀ ਕਾਹਦੀ ਦੁਸ਼ਮਣੀ ਕਰਨਾ? ਇਹਦੇ ਨਾਲ ਮਾੜਾ ਕੀਤਾ ਕੁਝ? ਹੁਣ ਵੀ ਕੱਟੋ ਨਹੀਂ ਦੇ ਜੇ ਤੁਸੀਂ। ਮੈਂ ਤਾਂ ਪੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ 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 ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦਾ, ਮੈਂ ਤੁਹਾਨੂੰ ਕਰਦਾ, ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਤੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ, ਬਾਕੀ ਉਹਨਾਂ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ। ਬਸ ਠੀਕ ਆ ਲੰਡੇ, ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ। ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ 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 ਆ ਜੇ ਬੰਬ ਸੁੱਟਣੇ ਠਾਣਿਆਂ ਤੇ ਜਾਇਜ਼ ਆ? ਕਿਹੜੇ ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ। ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨਹੀਂ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਲਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲੋ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹੈਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਚ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ DGP ਆਂਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਅੱਛਾ ਇਦਾਂ ਹੀ ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਹੈ। ਹੈਲੋ ਹਾਂ
ਆ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਮੈਂ ਤੁਹਾਡੇ ਹੱਥ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ, ਕਿਸੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਮਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ, ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ, ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹੈਲੋ, ਹਾਂਜੀ ਹਾਂਜੀ ਵੀਰ। ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ, ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ, ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੋ, ਇਹਨਾਂ ਨੂੰ ਪਤਾ ਹੀ ਆ, ਮੋਟਰ ਵਾਲਾ ਕੇਸ। ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ, ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ, ਫਿਰ ਉਹ ਕੌਣ? ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਨਹੀਂ, ਪੁਲਿਸ ਕੀ ਕਰੇ? ਪੁਲਿਸ ਚੁੱਕ ਕੇ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਰੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ, ਤੇ ਜਿਹੜੇ 35-40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕੱਟਦਾ ਜੋ। ਹੈਲੋ, ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਨੂੰ ਕੁੱਟਣ ਦਾ, ਜੇ ਅਗਲੇ ਨੇ ਤਾਂ ਮੰਨਣਾ ਹੀ, ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਆ ਵੀ ਚੁੱਕ ਕੇ ਰੱਖਿਆ। ਉਹ ਅਗਲੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ DSP ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ, ਉਹ ਤਾਂ ਤੁਸੀਂ ਕਰਤੀ। ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ, ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਘਟ ਗਿਆ। ਮੈਂ ਉਹਨਾਂ ਗੱਲ ਕਰਾਈ ਵੀਰ, ਉਹਦਾ ਕਰਾ ਦੇ SSP ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਨੀ, ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੁਛ ਆ, ਕਦੀ ਕੁਛ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ, ਤੇ ਮੈਂ ਕਰਨ ਦਿਆ, ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਆ, ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਟ ਛੱਡੀ, ਇਹਨਾਂ ਬਦਨਾਮ ਕਰ ਲਿਆ, ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ, ਮੈਂ ਥੋੜਾ ਲੈਣਾ ਇਹਨਾਂ ਦਾ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ। ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ, ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ। ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲਾਂਚਰ ਥੋੜੇ ਕਰਾਈ ਇਹਨਾਂ ਨੇ, ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਗਈ ਇਹਨਾਂ ਨੇ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਏ ਆ 60 ਜਾਣੇ। ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ। ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ।
ਨਜਾਇਜ਼ ਤਾਂ ਨਹੀਂ ਨਾ ਬੈਠੇ ਸਾਨੂੰ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ ਠੀਕ ਆ ਮੈਂ ਉਹ ਕੰਮ ਨਹੀਂ ਚਾਹੁੰਦਾ ਉਹ ਕਿਸੇ ਤੇ ਵੀ ਚੱਲ ਸਕਦਾ ਹੈ ਮੈਂ ਉਹ ਪੁੱਛਦਾ ਜਦੋਂ ਫਿਰ ਮੇਰੀ ਗੱਲ ਸੁਣ ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ ਕੋਈ ਬੰਦਾ ਪੁੱਛ ਗਿੱਛ ਤੇ ਕਰਨੀ ਹੁੰਦੀ ਆ ਸਾਰਾ ਕੁਝ ਕਰਨਾ ਹੁੰਦਾ ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲੈ ਤੂੰ ਨਜਾਇਜ਼ ਕੀਤੀ ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ ਔਰ ਜੋਗ ਜਾਗ ਹੋਣੀ ਮੇਰੇ ਨਾਲ ਜੋੜੇ ਆ ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ ਉਹ ਤੂੰ ਮੈਨੂੰ ਦੱਸ ਮੈਨੂੰ ਦੱਸ ਪਹਿਲਾਂ ਤੇਰੇ ਕੌਣ ਛੇੜਦਾ ਛੇੜ ਤਾਂ ਇਹਨਾਂ ਨੇ ਛੇੜੀ ਆ ਹਾਂ ਤੁਸੀਂ ਫੜੋ ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊ ਅਸੀਂ ਤੁਹਾਡੇ ਘਰਾਂ 'ਚ ਜਾਣਾ ਜੇ ਫਿਰ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ ਤੂੰ ਤਰਨਤਾਰਨ ਛੱਡ ਦੇ ਬਾਕੀ ਜਿੱਥੇ ਮਰਜ਼ੀ ਕਰੀ ਜਾ ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਨੇ ਛੱਡ ਦਾਂਗੇ ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਇਕੱਲਾ ਤਰਨਤਾਰਨ ਥੋੜਾ ਯਾਰ ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ ਪੁਲਿਸ ਕਰੇ ਨਜਾਇਜ਼ ਨਾ ਕਰੇ ਫਿਰ ਨਜਾਇਜ਼ ਮੈਂ ਕਰੂੰਗਾ ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਕਿਹੜਾ ਫੜਿਆ ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀ ਗਾ ਮੁੰਡਾ ਨਾਲ ਹੀ ਆ ਉਹਦਾ ਤਾਂ ਲਿਆਂਦੀ ਆ ਮੁੰਡਾ ਪੇਸ਼ ਕਰਾ ਦੇ ਮਾਂ ਛੱਡ ਦਿੰਦੇ ਆ ਮਾਂ ਦਾ ਜਨਾਨੀ ਮਾਂ ਦਾ ਕਸੂਰ ਇਹ ਮਾਂ ਦਾ ਪੋਤਾ ਬੰਦੇ ਦੀ ਗੱਲ ਕਰੇ ਮਰ ਜਾਣਗੇ ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਆ ਵੀ ਉਹਦਾ ਮੁੰਡਾ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਹੈ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਟੌਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਕੰਮ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਬੰਦੇ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਚਲ ਕਰ ਆਪਾਂ ਕੱਟ ਖਾ ਲੈਨੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ ਕੋਈ ਗੱਲ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਫਾਰ ਕੀ ਵੱਧ ਬਣਾਉਂਦਾ ਤੈਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ ਮੇਰੀ ਗੱਲ ਸੁਣੋ ਤੁਸੀਂ ਪਿਸਤੌਲ ਵੇਖਿਆ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ ਮੇਰੇ ਕੋਲ ਫੋਟੋਆਂ ਹੈਗੀਆਂ ਕਿਹੜੀਆਂ ਫੋਟੋਆਂ ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ ਉਹ ਤੋਂ ਤੇ ਵਿਚਾਰੇ ਤੋਂ ਆਏ ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ ਤੁਹਾਨੂੰ ਪਤਾ ਇਹ ਗੱਲ ਦਾ ਡੰਡ ਲਾ ਕੇ ਸੁੱਟਦੀ ਮੁੰਡੇ ਦੀ ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰ ਉਹ ਯਾਰ ਮੁੰਡਾ ਟੱਚ ਹੁੰਦਾ ਮੇਰੀ ਗੱਲ ਸੁਣ ਮੇਰੀ ਪੰਮੇ ਵੀਰ ਮੇਰੀ ਗੱਲ ਸੁਣ ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ ਸਹੀ ਆ ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ ਸਹੀ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ ਆ ਪ੍ਰਭਜੀਤ ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ ਅਸੀਂ ਤੇ ਕੋਈ ਦੂਜਾ ਟੰਗਿਆ ਨਹੀਂ ਕਦੇ ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਆਹੋ ਕੀਤੀ ਲਿੰਕ ਵਾਲਾ ਮੈਂ ਕਿ ਮੇਰਾ ਕਿੱਥੇ ਲਿੰਕ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ ਮੇਰਾ ਕਿੱਥੇ ਲਿੰਕ ਹੀ ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰਾ ਦੇ ਨਾ ਓਏ ਮੁੰਡਾ ਬਾਦੇ ਮੈਨੂੰ ਲੈਣਾ ਮੁੰਡਾ ਮਾਂ ਛੱਡ ਦੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਵੀ ਆ ਠੀਕ ਆ ਕੋਈ ਗੱਲ ਨਹੀਂ ਮੁੰਡਾ ਮੈਂ ਉਹਦਾ ਤਾਂ ਕਸੂਰ ਕੋਈ ਨਹੀਂ ਇੰਨਾ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ ਅਫਸਰਾਂ ਨਾਲ ਕਰਦੇ ਗੱਲ ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ
ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਸੀ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮਾਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ। ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵਾਧੋ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ। ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ, ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ। ਤਾਂ ਕੋਈ ਗੱਲ ਨਹੀਂ, ਕਰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕੇ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਹੋ। ਕੋਈ ਜਰੀਆ ਹੀ ਨਹੀਂ ਕਰਦੇ, ਚੁੱਕ ਲੋ। ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਤੇ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ। ਨਹੀਂ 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 ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਮੈਂ ਤੁਹਾਨੂੰ ਡਿੱਗਣਾ ਹੁੰਦਾ। ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਪਟ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗਿਆ ਹੀ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ। ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਟੋ ਨਹੀਂ ਦੇ ਜੇ ਤੁਸੀਂ। ਮੈਂ ਤਾਂ ਪੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ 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 ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ। ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਾਂ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ। ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਤੋਂ ਫਾਇਦਾ ਕੋਈ ਨਹੀਂ। ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ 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 ਆ ਜੇ ਬੰਬ ਸੁੱਟਣੇ ਠਾਣਿਆਂ ਤੇ ਜਾਇਜ਼ ਆ। ਕਿਹੜੇ ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ। ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਬਾਹਰ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ। ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ। ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰਾਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨਹੀਂ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਹਾਂ ਆਵਾਜ਼ ਨਹੀਂ ਆਉਂਦੀ। ਨਹੀਂ ਆ ਗਈ ਹੈਲੋ ਹਾਂ ਬੋਲੋ। ਹਾਂ ਚੱਲ ਮੇਰਾ ਭਰਾ ਕੋਈ ਨਹੀਂ। ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹੈਨਾ, ਉਹ ਤੇ ਕੋਈ ਨਹੀਂ। ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ। ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਚ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ DGP ਆਂਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ।
ਬਸ ਇੱਦਾਂ ਹੀ ਆ ਜੇ ਤੁਸੀਂ ਇਹ ਤੁਸੀਂ ਜਾਇਜ਼ ਕਰਦੇ ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਮੈਂ ਤੁਹਾਡੇ ਹੱਥ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ ਕਿਸੇ ਤੇ ਨਜਾਇਜ਼ ਕੋਈ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਮਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ, ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ। ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ, ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕਿਹਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੋ, ਇਹਨਾਂ ਨੂੰ ਪਤਾ ਹੀ ਆ। ਮੋਟਰ ਵਾਲਾ ਕੇਸ, ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਵਾ ਕੌਣ ਨਹੀਂ ਪੁਲਿਸ ਕੀ ਕਰੇ? ਪੁਲਿਸ ਚੁੱਕ ਕੇ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਰੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ। ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕੱਟਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਨੂੰ ਕੁੱਟਣ ਦਾ, ਜੋ ਅਗਲੇ ਨੇ ਤਾਂ ਮੰਨਣਾ ਹੀ, ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਆ ਵੀ ਚੁੱਕ ਕੇ ਰੱਖਿਆ। ਉਹ ਅਗਲੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ ਤਾਂ। ਮੈਂ ਤਾਂ ਕੱਲ ਵੀ ਮੈਂ DSP ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਆ ਨਜਾਇਜ਼ ਕਰਕੇ ਤੁਸੀਂ ਗੁਰੂਆ, ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਘਟ ਗਿਆ। ਮੈਂ ਉਹਨਾਂ ਗੱਲ ਕਰਾਈ ਵੀਰ, ਉਹਦਾ ਕਰਾ ਦੇ SSP ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਨੀ। ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਣੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ, ਤੇ ਮੈਂ ਕਰਨ ਦਿਆ। ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਆ, ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਟ ਛੱਡੀ, ਇਹਨਾਂ ਬਦਨਾਮ ਕਰ ਲਿਆ। ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ, ਮੈਂ ਥੋੜਾ ਲੈਣਾ ਇਹਨਾਂ ਦਾ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ। ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲੈਂਚਰ ਥੋੜ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ
ਕੀ ਕਰਨਗੇ ਲੋਕ ਉਹ ਕਾਤੋਂ ਕਹੀ ਜਾਂਦਾ ਨਾ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਏ ਆ 60 ਜਾਣੇ ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ ਉਹ ਵੀ ਕਿਤੇ ਇੱਥੇ ਹੀ ਤੇ ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ ਉਹ ਕੋ ਕਰਕੇ ਤਾਂ ਗਿਆ ਨਜਾਇਜ਼ ਤਾਂ ਨਹੀਂ ਨਾ ਬੈਠੇ ਸਾਨੂੰ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ ਠੀਕ ਆ ਮੈਂ ਉਹ ਕੰਮ ਨਹੀਂ ਚਾਹੁੰਦਾ ਉਹ ਕਿਸੇ ਤੇ ਵੀ ਚੱਲ ਸਕਦਾ ਹੈ ਮੈਂ ਉਹ ਪੁੱਛ ਜਦੋਂ ਫਿਰ ਮੇਰੀ ਗੱਲ ਸੁਣ ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ ਕੋਈ ਬੰਦਾ ਪੁੱਛ ਗਿੱਛ ਤੇ ਕਰਨੀ ਹੁੰਦੀ ਆ ਸਾਰਾ ਕੁਝ ਕਰਨਾ ਹੁੰਦਾ ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲੈ ਤੂੰ ਨਜਾਇਜ਼ ਕੀਤੀ ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ ਔਰ ਜੋਗ ਜਾਗ ਹੋਣੀ ਮੇਰੇ ਨਾਲ ਜੋੜੇ ਆ ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ ਉਹ ਤੂੰ ਮੈਨੂੰ ਦੱਸ ਮੈਨੂੰ ਦੱਸ ਪਹਿਲਾਂ ਤੇਰੇ ਕੌਣ ਛੇੜਦਾ ਛੇੜ ਤਾਂ ਇਹਨਾਂ ਨੇ ਛੇੜੀ ਆ ਹਾਂ ਤੁਸੀਂ ਫੜੋ ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਦੋ ਪਊ ਤੁਹਾਡੇ ਘਰਾਂ 'ਚ ਜਾਣਾ ਜੇ ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ ਤੂੰ ਤਰਨਤਾਰਨ ਛੱਡ ਦੇ ਬਾਕੀ ਜਿੱਥੇ ਮਰਜ਼ੀ ਕਰੀ ਜਾ ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਛੱਡ ਦਾਂਗੇ ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਇਕੱਲਾ ਤਰਨਤਾਰਨ ਥੋੜਾ ਯਾਰ ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ ਪੁਲਿਸ ਕਰੇ ਨਜਾਇਜ਼ ਨਾ ਕਰੇ ਫਿਰ ਨਜਾਇਜ਼ ਮੈਂ ਕਰੂੰਗਾ ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਕਿਹੜਾ ਫੜਿਆ ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀ ਗਾ ਮੁੰਡਾ ਨਾਲ ਹੀ ਆ ਉਹਦਾ ਤਾਂ ਲਿਆਂਦੀ ਆ ਮੁੰਡਾ ਫੇਸ ਕਰਾ ਦੇ ਮਾਂ ਛੱਡ ਦਿੰਦੇ ਆ ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ ਮਾਂ ਦਾ ਪੋਤਾ ਬੰਦੇ ਦੀ ਗੱਲ ਕਰੇ ਮਰ ਜਾਣਗੇ ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਹੈ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਟੌਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਕੰਮ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਬੰਦੇ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਚਲ ਕਰ ਆਪਾਂ ਕੱਟ ਖਾ ਲੈਨੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ ਕੋਈ ਗੱਲ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਖਾਰ ਕੀ ਵੱਤਵਤੀ ਬਣਾਉਂਦਾ ਕਿਹਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ ਮੇਰੀ ਗੱਲ ਸੁਣੋ ਤੁਸੀਂ ਪਿਸਤੌਲ ਵੇਖਿਆ ਸੀ ਉਤੋਂ ਜਾਂ ਪਿਸਤੌਲ ਵੇਖਿਆ ਹੀ ਗਏ ਨੇ ਜੈਸਲ ਤੋਂ ਮੇਰੇ ਕੋਲ ਫੋਟੋਆਂ ਹੈਗੀਆਂ ਕਿਹੜੀਆਂ ਫੋਟੋਆਂ ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ ਉਹ ਤੋਂ ਤੇ ਵਿਚਾਰੇ ਤੋਂ ਆਏ ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ ਤੁਹਾਨੂੰ ਪਤਾ ਇਹ ਗੱਲ ਦਾ ਡੰਡ ਲਾ ਕੇ ਸੁੱਟਦੀ ਮੁੰਡੇ ਦੀ ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰ ਉਹ ਯਾਰ ਮੁੰਡਾ ਟੱਚ ਹੁੰਦਾ ਮੇਰੀ ਗੱਲ ਸੁਣ ਮੇਰੀ ਪੰਮੇ ਵੀਰ ਮੇਰੀ ਗੱਲ ਸੁਣ ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ ਸਹੀ ਆ ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ ਸਹੀ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ ਆ ਪ੍ਰਭਜੀਤ ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਆਹੋ ਕੀਤੀ ਲਿੰਕ ਵਾਲਾ ਮੈਂ ਕਿ ਮੇਰਾ ਕਿੱਥੇ ਲਿੰਕ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ ਮੇਰਾ ਕਿੱਥੇ ਲਿੰਕ ਹੀ ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰ ਦੇਣਾ ਓਏ ਮੁੰਡਾ ਬਾਦੇ ਮੈਨੂੰ ਲੈਣਾ ਮੁੰਡਾ ਮਾਂ ਛੱਡ ਦੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਨਹੀਂ ਆ ਠੀਕ ਆ ਕੋਈ ਗੱਲ ਨਹੀਂ ਮੁੰਡਾ ਮੈਂ ਉਹਦਾ ਤਾਂ ਕਸੂਰ ਕੋਈ ਨਹੀਂ ਇੰਨਾ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ ਅਫਸਰਾਂ ਨਾਲ ਕਰਦੇ ਗੱਲ
ਨਹੀਂ ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ ਤੁਹਾਡਾ ਕੰਮ ਡਿਊਟੀ ਕਰਨਾ ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ ਤੂੰ ਸਰਦਾਰੀ ਕਰਨ ਡਿਆ ਨਜ਼ਾਰੇ ਲੈਣ ਡਿਆ ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ ਤੂੰ ਦਿਹਾੜੀਆਂ ਕਰਨੀਆਂ ਮਾਮਾ ਨਜ਼ਾਰੇ ਲੈਣ ਡਿਆ ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛਣੀ ਸੁੱਟਦੇ ਹੁਣ ਥੋੜਾ ਕਰਦਾ ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ ਬਾਹਰ ਕਿੰਨੇ ਆ ਮੈਂ ਕੱਲਾ ਤਾਂ ਨਹੀਂ ਖਾਣ ਦਿਆ ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨਾ ਤੁਸੀਂ ਬੰਦੇ ਵਾਧੋ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ ਕਰਦੇ ਵਾਦਾ ਨਹੀਂ ਕਰਦੇ ਤਰਨਤਾਰਨ ਛੱਡਦੇ ਤਰਨਤਾਰਨ ਨਾ ਕਰ ਕੋ ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ ਸਾਨੂੰ ਕੋਈ ਤਰਾਈ ਨਹੀਂ ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕੇ ਰੱਖ ਤੂੰ ਮੈਨੂੰ ਦੱਸ ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ ਤਾਂ ਕੋਈ ਗੱਲ ਨਹੀਂ ਕਰਦੇ ਹੱਲ ਉਹਦਾ ਉਹ ਕਰ ਦਿੰਦੇ ਹੱਲ ਤੁਸੀਂ ਵੀ ਨਾ ਕਰੋ ਅਸੀਂ ਵੀ ਨਹੀਂ ਕਰਦੇ ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ ਮੇਰੀ ਗੱਲ ਸੁਣੋ ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਕੋਈ ਜਰੀਆ ਹੀ ਨਹੀਂ ਕਰਦੇ ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਤੇ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਮੈਂ ਤੁਹਾਨੂੰ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ ਮੇਰਾ ਜ਼ਮੀਰ ਨਹੀਂ ਮੰਨਦਾ ਤੁਹਾਡੇ ਨਾਲ ਦੁਸ਼ਮਣੀ ਹੋਊਗੀ ਉਹਨਾਂ ਟੱਟੂ ਨਾ ਹੋਊ ਕੋਈ ਲੈਣਾ ਹੋਊ ਕਿਸੇ ਨਾਲ ਵੀ ਹੋਊ ਤੁਹਾਡੇ ਨਾਲ ਬਾਹਰ ਨਿਬੜ ਲੂੰਗਾ ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗਿਆ ਹੀ ਕਰਨਾ ਕੀ ਆ ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਟੇ ਨਹੀਂ ਦੇ ਜੇ ਤੁਸੀਂ ਮੈਂ ਤਾਂ ਭਾਵੇਂ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ ਠੀਕ ਆ ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ ਨਹੀਂ ਕੋਈ ਗੱਲ ਨਹੀਂ ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦਾ ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ ਕੋਈ ਗੱਲ ਨਹੀਂ ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਇਹ ਨਹੀਂ ਜੇ ਹੋਊਗੀ ਤੇ ਕਰਾ ਦੇਣਾ ਛਡਾ ਦੇਣਾ ਉਹਦੀ ਮਾਤਾ ਉੱਥੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਾਂ ਜੋ ਮਰਜ਼ੀ ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ ਹਾਂ ਉਹ ਡਿਊਟੀ ਆ ਤੁਸੀਂ ਆਪਦੀ ਕਰੋ ਅਸੀਂ ਆਪਦੀ ਕਰਾਂਗੇ ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੰਡੇ ਠੀਕ ਆ ਹਾਂਜੀ ਨਹੀਂ ਪਤਾ ਕੀ ਆ ਹਾਂਜੀ ਨਜਾਇਜ਼ ਹੀ ਕਰਨੀ ਨਾ ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ ਮੈਂ ਵੀਰ ਮੇਰੀ ਗੱਲ ਤੋਂ ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ ਹਾਂ ਜੇ ਬੰਬ ਸੁੱਟਣੇ ਠਾਣਿਆਂ ਤੇ ਜਾਇਜ਼ ਆ ਕਿਹੜੇ ਤੇ ਤੁਸੀਂ ਚੁੱਕੇ ਜੋ ਮਰਜ਼ੀ ਕਰੀ ਜਾਓ ਉਹ ਜਾਇਜ਼ ਆ ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ ਹੈਲੋ ਬਾਹਰ ਨਜਾਇਜ਼ ਥਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ ਨਹੀਂ ਤੁਸੀਂ ਨਜਾਇਜ਼ ਨਾ ਕਰੋ ਤੁਹਾਡੇ ਨਾਲ ਨਜਾਇਜ਼ ਨਾ ਹੋਵੇ ਨਜਾਇਜ਼ ਕਰਦਾ ਕੌਣ ਕੀਤੀ ਕਿਹਨਾਂ ਨਹੀਂ ਗੁਰੂਆ ਤੁਸੀਂ ਮੈਨੂੰ ਇਹ ਦੱਸੋ ਆ ਜਿਹੜਾ ਮੋਤੀ ਚੁੱਕਿਆ ਸੀ ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ ਉਹਨੂੰ ਪਤਾ ਵੀ ਨਹੀਂ ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰਾਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ ਕਿਹਨਾਂ ਨੇ ਕੀਤੀ ਨਜਾਇਜ਼ ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ ਨਜਾਇਜ਼ ਤੁਸੀਂ ਕਰੋਗੇ ਨਾ ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਲਾਏ ਆ ਸਾਡੇ ਤੇ 2 4 ਆ 5 ਆ ਹੈਲੋ ਹਾਂ ਆਵਾਜ਼ ਨਹੀਂ ਆਉਂਦੀ ਨਹੀਂ ਆ ਗਈ ਹੈਲੋ ਹਾਂ ਬੋਲੋ ਹਾਂ ਚੱਲ ਮੇਰਾ ਭਰਾ ਕੋਈ ਨਹੀਂ ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹੈਨਾ ਉਹ ਤੇ ਕੋਈ ਨਹੀਂ ਤੁਸੀਂ ਜੋ ਕਰਨਾ ਕਰ ਲਿਆ ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ ਤੇ ਇੱਥੇ ਕਈ ਆਏ ਤੇ ਕਈ ਗਏ ਆ ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ ਫਿਰ ਇੱਕ ਹੀ ਕੰਮ ਹੋਊਗਾ ਹੁਣ ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਚ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ ਬੰਬ ਸੁੱਟੇ ਮੇਰੀ ਗੱਲ ਸੁਣ ਪਹਿਲਾਂ ਕਿੰਨੇ ਬੰਬ ਸੁੱਟੇ ਪਹਿਲਾਂ ਕਿਹੜਾ ਬੰਬ ਸੁੱਟਿਆ ਪਹਿਲਾਂ
ਪਹਿਲਾਂ ਕਿੰਨੇ ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ। ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ ਡੀਜੀਪੀ ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਅੱਛਾ ਇੱਦਾਂ ਹੀ ਇਹਦੇ ਤੁਸੀਂ ਇਹ ਤੁਸੀਂ ਜਾਇਜ਼ ਕਰਦੇ ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਹੈ। ਹੈਲੋ ਹਾਂ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ ਕਿਸੇ ਤੇ ਤੁਸੀਂ ਪਿਸਤੌਲ ਕਿਸੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਮਾਰੇ ਅਸੀਂ ਇੱਥੇ ਬੈਠੇ ਆ ਬਾਹਰ ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ ਤੂੰ ਨਜ਼ਾਰੇ ਲੈ ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ ਮੈਂ ਇਹਦਾ ਨੰਬਰ ਹੈਗਾ ਐਸਐਸਪੀ ਦਾ ਗੁਰਮੀਤ ਚੌਹਾਨ ਦਾ ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ ਜ਼ਰੂਰੀ ਆ। ਹੈਲੋ ਹੈਲੋ ਹਾਂਜੀ ਹਾਂਜੀ ਵੀਰ ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ ਜਾਂ ਗੱਲ ਹੀ ਕਰਾ ਦੇ ਮੇਰਾ ਭਰਾ ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ ਇਹ ਮਾਂ ਪਿਓ ਦਾ ਕੀ ਕਸੂਰ ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ ਕਿਹਦੀ ਮਾਂ ਚੁੱਕ ਕੇ ਲੈਂਦੀ ਆ ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ ਕੀ ਸੱਤੇ ਕੀ ਨਾਂ ਉਹਦਾ ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ ਧੁੰਨਾ ਦਾ ਵੀਰੋ ਇਹਨਾਂ ਨੂੰ ਪਤਾ ਹੀ ਆ ਮੋਟਰ ਵਾਲਾ ਕੇਸ ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਕੌਣ? ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ ਪੁਲਿਸ ਚੌਕੇ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ ਜਿਹਨੂੰ ਮਰਜ਼ੀ ਪਾਈ ਜਾਂਦੀ ਕਰੀ ਜਾਂਦੀ ਸਾਡਾ ਟੌਟ ਆ ਕਦੀ ਕੁਛ ਆ ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼ ਆ ਜਿਹੜੇ 35 40 ਮੁੰਡੇ ਪਹਿਲਾਂ ਚੁੱਕੇ ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35 40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ ਲਾਲੀ ਤੇ ਪਰਚਾ ਕਰਕੇ ਠਾ ਮਾਰਿਆ ਜੋ ਕਬੱਡੀ ਖੇਡਦਾ ਹੈ ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਵੀ ਪਰਚਾ ਕਰਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ ਕਿਹੜੇ ਪਿਸਤੌਲ ਚੁੱਕ ਕੇ ਖੜੇ ਜਿਹੜੇ ਮੇਰੀ ਗੱਲ ਸੁਣ 10 ਜਾਣੇ ਹੁੰਦੇ ਜੇ ਤੁਸੀਂ ਠੀਕ ਹੈ ਕਸਾਈਆਂ ਨੂੰ ਕੁੱਟਣ ਦਾ ਜੇ ਅਗਲੇ ਨੇ ਤਾਂ ਮੰਨਣਾ ਹੀ ਆ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਆ ਵੀ ਚੁੱਕ ਕੇ ਰੱਖਿਆ ਉਹ ਅਗਲੇ ਜਦੋਂ ਤੁਸੀਂ ਕਹੀ ਚਲੋ ਯਾਰ ਥਾਣੇ ਦੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ ਤੁਸੀਂ ਬੰਦੇ ਫੜੋ ਨਾ ਘਰਦਿਆਂ ਦਾ ਕੀ ਕਸੂਰ ਆ ਬੰਦੇ ਫੜੋ ਤੁਸੀਂ ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ ਘਰਾਂ ਵਾਲੀ ਕਰਨ ਉਹ ਤਾਂ ਤੁਸੀਂ ਕਰਤੀ ਹੁਣ ਉਹਦੇ ਸਾਡੀ ਆ ਦੂਲ ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ ਹੁਣ ਤੂੰ ਤੁਰਿਆ ਫਿਰਦਾ ਉਹ ਤੁਰੇ ਫਿਰਦੇ ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਘਟ ਗਿਆ ਮੈਂ ਉਹਨਾਂ ਗੱਲ ਕਰਾਈ ਵੀਰ ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ ਕਰਾ ਦੇਣਾ ਕੀ ਗੱਲ ਕਰਨੀ ਆ ਥੋੜਾ ਗੱਲ ਕਰਨਗੇ ਹੈ ਕੀ ਗੱਲ ਕਰਨੀ ਹੋ ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਕੋਈ ਚੁੱਕ ਕੇ ਲਿਆਏ ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ ਉਹਦਾ ਕੰਮ ਤੇਰਾ ਚੱਲੀ ਜਾਂਦਾ ਚਲਾਈ ਜਾ ਜੋ ਮਰਜ਼ੀ ਕਰੀ ਜਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ। ਪੁਲਿਸ ਨਾਲ ਪੰਗੇ ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ ਕਦੀ ਕਹਿੰਦੀ ਕੋਚ ਆ ਕਦੀ ਕੋਚ ਆ ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆ ਇਹਨਾਂ ਜ਼ੋਰ ਲਾਈ ਜਾਂਦੇ ਆ ਸਾਰੇ ਪਾਸਿਓਂ ਤੂੰ ਮੁਖਬਰ ਕਹਿੰਦੇ ਛੋਟੇ ਨਹੀਂ ਜਾਇਜ਼ ਬਾਤ ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ ਤੁਸੀਂ ਕਿਉਂ ਗੱਲ ਕਰਦੇ ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਦਾ ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ ਫਿਰ ਆਈ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ 14 ਮੈਂ ਵੀ ਨਹੀਂ ਆ ਜਿੱਦਣ ਦਾ ਇਹਨਾਂ ਤੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ ਉਦਣ ਬਹਿਣ ਵਾਲਾ ਕੰਮ ਨਹੀਂ ਹੁਣੇ ਫੇਰ ਚੰਗਿਆੜੀ ਲਾਉਂਦਾ ਆ ਉਹ ਜਿੱਦਣ ਉਹ ਮੱਚ ਗਈ
ਤੇ ਉਹ ਫੇਰ ਰੁਕਣ ਵਾਲਾ ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ ਬਹਿ ਜਾ। ਉਹ ਫੇਰ ਤੇ ਕੀ ਹੈ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲਾਂਚਰ ਥੋੜਾ ਕਰਾਈ ਇਹਨਾਂ ਨੇ, ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਕਰੂਗਾ ਕੀ ਕਰਨਗੇ ਲੋਕ? ਉਹ ਕਾਤੋਂ ਗਈ ਇਹਨਾਂ ਨੇ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਏ ਆ 60 ਜਾਣੇ। ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਹੀ। ਤੇ ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ। ਫਿਰ ਨਜਾਇਜ਼ ਤਾਂ ਨਹੀਂ ਨਾ ਬੈਠੇ ਆਨੂੰ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ। ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਦਾ, ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਤੇ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲੈ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੋੜੇ ਆ, ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਤੇਰੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊ ਤੁਹਾਡੇ ਘਰਾਂ 'ਚ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ, ਤਰਨਤਾਰਨ ਛੱਡ ਦੇ ਯਾਰ। ਤਰਨਤਾਰਨ ਛੱਡ ਦਾਂਗੇ, ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ, ਤੇ ਇਕੱਲਾ ਤਰਨਤਾਰਨ ਥੋੜਾ ਯਾਰ। ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ। ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ। ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀਗਾ, ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਫੇਸ ਕਰਾ ਦੇ ਮਾਂ ਛੱਡ ਦਿੰਦੇ ਆ। ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੁੱਤ ਬੰਦੇ ਦੀ ਗੱਲ ਕਰੇ ਮਰ ਜਾਣਗੇ। ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਡਾਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ, ਤੁਹਾਡੀ ਡਿਊਟੀ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬਣਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ, ਡਿਊਟੀ ਚਲ ਕਰ, ਆਪਾਂ ਕੱਟ ਖਾ ਲੈਨੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ, ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਨੀ ਫੜ ਲੈਣਾ। ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ। ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕਿ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ, ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ। ਠੀਕ ਆ, ਉਸੇ ਫਾਰ ਕੀ ਵੱਧ ਬਣਾਉਂਦਾ ਤੈਨੂੰ ਜੈਸਲ ਨੂੰ? ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ। ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ। ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ। ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਮੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ, ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿ ਤਾਂ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ ਹੀ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਰ ਪਾਤਾ ਮੈਨੂੰ।
ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰ ਰਿਹਾ ਉਹਦੇ ਨਾਲ ਓਏ ਮੁੰਡਾ ਬਾਬੇ ਮੈਨੂੰ ਲੈਣਾ ਮੁੰਡਾ ਮਾਂ ਛੱਡ ਦੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਨਹੀਂ ਮੁੰਡਾ ਠੀਕ ਆ ਕੋਈ ਗੱਲ ਨਹੀਂ ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ ਅਫਸਰਾਂ ਨਾਲ ਕਰਦੇ ਗੱਲ ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ ਤੁਹਾਡਾ ਕੰਮ ਡਿਊਟੀ ਕਰਨਾ ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ ਕਿੱਥੋਂ ਕਿੱਥੇ ਲੈ ਗਏ ਜੀ ਤੁਸੀਂ ਮੈਨੂੰ ਇਹ ਦੱਸ ਤੂੰ ਸਰਦਾਰੀ ਕਰਨ ਡਿਆ ਨਜ਼ਾਰੇ ਲੈਣ ਡਿਆ ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ ਤੂੰ ਦਿਹਾੜੀਆਂ ਕਰਨੀਆਂ ਮਾਮਾ ਨਜ਼ਾਰੇ ਲੈਣ ਡਿਆ ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ ਹੁਣ ਥੋੜਾ ਕਰਦਾ ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ ਬਾਹਰ ਕਿੰਨੇ ਆ ਮੈਂ ਕੱਲਾ ਤਾਂ ਨਹੀਂ ਖਾਣ ਦਿਆ ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨਾ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ ਕਰਦੇ ਵਾਦਾ ਨਹੀਂ ਕਰਦੇ ਤਰਨਤਾਰਨ ਨਹੀਂ ਛੱਡਦੇ ਤਰਨਤਾਰਨ ਨਾ ਕਰ ਕੋ ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ ਸਾਨੂੰ ਕੋਈ ਤਰਾਈ ਨਹੀਂ ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕੇ ਰੱਖ ਤੂੰ ਮੈਨੂੰ ਦੱਸ ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ ਤਾਂ ਕੋਈ ਗੱਲ ਨਹੀਂ ਕਰਦੇ ਹੱਲ ਉਹਦਾ ਉਹ ਕਰ ਦਿੰਦੇ ਹੱਲ ਤੁਸੀਂ ਵੀ ਨਾ ਕਰੋ ਅਸੀਂ ਵੀ ਨਹੀਂ ਕਰਦੇ ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ ਮੇਰੀ ਗੱਲ ਸੁਣੋ ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਕੋਈ ਜਰੀਆ ਹੀ ਨਹੀਂ ਕਰਦੇ ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਤੇ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਮੈਂ ਤੁਹਾਨੂੰ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ ਮੇਰਾ ਜ਼ਮੀਰ ਨਹੀਂ ਮੰਨਦਾ ਤੁਹਾਡੇ ਨਾਲ ਦੁਸ਼ਮਣੀ ਹੋਊਗੀ ਉਹਨਾਂ ਟੱਟੂ ਨਾ ਹੋਊ ਕੋਈ ਲੈਣਾ ਹੋਊ ਕਿਸੇ ਨਾਲ ਵੀ ਹੋਊ ਤੁਹਾਡੇ ਨਾਲ ਬਾਹਰ ਨਿਬੜ ਲੂੰਗਾ ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗਿਆ ਹੀ ਕਰਨਾ ਕੀ ਆ ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਟੇ ਨਹੀਂ ਗਏ ਜੇ ਤੁਸੀਂ ਮੈਂ ਤਾਂ ਭਾਵੇਂ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ ਠੀਕ ਆ ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ ਨਹੀਂ ਕੋਈ ਗੱਲ ਨਹੀਂ ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ ਕੋਈ ਗੱਲ ਨਹੀਂ ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਇਹ ਨਹੀਂ ਜੇ ਹੋਊਗੀ ਤੇ ਕਰਾ ਦੇਣਾ ਛਡਾ ਦੇਣਾ ਉਹਦੀ ਮਾਤਾ ਉੱਥੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਾਂ ਜੋ ਮਰਜ਼ੀ ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ ਹਾਂ ਉਹ ਡਿਊਟੀ ਆ ਤੁਸੀਂ ਆਪਦੀ ਕਰੋ ਅਸੀਂ ਆਪਦੀ ਕਰਾਂਗੇ ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੰਡੇ ਠੀਕ ਆ ਹਾਂਜੀ ਨਹੀਂ ਪਤਾ ਕੀ ਆ ਹਾਂਜੀ ਨਜਾਇਜ਼ ਹੀ ਕਰਨੀ ਨਾ ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ ਮੈਂ ਵੀਰ ਮੇਰੀ ਗੱਲ ਸੁਣ ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ ਹਾਂ ਜੇ ਬੰਬ ਸੁੱਟਣੇ ਠਾਣਿਆਂ ਤੇ ਜਾਇਜ਼ ਆ ਕਿਹੜੇ ਤੇ ਤੁਸੀਂ ਚੁੱਕੇ ਜੋ ਮਰਜ਼ੀ ਕਰੀ ਜਾਓ ਉਹ ਜਾਇਜ਼ ਆ ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ ਹੈਲੋ ਬਾਹਰ ਨਜਾਇਜ਼ ਥਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ ਨਹੀਂ ਤੁਸੀਂ ਨਜਾਇਜ਼ ਨਾ ਕਰੋ ਤੁਹਾਡੇ ਨਾਲ ਨਜਾਇਜ਼ ਨਾ ਹੋਵੇ ਨਜਾਇਜ਼ ਕਰਦਾ ਕੌਣ ਕੀਤੀ ਕਿਹਨਾਂ ਨਹੀਂ ਗੁਰੂਆ ਤੁਸੀਂ ਮੈਨੂੰ ਇਹ ਦੱਸੋ ਆ ਜਿਹੜਾ ਮੋਤੀ ਚੁੱਕਿਆ ਸੀ ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ ਉਹਨੂੰ ਪਤਾ ਵੀ ਨਹੀਂ ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰਾਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ ਕਿਹਨਾਂ ਨੇ ਕੀਤੀ ਨਜਾਇਜ਼ ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ ਨਜਾਇਜ਼ ਤੁਸੀਂ ਕਰੋਗੇ ਨਾ ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਲਾਏ ਆ ਸਾਡੇ ਤੇ 2 4 ਆ 5 ਆ ਹੈਲੋ ਹਾਂ ਆਵਾਜ਼ ਨਹੀਂ ਆਉਂਦੀ ਨਹੀਂ ਆ ਗਈ ਹੈਲੋ ਹਾਂ ਬੋਲੋ ਹਾਂ ਚੱਲ ਮੇਰਾ ਭਰਾ ਕੋਈ ਨਹੀਂ ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹੈਨਾ ਉਹ ਤੇ ਕੋਈ ਨਹੀਂ ਤੁਸੀਂ ਜੋ ਕਰਨਾ ਕਰ ਲਿਆ ਮੇਰਾ ਭਰਾ ਉਹਨਾਂ ਐਸਐਸਪੀ ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ ਤੇ ਕਈ ਆਏ ਤੇ ਕਈ ਗਏ ਆ ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ ਫਿਰ ਇੱਕ ਹੀ ਕੰਮ ਹੋਊਗਾ ਹੁਣ ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ ਨਹੀਂ ਕੋਈ
ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਚ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਕਿੰਨੇ ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜੇ ਬੰਬ ਸੁੱਟਿਆ ਸੀ ਪਹਿਲਾਂ? ਪਹਿਲਾਂ ਕਿੰਨੇ ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਟਾਈਮ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ ਡੀਜੀਪੀ ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਅੱਛਾ ਇੱਕ ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਹੈ। ਹੈਲੋ ਹਾਂ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ, ਕਿਸੇ ਤੇ ਨਜਾਇਜ਼ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ ਐਸਐਸਪੀ ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹੈਲੋ ਹਾਂਜੀ ਹਾਂਜੀ ਵੀਰ, ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਹੈ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੋ, ਇਹਨਾਂ ਨੂੰ ਪਤਾ ਹੀ ਆ। ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਰੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼? ਆ ਜਿਹੜੇ 35 40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35 40 ਪਹਿਲਾਂ ਜੈਸਲ ਹੀ, ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕੱਟਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਖੜੇ? ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਨੂੰ ਕੁੱਟਣ ਦਾ, ਜੋ ਅਗਲੇ ਨੇ ਤਾਂ ਮੰਨਣਾ ਹੀ, ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਵੀ ਚੁੱਕ ਕੇ ਰੱਖਿਆ। ਉਹ ਅਗਲੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ ਤਾਂ। ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰਨਾ, ਉਹ ਤਾਂ ਤੁਸੀਂ ਕਰਤੀ ਹੁਣ, ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਆ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਘਟ ਗਿਆ ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਕੋਈ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆ, ਇਹਨਾਂ ਜ਼ੋਰ ਲਾਈ ਜਾਂਦੇ ਆ ਸਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ?
ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਦਾ। ਮੈਂ ਉਹ ਪੁੱਛਣਾ ਇਹਨੂੰ ਨਹੀਂ ਕਿ ਕਿੱਦਾਂ ਕਰਨੀ ਆ ਬਾਅਦ ਚੋਂ ਫਿਰ ਆਈ ਤੇ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਟੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ ਬਹਿ ਜਾ। ਉਹ ਫੇਰ ਤੇ ਕੀ ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲਾਂਚਰ ਥੋੜਾ ਕਰਾਈ ਇਹਨਾਂ ਨੇ, ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਕਰੂਗਾ ਕੀ ਕਰਨਗੇ ਲੋਕ? ਉਹ ਕਾਤੋਂ ਗਈ ਇਹਨਾਂ ਨੇ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਏ ਆ 60 ਜਾਣੇ। ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਤੇ ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ। ਉਹ ਕੋ ਕਰਕੇ ਤਾਂ ਗਿਆ ਫਿਰ ਨਜਾਇਜ਼ ਤਾਂ ਨਹੀਂ ਨਾ ਬੈਠੇ ਸਾਨੂੰ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ। ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਣਾ ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਤੇ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲੈ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੋੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਤੇਰੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ ਜੇ ਮੈਂ ਤੇ ਆਉਂਦਾ ਵਾ, ਸਾਨੂੰ ਕਲੀਅਰ ਕਰ ਦੋ ਪਊ ਅਸੀਂ ਤੁਹਾਡੇ ਘਰਾਂ 'ਚ ਜਾਣਾ ਜੇ। ਫਿਰ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ, ਤਰਨਤਾਰਨ ਛੱਡ ਦੇ ਯਾਰ। ਤਰਨਤਾਰਨ ਛੱਡ ਦਾਂਗੇ ਹੋਰ ਕਿਤੇ, ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਇਕੱਲਾ ਤਰਨਤਾਰਨ ਥੋੜਾ ਯਾਰ। ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ। ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ ਨਜਾਇਜ਼ ਨਾ ਕਰੇ, ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀਗਾ, ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਫੇਸ ਕਰਾ ਦੇ ਮਾਂ ਛੱਡ ਦਿੰਦੇ ਆ। ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ ਬੰਦੇ ਵਾਲੀ ਗੱਲ ਕਿਹੜਾ ਮਰ ਜਾਣਗੇ। ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਡਾਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ, ਤੁਹਾਡੀ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ, ਡਿਊਟੀ ਚਲ ਕਰ, ਆਪਾਂ ਕੱਟ ਖਾ ਲੈਨੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ, ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ। ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ, ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ। ਠੀਕ ਆ, ਉਸੇ ਖਾਰ ਕੀ ਵੱਧ ਬਣਾਉਂਦਾ ਤੈਨੂੰ ਜੈਸਲ ਨੂੰ? ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਪੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ
ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ, ਮੈਂ ਕੋਈ ਕਹਿ ਤਾਂ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦਿਓ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਆਹੋ ਕੀਤੀ ਲਿੰਕ ਵਾਲਾ, ਮੈਂ ਕਿ ਮੇਰਾ ਕਿੱਥੇ ਲਿੰਕ ਹੀ, ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ। ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰ ਰਿਹਾ ਉਹਦੇ ਨਾਲ। ਓਏ ਮੁੰਡਾ ਬਾਦੇ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ, ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ, ਉਹਦਾ ਕੋਈ ਨਹੀਂ। ਮੈਂ ਠੀਕ ਆ, ਕੋਈ ਗੱਲ ਨਹੀਂ। ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ, ਕੋਈ ਗੱਲ ਨਹੀਂ। ਕਰ ਲੈਣੇ ਰਿਕੁਐਸਟ, ਮੈਂ ਕਰਦਾ, ਕੋਈ ਗੱਲ ਨਹੀਂ। ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ, ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ। ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ, ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ, ਕਿੱਥੋਂ ਕਿੱਥੇ ਲੈ ਗਏ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮਾਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ, ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਇਆ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ, ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨਾ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ, ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ, ਕਿੰਨੇ ਮੁੰਡੇ ਚੁੱਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ, ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ। ਤਾਂ ਕੋਈ ਗੱਲ ਨਹੀਂ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ, ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ, ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ। ਕੋਈ ਜਰੀਆ ਹੀ ਨਹੀਂ ਕਰਦੇ, ਚੁੱਕ ਲੋ। ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਤੇ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ, ਤੁਹਾਡੀ ਕਾਹਦੀ ਡਿਊਟੀ ਆ? ਨਹੀਂ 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 ਹੁੰਦੇ ਨਾ, ਉਹ ਮੈਨੂੰ ਪਤਾ ਨਹੀਂ, ਮੈਂ ਤੁਹਾਨੂੰ ਡਿੱਗਣਾ ਹੁੰਦਾ, ਮੈਂ ਡਿੱਗਣਾ ਹੁੰਦਾ। ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ, ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ, ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗਿਆ ਹੀ ਕਰਨਾ ਕੀ ਆ ਫਿਰ ਤਾਂ। ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ, ਸਾਡੀ ਕਾਹਦੀ ਦੁਸ਼ਮਣੀ ਕਰਨਾ, ਇਹਦੇ ਨਾਲ ਮਾੜਾ ਕੀਤਾ ਕੁਝ। ਹੁਣ ਵੀ ਕੱਢੋ ਨਹੀਂ ਦੇ ਜੇ ਤੁਸੀਂ, ਮੈਂ ਤਾਂ ਭਾਵੇਂ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ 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 ਕੋਈ ਗੱਲ ਨਹੀਂ, ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦਾ, ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ, ਬਾਕੀ ਉਹਨਾਂ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ, ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ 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 ਜੇ ਬੰਬ ਸੁੱਟਣੇ ਠਾਣਿਆਂ ਤੇ ਜਾਇਜ਼ ਆ ਕਿਹੜੇ ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ, ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਬਾਹਰ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨਹੀਂ ਕੀਤੀ ਨਜਾਇਜ਼? ਜੈਸਲ ਨਾਲ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲੋ। ਹਾਂ
ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਇੱਥੇ ਕਈ ਆਏ ਤੇ ਕਈ ਗਏ ਆ, ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਚ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਕਿੰਨੇ ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ? ਪਹਿਲਾਂ ਕਿੰਨੇ ਅੱਜ ਤੱਕ ਮੈਨੂੰ ਦੱਸ, ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35-40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50-60 ਜਾਣੇ, ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ, ਤੇ ਉਹ 60 ਬੰਬ ਹੀ ਸੁੱਟਣ ਦੇ। ਅੱਛਾ ਇਦਾਂ ਹੀ ਇਹਦੇ ਤੁਸੀਂ ਆਪ ਪਾਈ ਜਾਂਦੇ ਜੇ ਕਿਸੇ ਦੇ ਸੰਤਾਨ ਪਾ ਦਿੰਦੇ ਜੇ, ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਹੈ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ, ਕਿਸੇ ਤੇ ਨਜਾਇਜ਼ ਕੋਈ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ, ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ, ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ, ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਹੈ? ਉਹ ਮੁੰਡਾ ਜਿਹਦਾ ਪਤਾ ਨਹੀਂ ਕਿਹਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੋ, ਇਹਨਾਂ ਨੂੰ ਪਤਾ ਹੀ ਆ। ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਰੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ, ਤੇ ਜਿਹੜੇ 35-40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ? ਤੁਹਾਨੂੰ ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕੱਟਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਖੜੇ? ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ, ਜੋ ਅਗਲੇ ਨੇ ਤਾਂ ਮੰਨਣਾ ਹੀ, ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਜੀ ਚੁੱਕ ਕੇ ਰੱਖਿਆ। ਉਹ ਅਗਲੇ ਜਦੋਂ ਤੁਸੀਂ ਕਹੀ ਯਾਰ ਥਾਣੇ ਦੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ ਤਾਂ। ਮੈਂ ਤਾਂ ਕੱਲ ਵੀ ਮੈਂ DSP ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ, ਉਹ ਤਾਂ ਤੁਸੀਂ ਕਰਤੀ ਹੁਣ, ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਆ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਘਟ ਗਿਆ ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ SSP ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ? ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ, ਤੇ ਮੈਂ ਕਰਨ ਦਿਆ।
ਇਹਨਾਂ ਜ਼ੋਰ ਲਾਈ ਜਾਂਦੇ ਆ ਇਹਨੂੰ ਚਾਰੇ ਪਾਸਿਓਂ। ਤੂੰ ਇਹਨੂੰ ਮੁਖਬਰ ਕਹਿੰਦੇ ਆ, ਇੰਨੇ ਮੁਖਬਰ ਮੁੰਡੇ ਕਹਿੰਦੇ ਉਹਦੇ ਛੋਟੇ ਨਜਾਇਜ਼ ਬਾਤ ਹੈ। ਇਹ 6 ਮਹੀਨੇ ਉਹਦੇ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਦਾ। ਮੈਂ ਉਹ ਪੁੱਛਣਾ ਇਹਨੂੰ ਨਹੀਂ ਕਿ ਕਿੱਦਾਂ ਕਰਨੀ ਆ ਬਾਅਦ ਚੋਂ ਫਿਰ ਆਈ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਤੀਰੇ ਤੇ ਤੂੰ ਹੁਣ ਘਰ ਉਠਾਇਆ ਨਾ ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ ਬਹਿ ਜਾ। ਉਹ ਫੇਰ ਤੇ ਕੀ ਆ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲਾਂਚਰ ਥੋੜਾ ਕਰਾਈ ਇਹਨਾਂ ਨੇ, ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਕਰੂਗਾ ਕੀ ਕਰਨਗੇ ਲੋਕ? ਉਹ ਕਾਤੋਂ ਗਈ ਇਹਨਾਂ ਨੇ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਏ ਆ 60 ਜਾਣੇ। ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਤੇ ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ। ਫਿਰ ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ। ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਕਦਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ, ਉਹ ਕਿਸੇ ਤੇ ਵੀ ਚੱਲ ਸਕਦਾ ਹੈ। ਮੈਂ ਉਹ ਪੁੱਛਣਾ ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ, ਕੋਈ ਬੰਦਾ ਪੁੱਛ ਗਿੱਛ ਤੇ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੋੜੇ ਆ, ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਤੇਰੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊ ਤੁਹਾਡੇ ਘਰਾਂ 'ਚ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ, ਤਰਨਤਾਰਨ ਛੱਡ ਦੇ ਯਾਰ। ਤਰਨਤਾਰਨ ਛੱਡ ਦਾਂਗੇ, ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ, ਤੇ ਗੱਲਾਂ ਤਰਨਤਾਰਨ ਥੋੜਾ ਯਾਰ। ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ। ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ, ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀਗਾ, ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਕਸੂਰ ਆ, ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ। ਬੰਦੇ ਵਾਲੀ ਗੱਲ ਕਿਹੜਾ ਮਰ ਜਾਣਗੇ। ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਪੀਟ ਆਊਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ, ਤੁਹਾਡੀ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਡਿਊਟੀ ਬਣਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ, ਡਿਊਟੀ ਚਲ ਕਰ, ਆਪਾਂ ਕੱਟ ਖਾ ਲੈਂਦੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ, ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ, ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਨੀ ਫੜ ਲੈਣਾ, ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ। ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ, ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ, ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ। ਠੀਕ ਆ, ਉਸੇ ਖਾਰ ਕੀ ਵੱਧ-ਵੱਧੀ ਬਣਾਉਂਦਾ ਤੈਨੂੰ ਜੈਸਲ ਨੂੰ? ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ। ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਪੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ,
ਸਹੀ ਆ ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ ਸਹੀ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ ਫੇਰ ਧੱਕਾ ਨਹੀਂ ਉਹ ਕਹਿਣ ਵਾਲਾ ਕਿਹੜਾ ਆ ਪ੍ਰਭਜੀਤ ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ ਮੈਂ ਕੋਈ ਕਹਿ ਤਾਂ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ ਜਿਹੜਾ ਬੰਦਾ ਲਿੰਕ ਵਾਲਾ ਕੀਤਾ ਆਹੋ ਕੀਤੀ ਲਿੰਕ ਵਾਲਾ ਮੈਂ ਕਿ ਮੇਰਾ ਕਿੱਥੇ ਲਿੰਕ ਹੀ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ ਮੇਰਾ ਕਿੱਥੇ ਲਿੰਕ ਹੀ ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰ ਰਿਹਾ ਉਹਦੇ ਨਾਲ ਓਏ ਮੁੰਡਾ ਬਾਦੇ ਮੈਨੂੰ ਲੈਣਾ ਮੁੰਡਾ ਮਾਂ ਛੱਡ ਦੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਨਹੀਂ ਮੈਂ ਠੀਕ ਆ ਕੋਈ ਗੱਲ ਨਹੀਂ ਮੁੰਡਾ ਮਾਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ ਅਫਸਰਾਂ ਨਾਲ ਕਰਦੇ ਗੱਲ ਨਹੀਂ ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ ਤੁਹਾਡਾ ਕੰਮ ਡਿਊਟੀ ਕਰਨਾ ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ ਕਿੱਥੋਂ ਕਿੱਥੇ ਲੈ ਗਏ ਜੀ ਤੁਸੀਂ ਮੈਨੂੰ ਇਹ ਦੱਸ ਤੂੰ ਸਰਦਾਰੀ ਕਰਨ ਡਿਆ ਨਜ਼ਾਰੇ ਲੈਣ ਡਿਆ ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ ਤੂੰ ਦਿਹਾੜੀਆਂ ਕਰਨੀਆਂ ਮਾਮਾ ਨਜ਼ਾਰੇ ਲੈਣ ਡਿਆ ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ ਹੁਣ ਥੋੜਾ ਕਰਦਾ ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ ਬਾਹਰ ਕਿੰਨੇ ਆ ਮੈਂ ਕੱਲਾ ਤਾਂ ਨਹੀਂ ਖਾਣ ਦਿਆ ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨਾ ਤੁਸੀਂ ਬੰਦੇ ਵਾਧੋ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ ਕਰਦੇ ਵਾਦਾ ਨਹੀਂ ਕਰਦੇ ਤਰਨਤਾਰਨ ਛੱਡਦੇ ਤਰਨਤਾਰਨ ਨਾ ਕਰ ਕੋ ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ ਸਾਨੂੰ ਕੋਈ ਇਤਰਾਜ਼ ਨਹੀਂ ਕਰੋ ਮੁੰਡਿਆਂ ਨੇ ਕਿੰਨੇ ਮੁੰਡੇ ਚੁੱਕੇ ਰੱਖ ਤੂੰ ਮੈਨੂੰ ਦੱਸ ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ ਤਾਂ ਕੋਈ ਗੱਲ ਨਹੀਂ ਕਰਦੇ ਹੱਲ ਉਹਦਾ ਉਹ ਕਰ ਦਿੰਦੇ ਹੱਲ ਤੁਸੀਂ ਵੀ ਨਾ ਕਰੋ ਅਸੀਂ ਵੀ ਨਹੀਂ ਕਰਦੇ ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ ਮੇਰੀ ਗੱਲ ਸੁਣੋ ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ ਤੂੰ ਪੁਲਿਸ ਦੀ ਭਰਤੀ ਨੂੰ ਤੂੰ ਵੀ ਉਹ ਕੰਮ ਕਰ ਰਹੇ ਕੋਈ ਜਰੀਆ ਹੀ ਨਹੀਂ ਕਰਦੇ ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਤੇ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਮੈਂ ਤੁਹਾਨੂੰ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ ਮੇਰਾ ਜ਼ਮੀਰ ਨਹੀਂ ਮੰਨਦਾ ਤੁਹਾਡੇ ਨਾਲ ਦੁਸ਼ਮਣੀ ਹੋਊਗੀ ਉਹਨਾਂ ਟੱਟੂ ਨਾ ਹੋਊ ਕੋਈ ਲੈਣਾ ਹੋਊ ਕਿਸੇ ਨਾਲ ਵੀ ਹੋਊ ਤੁਹਾਡੇ ਨਾਲ ਬਾਹਰ ਨਿਬੜ ਲੂੰਗਾ ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗਿਆ ਹੀ ਕਰਨਾ ਕੀ ਆ ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਢੇ ਨਹੀਂ ਦੇ ਜੇ ਤੁਸੀਂ ਮੈਂ ਤਾਂ ਪੰਮਿਆ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ ਠੀਕ ਆ ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ ਨਹੀਂ ਕੋਈ ਗੱਲ ਨਹੀਂ ਹਾਂ ਮੈਂ ਕਰਦਾ ਆ ਕਲੀਅਰ ਕਰ ਲੈਂਦੇ ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ ਕੋਈ ਗੱਲ ਨਹੀਂ ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ ਜੇ ਹੋਊਗੀ ਤੇ ਕਰਾ ਦੇਣਾ ਛਡਾ ਦੇਣਾ ਉਹਦੀ ਮਾਤਾ ਉੱਤੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਾਂ ਜੋ ਮਰਜ਼ੀ ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ ਹਾਂ ਉਹ ਡਿਊਟੀ ਆ ਤੁਸੀਂ ਆਪਦੀ ਕਰੋ ਅਸੀਂ ਆਪਦੀ ਕਰਾਂਗੇ ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੰਡੇ ਠੀਕ ਆ ਹਾਂਜੀ ਨਹੀਂ ਪਤਾ ਕੀ ਆ ਹਾਂਜੀ ਨਜਾਇਜ਼ ਹੀ ਕਰਨੀ ਨਾ ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ ਮੈਂ ਵੀਰ ਮੇਰੀ ਗੱਲ ਸੁਣ ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ ਹਾਂ ਜੇ ਬੰਬ ਸੁੱਟਣੇ ਠਾਣਿਆਂ ਤੇ ਜਾਇਜ਼ ਆ ਕਿਹੜੇ ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ ਉਹ ਜਾਇਜ਼ ਆ ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ ਹੈਲੋ ਮੈਂ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ ਨਹੀਂ ਤੁਸੀਂ ਨਜਾਇਜ਼ ਨਾ ਕਰੋ ਤੁਹਾਡੇ ਨਾਲ ਨਜਾਇਜ਼ ਨਾ ਹੋਵੇ ਨਜਾਇਜ਼ ਕਰਦਾ ਕੌਣ ਕੀਤੀ ਕਿਹਨਾਂ ਨਹੀਂ ਗੁਰੂਆ ਤੁਸੀਂ ਮੈਨੂੰ ਇਹ ਦੱਸੋ ਆ ਜਿਹੜਾ ਮੋਤੀ ਚੁੱਕਿਆ ਸੀ ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ ਉਹਨੂੰ ਪਤਾ ਵੀ ਨਹੀਂ ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ ਕਿਹਨਾਂ ਨਹੀਂ ਕੀਤੀ ਨਜਾਇਜ਼ ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ ਨਜਾਇਜ਼ ਤੁਸੀਂ ਕਰੋਗੇ ਨਾ ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ
ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਹਾਂ ਆਵਾਜ਼ ਨਹੀਂ ਆਉਂਦੀ। ਨਹੀਂ ਆ ਗਈ ਹੈਲੋ ਹਾਂ ਬੋਲ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਇੱਥੇ ਕਈ ਆਏ ਤੇ ਕਈ ਗਏ ਆ, ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਚ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਕਿੰਨੇ ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ? ਪਹਿਲਾਂ ਕਿੰਨੇ ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਅੱਛਾ ਇਦਾਂ ਹੀ ਤੇ ਤੁਸੀਂ ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਹੈ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ, ਕਿਸੇ ਤੇ ਨਜਾਇਜ਼ ਕੋਈ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ, ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਹੈ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੋ, ਇਹਨਾਂ ਨੂੰ ਪਤਾ ਹੀ ਆ। ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਰੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼? ਆ ਜਿਹੜੇ 35 40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35 40 ਪਹਿਲਾਂ। ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ? ਤੁਹਾਨੂੰ ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕੱਟਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਖੜੇ? ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ, ਜੋ ਅਗਲੇ ਨੇ ਤਾਂ ਮੰਨਣਾ ਹੀ, ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਸੀਂ ਚੁੱਕ ਕੇ ਰੱਖਿਆ। ਉਹ ਅਗਲੇ ਜਦੋਂ ਤੁਸੀਂ ਕਹੀ ਯਾਰ ਥਾਣੇ ਦੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ ਤਾਂ। ਮੈਂ ਤਾਂ ਕੱਲ ਵੀ ਮੈਂ DSP ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ, ਉਹ ਤਾਂ ਤੁਸੀਂ ਕਰਤੀ ਹੁਣ, ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਆ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ SSP ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਨੀ, ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੁਛ ਕੀ ਚੱਕਰ। ਕੀ ਲੈਣਾ ਪੁਲਿਸ ਨਾਲ? ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ?
ਯਾਰ ਪੁਲਿਸ ਨਾਲ ਪੰਗੇ, ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ, ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ। ਪੁਲਿਸ ਜਾਣ ਕੇ ਕਦੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ, ਇਹਨਾਂ ਜ਼ੋਰ ਲਾਈ ਜਾਂਦੇ ਆ ਸਾਰੇ ਪਾਸਿਓਂ। ਤੂੰ ਇਹਨੂੰ ਮੁਖਬਰ ਕਹਿੰਦੇ ਆ, ਮੁਖਬਰ ਕਹਿੰਦੇ ਛੋਟੇ ਨਹੀਂ ਜਾਇਜ਼ ਬਾਤ ਹੈ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ। ਤੇ ਇਹ ਜਾਣ ਕੇ ਆਟੇ ਲੈਣ ਦਾ, ਮੈਂ ਥੋੜਾ ਲੈਣਾ ਇਹਨਾਂ ਦਾ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ। ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ ਬਹਿ ਜਾ। ਉਹ ਫੇਰ ਤੇ ਕੀ ਆ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲਾਂਚਰ ਥੋੜਾ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਕਰੂਗਾ, ਕੀ ਕਰਨਗੇ ਲੋਕ? ਉਹ ਕਾਤੋਂ ਗਈ ਇਹਨਾਂ ਨੇ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਏ ਆ 60 ਜਾਣੇ। ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਤੇ ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ। ਉਹ ਕੋ ਕਰਕੇ ਤਾਂ ਗਿਆ, ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਹੈ। ਮੈਂ ਉਹ ਪੁੱਛਣਾ, ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਤੇ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਕਿਹਦੇ ਘਰੇ ਵੜਨ ਦੀ ਨਹੀਂ ਮੰਨਦੀ ਤੇ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਆ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਪੀਟ ਆਊਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ, ਤੁਹਾਡੀ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦੇ ਡਿਊਟੀ ਬਣਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ, ਡਿਊਟੀ ਚਲ ਕਰ, ਆਪਾਂ ਕੱਟ ਖਾ ਲੈਨੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ, ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ, ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਨਹੀਂ ਫੜ ਲੈਣਾ। ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ। ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ, ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ, ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ। ਠੀਕ ਆ, ਉਸੇ ਖਾਰ ਕੀ ਵੱਧ ਬਣਾਉਂਦਾ ਤੈਨੂੰ ਜੈਸਲ ਨੂੰ? ਹਾਂ, ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ। ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖਿਆ ਸੀ ਉਤੋਂ ਜਾਂ ਪਿਸਤੌਲ ਵੇਖਿਆ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ। ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ। ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਪੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ, ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿ ਤਾਂ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਨਾ। ਮੁੰਡਾ ਪਾਦੇ ਮੈਨੂੰ ਲੈਣਾ, ਮੁੰਡਾ ਮਾਂ ਛੱਡਦੇ ਨੇ। ਮੁੰਡਾ ਮੈਂ ਲੈਣਾ, ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਨਹੀਂ। ਠੀਕ ਆ, ਕੋਈ ਗੱਲ ਨਹੀਂ। ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ। ਕੋਈ ਗੱਲ ਨਹੀਂ, ਕਰ ਲੈਣੇ ਰਿਕੁਐਸਟ, ਮੈਂ ਕਰਦਾ, ਕੋਈ ਗੱਲ ਨਹੀਂ। ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ। ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ? ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ।
ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਸੀ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਗਏ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮਾਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ। ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨਾ ਤੁਸੀਂ ਬੰਦੇ ਵਾਧੋ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ, ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ, ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ। ਤਾਂ ਕੋਈ ਗੱਲ ਨਹੀਂ, ਕਰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲਓ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਤੇ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ। ਨਹੀਂ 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 ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਮੈਂ ਤੁਹਾਨੂੰ ਡਿੱਗਣਾ ਹੁੰਦਾ, ਮੈਂ ਡਿੱਗਣਾ ਹੁੰਦਾ। ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ। ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਟੇ ਨਹੀਂ ਦੇ ਜੇ ਤੁਸੀਂ। ਮੈਂ ਤਾਂ ਪੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨ ਨੂੰ ਨਹੀਂ ਹਟਦੇ। ਨਹੀਂ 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 ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ, ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ। ਕੋਈ ਗੱਲ ਨਹੀਂ, ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਾਂ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ। ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ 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 ਜੇ ਬੰਬ ਸੁੱਟਣੇ ਠਾਣਿਆਂ ਤੇ ਜਾਇਜ਼ ਆ। ਕਿਹੜੇ ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ। ਤੁਹਾਡੇ ਲਈ ਕਾਨੂੰਨ ਨਹੀਂ ਆਣਾ। ਹੈਲੋ ਮੈਂ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ। ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨਹੀਂ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਹਾਂ ਆਵਾਜ਼ ਨਹੀਂ ਆਉਂਦੀ। ਨਹੀਂ ਆ ਗਈ ਹੈਲੋ ਹਾਂ ਬੋਲੋ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹੈਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਇੱਥੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਚ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਕਿੰਨੇ ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ।
ਬਸ ਇਦਾਂ ਹੀ ਆ ਜੇ ਤੁਸੀਂ ਇਹ ਤੁਸੀਂ ਜਾਇਜ਼ ਕਰਦੇ ਤੁਹਾਡੇ ਹੱਥੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ, ਕਿਸੇ ਤੇ ਨਜਾਇਜ਼ ਕੋਈ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ, ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹੈਲੋ ਹਾਂਜੀ ਹਾਂਜੀ ਵੀਰ, ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ, ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੋ, ਇਹਨਾਂ ਨੂੰ ਪਤਾ ਹੀ ਆ। ਮੋਟਰ ਵਾਲਾ ਕੇਸ, ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਨਹੀਂ ਪੁਲਿਸ ਕੀ ਕਰੇ? ਪੁਲਿਸ ਚੁੱਕ ਕੇ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਰੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ। ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕਰਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਖੜੇ? ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ, ਜੋ ਅਗਲੇ ਨੇ ਤਾਂ ਮੰਨਣਾ ਹੀ ਆ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਵੀ ਚੁੱਕ ਕੇ ਰੱਖਿਆ। ਉਹ ਅਗਲੇ ਜਦੋਂ ਤੁਸੀਂ ਕਹੀ ਯਾਰ ਥਾਣੇ ਦੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ ਤਾਂ। ਮੈਂ ਤਾਂ ਕੱਲ ਵੀ ਮੈਂ DSP ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਆ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ। ਮੈਂ ਉਹਨਾਂ ਗੱਲ ਕਰਾਈ ਵੀਰ, ਉਹਦਾ ਕਰਾ ਦੇ SSP ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਗੱਲ ਕਰਨਗੇ ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਤੋਂ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ? ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਆ ਚੋਕੋ ਨਹੀਂ ਜਾਇਜ਼ ਬਾਤ ਹੈ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ। ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਨਹੀਂ ਕਿ ਕਿੱਦਾਂ ਕਰਨੀ ਆ। ਬਾਅਦ ਚੋਂ ਫਿਰ ਅਸੀਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲੈਂਚਰ ਥੋੜ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ
ਕੀ ਕਰਨਗੇ ਲੋਕ ਉਹ ਕਾਹਤੋਂ ਕਰੀ ਜਾਂਦੇ ਨਾ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ ਉਹ ਵੀ ਕਿਤੇ ਇੱਥੇ ਹੀ ਤੇ ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ ਉਹ ਕੋ ਕਰਕੇ ਤਾਂ ਗਿਆ ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਕਦਮ ਹੋਣਾ ਆ ਠੀਕ ਆ ਮੈਂ ਉਹ ਕੰਮ ਨਹੀਂ ਚਾਹੁੰਦਾ ਉਹ ਕਿਸੇ ਤੇ ਵੀ ਚੱਲ ਸਕਦਾ ਹੀ ਮੈਂ ਉਹ ਪੁੱਛ ਜਦੋਂ ਫਿਰ ਮੇਰੀ ਗੱਲ ਸੁਣ ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ ਸਾਰਾ ਕੁਝ ਕਰਨਾ ਹੁੰਦਾ ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲੈ ਤੂੰ ਨਜਾਇਜ਼ ਕੀਤੀ ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ ਉਹ ਤੂੰ ਮੈਨੂੰ ਦੱਸ ਮੈਨੂੰ ਦੱਸ ਪਹਿਲਾਂ ਦੂਜੇ ਕੌਣ ਛੇੜਦਾ ਛੇੜ ਤਾਂ ਇਹਨਾਂ ਨੇ ਛੇੜੀ ਆ ਹਾਂ ਤੁਸੀਂ ਫੜੋ ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊ ਅਸੀਂ ਤੁਹਾਡੇ ਘਰਾਂ 'ਚ ਹੀ ਜਾਣਾ ਜੇ ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ ਤੂੰ ਤਰਨਤਾਰਨ ਛੱਡ ਦੇ ਬਾਕੀ ਜਿੱਥੇ ਮਰਜ਼ੀ ਕਰੀ ਜਾ ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਨੇ ਛੱਡ ਦਾਂਗੇ ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਗਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ ਪੁਲਿਸ ਕਰੇ ਨਜਾਇਜ਼ ਨਾ ਕਰੇ ਫਿਰ ਨਜਾਇਜ਼ ਮੈਂ ਕਰੂੰਗਾ ਮੈਂ ਉਹ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ ਨਜਾਇਜ਼ ਕਿਹੜਾ ਫੜਿਆ ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨਹੀਂਗਾ ਮੁੰਡਾ ਨਾਲ ਹੀ ਆ ਉਹਦਾ ਤਾਂ ਲਿਆਂਦੀ ਆ ਮੁੰਡਾ ਪੇਸ਼ ਕਰਾ ਦੇ ਮਾਂ ਛੱਡ ਦਿੰਦੇ ਆ ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ ਮਾਂ ਦਾ ਪੋਤਾ ਬੰਦੇ ਦੀ ਗੱਲ ਕਰੇ ਮਰ ਜਾਣਗੇ ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿ ਇਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਆ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਟੌਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਧਰ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਤੇ ਕਰ ਆਪਾਂ ਤਨਖਾਹ ਲੈਣੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ ਕੋਈ ਗੱਲ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ ਉਹ ਵੀ ਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਘਰ ਚ ਬੱਤਬੱਤੀ ਬਣਾਉਂਦਾ ਤੈਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ ਮੇਰੀ ਗੱਲ ਸੁਣੋ ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ ਮੇਰੇ ਕੋਲ ਫੋਟੋਆਂ ਹੈਗੀਆਂ ਕਿਹੜੀਆਂ ਫੋਟੋਆਂ ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ ਉਹ ਤੋਂ ਤੇ ਵਿਚਾਰੇ ਤੋਂ ਆਏ ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ ਤੁਹਾਨੂੰ ਪਤਾ ਇਹ ਗੱਲ ਦਾ ਡੰਡ ਲਾ ਕੇ ਸੁੱਟਦੀ ਮੁੰਡੇ ਦੀ ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰ ਉਹ ਯਾਰ ਮੁੰਡਾ ਟੱਚ ਹੁੰਦਾ ਮੇਰੀ ਗੱਲ ਸੁਣ ਮੇਰੀ ਮੰਮੇ ਵੀਰ ਮੇਰੀ ਗੱਲ ਸੁਣ ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ ਸਹੀ ਆ ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ ਸਹੀ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ ਆ ਪ੍ਰਭਜੀਤ ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਹੈ ਜਿਹੜਾ ਬੰਦਾ ਲਿੰਕ ਵਾਲਾ ਆਹੋ ਕੀਤੀ ਲਿੰਕ ਵਾਲਾ ਮੈਂ ਕਿ ਮੇਰਾ ਕਿੱਥੇ ਲਿੰਕ ਹੀ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ ਮੇਰਾ ਕਿੱਥੇ ਲਿੰਕ ਹੀ ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰਾ ਦੇ ਉਹਦੇ ਨਾਲ ਮੁੰਡਾ ਮੈਨੂੰ ਲੈਣਾ ਮੁੰਡਾ ਮਾਂ ਛੱਡ ਦੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਨਾਂ ਨਹੀਂਗਾ ਉਹਦਾ ਕੋਈ ਨਹੀਂ ਠੀਕ ਆ ਕੋਈ ਗੱਲ ਨਹੀਂ ਮੁੰਡਾ ਮੈਂ ਉਹਦਾ ਤਾਂ ਕਸੂਰ ਕੋਈ ਨਹੀਂ ਇੰਨਾ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ ਅਫਸਰਾਂ ਨਾਲ ਕਰਦੇ ਗੱਲ
ਨਹੀਂ ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ ਤੁਹਾਡਾ ਕੰਮ ਡਿਊਟੀ ਕਰਨਾ ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ ਤੂੰ ਸਰਦਾਰੀ ਕਰਨ ਡਿਆ ਨਜ਼ਾਰੇ ਲੈਣ ਡਿਆ ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ ਤੂੰ ਦਿਹਾੜੀਆਂ ਕਰਨੀਆਂ ਮੰਮਾ ਨਜ਼ਾਰੇ ਲੈਣ ਡਿਆ ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ ਹੁਣ ਥੋੜਾ ਕਰਦਾ ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ ਬਾਹਰ ਕਿੰਨੇ ਆ ਮੈਂ ਕੱਲਾ ਤਾਂ ਨਹੀਂ ਖਾਣ ਦਿਆ ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ ਕਰਦੇ ਵਾਦਾ ਨਹੀਂ ਕਰਦੇ ਤਰਨਤਾਰਨ ਛੱਡਦੇ ਤਰਨਤਾਰਨ ਨਾ ਕਰ ਕੋ ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ ਸਾਨੂੰ ਕੋਈ ਤਰਾਈ ਨਹੀਂ ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖ ਤੂੰ ਮੈਨੂੰ ਦੱਸ ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ ਤਾਂ ਕੋਈ ਗੱਲ ਨਹੀਂ ਕਰਦੇ ਨੇ ਹੱਲ ਦਾ ਉਹ ਕਰਦੇ ਨੇ ਹੱਲ ਤੁਸੀਂ ਵੀ ਨਾ ਕਰੋ ਅਸੀਂ ਵੀ ਨਹੀਂ ਕਰਦੇ ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ ਮੇਰੀ ਗੱਲ ਸੁਣੋ ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਧੜ ਤੋਂ ਕੋਈ ਜਰੀਆ ਹੀ ਨਹੀਂ ਕਰਦੇ ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਮੈਂ ਤੁਹਾਨੂੰ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ ਮੇਰਾ ਜ਼ਮੀਰ ਨਹੀਂ ਮੰਨਦਾ ਤੁਹਾਡੇ ਨਾਲ ਦੁਸ਼ਮਣੀ ਹੋਊਗੀ ਉਹਨਾਂ ਟੱਟੂ ਨਾ ਹੋਊ ਕੁੱਲੇ ਨਾ ਹੋਊ ਕਿਸੇ ਨਾਲ ਵੀ ਹੋਊ ਤੁਹਾਡੇ ਨਾਲ ਬਾਹਰ ਨਿਬੜ ਲੂੰਗਾ ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ ਅਸੀਂ ਤਾਂ ਮਾੜਾ ਕੀਤਾ ਕੁਝ ਹੁਣ ਵੀ ਕੱਟੂ ਨਹੀਂ ਦੇ ਰਹੇ ਤੁਸੀਂ ਮੈਂ ਤਾਂ ਪੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ ਠੀਕ ਆ ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ ਨਹੀਂ ਕੋਈ ਗੱਲ ਨਹੀਂ ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ ਕੋਈ ਗੱਲ ਨਹੀਂ ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਇਹ ਨਹੀਂ ਜੇ ਹੋਊਗੀ ਤੇ ਕਰਾ ਦੇਣਾ ਛਡਾ ਦੇਣਾ ਉਹਦੀ ਮਾਤਾ ਉੱਥੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਾਂ ਜੋ ਮਰਜ਼ੀ ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ ਹਾਂ ਉਹ ਡਿਊਟੀ ਆ ਤੁਸੀਂ ਆਪਦੀ ਕਰੋ ਅਸੀਂ ਆਪਦੀ ਕਰਾਂਗੇ ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੰਡੇ ਠੀਕ ਆ ਹਾਂਜੀ ਨਹੀਂ ਪਤਾ ਕੀ ਆ ਹਾਂਜੀ ਨਜਾਇਜ਼ ਹੀ ਕਰਨੀ ਨਾ ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ ਮੈਂ ਵੀਰ ਮੇਰੀ ਗੱਲ ਸੁਣ ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ ਹਾਂ ਜੇ ਬੰਬ ਸੁੱਟਣ ਠਾਣਿਆ ਤੇ ਜਾਇਜ਼ ਆ ਕਿਹੜੇ ਤੇ ਤੁਸੀਂ ਚੁੱਕੇ ਜੋ ਮਰਜ਼ੀ ਕਰੀ ਜਾਓ ਉਹ ਜਾਇਜ਼ ਆ ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ ਹੈਲੋ ਮੈਂ ਥਾਣੇ ਤੇ ਬੰਬ ਸੁੱਟਣੇ ਜਾਇਜ਼ ਆ ਨਹੀਂ ਤੁਸੀਂ ਨਜਾਇਜ਼ ਨਾ ਕਰੋ ਤੁਹਾਡੇ ਨਾਲ ਨਜਾਇਜ਼ ਨਾ ਹੋਵੇ ਨਜਾਇਜ਼ ਕਰਦਾ ਕੌਣ ਕੀਤੀ ਕਿਹਨਾਂ ਨਹੀਂ ਗੁਰੂਆ ਤੁਸੀਂ ਮੈਨੂੰ ਇਹ ਦੱਸੋ ਆ ਜਿਹੜਾ ਮੋਤੀ ਚੁੱਕਿਆ ਸੀ ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ ਉਹਨੂੰ ਪਤਾ ਵੀ ਨਹੀਂ ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ ਕਿਹਨਾਂ ਨੇ ਕੀਤੀ ਨਜਾਇਜ਼ ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ ਨਜਾਇਜ਼ ਤੁਸੀਂ ਕਰੋਗੇ ਨਾ ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਸਾਡੇ ਤੇ 2-4 ਆ 5 ਆ ਹੈਲੋ ਹਾਂ ਆਵਾਜ਼ ਨਹੀਂ ਆਉਂਦੀ ਨਹੀਂ ਆ ਗਈ ਹਾਲੇ ਹਾਂ ਬੋਲ ਹਾਂ ਚੱਲ ਮੇਰਾ ਭਰਾ ਕੋਈ ਨਹੀਂ ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹੈਨਾ ਉਹ ਤੇ ਕੋਈ ਨਹੀਂ ਤੁਸੀਂ ਜੋ ਕਰਨਾ ਕਰ ਲਿਆ ਮੇਰਾ ਭਰਾ ਉਹਨੇ ਐਸਐਸਪੀ ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ ਤੇ ਕਈ ਆਏ ਤੇ ਕਈ ਗਏ ਆ ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ ਫਿਰ ਇੱਕ ਹੀ ਕੰਮ ਹੋਊਗਾ ਹੁਣ ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਚ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ ਬੰਬ ਸੁੱਟੇ ਮੇਰੀ ਗੱਲ ਸੁਣ ਪਹਿਲਾਂ ਕਿਹਨੇ ਬੰਬ ਸੁੱਟੇ ਪਹਿਲਾਂ ਕਿਹੜਾ ਬੰਬ ਸੁੱਟਿਆ ਪਹਿਲਾਂ
ਪਹਿਲਾਂ ਕਿੰਨੇ ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੋਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ ਡੀਜੀਪੀ ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਅੱਛਾ ਇਦਾਂ ਹੀ ਤੇ ਤੁਸੀਂ ਇਹ ਤੁਸੀਂ ਜਾਇਜ਼ ਕਰਦੇ ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ ਕਿਸੇ ਤੇ ਤੁਸੀਂ ਪਸਤੌਲ ਕਿਸੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ ਤੂੰ ਨਜ਼ਾਰੇ ਲੈ ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ ਮੈਂ ਇਹਦਾ ਨੰਬਰ ਹੈਗਾ ਐਸਐਸਪੀ ਦਾ ਗੁਰਮੀਤ ਚੌਹਾਨ ਦਾ ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ ਜ਼ਰੂਰੀ ਆ। ਹੈਲੋ ਹੈਲੋ ਹਾਂਜੀ ਹਾਂਜੀ ਵੀਰ ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ ਜਾਂ ਗੱਲ ਹੀ ਕਰਾ ਦੇ ਮੇਰਾ ਭਰਾ ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੂੰ ਮੇਰੀ ਗੱਲ ਸੁਣੋ ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ ਕੀ ਸੱਤੇ ਕੀ ਨਾਂ ਉਹਦਾ ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ ਧੁੰਨਾ ਦਾ ਵੀਰੋ ਇਹਨਾਂ ਨੂੰ ਪਤਾ ਹੀ ਆ ਮੋਟਰ ਵਾਲਾ ਕੇਸ। ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਕਿਸੇ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ ਜਿਹਨੂੰ ਮਰਜ਼ੀ ਪਾਈ ਜਾਂਦੀ ਕਦੀ ਜਾਂਦੀ ਸਾਡਾ ਟੌਟ ਆ ਕਦੀ ਕੁਛ ਆ ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਿੰਨਾ ਨਜਾਇਜ਼ ਆ ਜਿਹੜੇ 35 40 ਮੁੰਡੇ ਪਹਿਲਾਂ ਚੁੱਕੇ ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35 40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕਰਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕੇ ਖੜੇ ਜਿਹੜੇ? ਮੇਰੀ ਗੱਲ ਸੁਣ 10 ਜਾਣੇ ਹੁੰਦੇ ਜੇ ਤੁਸੀਂ ਠੀਕ ਹੈ ਕਸਾਈਆਂ ਕੁੱਟਣ ਦਾ ਜੋ ਅਗਲੇ ਨੇ ਤਾਂ ਮੰਨਣਾ ਹੀ ਹੈ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਆ ਵੀ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਦੇ ਜਦੋਂ ਤੁਸੀਂ ਕਹੀ ਹੈਲੋ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ ਤੁਸੀਂ ਬੰਦੇ ਫੜੋ ਨਾ ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ ਘਰਾਂ ਵਾਲੀ ਕਰ ਲਓ ਉਹ ਤਾਂ ਤੁਸੀਂ ਕਰਤੀ ਹੁਣ ਉਹਦੇ ਸਾਡੀ ਆ ਦੂਲ ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ ਹੁਣ ਤੂੰ ਤੁਰਿਆ ਫਿਰਦਾ ਉਹ ਤੁਰੇ ਫਿਰਦੇ ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ ਮੈਂ ਉਹਨੇ ਗੱਲ ਕਰਾਈ ਵੀਰ ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਤੋਂ ਚੁੱਕ ਕੇ ਲਿਆਏ ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ ਚਲਾਈ ਜਾ ਜੋ ਮਰਜ਼ੀ ਕਰੀ ਜਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ ਪੁਲਿਸ ਮੈਂ ਜਾਣ ਕੇ ਪੰਗੇ ਲੈਣੀ ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਦੀ ਜਾਂਦੀ ਸਾਡਾ ਮੁਖਬਰ ਆ ਕਦੀ ਕਹਿੰਦੀ ਕੋਚ ਆ ਕਦੀ ਕੋਚ ਆ ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਆ ਮੁਖਬਰ ਚੋਕੋ ਨਹੀਂ ਜਾਇਜ਼ ਬਾਤ ਹੈ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ ਤੁਸੀਂ ਕਿਉਂ ਗੱਲ ਕਰਦੇ ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ ਫਿਰ ਅਸੀਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰ ਉਠਾਇਆ ਨਾ ਉਦਣ ਬਹਿਣ ਵਾਲਾ ਕੰਮ ਨਹੀਂ ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ
ਉਹ ਫੇਰ ਰੁਕਣ ਵਾਲਾ ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ ਬਹਿ ਜਾ। ਉਹ ਫੇਰ ਤੇ ਕੀ ਹੈ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲਾਂਚਰ ਥੋੜ ਕਰਾਈ ਇਹਨਾਂ ਨੇ, ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰਗਾ ਕੀ ਕਰਨਗੇ ਲੋਕ, ਉਹ ਕਾਹਤੋਂ ਕਰੀ ਜਾਂਦਾ ਨਾ। ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ, ਤੂੰ ਵੇ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਹੀ। ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ। ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਕਦਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ, ਉਹ ਕਿਸੇ ਤੇ ਵੀ ਚੱਲ ਸਕਦਾ ਹੀ। ਮੈਂ ਉਹ ਪੁੱਛਦਾ ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ, ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ, ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਦੂਜੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊ, ਤੁਹਾਡੇ ਘਰਾਂ 'ਚ ਹੀ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ, ਤਰਨਤਾਰਨ ਛੱਡ ਦੇ ਯਾਰ। ਤਰਨਤਾਰਨ ਛੱਡ ਦਾਂਗੇ, ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ, ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਗਾ। ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ, ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ, ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਉਹ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀਗਾ, ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ ਬੰਦੇ ਵਾਲੀ ਗੱਲ ਕਰੇ, ਮਰ ਜਾਣਗੇ। ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ, ਜੋ ਆਣੇ ਐ ਕਰਦਾ ਜੋ ਕਰਦਾ ਪੀਟਾਉਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ, ਜੈਸਲ ਜੂਸਲ ਹੋਣੀ, ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ, ਤੁਹਾਡੀ ਡਿਊਟੀ ਹੈ ਚੋਰ ਦਾ ਕੰਮ, ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ, ਡਿਊਟੀ ਤੇ ਕਰ, ਆਪਾਂ ਤਨਖਾਹ ਲੈਂਦੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ, ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ, ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ, ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ। ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ, ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ, ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ। ਠੀਕ ਆ, ਉਸੇ ਘਰ ਚ ਅੱਤਵਾਦੀ ਬਣਾਤਾ ਤੈਨੂੰ ਜੈਸਲ ਨੂੰ। ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ। ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਮੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ, ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਉਹ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ ਹੀ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ।
ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰਾ ਦੇ ਮੈਂ ਯਾਰ ਉਹਦੇ ਨਾਲ ਉਹ ਮੁੰਡਾ ਦੱਸਦੇ ਮੈਨੂੰ ਲੈਣਾ ਮੁੰਡਾ ਮਾਂ ਛੱਡ ਦੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਨਹੀਂ ਮੈਂ ਠੀਕ ਆ ਕੋਈ ਗੱਲ ਨਹੀਂ ਹਾਂ ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ ਅਫਸਰਾਂ ਨਾਲ ਕਰਦੇ ਗੱਲ ਨਹੀਂ ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ ਤੁਹਾਡਾ ਕੰਮ ਡਿਊਟੀ ਕਰਨਾ ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ ਤੂੰ ਸਰਦਾਰੀ ਕਰਨ ਡਿਆ ਨਜ਼ਾਰੇ ਲੈਣ ਡਿਆ ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ ਤੂੰ ਦਿਹਾੜੀਆਂ ਕਰਨੀਆਂ ਮੰਮਾ ਨਜ਼ਾਰੇ ਲੈਣ ਡਿਆ ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ ਹੁਣ ਥੋੜਾ ਕਰਦਾ ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ ਬਾਹਰ ਕਿੰਨੇ ਆ ਮੈਂ ਕੱਲਾ ਤਾਂ ਨਹੀਂ ਖਾਣ ਦਿਆ ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ ਕਰਦੇ ਵਾਦਾ ਨਹੀਂ ਕਰਦੇ ਤਰਨਤਾਰਨ ਛੱਡਦੇ ਤਰਨਤਾਰਨ ਨਾ ਕਰ ਕੋ ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ ਸਾਨੂੰ ਕੋਈ ਤਰਾਈ ਨਹੀਂ ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖ ਤੂੰ ਮੈਨੂੰ ਦੱਸ ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ ਤਾਂ ਕੋਈ ਗੱਲ ਨਹੀਂ ਕਰਦੇ ਨੇ ਹੱਲ ਤਾਂ ਉਹ ਕਰਦੇ ਨੇ ਹੱਲ ਤੁਸੀਂ ਵੀ ਨਾ ਕਰੋ ਅਸੀਂ ਵੀ ਨਹੀਂ ਕਰਦੇ ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ ਮੇਰੀ ਗੱਲ ਸੁਣੋ ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਧੜ ਤੋਂ ਕੋਈ ਜਰੀਆ ਹੀ ਨਹੀਂ ਕਰਦੇ ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਤੇ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਮੈਂ ਕਰ ਲੈਂਦੇ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ ਮੇਰਾ ਜ਼ਮੀਰ ਨਹੀਂ ਮੰਨਦਾ ਤੁਹਾਡੇ ਨਾਲ ਦੁਸ਼ਮਣੀ ਹੋਊਗੀ ਉਹਨਾਂ ਟੱਟੂ ਨਾ ਹੋਊ ਕੁੱਲੇ ਨਾ ਹੋਊ ਕਿਸੇ ਨਾਲ ਵੀ ਹੋਊ ਤੁਹਾਡੇ ਨਾਲ ਬਾਹਰ ਨਿਬੜ ਲੂੰਗਾ ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਟੂ ਨਹੀਂ ਦੇ ਰਹੇ ਤੁਸੀਂ ਮੈਂ ਤਾਂ ਪੰਮਿਆ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ ਠੀਕ ਆ ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ ਨਹੀਂ ਕੋਈ ਗੱਲ ਨਹੀਂ ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ ਕੋਈ ਗੱਲ ਨਹੀਂ ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਇਹ ਨਹੀਂ ਜੇ ਹੋਊਗੀ ਤੇ ਕਰਾ ਦੇਣਾ ਛਡਾ ਦੇਣਾ ਉਹਦੀ ਮਾਤਾ ਉੱਥੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਾਂ ਜੋ ਮਰਜ਼ੀ ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ ਹਾਂ ਉਹ ਡਿਊਟੀ ਆ ਤੁਸੀਂ ਆਪਦੀ ਕਰੋ ਅਸੀਂ ਆਪਦੀ ਕਰਾਂਗੇ ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੰਡੇ ਠੀਕ ਆ ਹਾਂਜੀ ਨਹੀਂ ਪਤਾ ਕੀ ਆ ਹਾਂਜੀ ਨਜਾਇਜ਼ ਹੀ ਕਰਨੀ ਨਾ ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ ਮੈਂ ਵੀਰ ਮੇਰੀ ਗੱਲ ਸੁਣ ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ ਹਾਂ ਜੇ ਬੰਬ ਸੁੱਟਣ ਠਾਣਿਆ ਤੇ ਜਾਇਜ਼ ਆ ਕਿਹੜੇ ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ ਉਹ ਜਾਇਜ਼ ਆ ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ ਹੈਲੋ ਮੈਂ ਥਾਣੇ ਤੇ ਬੰਬ ਸੁੱਟਣੇ ਜਾਇਜ਼ ਆ ਨਹੀਂ ਤੁਸੀਂ ਨਜਾਇਜ਼ ਨਾ ਕਰੋ ਤੁਹਾਡੇ ਨਾਲ ਨਜਾਇਜ਼ ਨਾ ਹੋਵੇ ਨਜਾਇਜ਼ ਕਰਦਾ ਕੌਣ ਕੀਤੀ ਕਿਹਨਾਂ ਨਹੀਂ ਗੁਰੂਆ ਤੁਸੀਂ ਮੈਨੂੰ ਇਹ ਦੱਸੋ ਆ ਜਿਹੜਾ ਮੋਤੀ ਚੁੱਕਿਆ ਸੀ ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ ਉਹਨੂੰ ਪਤਾ ਵੀ ਨਹੀਂ ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ ਕਿਹਨਾਂ ਨੇ ਕੀਤੀ ਨਜਾਇਜ਼ ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ ਨਜਾਇਜ਼ ਤੁਸੀਂ ਕਰੋਗੇ ਨਾ ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਸਾਡੇ ਤੇ 2-4 ਆ 5 ਆ ਹੈਲੋ ਹਾਂ ਆਵਾਜ਼ ਨਹੀਂ ਆਉਂਦੀ ਨਹੀਂ ਆ ਗਈ ਹਾਲੇ ਹਾਂ ਬੋਲ ਹਾਂ ਚੱਲ ਮੇਰਾ ਭਰਾ ਕੋਈ ਨਹੀਂ ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹੈਨਾ ਉਹ ਤੇ ਕੋਈ ਨਹੀਂ ਤੁਸੀਂ ਜੋ ਕਰਨਾ ਕਰ ਲਿਆ ਮੇਰਾ ਭਰਾ ਉਹਨੇ ਐਸਐਸਪੀ ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ ਤੇ ਕਈ ਆਏ ਤੇ ਕਈ ਗਏ ਆ ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ ਫਿਰ ਇੱਕ ਹੀ ਕੰਮ ਹੋਊਗਾ ਹੁਣ
ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਕਿੰਨੇ ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ? ਪਹਿਲਾਂ ਕਿੰਨੇ ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ ਡੀਜੀਪੀ ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਅੱਛਾ ਇਦਾਂ ਹੀ ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਹੈ। ਹੈਲੋ ਹਾਂ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ ਕਿਸੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ ਮੈਂ ਇਹਦਾ ਨੰਬਰ ਹੈਗਾ SSP ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ, ਮੇਰਾ ਭਰਾ ਜ਼ਰੂਰੀ ਆ। ਹੈਲੋ ਹੈਲੋ ਹਾਂਜੀ ਹਾਂਜੀ ਵੀਰ, ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਹੈ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੇ ਇਹਨਾਂ ਨੂੰ ਪਤਾ ਹੀ ਆ, ਮੋਟਰ ਵਾਲਾ ਕੇਸ। ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਕਿਸੇ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਿੰਨਾ ਨਜਾਇਜ਼? ਆ ਜਿਹੜੇ 35 40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35 40 ਪਹਿਲਾਂ ਜੈਸਲ ਹੀ, ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ, ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕੱਟਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ ਜੋ ਅਗਲੇ ਨੇ ਤਾਂ ਮੰਨਣਾ ਹੀ ਹੈ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਸੀਂ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਦੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ ਤਾਂ। ਮੈਂ ਤਾਂ ਕੱਲ ਵੀ ਮੈਂ DSP ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ ਘਰਾਂ ਵਾਲੀ ਕਰ ਲਓ, ਉਹ ਤਾਂ ਤੁਸੀਂ ਕਰਤੀ ਹੁਣ, ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ SSP ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਣੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਦੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ, ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਆ ਛੋਟੇ ਨਹੀਂ ਜਾਇਜ਼ ਬਾਤ ਹੈ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਅੱਜ ਤੱਕ ਮੁਖਬਰੀ ਵੀ ਲੋਕ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ
ਗੱਲ ਕਰਦੇ ਨੀ। ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਦਾ। ਮੈਂ ਉਹ ਪੁੱਛਣਾ ਇਹਨੂੰ ਨਹੀਂ ਕਿ ਕਿੱਦਾਂ ਕਰਨੀ ਆ ਬਾਅਦ ਚੋਂ ਫਿਰ ਅਸੀਂ। ਤੇ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ। ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ ਬਹਿ ਜਾ। ਉਹ ਫੇਰ ਤੇ ਕੀ ਆ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ ਜਿਵੇਂ ਰੌਕਟ ਲੈਂਚਰ ਥੋੜ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਭੋਰਾ ਜਿੰਨੇ ਗੁਰਗਾ ਕੀ ਕਰਨਗੇ ਲੋਕ? ਉਹ ਕਾਹਤੋਂ ਕਰੀ ਜਾਂਦਾ ਨਾ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ। ਤੂੰ ਵੇ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਹੀ। ਤੇ ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ। ਉਹ ਕੋ ਕਰਕੇ ਤਾਂ ਗਿਆ ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ। ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਹੈ। ਮੈਂ ਉਹ ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲੈ। ਤੂੰ ਨਜਾਇਜ਼ ਕੀਤੀ ਹੁਣ ਕਹਿਣ ਦੇ ਬਾਹਰ ਆਣੇ ਨੂੰ। ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਦੂਜੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ। ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊ। ਤੁਹਾਡੇ ਘਰਾਂ 'ਚ ਹੀ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ। ਤਰਨਤਾਰਨ ਛੱਡ ਦੇ ਯਾਰ, ਤਰਨਤਾਰਨ ਛੱਡ ਦਾਂਗੇ। ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ। ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਗਾ। ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ। ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ। ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਉਹ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀਗਾ। ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ। ਬੰਦੇ ਵਾਲੀ ਗੱਲ ਕਰੇ ਮਰ ਜਾਣਗੇ। ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ। ਸਾਡੀ ਰੂਹ ਨਹੀਂ ਮੰਨਦੀ ਕਿ ਇਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਪੀਟ ਆਊਟ ਹੀ। ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ। ਤੁਹਾਡੀ ਡਿਊਟੀ ਚੋਰ ਦਾ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ। ਡਿਊਟੀ ਚਲ ਕਰ, ਆਪਾਂ ਤਨਖਾਹ ਲੈਂਦੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ। ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ। ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕਿ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ, ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ। ਠੀਕ ਆ, ਉਸੇ ਘਰ ਚ ਅੱਤਵਾਦੀ ਬਣਾਉਂਦਾ ਤੈਨੂੰ ਜੈਸਲ ਨੂੰ। ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ ਮੇਰੀ ਗੱਲ ਸੁਣੋ। ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ। ਉਹ ਤੁਹਾਡੇ ਕੋਲ ਤੇ ਬੜਾ ਕੁਝ ਆ। ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ। ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ। ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਪੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ
ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ, ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦਿਓ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਉਹ ਕੀਤੀ ਲਿੰਕ ਵਾਲਾ, ਮੈਂ ਕਿ ਮੇਰਾ ਕਿੱਥੇ ਲਿੰਕ ਹੀ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ। ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਉਹਦੇ ਨਾਲ। ਮੁੰਡਾ ਪੁੱਛਦੇ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ, ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਵੀ। ਠੀਕ ਆ, ਕੋਈ ਗੱਲ ਨਹੀਂ। ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ, ਕੋਈ ਗੱਲ ਨਹੀਂ। ਕਰ ਲੈਣੇ ਰਿਕੁਐਸਟ, ਮੈਂ ਕਰਦਾ, ਕੋਈ ਗੱਲ ਨਹੀਂ। ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ, ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ। ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ, ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ, ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮੰਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ। ਮੈਂ ਕੱਲਾ ਤਾਂ ਨਹੀਂ ਖਾਣ ਦਿਆ, ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵਾਧੋ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ, ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ, ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ। ਤੇ ਕੋਈ ਗੱਲ ਨਹੀਂ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ, ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਧੜ ਤੋਂ ਕੋਈ ਜਰੀਆ ਹੀ ਨਹੀਂ ਕਰਦੇ, ਚੁੱਕ ਲੋ। ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ, ਤੁਹਾਡੀ ਕਾਹਦੀ ਡਿਊਟੀ ਆ। ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ, ਮੈਂ ਕਰ ਲੈਂਦੇ ਡਿੱਗਣਾ ਹੁੰਦਾ, ਮੈਂ ਡਿੱਗਣਾ ਹੁੰਦਾ। ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੁੱਲੇ ਨਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ, ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ, ਸਾਡੀ ਕਾਹਦੀ ਦੁਸ਼ਮਣੀ ਕਰਨਾ। ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਟੋ ਨਹੀਂ ਦੇ ਰਹੇ ਤੁਸੀਂ। ਮੈਂ ਤਾਂ ਪੰਮਿਆ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ ਕੋਈ ਗੱਲ ਨਹੀਂ। ਮੈਂ ਕਲੀਅਰ ਕਰ ਲੈਂਦੇ, ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ, ਬਾਕੀ ਉਹਨਾਂ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੰਡੇ, ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ। ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਤੋਂ ਫਾਇਦਾ ਕੋਈ ਨਹੀਂ। ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਜਿਹੜੇ ਬੰਬ ਸੁੱਟਣ ਠਾਣਿਆਂ ਤੇ ਜਾਇਜ਼ ਆ ਕਿਹੜੇ? ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ। ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨੇ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲੋ। ਹਾਂ
ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨੇ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ, ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਚ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ? ਪਹਿਲਾਂ ਕਿੰਨੇ ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35-40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50-60 ਜਾਣੇ ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਹੈ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ ਕਿਸੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ, ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਹੈ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਇਹਨਾਂ ਨੂੰ ਪਤਾ ਹੀ ਆ, ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ ਹੈ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ, ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕੱਟਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ, ਜੋ ਅਗਲੇ ਨੇ ਤਾਂ ਮੰਨਣਾ ਹੀ, ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਸੀਂ ਚੁੱਕ ਕੇ ਰੱਖਿਆ, ਉਹ ਅਗਲੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ DSP ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ, ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ SSP ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਣੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆ।
ਇਹਨਾਂ ਜ਼ੋਰ ਲਾਈ ਜਾਂਦੇ ਇਹਨੂੰ ਆ ਕਹਿੰਦੇ ਚਾਰੇ ਪਾਸਿਓਂ ਤੂੰ ਇਹਨੂੰ ਮੁਖਬਰ ਕਹਿੰਦੇ ਆ, ਮੁਖਬਰ ਮੁੰਡੇ ਕਹਿੰਦੇ ਨੇ ਛੋਟੇ ਨਹੀਂ ਜਾਇਜ਼ ਬਾਤ ਹੈ ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ ਤੁਸੀਂ ਕਿਉਂ ਗੱਲ ਕਰਦੇ ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਦਾ ਮੈਂ ਉਹ ਪੁੱਛਣਾ ਇਹਨੂੰ ਨਹੀਂ ਕਿ ਕਿੱਦਾਂ ਕਰਨੀ ਆ ਬਾਅਦ ਚੋਂ ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ 14 ਮੈਂ ਵੀ ਨਹੀਂ ਆ ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ ਉਦਣ ਬਹਿਣ ਵਾਲਾ ਕੰਮ ਨਹੀਂ ਹੁਣੇ ਫੇਰ ਚੰਗਿਆੜੀ ਲਾਉਂਦਾ ਆ ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ ਬਹਿ ਜਾ ਉਹ ਫੇਰ ਤੇ ਕੀ ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ ਤੂੰ ਆਹ ਕੰਮ ਨਾ ਕਰ ਜਿਵੇਂ ਰੌਕਟ ਲੈਂਚਰ ਥੋੜ ਕਰਾਈ ਇਹਨਾਂ ਨੇ ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰਗਾ ਕੀ ਕਰਨਗੇ ਲੋਕ ਉਹ ਕਾਤੋਂ ਕਰੀ ਜਾਂਦੇ ਨਾ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ ਤੂੰ ਵੇ 60 ਬੰਦੇ ਕ੍ਰਾਈਮ ਕਰੀ ਜਾਂਦੇ ਉਹ ਵੀ ਕਿਤੇ ਇੱਥੇ ਤੇ ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ ਉਹ ਕੋ ਕਰਕੇ ਤਾਂ ਗਿਆ ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ ਠੀਕ ਆ ਮੈਂ ਉਹ ਕੰਮ ਨਹੀਂ ਚਾਹੁੰਦਾ ਉਹ ਕਿਸੇ ਤੇ ਵੀ ਚੱਲ ਸਕਦਾ ਹੈ ਮੈਂ ਉਹ ਪੁੱਛਦਾ ਜਦੋਂ ਫਿਰ ਮੇਰੀ ਗੱਲ ਸੁਣ ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ ਸਾਰਾ ਕੁਝ ਕਰਨਾ ਹੁੰਦਾ ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲੈ ਤੂੰ ਨਜਾਇਜ਼ ਕੀਤੀ ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ ਉਹ ਤੂੰ ਮੈਨੂੰ ਦੱਸ ਮੈਨੂੰ ਦੱਸ ਪਹਿਲਾਂ ਦੂਜੇ ਕੌਣ ਛੇੜਦਾ ਛੇੜ ਤਾਂ ਇਹਨਾਂ ਨੇ ਛੇੜੀ ਆ ਹਾਂ ਤੁਸੀਂ ਫੜੋ ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊਗਾ ਜੀ ਤੁਹਾਡੇ ਘਰਾਂ 'ਚ ਹੀ ਜਾਣਾ ਜੇ ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ ਤੂੰ ਤਰਨਤਾਰਨ ਛੱਡ ਦੇ ਬਾਕੀ ਜਿੱਥੇ ਮਰਜ਼ੀ ਕਰੀ ਜਾ ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਨੇ ਛੱਡ ਦਾਂਗੇ ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ ਪੁਲਿਸ ਕਰੇ ਨਜਾਇਜ਼ ਨਾ ਕਰੇ ਫਿਰ ਨਜਾਇਜ਼ ਮੈਂ ਕਰੂੰਗਾ ਮੈਂ ਉਹ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ ਨਜਾਇਜ਼ ਕਿਹੜਾ ਫੜਿਆ ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨਹੀਂਗਾ ਮੁੰਡਾ ਨਾਲ ਹੀ ਉਹਦਾ ਤਾਂ ਲਿਆਂਦੀ ਆ ਮੁੰਡਾ ਪੇਸ਼ ਕਰਾ ਦੇ ਮਾਂ ਛੱਡ ਦਿੰਦੇ ਮਾਂ ਦਾ ਕੀ ਕਸੂਰ ਆ ਜਨਾਨੀ ਮਾਂ ਦਾ ਕਸੂਰ ਹੈ ਮਾਂ ਦਾ ਪੁੱਤ ਬੰਦੇ ਦੀ ਗੱਲ ਕਰੇ ਮਰ ਜਾਣਗੇ ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਆ ਵੀ ਉਹਦਾ ਮੁੰਡਾ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿ ਇਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਆ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਟੌਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਡਿਊਟੀ ਚੋਰ ਦਾ ਕੰਮ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਚਲ ਕਰ ਆਪਾਂ ਤਨਖਾਹ ਲੈਣੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ ਕੋਈ ਗੱਲ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਜੋ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਖਾਰ ਕੀ ਵੱਤਬੱਦੀ ਬਣਾਉਂਦਾ ਤੈਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ ਮੇਰੀ ਗੱਲ ਸੁਣੋ ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ ਮੇਰੇ ਕੋਲ ਫੋਟੋਆਂ ਹੈਗੀਆਂ ਕਿਹੜੀਆਂ ਫੋਟੋਆਂ ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ ਉਹ ਤੋਂ ਤੇ ਵਿਚਾਰੇ ਤੋਂ ਆਏ ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ ਤੁਹਾਨੂੰ ਪਤਾ ਇਹ ਗੱਲ ਦਾ ਡੰਡ ਲਾ ਕੇ ਸੁੱਟਦੀ ਮੁੰਡੇ ਦੀ ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰ ਉਹ ਯਾਰ ਮੁੰਡਾ ਟੱਚ ਹੁੰਦਾ ਮੇਰੀ ਗੱਲ ਸੁਣ ਮੇਰੀ ਪੰਮੇ ਵੀਰ ਮੇਰੀ ਗੱਲ ਸੁਣ ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ
ਸਹੀ ਆ ਮੈਂ ਫੁੱਲ ਟੌਪ ਦੀ ਕਬੱਡੀ ਖੇਡਦਾ ਸਹੀ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ ਫੇਰ ਧੱਕਾ ਨਹੀਂ ਉਹ ਕਹਿਣ ਵਾਲਾ ਕਿਹੜਾ ਆ ਪ੍ਰਭਜੀਤ ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਉਹ ਕੀਤੀ ਲਿੰਕ ਵਾਲਾ ਮੈਂ ਕਿ ਮੇਰਾ ਕਿੱਥੇ ਲਿੰਕ ਹੀ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ ਮੇਰਾ ਕਿੱਥੇ ਲਿੰਕ ਹੀ ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰਾ ਦੇ ਉਹਦੇ ਨਾਲ ਓਏ ਮੁੰਡਾ ਬਾਬੇ ਮੈਨੂੰ ਲੈਣਾ ਮੁੰਡਾ ਮਾਂ ਛੱਡ ਦੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਨਹੀਂ ਤੇ ਠੀਕ ਆ ਕੋਈ ਗੱਲ ਨਹੀਂ ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ ਅਫਸਰਾਂ ਨਾਲ ਕਰਦੇ ਗੱਲ ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ ਤੁਹਾਡਾ ਕੰਮ ਡਿਊਟੀ ਕਰਨਾ ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ ਕਿੱਥੋਂ ਕਿੱਥੇ ਲੈ ਰਹੇ ਤੁਸੀਂ ਮੈਨੂੰ ਇਹ ਦੱਸ ਤੂੰ ਸਰਦਾਰੀ ਕਰਨ ਡਿਆ ਨਜ਼ਾਰੇ ਲੈਣ ਡਿਆ ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ ਤੂੰ ਦਿਹਾੜੀਆਂ ਕਰਨੀਆਂ ਮਾਮਾ ਨਜ਼ਾਰੇ ਲੈਣ ਡਿਆ ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ ਹੁਣ ਥੋੜਾ ਕਰਦਾ ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ ਬਾਹਰ ਕਿੰਨੇ ਆ ਮੈਂ ਕੱਲਾ ਤਾਂ ਨਹੀਂ ਖਾਣ ਦਿਆ ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵਾਧੋ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ ਕਰਦੇ ਵਾਦਾ ਨਹੀਂ ਕਰਦੇ ਤਰਨਤਾਰਨ ਛੱਡਦੇ ਤਰਨਤਾਰਨ ਨਾ ਕਰ ਕੋ ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ ਸਾਨੂੰ ਕੋਈ ਤਰਾਈ ਨਹੀਂ ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖ ਤੂੰ ਮੈਨੂੰ ਦੱਸ ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ ਤੇ ਕੋਈ ਗੱਲ ਨਹੀਂ ਕਰਦੇ ਨੇ ਹੱਲ ਦਾ ਉਹ ਕਰਦੇ ਨੇ ਹੱਲ ਤੁਸੀਂ ਵੀ ਨਾ ਕਰੋ ਅਸੀਂ ਵੀ ਨਹੀਂ ਕਰਦੇ ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ ਮੇਰੀ ਗੱਲ ਸੁਣੋ ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਧੜ ਤੋਂ ਕੋਈ ਜਰੀਆ ਹੀ ਨਹੀਂ ਕਰਦੇ ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਮੈਂ ਤੁਹਾਨੂੰ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ ਮੇਰਾ ਜ਼ਮੀਰ ਨਹੀਂ ਮੰਨਦਾ ਤੁਹਾਡੇ ਨਾਲ ਦੁਸ਼ਮਣੀ ਹੋਊਗੀ ਉਹਨਾਂ ਟੱਟੂ ਨਾ ਹੋਊ ਕੁੱਲੇ ਨਾ ਹੋਊ ਕਿਸੇ ਨਾਲ ਵੀ ਹੋਊ ਤੁਹਾਡੇ ਨਾਲ ਬਾਹਰ ਨਿਬੜ ਲੂੰਗਾ ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਟੂ ਨਹੀਂ ਦੇ ਰਹੇ ਤੁਸੀਂ ਮੈਂ ਤਾਂ ਭਾਵੇਂ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ ਠੀਕ ਆ ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ ਨਹੀਂ ਕੋਈ ਗੱਲ ਨਹੀਂ ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦਾ ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ ਕੋਈ ਗੱਲ ਨਹੀਂ ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਇਹ ਨਹੀਂ ਜੇ ਹੋਊਗੀ ਤੇ ਕਰਾ ਦੇਣਾ ਛਡਾ ਦੇਣਾ ਉਹਦੀ ਮਾਤਾ ਉੱਥੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਾਂ ਜੋ ਮਰਜ਼ੀ ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ ਹਾਂ ਉਹ ਡਿਊਟੀ ਆ ਤੁਸੀਂ ਆਪਦੀ ਕਰੋ ਅਸੀਂ ਆਪਦੀ ਕਰਾਂਗੇ ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੰਡੇ ਠੀਕ ਆ ਹਾਂਜੀ ਨਹੀਂ ਪਤਾ ਕੀ ਆ ਹਾਂਜੀ ਨਜਾਇਜ਼ ਹੀ ਕਰਨੀ ਨਾ ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ ਮੈਂ ਵੀਰ ਮੇਰੀ ਗੱਲ ਤੋਂ ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ ਹਾਂ ਜਿਹੜੇ ਬੰਬ ਸੁੱਟਣ ਠਾਣਿਆਂ ਤੇ ਜਾਇਜ਼ ਆ ਕਿਹੜੇ ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ ਉਹ ਜਾਇਜ਼ ਆ ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ ਹੈਲੋ ਮੈਂ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ ਨਹੀਂ ਤੁਸੀਂ ਨਜਾਇਜ਼ ਨਾ ਕਰੋ ਤੁਹਾਡੇ ਨਾਲ ਨਜਾਇਜ਼ ਨਾ ਹੋਵੇ ਨਜਾਇਜ਼ ਕਰਦਾ ਕੌਣ ਕੀਤੀ ਕਿਹਨਾਂ ਨਹੀਂ ਗੁਰੂਆ ਤੁਸੀਂ ਮੈਨੂੰ ਇਹ ਦੱਸੋ ਆ ਜਿਹੜਾ ਮੋਤੀ ਚੁੱਕਿਆ ਸੀ ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ ਉਹਨੂੰ ਪਤਾ ਵੀ ਨਹੀਂ ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ ਕਿਹਨਾਂ ਨੇ ਕੀਤੀ ਨਜਾਇਜ਼ ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ ਨਜਾਇਜ਼ ਤੁਸੀਂ ਕਰੋਗੇ ਨਾ ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ
ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਹਾਂ ਆਵਾਜ਼ ਨਹੀਂ ਆਉਂਦੀ। ਨਹੀਂ ਆ ਗਈ ਹੈਲੋ ਹਾਂ ਬੋਲ। ਹਾਂ ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨੇ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ, ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਚ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਕਿੰਨੇ ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ? ਪਹਿਲਾਂ ਕਿੰਨੇ ਅੱਜ ਤੱਕ ਮੈਨੂੰ ਦੱਸ, ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ, ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ, ਤੇ ਉਹ 60 ਬੰਬ ਹੀ ਸੁੱਟਣ ਦੇ। ਅੱਛਾ ਇਦਾਂ ਹੀ ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਹੈ। ਹੈਲੋ ਹਾਂ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ ਕਿਸੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ, ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ, ਮੈਂ ਇਹਦਾ ਨੰਬਰ ਹੈਗਾ SSP ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ, ਮੇਰਾ ਭਰਾ ਜ਼ਰੂਰੀ ਆ। ਹੈਲੋ ਹਾਂਜੀ ਵੀਰ, ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ, ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਹੈ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਲਿਆ, ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੇ, ਇਹਨਾਂ ਨੂੰ ਪਤਾ ਹੀ ਆ, ਮੋਟਰ ਵਾਲਾ ਕੇਸ। ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ, ਫਿਰ ਉਹ ਕਿਸੇ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਿੰਨਾ ਨਜਾਇਜ਼? ਆ ਜਿਹੜੇ 35 40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ, ਤੇ ਜਿਹੜੇ 35 40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ, ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕੱਟਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ, ਜੋ ਅਗਲੇ ਨੇ ਤਾਂ ਮੰਨਣਾ ਹੀ, ਉਹਨੂੰ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਵੀ ਚੁੱਕ ਕੇ ਰੱਖਿਆ, ਉਹ ਅਗਲੇ ਨੇ ਕੀ ਕਰਦੇ? ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ ਤਾਂ। ਮੈਂ ਤਾਂ ਕੱਲ ਵੀ ਮੈਂ DSP ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ, ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ, ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ SSP ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਗੱਲ ਕਰਨਗੇ ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਤੋਂ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ?
ਯਾਰ ਪੁਲਿਸ ਨਾਲ ਪੰਗੇ, ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ, ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ। ਪੁਲਿਸ ਜਾਣ ਕੇ ਕਦੀ ਕਹਿੰਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਆ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਇਹਨੂੰ ਮੁਖਬਰ ਕਹਿੰਦੇ ਆ, ਮੁਖਬਰ ਕਹਿੰਦੇ ਛੋਟੇ ਨਹੀਂ ਜਾਇਜ਼ ਬਾਤ ਹੈ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ। ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ ਬਹਿ ਜਾ। ਉਹ ਫੇਰ ਤੇ ਕੀ ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲੈਂਚਰ ਥੋੜ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰਗਾ ਕੀ ਕਰਨਗੇ ਲੋਕ? ਉਹ ਕਾਹਤੋਂ ਕਰੀ ਜਾਂਦਾ ਨਾ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੌਕੇ ਨੇ ਪਾਈ ਆ। 60 ਜਾਣੇ ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਹੀ। ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ। ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ। ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਕਦਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਹੀ। ਮੈਂ ਉਹ ਪੁੱਛਦਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿੰਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੋੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਦੂਜੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊ। ਅਸੀਂ ਤੁਹਾਡੇ ਘਰਾਂ 'ਚ ਹੀ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ। ਤਰਨਤਾਰਨ ਛੱਡ ਦੇ ਯਾਰ, ਤਰਨਤਾਰਨ ਛੱਡ ਦਾਂਗੇ। ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਗੱਲਾਂ ਤਰਨਤਾਰਨ ਥੋੜਾ ਯਾਰ। ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ। ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ। ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਉਹ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀਗਾ। ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ। ਬੰਦੇ ਦੀ ਗੱਲ ਕਰੇ ਮਰ ਜਾਣਗੇ। ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿ ਇਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਪੀਟਾਉਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਅੱਜ ਐਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ, ਤੁਹਾਡੀ ਡਿਊਟੀ ਆ ਚੋਰ ਦਾ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ। ਜਦੋਂ ਕਰ ਆਪਾਂ ਤਨਖਾਹ ਲੈਂਦੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ। ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ। ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕਿ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ, ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ। ਠੀਕ ਆ, ਉਸੇ ਘਰ ਚ ਬੱਤਬੱਤੀ ਬਣਾਉਂਦਾ ਤੈਨੂੰ ਜੈਸਲ ਨੂੰ। ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ। ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ। 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ?
ਡੰਡ ਲਾ ਕੇ ਸੁੱਟਦੀ ਮੁੰਡੇ ਦੀ ਬਿਲਕੁਲ ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰਨ ਉਹ ਯਾਰ ਮੁੰਡਾ ਜਦੋਂ ਟੱਚ ਹੁੰਦਾ ਮੇਰੀ ਗੱਲ ਸੁਣ ਮੇਰੀ ਪੰਮੇ ਵੀਰ ਮੇਰੀ ਗੱਲ ਸੁਣ ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ ਸਹੀ ਆ ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ ਸਹੀ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ ਫੇਰ ਧੱਕਾ ਨਹੀਂ ਉਹ ਕਹਿਣ ਵਾਲਾ ਕਿਹੜਾ ਆ ਪ੍ਰਭਜੀਤ ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਹੈ ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਉਹ ਕੀਤੀ ਲਿੰਕ ਵਾਲਾ ਮੈਂ ਕਿ ਮੇਰਾ ਕਿੱਥੇ ਲਿੰਕ ਹੀ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ ਮੇਰਾ ਕਿੱਥੇ ਲਿੰਕ ਹੀ ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰਾ ਦੇ ਉਹਦੇ ਨਾਲ ਮੁੰਡਾ ਮੈਨੂੰ ਲੈਣਾ ਮੁੰਡਾ ਮਾਂ ਛੱਡ ਦੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਨਹੀਂ ਠੀਕ ਆ ਕੋਈ ਗੱਲ ਨਹੀਂ ਮੁੰਡਾ ਮੈਂ ਉਹਦਾ ਤਾਂ ਕਸੂਰ ਕੋਈ ਨਹੀਂ ਇੰਨਾ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ ਅਫਸਰਾਂ ਨਾਲ ਕਰਦੇ ਗੱਲ ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ ਤੁਹਾਡਾ ਕੰਮ ਡਿਊਟੀ ਕਰਨਾ ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ ਤੂੰ ਸਰਦਾਰੀ ਕਰਨ ਡਿਆ ਨਜ਼ਾਰੇ ਲੈਣ ਡਿਆ ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ ਤੂੰ ਦਿਹਾੜੀਆਂ ਕਰਨੀਆਂ ਮੰਮਾ ਨਜ਼ਾਰੇ ਲੈਣ ਡਿਆ ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ ਹੁਣ ਥੋੜਾ ਕਰਦਾ ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ ਬਾਹਰ ਕਿੰਨੇ ਆ ਮੈਂ ਕੱਲਾ ਤਾਂ ਨਹੀਂ ਖਾਣ ਦਿਆ ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ ਕਰਦੇ ਵਾਦਾ ਨਹੀਂ ਕਰਦੇ ਤਰਨਤਾਰਨ ਛੱਡਦੇ ਤਰਨਤਾਰਨ ਨਾ ਕਰ ਕੋ ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ ਸਾਨੂੰ ਕੋਈ ਤਰਾਈ ਨਹੀਂ ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖ ਤੂੰ ਮੈਨੂੰ ਦੱਸ ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ ਤਾਂ ਕੋਈ ਗੱਲ ਨਹੀਂ ਕਰਦੇ ਨੇ ਹੱਲ ਤਾਂ ਉਹ ਕਰਦੇ ਨੇ ਹੱਲ ਤੁਸੀਂ ਵੀ ਨਾ ਕਰੋ ਅਸੀਂ ਵੀ ਨਹੀਂ ਕਰਦੇ ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ ਮੇਰੀ ਗੱਲ ਸੁਣੋ ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਧੜ ਤੋਂ ਕੋਈ ਜਰੀਆ ਹੀ ਨਹੀਂ ਕਰਦੇ ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਤੇ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਮੈਂ ਤੁਹਾਨੂੰ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ ਮੇਰਾ ਜ਼ਮੀਰ ਨਹੀਂ ਮੰਨਦਾ ਤੁਹਾਡੇ ਨਾਲ ਦੁਸ਼ਮਣੀ ਹੋਊਗੀ ਉਹਨਾਂ ਟੱਟੂ ਨਾ ਹੋਊ ਕੁੱਲੇ ਨਾ ਹੋਊ ਕਿਸੇ ਨਾਲ ਵੀ ਹੋਊ ਤੁਹਾਡੇ ਨਾਲ ਬਾਹਰ ਨਿਬੜ ਲੂੰਗਾ ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਟੂ ਨਹੀਂ ਦੇ ਰਹੇ ਤੁਸੀਂ ਮੈਂ ਤਾਂ ਪੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ ਠੀਕ ਆ ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ ਨਹੀਂ ਕੋਈ ਗੱਲ ਨਹੀਂ ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ ਕੋਈ ਗੱਲ ਨਹੀਂ ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਇਹ ਨਹੀਂ ਜੇ ਹੋਊਗੀ ਤੇ ਕਰਾ ਦੇਣਾ ਛਡਾ ਦੇਣਾ ਉਹਦੀ ਮਾਤਾ ਉੱਥੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਾਂ ਜੋ ਮਰਜ਼ੀ ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ ਹਾਂ ਉਹ ਡਿਊਟੀ ਆ ਤੁਸੀਂ ਆਪਦੀ ਕਰੋ ਅਸੀਂ ਆਪਦੀ ਕਰਾਂਗੇ ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੰਡੇ ਠੀਕ ਆ ਹਾਂਜੀ ਨਹੀਂ ਪਤਾ ਕੀ ਆ ਹਾਂਜੀ ਨਜਾਇਜ਼ ਹੀ ਕਰਨੀ ਨਾ ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ ਮੈਂ ਵੀਰ ਮੇਰੀ ਗੱਲ ਸੁਣ ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ ਹਾਂ ਜੇ ਬੰਬ ਸੁੱਟਣ ਠਾਣਿਆ ਤੇ ਜਾਇਜ਼ ਆ ਕਿਹੜੇ ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ ਉਹ ਜਾਇਜ਼ ਆ ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ ਹੈਲੋ ਮੈਂ ਥਾਣੇ ਤੇ ਬੰਬ ਸੁੱਟਣੇ ਜਾਇਜ਼ ਆ ਨਹੀਂ ਤੁਸੀਂ ਨਜਾਇਜ਼ ਨਾ ਕਰੋ ਤੁਹਾਡੇ ਨਾਲ ਨਜਾਇਜ਼ ਨਾ ਹੋਵੇ ਨਜਾਇਜ਼ ਕਰਦਾ ਕੌਣ ਕੀਤੀ ਕਿਹਨਾਂ ਨਹੀਂ ਗੁਰੂਆ ਤੁਸੀਂ ਮੈਨੂੰ ਇਹ ਦੱਸੋ ਆ ਜਿਹੜਾ ਮੋਤੀ ਚੁੱਕਿਆ ਸੀ ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ
ਉਹਨੂੰ ਪਤਾ ਵੀ ਨਹੀਂ ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿੰਨਾ ਨਹੀਂ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ-ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨੇ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਚ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ? ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਅੱਛਾ ਇਦਾਂ ਹੀ ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਹੈ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ ਕਿਸੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ, ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਹੈ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਇਹਨਾਂ ਨੂੰ ਪਤਾ ਹੀ ਆ, ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼? ਆ ਜਿਹੜੇ 35 40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35 40 ਪਹਿਲਾਂ। ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ, ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕੱਟਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਇਹਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ, ਜੋ ਅਗਲੇ ਨੇ ਤਾਂ ਮੰਨਣਾ ਹੀ, ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਵੀ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਦੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ? ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ DSP ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ, ਉਹ ਤਾਂ ਤੁਸੀਂ ਕਰਤੀ ਹੁਣ, ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ SSP ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਗੱਲ ਕਰਨਗੇ ਹੈ ਕੀ ਗੱਲ ਕਰਨੀ ਹੋ?
ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਤੋਂ ਚੁੱਕ ਕੇ ਲਿਆਏ ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ ਉਹਦਾ ਕੰਮ ਤੇਰਾ ਚੱਲੀ ਜਾਂਦਾ ਚਲਾਈ ਜਾ ਜੋ ਮਰਜ਼ੀ ਕਰੀ ਜਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ ਪੁਲਿਸ ਨਾਲ ਪੰਗੇ ਪੁਲਿਸ ਮੈਂ ਜਾਣ ਕੇ ਪੰਗੇ ਲੈਣੀ ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ ਕਦੀ ਕਹਿੰਦੀ ਕੋਚ ਆ ਕਦੀ ਕੋਚ ਆ ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ ਤੂੰ ਇਹਨੂੰ ਮੁਖਬਰ ਕਹਿੰਦੇ ਆ ਮੁਖਬਰ ਕਹਿੰਦੇ ਛੋਟੇ ਨਹੀਂ ਜਾਇਜ਼ ਬਾਤ ਹੈ ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ ਤੁਸੀਂ ਕਿਉਂ ਗੱਲ ਕਰਦੇ ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਦਾ ਮੈਂ ਉਹ ਪੁੱਛਣਾ ਇਹਨੂੰ ਨਹੀਂ ਕਿ ਕਿੱਦਾਂ ਕਰਨੀ ਆ ਬਾਅਦ ਚੋਂ ਫਿਰ ਅਸੀਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ 14 ਮੈਂ ਵੀ ਨਹੀਂ ਆ ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰ ਉਠਾਇਆ ਨਾ ਉਦਣ ਬਹਿਣ ਵਾਲਾ ਕੰਮ ਨਹੀਂ ਹੁਣੇ ਫੇਰ ਚੰਗਿਆੜੀ ਲਾਉਂਦਾ ਆ ਉਹ ਜਿੱਦਣ ਉਹ ਮੱਚ ਗਈ ਉਹ ਫੇਰ ਰੁਕਣ ਵਾਲਾ ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ ਬਹਿ ਜਾ ਉਹ ਫੇਰ ਤੇ ਕੀ ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ ਤੂੰ ਆਹ ਕੰਮ ਨਾ ਕਰ ਜਿਵੇਂ ਰੌਕਟ ਲੈਂਚਰ ਥੋੜ ਕਰਾਈ ਇਹਨਾਂ ਨੇ ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰਗਾ ਕੀ ਕਰਨਗੇ ਲੋਕ ਉਹ ਕਾਹਤੋਂ ਕਰੀ ਜਾਂਦਾ ਨਾ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ ਉਹ ਵੀ ਕਿਤੇ ਇੱਥੇ ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ ਉਹ ਕੋ ਕਰਕੇ ਤਾਂ ਗਿਆ ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ ਠੀਕ ਆ ਮੈਂ ਉਹ ਕੰਮ ਨਹੀਂ ਚਾਹੁੰਦਾ ਉਹ ਕਿਸੇ ਤੇ ਵੀ ਚੱਲ ਸਕਦਾ ਹੀ ਮੈਂ ਉਹ ਜਦੋਂ ਫਿਰ ਮੇਰੀ ਗੱਲ ਸੁਣ ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ ਸਾਰਾ ਕੁਝ ਕਰਨਾ ਹੁੰਦਾ ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ ਤੂੰ ਨਜਾਇਜ਼ ਕੀਤੀ ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ ਉਹ ਤੂੰ ਮੈਨੂੰ ਦੱਸ ਮੈਨੂੰ ਦੱਸ ਪਹਿਲਾਂ ਦੂਜੇ ਕੌਣ ਛੇੜਦਾ ਛੇੜ ਤਾਂ ਇਹਨਾਂ ਨੇ ਛੇੜੀ ਆ ਹਾਂ ਤੁਸੀਂ ਫੜੋ ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊ ਅਸੀਂ ਤੁਹਾਡੇ ਘਰਾਂ 'ਚ ਹੀ ਜਾਣਾ ਜੇ ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ ਤੂੰ ਤਰਨਤਾਰਨ ਛੱਡ ਦੇ ਬਾਕੀ ਜਿੱਥੇ ਮਰਜ਼ੀ ਕਰੀ ਜਾ ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਨੇ ਛੱਡ ਦਾਂਗੇ ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ ਪੁਲਿਸ ਕਰੇ ਨਜਾਇਜ਼ ਨਾ ਕਰੇ ਫਿਰ ਨਜਾਇਜ਼ ਮੈਂ ਕਰੂੰਗਾ ਮੈਂ ਉਹ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ ਨਜਾਇਜ਼ ਕਿਹੜਾ ਫੜਿਆ ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨਹੀਂਗਾ ਮੁੰਡਾ ਨਾਲ ਹੀ ਉਹਦਾ ਤਾਂ ਲਿਆਂਦੀ ਆ ਮੁੰਡਾ ਪੇਸ਼ ਕਰਾ ਦੇ ਮਾਂ ਛੱਡ ਦਿੰਦੇ ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ ਮਾਂ ਦਾ ਪੋਤਾ ਬੰਦੇ ਦੀ ਗੱਲ ਕਰੇ ਮਰ ਜਾਣਗੇ ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿ ਇਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਆ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆ ਰਾਣੇ ਐ ਕਰਦਾ ਜੋ ਕਰਦਾ ਪੀਟ ਆਊਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਡਿਊਟੀ ਚੋਰ ਦਾ ਕੰਮ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਜਦੋਂ ਕਰ ਆਪਾਂ ਤਨਖਾਹ ਲੈਂਦੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ ਕੋਈ ਗੱਲ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਘਰ ਦੀ ਬੱਤਬੱਦੀ ਬਣਾਉਂਦਾ ਤੈਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ ਮੇਰੀ ਗੱਲ ਸੁਣੋ ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਸੀਗੇ ਨੇ ਜੈਸਲ ਤੋਂ ਮੇਰੇ ਕੋਲ ਫੋਟੋਆਂ ਹੈਗੀਆਂ
ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਮੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ, ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਉਹ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ ਹੀ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਉਹਦੇ ਨਾਲ। ਮੁੰਡਾ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ, ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ, ਉਹਦਾ ਕੋਈ ਨਹੀਂ। ਠੀਕ ਆ, ਕੋਈ ਗੱਲ ਨਹੀਂ। ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ, ਕੋਈ ਗੱਲ ਨਹੀਂ। ਕਰ ਲੈਣੇ ਰਿਕੁਐਸਟ, ਮੈਂ ਕਰਦਾ, ਕੋਈ ਗੱਲ ਨਹੀਂ। ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ। ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ। ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ। ਮੰਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ, ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਇਆ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ? ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ। ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ। ਤੇ 12 ਨੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੁਣ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਧੜ ਤੋਂ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਤੇ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ। ਮੈਂ ਤੁਹਾਨੂੰ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੁੱਲੇ ਨਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ। ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ? ਇਹਦੇ ਨਾਲ ਮਾੜਾ ਕੀਤਾ ਕੁਝ। ਹੁਣ ਵੀ ਕੱਟੋ ਨਹੀਂ ਦੇ ਰਹੇ ਤੁਸੀਂ। ਮੈਂ ਤਾਂ ਭਾਵੇਂ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ ਕੋਈ ਗੱਲ ਨਹੀਂ। ਮੈਂ ਕਰਦਾ ਮੈਂ ਕਲੀਅਰ ਕਰ ਲੈਂਦਾ। ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਇਹ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਾਂ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ। ਬਸ ਠੀਕ ਆ ਲੰਡੇ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ। ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਜਿਹੜੇ ਬੰਬ ਸੁੱਟਣ ਠਾਣਿਆਂ ਤੇ ਜਾਇਜ਼ ਆ ਕਿਹੜੇ? ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ। ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ।
ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨੇ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ-ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨੇ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ? ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ? ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਹੈ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ, ਕਿਸੇ ਤੇ ਤੁਸੀਂ ਪਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ, ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ। ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਹੈ? ਉਹ ਮੁੰਡਾ ਜਿਹਦਾ ਪਤਾ ਨਹੀਂ ਕਿਹਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਇਹਨਾਂ ਨੂੰ ਪਤਾ ਹੀ ਆ, ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼? ਆ ਜਿਹੜੇ 35 40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35 40 ਪਹਿਲਾਂ। ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ, ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕੱਟਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਇਹਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ, ਜੋ ਅਗਲੇ ਨੇ ਤਾਂ ਮੰਨਣਾ ਹੀ, ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਸੀਂ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਦੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ DSP ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ SSP ਨਾਲ ਜਾਂ ਨੰਬਰ
ਕਰਾ ਦੇਣਾ ਟੈਨਸ਼ਨ ਲੈ ਕਰਾ ਦੇਣਾ ਕੀ ਗੱਲ ਕਰਨੀ ਆ ਥੋੜਾ ਗੱਲ ਕਰਨਗੇ ਹੈ ਕੀ ਗੱਲ ਕਰਨੀ ਹੋ ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਤੋਂ ਚੁੱਕ ਕੇ ਲਿਆਏ ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ ਉਹਦਾ ਕੰਮ ਤੇਰਾ ਚੱਲੀ ਜਾਂਦਾ ਚਲਾਈ ਜਾ ਜੋ ਮਰਜ਼ੀ ਕਰੀ ਜਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ ਪੁਲਿਸ ਨਾਲ ਪੰਗੇ ਪੁਲਿਸ ਮੈਂ ਜਾਣ ਕੇ ਪੰਗੇ ਲੈਣੀ ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ ਕਦੀ ਕਹਿਣ ਦੀ ਕੋਸ਼ ਆ ਕਦੀ ਕੋਸ਼ ਆ ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ ਤੂੰ ਇਹਨੂੰ ਮੁਖਬਰ ਕਹਿੰਦੇ ਆ ਮੁਖਬਰ ਕਹਿੰਦੇ ਛੋਟੇ ਨਹੀਂ ਜਾਇਜ਼ ਬਾਤ ਹੈ ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ ਤੁਸੀਂ ਕਿਉਂ ਗੱਲ ਕਰਦੇ ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਦਾ ਮੈਂ ਉਹ ਪੁੱਛਣਾ ਇਹਨੂੰ ਨਹੀਂ ਕਿ ਕਿੱਦਾਂ ਕਰਨੀ ਆ ਬਾਅਦ ਚੋਂ ਫਿਰ ਅਸੀਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ 14 ਮੈਂ ਵੀ ਨਹੀਂ ਆ ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰ ਉਠਾਇਆ ਨਾ ਉਦਣ ਬਹਿਣ ਵਾਲਾ ਕੰਮ ਨਹੀਂ ਹੁਣੇ ਫੇਰ ਚੰਗਿਆੜੀ ਲਾਉਂਦਾ ਆ ਉਹ ਜਿੱਦਣ ਉਹ ਮੱਚ ਗਈ ਉਹ ਫੇਰ ਰੁਕਣ ਵਾਲਾ ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ ਬਹਿ ਜਾ ਉਹ ਫੇਰ ਤੇ ਕੀ ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ ਤੂੰ ਆਹ ਕੰਮ ਨਾ ਕਰ ਜਿਵੇਂ ਰੌਕਟ ਲੈਂਚਰ ਥੋੜ ਕਰਾਈ ਇਹਨਾਂ ਨੇ ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰਗਾ ਕੀ ਕਰਨਗੇ ਲੋਕ ਉਹ ਕਾਹਤੋਂ ਕਰੀ ਜਾਂਦਾ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ ਉਹ ਵੀ ਕਿਤੇ ਇੱਥੇ ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ ਉਹ ਕੋ ਕਰਕੇ ਤਾਂ ਗਿਆ ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ ਠੀਕ ਆ ਮੈਂ ਉਹ ਕੰਮ ਨਹੀਂ ਚਾਹੁੰਦਾ ਉਹ ਕਿਸੇ ਤੇ ਵੀ ਚੱਲ ਸਕਦਾ ਸੀ ਮੈਂ ਉਹ ਪੁੱਛਦਾ ਜਦੋਂ ਫਿਰ ਮੇਰੀ ਗੱਲ ਸੁਣ ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ ਸਾਰਾ ਕੁਝ ਕਰਨਾ ਹੁੰਦਾ ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲੈ ਤੂੰ ਨਜਾਇਜ਼ ਕੀਤੀ ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ ਉਹ ਤੂੰ ਮੈਨੂੰ ਦੱਸ ਮੈਨੂੰ ਦੱਸ ਪਹਿਲਾਂ ਦੂਜੇ ਕੌਣ ਛੇੜਦਾ ਛੇੜ ਤਾਂ ਇਹਨਾਂ ਨੇ ਛੇੜੀ ਆ ਹਾਂ ਤੁਸੀਂ ਫੜੋ ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊ ਅਸੀਂ ਤੁਹਾਡੇ ਘਰਾਂ 'ਚ ਜਾਣਾ ਜੇ ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ ਤੂੰ ਤਰਨਤਾਰਨ ਛੱਡ ਦੇ ਬਾਕੀ ਜਿੱਥੇ ਮਰਜ਼ੀ ਕਰੀ ਜਾ ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਨੇ ਛੱਡ ਦਾਂਗੇ ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ ਪੁਲਿਸ ਕਰੇ ਨਜਾਇਜ਼ ਨਾ ਕਰੇ ਫਿਰ ਨਜਾਇਜ਼ ਮੈਂ ਕਰੂੰਗਾ ਮੈਂ ਉਹ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਕਿਹੜਾ ਫੜਿਆ ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨਹੀਂਗਾ ਮੁੰਡਾ ਨਾਲ ਹੀ ਉਹਦਾ ਤਾਂ ਲਿਆਂਦੀ ਆ ਮੁੰਡਾ ਪੇਸ਼ ਕਰਾ ਦੇ ਮਾਂ ਛੱਡ ਦਿੰਦੇ ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ ਮਾਂ ਦਾ ਪੁੱਤ ਬੰਦੇ ਦੀ ਗੱਲ ਕਰੇ ਮਰ ਜਾਣਗੇ ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿ ਇਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਆ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆ ਰਾਣੇ ਐ ਕਰਦਾ ਜੋ ਕਰਦਾ ਹੈਪੀ ਟੌਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਡਿਊਟੀ ਚੋਰ ਦਾ ਕੰਮ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਚਲ ਕਰ ਆਪਾਂ ਤਨਖਾਹ ਲੈਣੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ ਕੋਈ ਗੱਲ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਘਰ ਚ ਵੱਤਬੱਦੀ ਬਣਾਉਂਦਾ ਤੈਨੂੰ ਜੈਸਲ ਨੂੰ ਹਾਂ
ਤੇ ਜੈਸਾ ਦਾ ਪਿਸਤੌਲ ਤੋਂ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰ ਗਈ ਹੈਗਾ ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਤੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਮੰਮੇ ਵੀਰ ਮੇਰੀ ਗੱਲ ਸੁਣ, ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ, ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਉਹ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ ਹੀ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਉਹਦੇ ਨਾਲ। ਮੁੰਡਾ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ, ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ, ਉਹਦਾ ਕੋਈ ਨਹੀਂ। ਠੀਕ ਆ, ਕੋਈ ਗੱਲ ਨਹੀਂ। ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ, ਕੋਈ ਗੱਲ ਨਹੀਂ। ਕਰ ਲੈਣੇ ਰਿਕੁਐਸਟ, ਮੈਂ ਕਰਦਾ, ਕੋਈ ਗੱਲ ਨਹੀਂ। ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ। ਮੈਂ ਤਾਂ ਹੀ ਕਰੀ, ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ, ਨਜਾਇਜ਼ ਕਰਨੀ। ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਗਏ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮੰਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ, ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ? ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵਾਧੋ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ। ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ। ਤੇ 12 ਨੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ, ਕਿੰਨੇ ਮੁੰਡੇ ਚੁੱਕ ਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤੇ ਕੋਈ ਗੱਲ ਨਹੀਂ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਧੜ ਤੋਂ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ। ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ। ਮੈਂ ਤੁਹਾਨੂੰ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੁੱਲੇ ਨਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ। ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ? ਇਹਦੇ ਨਾਲ ਮਾੜਾ ਕੀਤਾ ਕੁਝ। ਹੁਣ ਵੀ ਕੱਟੋ ਨਹੀਂ ਦੇ ਰਹੇ ਤੁਸੀਂ। ਮੈਂ ਤਾਂ ਪੰਮਿਆ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ ਕੋਈ ਗੱਲ ਨਹੀਂ। ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ। ਮੈਂ ਤੁਹਾਨੂੰ ਕਰਦਾ, ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਇਹ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਾਂ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ। ਬਸ ਠੀਕ ਆ ਲੰਡੇ, ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ। ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਜਿਹੜੇ ਬੰਬ ਸੁੱਟਣ ਠਾਣਿਆਂ ਤੇ ਜਾਇਜ਼ ਆ। ਕਿਹੜੇ ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ।
ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਨਜਾਇਜ਼ ਥਾਣੇ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰਾਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨੇ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ-ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨੇ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ? ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੋਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ? ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਅੱਛਾ ਇਦਾਂ ਹੀ ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ, ਕਿਸੇ ਤੇ ਤੁਸੀਂ ਪਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ? ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ, ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੇ, ਇਹਨਾਂ ਨੂੰ ਪਤਾ ਹੀ ਆ। ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ? ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼? ਆ ਜਿਹੜੇ 35 40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35 40 ਪਹਿਲਾਂ। ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕੱਟਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ? ਕਸਾਈਆਂ ਕੁੱਟਣ ਦਾ ਜੋ ਅਗਲੇ ਨੇ ਤਾਂ ਮੰਨਣਾ ਹੀ, ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਸੀਂ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਦੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ? ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ DSP ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ ਹੁਣ, ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ।
ਬਾਕੀ ਜੇ ਨਜਾਇਜ਼ ਕਰਨੀ ਆ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਇਹ ਨਹੀਂ ਦਿਮਾਗ 'ਚ ਪੈਂਦੀ ਹੁਣ ਤੂੰ ਤੁਰਿਆ ਫਿਰਦਾ ਹੈ ਉਹ ਤੁਰੇ ਫਿਰਦੇ ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ ਘਟ ਗਿਆ ਮੈਂ ਉਹਨੇ ਗੱਲ ਕਰਾਈ ਵੀਰ ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ ਕਰਾ ਦੇਣਾ ਕੀ ਗੱਲ ਕਰਨੀ ਆ ਥੋੜਾ ਗੱਲ ਕਰਨਗੇ ਹੈ ਕੀ ਗੱਲ ਕਰਨੀ ਹੋ ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਤੋਂ ਚੁੱਕ ਕੇ ਲਿਆਏ ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ ਉਹਦਾ ਕੰਮ ਤੇਰਾ ਚੱਲੀ ਜਾਂਦਾ ਚਲਾਈ ਜਾ ਜੋ ਮਰਜ਼ੀ ਕਰੀ ਜਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ ਪੁਲਿਸ ਨਾਲ ਪੰਗੇ ਪੁਲਿਸ ਮੈਂ ਜਾਣ ਕੇ ਪੰਗੇ ਲੈਣੀ ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ ਕਦੀ ਕਹਿਣ ਦੀ ਕੋਸ਼ ਆ ਕਦੀ ਕੋਸ਼ ਆ ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ ਤੂੰ ਇਹਨੂੰ ਮੁਖਬਰ ਕਹਿੰਦੇ ਆ ਮੁਖਬਰ ਕਹਿੰਦੇ ਛੋਟੇ ਨਹੀਂ ਜਾਇਜ਼ ਬਾਤ ਹੈ ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ ਤੁਸੀਂ ਕਿਉਂ ਗੱਲ ਕਰਦੇ ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ ਮੈਂ ਉਹ ਪੁੱਛਣਾ ਇਹਨੂੰ ਨਹੀਂ ਕਿ ਕਿੱਦਾਂ ਕਰਨੀ ਆ ਬਾਅਦ ਚੋਂ ਫਿਰ ਅਸੀਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ 14 ਮੈਂ ਵੀ ਨਹੀਂ ਆ ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰ ਉਠਾਇਆ ਨਾ ਉਦਣ ਬਹਿਣ ਵਾਲਾ ਕੰਮ ਨਹੀਂ ਹੁਣੇ ਫੇਰ ਚੰਗਿਆੜੀ ਲਾਉਂਦਾ ਆ ਜੋ ਜਿੱਦਣ ਉਹ ਮੱਚ ਗਈ ਉਹ ਫੇਰ ਰੁਕਣ ਵਾਲਾ ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ ਬਹਿ ਜਾ ਉਹ ਫੇਰ ਤੇ ਕੀ ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ ਤੂੰ ਆਹ ਕੰਮ ਨਾ ਕਰ ਜਿਵੇਂ ਰੌਕਟ ਲੈਂਚਰ ਥੋੜ ਕਰਾਈ ਇਹਨਾਂ ਨੇ ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ ਉਹ ਕਾਹਤੋਂ ਕਰੀ ਜਾਂਦੇ ਨਾ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ ਉਹ ਵੀ ਕਿਤੇ ਇੱਥੇ ਤੇ ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ ਉਹ ਕੋ ਕਰਕੇ ਤਾਂ ਗਿਆ ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ ਠੀਕ ਆ ਮੈਂ ਉਹ ਕੰਮ ਨਹੀਂ ਚਾਹੁੰਦਾ ਉਹ ਕਿਸੇ ਤੇ ਵੀ ਚੱਲ ਸਕਦਾ ਹੈ ਮੈਂ ਉਹ ਪੁੱਛਦਾ ਜਦੋਂ ਫਿਰ ਮੇਰੀ ਗੱਲ ਸੁਣ ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ ਸਾਰਾ ਕੁਝ ਕਰਨਾ ਹੁੰਦਾ ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲੈ ਤੂੰ ਨਜਾਇਜ਼ ਕੀਤੀ ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ ਉਹ ਤੂੰ ਮੈਨੂੰ ਦੱਸ ਮੈਨੂੰ ਦੱਸ ਪਹਿਲਾਂ ਦੂਜੇ ਕੌਣ ਛੇੜਦਾ ਛੇੜ ਤਾਂ ਇਹਨਾਂ ਨੇ ਛੇੜੀ ਆ ਹਾਂ ਤੁਸੀਂ ਫੜੋ ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊਗਾ ਜੀ ਤੁਹਾਡੇ ਘਰਾਂ 'ਚ ਜਾਣਾ ਜੇ ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ ਤੂੰ ਤਰਨਤਾਰਨ ਛੱਡ ਦੇ ਬਾਕੀ ਜਿੱਥੇ ਮਰਜ਼ੀ ਕਰੀ ਜਾ ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਨੇ ਛੱਡ ਦਾਂਗੇ ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ ਪੁਲਿਸ ਕਰੇ ਨਜਾਇਜ਼ ਨਾ ਕਰੇ ਫਿਰ ਨਜਾਇਜ਼ ਮੈਂ ਕਰੂੰਗਾ ਮੈਂ ਉਹ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਕਿਹੜਾ ਫੜਿਆ ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨਹੀਂਗਾ ਮੁੰਡਾ ਨਾਲ ਹੀ ਉਹਦਾ ਤਾਂ ਲਿਆਂਦੀ ਆ ਮੁੰਡਾ ਪੇਸ਼ ਕਰਾ ਦੇ ਮਾਂ ਛੱਡ ਦਿੰਦੇ ਮਾਂ ਦਾ ਜਨਾਨੀ ਮਾਂ ਦਾ ਕਸੂਰ ਇਹ ਮਾਂ ਦਾ ਪੁੱਤ ਬੰਦੇ ਦੀ ਗੱਲ ਕਰੇ ਮਰ ਜਾਣਗੇ ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਆ ਨਾ ਵੀ ਉਹਦਾ ਮੁੰਡਾ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿ ਇਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਆ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਟੌਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਡਿਊਟੀ ਚੋਰ ਦਾ ਕੰਮ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਚਲ ਕਰ ਆਪਾਂ ਤਨਖਾਹ ਲੈਣੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ
ਉਹ ਮੁੰਡਾ ਕੋਈ ਨਹੀਂ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ ਕੋਈ ਗੱਲ ਨਹੀਂ। ਸੱਤਿਆ ਤੂੰ ਬਣਾ ਗਏ ਇਹਨੂੰ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਜੋ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਖਾਰ ਦੀ ਬੱਤਬਤੀ ਬਣਾਉਂਦਾ ਕਿਹਨੂੰ ਜੈਸਲ ਨੂੰ? ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਹੀਗਾ ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਤੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਮੰਮੇ ਵੀਰ ਮੇਰੀ ਗੱਲ ਸੁਣ, ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਉਹ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ ਹੀ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰਾ ਦੇ ਉਹਦੇ ਨਾਲ। ਮੁੰਡਾ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ। ਮੁੰਡਾ ਮੈਂ ਲੈਣਾ, ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਵੀ। ਠੀਕ ਆ ਕੋਈ ਗੱਲ ਨਹੀਂ। ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ। ਕੋਈ ਗੱਲ ਨਹੀਂ ਕਰ ਲੈਂਦੇ ਰਿਕੁਐਸਟ, ਮੈਂ ਕਰਦਾ ਕੋਈ ਗੱਲ ਨਹੀਂ। ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ। ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ। ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ। ਮਾਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ ਬਾਹਰ ਕਿੰਨੇ ਆ। ਮੈਂ ਗੱਲਾਂ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵਾਧੋ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ। ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੁਛ ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖਦੇ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ ਕਰਦੇ ਨੇ ਹੱਲ, ਉਹ ਕਰਦੇ ਨੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਧੜ ਤੋਂ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਕਰ ਲੈਂਦੇ ਡਿੱਗਣਾ ਹੁੰਦਾ। ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੁੱਲੇ ਨਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ। ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਟੋ ਨਹੀਂ ਦੇ ਰਹੇ ਤੁਸੀਂ। ਮੈਂ ਤਾਂ ਭਾਵੇਂ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ ਕੋਈ ਗੱਲ ਨਹੀਂ। ਮੈਂ ਕਰਦਾ ਮੈਂ ਕਲੀਅਰ ਕਰ ਲੈਂਦਾ। ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਇਹ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਾਂ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੰਡੇ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ।
ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ, ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਤੋਂ ਫਾਇਦਾ ਕੋਈ ਨਹੀਂ, ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਗੱਲ ਸੁਣ ਮੇਰੀ ਗੱਲ ਸੁਣ। ਹਾਂ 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 ਆਹ ਜਿਹੜੇ ਬੰਬ ਸੁੱਟਣੇ ਥਾਣਿਆਂ ਤੇ ਜਾਇਜ਼ ਆ? ਕਿਹੜੇ? ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ, ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਨਜਾਇਜ਼ ਥਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ, ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰਾਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨੇ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ-ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲ। ਹਾਂ ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹੈਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨੇ ਐਸਐਸਪੀ ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ, ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ? ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੋਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ, ਉਹ ਡੀਜੀਪੀ ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ, ਤੇ ਉਹ 60 ਬੰਬ ਹੀ ਸੁੱਟਣ ਦੇ। ਅੱਛਾ ਇਦਾਂ ਹੀ ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਹੈ। ਹੈਲੋ ਹਾਂ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ, ਕਿਸੇ ਤੇ ਤੁਸੀਂ ਪਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ, ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ ਐਸਐਸਪੀ ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ, ਮੇਰਾ ਭਰਾ ਜ਼ਰੂਰੀ ਆ। ਹੈਲੋ ਹੈਲੋ ਹਾਂਜੀ ਹਾਂਜੀ ਵੀਰ, ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਹੈ? ਉਹ ਮੁੰਡਾ ਜਿਹਦਾ ਪਤਾ ਨਹੀਂ ਕਿਹਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੇ, ਇਹਨਾਂ ਨੂੰ ਪਤਾ ਹੀ ਆ। ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ, ਫਿਰ ਉਹ ਕਿਸੇ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ ਹੈ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼? ਆ ਜਿਹੜੇ 35 40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ, ਤੇ ਜਿਹੜੇ 35 40 ਪਹਿਲਾਂ ਜੈਸਲ ਹੀ, ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕੱਟਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ, ਜੋ ਅਗਲੇ ਨੇ ਤਾਂ ਮੰਨਣਾ ਹੀ ਹੈ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਆ ਵੀ ਚੁੱਕ ਕੇ ਰੱਖਿਆ। ਉਹ ਅਗਲੇ ਜਦੋਂ ਤੁਸੀਂ ਕਹੀ
ਜਦੋਂ ਯਾਰ ਥਾਣੇ 'ਚ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ ਤਾਂ। ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਘਟ ਗਿਆ। ਮੈਂ ਉਹਨਾਂ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਨੀ। ਇਹ ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਯਾਰ ਪੁਲਿਸ ਨਾਲ ਪੰਗੇ, ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ। ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਸਾਰੇ ਪਾਸਿਓਂ। ਤੂੰ ਇਹਨੂੰ ਮੁਖਬਰ ਕਹਿੰਦੇ ਆ, ਨਜਾਇਜ਼ ਬਾਤ ਦੇ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ। ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ, ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ। ਬਾਅਦ ਚੋਂ ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਤੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣ ਇਹ ਫੇਰ ਚੰਗਿਆੜੀ ਲਾਉਂਦਾ ਆ। ਤੇ ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲਾਂਚਰ ਥੋੜ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਗਈ ਇਹਨਾਂ ਨੇ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ। ਤੂੰ ਵੇ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ। ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ। ਨਜਾਇਜ਼ ਤਾਂ ਨਹੀਂ ਨਾ ਬੈਠੇ, ਸਾਨੂੰ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਣਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਕੇ ਚਿੱਤ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਤਜਰਬੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊ। ਅਸੀਂ ਤੁਹਾਡੇ ਘਰਾਂ 'ਚ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ। ਤਰਨਤਾਰਨ ਛੱਡ ਦੇ ਯਾਰ, ਤਰਨਤਾਰਨ ਨੇ ਛੱਡ ਦਾਂਗੇ। ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ। ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਡਾ। ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ। ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ। ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਉਹ ਨਜਾਇਜ਼ ਦੱਸ ਨਾ, ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀ ਗਾ। ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਕਸੂਰ ਆ, ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ। ਬੰਦੇ ਵਾਲੀ ਗੱਲ ਕਿਹੜਾ ਮਰਦਾ ਨਹੀਂ। ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਆ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿ ਇਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਐ ਆ ਜੋ ਆਣੇ ਐ ਕਰਦਾ ਜੋ ਕਰਦਾ ਪੀਟਾਉਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ।
ਫਿਰ ਫੜੋ ਨਾ ਤੁਸੀਂ ਤੁਹਾਡੀ ਉਹਨੇ ਤਾਂ ਡਿਊਟੀ ਤੇਰਾ ਚੋਰ ਦਾ ਸਵਾਲ ਕੰਮ ਲਗਾਇਆ, ਤਾਂ ਮਾਰਿਆ ਤੂੰ ਉਹਨੂੰ। ਤੁਹਾਡਾ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਨਹੀਂ, ਨਹੀਂ। ਡਿਊਟੀ ਬੰਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ, ਡਿਊਟੀ ਤੇ ਚਲ ਕਰ, ਆਪਾਂ ਤਨਖਾਹ ਲੈਣੇ 70 ਰੁਪਏ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਨਹੀਂ ਫੜ ਲੈਣਾ, ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ ਕੋਈ ਗੱਲ ਨਹੀਂ। ਸੱਤਿਆ ਤੂੰ ਬਣਾ ਗਏ ਇਹਨੂੰ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਜੋ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ, ਠੀਕ ਆ? ਉਸੇ ਖਾਰ ਕੀ ਵੱਤਵਤੀ ਬਣਾਉਂਦਾ ਤੈਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਹੀਗਾ। ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਪੰਮੇ ਵੀਰ ਮੇਰੀ ਗੱਲ ਸੁਣ, ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ, ਮੈਂ ਕੋਈ ਕਹਿ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਕੀਤਾ ਉਹ ਕੀਤੀ ਲਿੰਕ ਵਾਲਾ, ਮੈਂ ਕਿ ਮੇਰਾ ਕਿੱਥੇ ਲਿੰਕ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਉਹਦੇ ਨਾਲ। ਮੁੰਡਾ ਪਾਸੇ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ, ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਨਾਂ ਨਹੀਂ ਉਹਦਾ ਕੋਈ ਵੀ। ਠੀਕ ਆ ਕੋਈ ਗੱਲ ਨਹੀਂ, ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ। ਕੋਈ ਗੱਲ ਨਹੀਂ, ਕਰ ਲੈਣੇ ਰਿਕੁਐਸਟ, ਮੈਂ ਕਰਦਾ, ਕੋਈ ਗੱਲ ਨਹੀਂ, ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ। ਮੈਂ ਤਾਂ ਹੀ ਕਰੀ, ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ? ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ, ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮੰਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ, ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ? ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ, ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਇਤਰਾਜ਼ ਨਹੀਂ। ਕਰੋ ਮੁੰਡਿਆਂ ਨਾਲ, ਕਿੰਨੇ ਮੁੰਡੇ ਚੁੱਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰਦੇ ਨੇ ਹੱਲ, ਤਾਂ ਉਹ ਕਰਦੇ ਨੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆਜੋ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਓ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ, ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ। ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ, ਚੁੱਕ ਲਓ। ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ, ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ, ਮੈਂ ਕਰ ਲੈਂਦੇ ਮੈਂ ਡਿੱਗਣਾ ਹੁੰਦਾ। ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ, ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗਿਆ ਹੀ ਕਰਨਾ ਕੀ ਆ ਫਿਰ ਤਾਂ। ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ, ਸਾਡੀ ਕਾਹਦੀ ਦੁਸ਼ਮਣੀ ਕਰਨਾ? ਇਹਦੇ ਨਾਲ ਮਾੜਾ ਕੀਤਾ ਕੁਝ? ਹੁਣ ਵੀ ਕੱਟੋ ਨਹੀਂ ਦੇ ਜੇ ਤੁਸੀਂ। ਮੈਂ ਤਾਂ ਪੰਮਿਆ ਤੇਰੇ ਨਾਲ ਉਦੋਂ ਵੀ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ? ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦਾ, ਮੈਂ ਤੁਹਾਨੂੰ ਕਰਦਾ, ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਨਕੇ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ
ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ। ਬਸ ਠੀਕ ਆ ਲੰਡੇ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ, ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ, ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਤੋਂ ਫਾਇਦਾ ਕੋਈ ਨਹੀਂ, ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਗੱਲ ਸੁਣ ਮੇਰੀ ਗੱਲ ਸੁਣ। ਹਾਂ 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 ਆ ਜਿਹੜੇ ਬੰਬ ਸੁੱਟਣ ਠਾਣਿਆਂ ਤੇ ਜਾਇਜ਼ ਆ? ਕਿਹੜੇ ਤੇ ਤੁਸੀਂ ਚੁੱਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ, ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰਾਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨਹੀਂ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲੋ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ ਐਸਐਸਪੀ ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ, ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਕਿੰਨੇ ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਪਹਿਲਾਂ? ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਟਾਈਮ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ, ਉਹ ਡੀਜੀਪੀ ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਅੱਛਾ ਇੱਕ ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਹੱਥੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ? ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ ਐਸਐਸਪੀ ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ, ਮੇਰਾ ਭਰਾ ਜ਼ਰੂਰੀ ਆ। ਹੈਲੋ ਹਾਂਜੀ ਵੀਰ, ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕਿਹਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਲਿਆ, ਧੁੰਨਾ ਦਾ ਮੁੰਡਾ, ਇਹਨਾਂ ਨੂੰ ਪਤਾ ਹੀ ਆ, ਮੋਟਰ ਵਾਲਾ ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਿੰਨਾ ਨਜਾਇਜ਼? ਆ ਜਿਹੜੇ 35 40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35 40 ਪਹਿਲਾਂ। ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾ ਮਾਰਿਆ ਜੋ ਕਬੱਡੀ ਖੇਡਦਾ, ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਵੀ ਪਰਚਾ ਕਰਦਾ ਜੋ। ਹੈਲੋ
ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਖੜੇ, ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ। ਕਿਹੜੇ ਪਿਸਤੌਲ ਚੁੱਕੇ ਖੜੇ ਜਿਹੜੇ? ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਨੂੰ ਕੁੱਟਣ ਦਾ, ਜੇ ਅਗਲੇ ਨੇ ਤਾਂ ਮੰਨਣਾ ਹੀ ਉਹਨੂੰ। ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਇਹ ਵੀ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਦੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ। ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਨੀ। ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਯਾਰ ਪੁਲਿਸ ਨਾਲ ਪੰਗੇ, ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਸਾਰੇ ਪਾਸਿਓਂ। ਤੂੰ ਇਹਨੂੰ ਮੁਖਬਰ ਕਹਿੰਦੇ ਆ। ਛੋਟੇ ਨਜਾਇਜ਼ ਬਾਤ ਏ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ, ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ। ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਤੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣ ਇਹ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲਾਂਚਰ ਥੋੜ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਕਹੀ ਜਾਂਦਾ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਏ ਆ 60 ਜਾਣੇ। ਤੂੰ ਵੇ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ। ਉਹ ਕੋ ਕਰਕੇ ਤਾਂ ਗਿਆ ਨਜਾਇਜ਼ ਤਾਂ ਨਹੀਂ ਨਾ ਬੈਠੇ ਆਨੂੰ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਣਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਕੇ ਚਿੱਤ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਤਜਰਬੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊ। ਤੁਹਾਡੇ ਘਰਾਂ 'ਚ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ। ਤਰਨਤਾਰਨ ਛੱਡ ਦੇ ਯਾਰ, ਤਰਨਤਾਰਨ ਨੇ ਛੱਡ ਦਾਂਗੇ। ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ। ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਡਾ। ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ। ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ। ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਉਹ ਨਜਾਇਜ਼ ਦੱਸ ਨਾ, ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀ ਗਾ। ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਫਿਨਿਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਕਸੂਰ ਆ, ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ। ਬੰਦੇ ਨੂੰ ਦੀ ਗੱਲ ਕਰੇ, ਮਰ ਜਾਊਂਗੀ। ਚੱਲੋ ਫਿਰ। ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਹੈ ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ? ਫਿਰ
ਹਾਂ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਹੈ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਟੌਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਡਿਊਟੀ ਆ ਚੋਰ ਦਾ ਕੰਮ ਮਾਰਿਆ ਕੰਮ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਤੇ ਕਰ ਆਪਾਂ ਕੱਟ ਖਾ ਲੈਨੇ 70 ਰੁਪਏ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਨਹੀਂ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ ਕੋਈ ਗੱਲ ਨਹੀਂ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਖਾਰ ਕੀ ਵੱਤਵਤੀ ਬਣਾਉਂਦਾ ਤੈਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਹੀਗਾ ਨਹੀਂ ਮੇਰੀ ਗੱਲ ਸੁਣੋ ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ ਮੇਰੇ ਕੋਲ ਫੋਟੋਆਂ ਹੈਗੀਆਂ ਕਿਹੜੀਆਂ ਫੋਟੋਆਂ ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ ਉਹ ਤੋਂ ਤੇ ਵਿਚਾਰੇ ਤੋਂ ਆਏ ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ ਤੁਹਾਨੂੰ ਪਤਾ ਇਹ ਗੱਲ ਦਾ ਡੰਡ ਲਾ ਕੇ ਸੁੱਟਦੀ ਮੁੰਡੇ ਦੀ ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰ ਉਹ ਯਾਰ ਮੁੰਡਾ ਟੱਚ ਹੁੰਦਾ ਮੇਰੀ ਗੱਲ ਸੁਣ ਮੇਰੀ ਪੰਮੇ ਵੀਰ ਮੇਰੀ ਗੱਲ ਸੁਣ ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ ਸਹੀ ਆ ਮੈਂ ਫੁੱਲ ਟੌਪ ਦੀ ਕਬੱਡੀ ਖੇਡਦਾ ਸਹੀ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ ਆ ਪ੍ਰਭਜੀਤ ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ ਮੈਂ ਕੋਈ ਕਹਿ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ ਜਿਹੜਾ ਬੰਦਾ ਲਿੰਕ ਵਾਲਾ ਆਹੋ ਕੀਤੀ ਲਿੰਕ ਵਾਲਾ ਮੈਂ ਕਿ ਮੇਰਾ ਕਿੱਥੇ ਲਿੰਕ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ ਮੇਰਾ ਕਿੱਥੇ ਲਿੰਕ ਹੀ ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰਾ ਦੇ ਨਾ ਮੁੰਡਾ ਮੈਨੂੰ ਲੈਣਾ ਮੁੰਡਾ ਮਾਂ ਛੱਡ ਦੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਨਾਂ ਨਹੀਂਗਾ ਉਹਦਾ ਕੋਈ ਵੀ ਠੀਕ ਆ ਕੋਈ ਗੱਲ ਨਹੀਂ ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ ਅਫਸਰਾਂ ਨਾਲ ਕਰਦੇ ਗੱਲ ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਆਣਾ ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ ਤੁਹਾਡਾ ਕੰਮ ਡਿਊਟੀ ਕਰਨਾ ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ ਤੂੰ ਸਰਦਾਰੀ ਕਰਨ ਡਿਆ ਨਜ਼ਾਰੇ ਲੈਣ ਡਿਆ ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ ਤੂੰ ਦਿਹਾੜੀਆਂ ਕਰਨੀਆਂ ਮੰਮਾ ਨਜ਼ਾਰੇ ਲੈਣ ਡਿਆ ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ ਹੁਣ ਥੋੜਾ ਕਰਦਾ ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ ਬਾਹਰ ਕਿੰਨੇ ਆ ਮੈਂ ਕੱਲਾ ਤਾਂ ਨਹੀਂ ਖਾਣ ਦਿਆ ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ ਕਰਦੇ ਵਾਦਾ ਨਹੀਂ ਕਰਦੇ ਤਰਨਤਾਰਨ ਛੱਡਦੇ ਤਰਨਤਾਰਨ ਨਾ ਕਰ ਕੋ ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ ਸਾਨੂੰ ਕੋਈ ਤਰਾਈ ਨਹੀਂ ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੋਕੇ ਰੱਖ ਤੂੰ ਮੈਨੂੰ ਦੱਸ ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ ਤਾਂ ਕੋਈ ਗੱਲ ਨਹੀਂ ਕਰਦੇ ਹੱਲ ਤਾਂ ਉਹ ਕਰ ਦਿੰਦੇ ਹੱਲ ਤੁਸੀਂ ਵੀ ਨਾ ਕਰੋ ਅਸੀਂ ਵੀ ਨਹੀਂ ਕਰਦੇ ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ ਮੇਰੀ ਗੱਲ ਸੁਣੋ ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ ਹੁਣ ਜੇ ਮੰਨ ਲਓ ਕਿ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ ਚੁੱਕ ਲਓ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਮੈਂ ਤੁਹਾਨੂੰ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਤੇ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ ਮੇਰਾ ਜ਼ਮੀਰ ਨਹੀਂ ਮੰਨਦਾ ਤੁਹਾਡੇ ਨਾਲ ਦੁਸ਼ਮਣੀ ਹੋਊਗੀ ਉਹਨਾਂ ਟੱਟੂ ਨਾ ਹੋਊ ਕੋਈ ਲੈਣਾ ਹੋਊ ਕਿਸੇ ਨਾਲ ਵੀ ਹੋਊ ਤੁਹਾਡੇ ਨਾਲ ਬਾਹਰ ਨਿਬੜ ਲੂੰਗਾ ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗਿਆ ਹੀ ਕਰਨਾ ਕੀ ਆ ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ ਇਹਦਾ ਮਾੜਾ ਕੀਤਾ ਕੁਝ ਹੁਣ ਵੀ ਕੱਟੋ ਨਹੀਂ ਦੇ ਜੇ ਤੁਸੀਂ ਮੈਂ ਤਾਂ ਪੰਮਿਆ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ ਠੀਕ ਆ ਪਰ ਹੁਣ ਫੇਰ ਨਜਾਇਜ਼ ਕਰਨ ਨੂੰ ਨਹੀਂ ਹਟਦੇ ਨਹੀਂ ਕੋਈ ਗੱਲ ਨਹੀਂ
ਮੈਂ ਕਲੀਅਰ ਕਰ ਲੈਂਦਾ, ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਆਓ ਦੀ ਮਾਤਾ ਉੱਤੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਨਕੇ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ। ਬਸ ਠੀਕ ਆ ਲੰਡੇ, ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ, ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ, ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਤੋਂ ਫਾਇਦਾ ਕੋਈ ਨਹੀਂ, ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਜੇ ਬੰਬ ਸੁੱਟਣ ਠਾਣਿਆਂ ਤੇ ਜਾਇਜ਼ ਆ? ਕਿਹੜੇ ਤੇ ਤੁਸੀਂ ਚੁੱਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ, ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰਾਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨਹੀਂ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ। ਹੈਲੋ ਹਾਂ ਬੋਲੋ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਕਿੰਨੇ ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਟਾਈਮ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਹੱਥੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ? ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਹੋ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ, ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ, ਮੇਰਾ ਭਰਾ ਜ਼ਰੂਰੀ ਆ। ਹੈਲੋ ਹਾਂਜੀ ਵੀਰ, ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਹੈ? ਉਹ ਮੁੰਡਾ ਜਿਹਦਾ ਪਤਾ ਨਹੀਂ ਕਿਹਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ? ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਿੰਨਾ ਨਜਾਇਜ਼? ਆ ਜਿਹੜੇ 35 40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ
ਕੀਤੀ ਦੱਸੋ। ਕਿਹਦੇ ਨਾਲ ਨਜਾਇਜ਼ ਨਹੀਂ, ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35 40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਵੀ ਪਰਚਾ ਕਰਦਾ ਜੋ। ਹੈਲੋ, ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ। ਉਹ ਕਿਹੜੇ ਪਿਸਤੌਲ ਚੁੱਕੇ ਖੜੇ ਜਿਹੜੇ? ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ ਜੋ ਅਗਲੇ ਨੇ ਤਾਂ ਮੰਨਣਾ ਹੀ ਹੈ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਇਹ ਵੀ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਦੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ ਤਾਂ। ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ। ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਨੀ। ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਸਾਰੇ ਪਾਸਿਓਂ। ਤੂੰ ਇਹਨੂੰ ਮੁਖਬਰ ਕਹਿੰਦੇ ਆ। ਛੋਟੇ ਨਜਾਇਜ਼ ਬਾਤ ਹੈ ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ, ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ। ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਤੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣ ਇਹ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲਾਂਚਰ ਥੋੜਾ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਕਹੀ ਜਾਂਦਾ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ। ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਹੀ। ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋਈ ਕਰਕੇ ਤਾਂ ਗਿਆ। ਨਜਾਇਜ਼ ਤਾਂ ਨਹੀਂ ਨਾ ਬੈਠੇ, ਸਾਨੂੰ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਣਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿੰਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਤਜਰਬੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊਗੀ ਤੁਹਾਡੇ ਘਰਾਂ 'ਚ ਜਾਣਾ ਜੇ। ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ। ਤਰਨਤਾਰਨ ਛੱਡ ਦੇ ਯਾਰ, ਤਰਨਤਾਰਨ ਨੇ ਛੱਡ ਦਾਂਗੇ। ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ, ਤੇ ਗੱਲਾਂ ਤਰਨਤਾਰਨ ਥੋੜਾ ਯਾਰ। ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ। ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ। ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਉਹ ਨਜਾਇਜ਼ ਦੱਸ ਨਾ, ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀ ਗਾ, ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਫਿਨਿਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਕੀ ਕਸੂਰ ਆ? ਜਨਾਨੀ
ਮਾਂ ਦਾ ਕਸੂਰ ਇਹ ਮਾਂ ਦਾ ਪੋਤਾ ਬੰਦੇ ਵਾਲੀ ਗੱਲ ਕਰੇ ਮਰ ਜਾਣਗੇ ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ ਹੋਰ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿ ਇਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸਣਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਹੈ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਹੈ ਆ ਜੋ ਆਣੇ ਹੈ ਕਰਦਾ ਜੋ ਕਰਦਾ ਹੈ ਪੀਟਾਉਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਡਿਊਟੀ ਆ ਚੋਰ ਦਾ ਕੰਮ ਮਾਰਿਆ ਤੂੰ ਉਹਨਾਂ ਨੂੰ ਕੰਮ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਤੇ ਕਰ ਆਪਾਂ ਤਨਖਾਹ ਲੈਣੇ 70 ਰੁਪਏ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਨਹੀਂ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ ਕੋਈ ਗੱਲ ਨਹੀਂ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ ਉਹ ਵੀ ਪੁਰਾਣੀ ਉਹਨੂੰ ਚੁੱਕਣ ਚੱਕਣ ਗਏ ਅੱਗੋਂ ਠੀਕ ਆ ਉਸੇ ਖਾਰ ਕੀ ਵੱਧ ਬਣਾਉਂਦਾ ਕਿਹਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਹੀਗਾ ਨਹੀਂ ਮੇਰੀ ਗੱਲ ਸੁਣੋ ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ ਮੇਰੇ ਕੋਲ ਫੋਟੋਆਂ ਹੈਗੀਆਂ ਕਿਹੜੀਆਂ ਫੋਟੋਆਂ ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ ਉਹ ਤੋਂ ਤੇ ਵਿਚਾਰੇ ਤੋਂ ਆਏ ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ ਤੁਹਾਨੂੰ ਪਤਾ ਇਹ ਗੱਲ ਦਾ ਡੰਡ ਲਾ ਕੇ ਸੁੱਟਦੀ ਮੁੰਡੇ ਦੀ ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰ ਉਹ ਯਾਰ ਮੁੰਡਾ ਟੱਚ ਹੁੰਦਾ ਮੇਰੀ ਗੱਲ ਸੁਣ ਮੇਰੀ ਪੰਮੇ ਵੀਰ ਮੇਰੀ ਗੱਲ ਸੁਣ ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ ਸਹੀ ਆ ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ ਸਹੀ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ ਆ ਪ੍ਰਭਜੀਤ ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ ਮੈਂ ਕੋਈ ਕਹਿ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ ਜਿਹੜਾ ਬੰਦਾ ਲਿੰਕ ਵਾਲਾ ਆਹੋ ਕੀਤੀ ਲਿੰਕ ਵਾਲਾ ਮੈਂ ਕਿ ਮੇਰਾ ਕਿੱਥੇ ਲਿੰਕ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ ਮੇਰਾ ਕਿੱਥੇ ਲਿੰਕ ਹੀ ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰ ਦੇਣਾ ਮੁੰਡਾ ਪਾਸੇ ਮੈਨੂੰ ਲੈਣਾ ਮੁੰਡਾ ਮਾਂ ਛੱਡ ਦੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਵੀ ਠੀਕ ਆ ਕੋਈ ਗੱਲ ਨਹੀਂ ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ ਅਫਸਰਾਂ ਨਾਲ ਕਰਦੇ ਗੱਲ ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਆਣਾ ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ ਤੁਹਾਡਾ ਕੰਮ ਡਿਊਟੀ ਕਰਨਾ ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ ਤੂੰ ਸਰਦਾਰੀ ਕਰਨ ਡਿਆ ਨਜ਼ਾਰੇ ਲੈਣ ਡਿਆ ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ ਤੂੰ ਦਿਹਾੜੀਆਂ ਕਰਨੀਆਂ ਮੰਮਾ ਨਜ਼ਾਰੇ ਲੈਣ ਡਿਆ ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ ਹੁਣ ਥੋੜਾ ਕਰਦਾ ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ ਬਾਹਰ ਕਿੰਨੇ ਆ ਮੈਂ ਕੱਲਾ ਤਾਂ ਨਹੀਂ ਖਾਣ ਦਿਆ ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨਾ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ ਕਰਦੇ ਵਾਦਾ ਨਹੀਂ ਕਰਦੇ ਤਰਨਤਾਰਨ ਛੱਡਦੇ ਤਰਨਤਾਰਨ ਨਾ ਕਰ ਕੋ ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ ਸਾਨੂੰ ਕੋਈ ਤਰਾਈ ਨਹੀਂ ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੋਕੇ ਰੱਖ ਤੂੰ ਮੈਨੂੰ ਦੱਸ ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ ਤਾਂ ਕੋਈ ਗੱਲ ਨਹੀਂ ਕਰਦੇ ਹੱਲ ਤਾਂ ਉਹ ਕਰ ਦਿੰਦੇ ਹੱਲ ਤੁਸੀਂ ਵੀ ਨਾ ਕਰੋ ਅਸੀਂ ਵੀ ਨਹੀਂ ਕਰਦੇ ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆਜੋ ਨਜਾਇਜ਼ ਨਹੀਂ ਕਰਦਾ ਕੋਈ ਮੇਰੀ ਗੱਲ ਸੁਣੋ ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ ਹੁਣ ਜੇ ਮੰਨ ਲਓ ਕਿ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ ਚੁੱਕ ਲਓ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਮੈਂ ਤੁਹਾਨੂੰ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਤੇ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ ਮੇਰਾ ਜ਼ਮੀਰ ਨਹੀਂ ਮੰਨਦਾ ਤੁਹਾਡੇ ਨਾਲ ਦੁਸ਼ਮਣੀ ਹੋਊਗੀ ਉਹਨਾਂ ਟੱਟੂ ਨਾ ਹੋਊ ਕੋਈ ਲੈਣਾ ਹੋਊ ਕਿਸੇ ਨਾਲ ਵੀ ਹੋਊ ਤੁਹਾਡੇ ਨਾਲ ਬਾਹਰ ਨਿਬੜ ਲੂੰਗਾ ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ ਫਿਰ ਤਾਂ
ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਟੇ ਨਹੀਂ ਦੇ ਜੇ ਤੁਸੀਂ ਮੈਂ ਤਾਂ ਪੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ ਠੀਕ ਆ ਪਰ ਹੁਣ ਫੇਰ ਨਜਾਇਜ਼ ਕਰਨ ਨੂੰ ਨਹੀਂ ਹਟਾਉਂਦੇ ਨਹੀਂ ਕੋਈ ਗੱਲ ਨਹੀਂ ਹਾਂ ਮੈਂ ਕਰਦਾ ਕਲੀਅਰ ਕਰ ਲੈਂਦੇ ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ ਕੋਈ ਗੱਲ ਨਹੀਂ ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ ਜੇ ਹੋਊਗੀ ਤੇ ਕਰਾ ਦੇਣਾ ਛਡਾ ਦੇਣਾ ਆਓ ਦੀ ਮਾਤਾ ਉੱਤੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਨਕੇ ਜੋ ਮਰਜ਼ੀ ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ ਹਾਂ ਉਹ ਡਿਊਟੀ ਆ ਤੁਸੀਂ ਆਪਦੀ ਕਰੋ ਅਸੀਂ ਆਪਦੀ ਕਰਾਂਗੇ ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੰਡੇ ਠੀਕ ਆ ਹਾਂਜੀ ਨਹੀਂ ਪਤਾ ਕੀ ਆ ਹਾਂਜੀ ਨਜਾਇਜ਼ ਹੀ ਕਰਨੀ ਨਾ ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ ਮੈਂ ਵੀਰ ਮੇਰੀ ਗੱਲ ਤੋਂ ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ ਹਾਂ ਬਾਜੇ ਬੰਬ ਸੁੱਟਣ ਠਾਣਿਆਂ ਤੇ ਜਾਇਜ਼ ਆ ਕਿਹੜੇ ਤੇ ਤੁਸੀਂ ਚੋਕੇ ਜੋ ਮਰਜ਼ੀ ਕਰੀ ਜਾਓ ਉਹ ਜਾਇਜ਼ ਆ ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ ਹੈਲੋ ਮੈਂ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ ਨਹੀਂ ਤੁਸੀਂ ਨਜਾਇਜ਼ ਨਾ ਕਰੋ ਤੁਹਾਡੇ ਨਾਲ ਨਜਾਇਜ਼ ਨਾ ਹੋਵੇ ਨਜਾਇਜ਼ ਕਰਦਾ ਕੌਣ ਕੀਤੀ ਕਿਹਨਾਂ ਨਹੀਂ ਗੁਰੂਆ ਤੁਸੀਂ ਮੈਨੂੰ ਇਹ ਦੱਸੋ ਆ ਜਿਹੜਾ ਮੋਤੀ ਚੁੱਕਿਆ ਸੀ ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ ਉਹਨੂੰ ਪਤਾ ਵੀ ਨਹੀਂ ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰਾਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ ਕਿਹਨਾਂ ਨਹੀਂ ਕੀਤੀ ਨਜਾਇਜ਼ ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ ਨਜਾਇਜ਼ ਤੁਸੀਂ ਕਰੋਗੇ ਨਾ ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ ਸਾਡੇ ਤੇ 2 4 ਆ 5 ਆ ਹੈਲੋ ਹਾਂ ਆਵਾਜ਼ ਨਹੀਂ ਆਉਂਦੀ ਨਹੀਂ ਆ ਗਈ ਹੈਲੋ ਹਾਂ ਬੋਲੋ ਹਾਂ ਚੱਲ ਮੇਰਾ ਭਰਾ ਕੋਈ ਨਹੀਂ ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹੈਨਾ ਉਹ ਤੇ ਕੋਈ ਨਹੀਂ ਤੁਸੀਂ ਜੋ ਕਰਨਾ ਕਰ ਲਿਆ ਮੇਰਾ ਭਰਾ ਉਹਨਾਂ ਐਸਐਸਪੀ ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ ਤੇ ਕਈ ਆਏ ਤੇ ਕਈ ਗਏ ਆ ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ ਫਿਰ ਇੱਕ ਹੀ ਕੰਮ ਹੋਊਗਾ ਹੁਣ ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ ਬੰਬ ਸੁੱਟੇ ਮੇਰੀ ਗੱਲ ਸੁਣ ਪਹਿਲਾਂ ਕਿੰਨੇ ਬੰਬ ਸੁੱਟੇ ਪਹਿਲਾਂ ਕਿਹੜਾ ਬੰਬ ਸੁੱਟਿਆ ਪਹਿਲਾਂ ਕਿੰਨੇ ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਟਾਈਮ ਤੇ ਚੌਕੇ ਤੋੜਦੇ ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ ਡੀਜੀਪੀ ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ ਇਹ ਤੁਸੀਂ ਜਾਇਜ਼ ਕਰਦੇ ਤੁਹਾਡੇ ਹੱਥੇ ਕਾਨੂੰਨ ਸਾਰਾ ਕੁਝ ਹੀ ਆ ਹੈਲੋ ਹਾਂ ਸੱਤੇ ਕਰੀ ਗੱਲ ਹਾਂ ਦੱਸੋ ਚੱਲ ਤੁਹਾਡੇ ਹੱਥ ਕੋਈ ਨਹੀਂ ਜੇ ਤੇ ਤੁਸੀਂ ਪਿਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ ਸਹੀ ਹੈ ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ ਚੱਲ ਕੋਈ ਨਹੀਂ ਮੇਰਾ ਭਰਾ ਤੂੰ ਨਜ਼ਾਰੇ ਲੈ ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ ਮੈਂ ਇਹਦਾ ਨੰਬਰ ਹੈਗਾ ਐਸਐਸਪੀ ਦਾ ਗੁਰਮੀਤ ਚੌਹਾਨ ਦਾ ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ ਜ਼ਰੂਰੀ ਆ ਹੈਲੋ ਹਾਂਜੀ ਵੀਰ ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ ਜਾਂ ਗੱਲ ਹੀ ਕਰਾ ਦੇ ਮੇਰਾ ਭਰਾ ਜ਼ਰੂਰੀ ਕੋਈ ਗੱਲ ਕਰਨੀ ਕਰਾ ਦੂੰਗਾ 10 ਵਜੇ ਤੱਕ ਓਕੇ ਆ ਬਸ ਠੀਕ ਆ ਹਾਂ ਤੇ ਮੇਰੀ ਗੱਲ ਸੁਣੋ ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ ਇਹ ਮਾਂ ਪਿਓ ਦਾ ਕੀ ਕਸੂਰ ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ ਪੁਲਿਸ ਵਾਲਾ ਕਿਹਦੇ ਡਾਂਗਾ ਮਾਰੀਆਂ ਕਿਹਦੀ ਮਾਂ ਚੁੱਕ ਕੇ ਲੈਂਦੀ ਆ ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ ਕੀ ਸੱਤੇ ਕੀ ਨਾਂ ਉਹਦਾ ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ ਇਹਨਾਂ ਨੂੰ ਪਤਾ ਹੀ ਆ ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ ਮੇਰੀ ਗੱਲ ਸੁਣ ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ
ਕੌਣ ਪੁਲਿਸ ਕੀ ਕਰੇ? ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਗੱਲ ਕੱਟੇ। ਕਰਨਾ ਨਜਾਇਜ਼ ਕਿਹਦੇ ਨਾਲ ਕੀਤੀ ਹੈ? ਕਿੰਨਾ ਨਜਾਇਜ਼ ਆ? ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਨੇ ਨਜਾਇਜ਼ ਕੀਤੀ ਦੱਸੋ? ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨਹੀਂ ਕੀ ਦੇਤਾ, ਤੁਹਾਨੂੰ ਲਾਲੀ ਤੇ ਪਰਚਾ ਕਰਕੇ ਠਾ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਵੀ ਪਰਚਾ ਕਰਦਾ ਜੋ। ਹੈਲੋ, ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਖੜੇ? ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਉਹ ਕਿਹੜੇ ਪਿਸਤੌਲ ਚੁੱਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ ਜੋ ਅਗਲੇ ਨੇ ਤਾਂ ਮੰਨਣਾ ਹੀ ਹੈ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਇਹ ਵੀ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਦੇ ਜਦੋਂ ਤੁਸੀਂ ਕਹੀ ਯਾਰ ਥਾਣੇ ਦੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਘਟ ਗਿਆ। ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਨੀ। ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ? ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ। ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਸਾਰੇ ਪਾਸਿਓਂ। ਤੂੰ ਇਹਨੂੰ ਮੁਖਬਰ ਕਹਿੰਦੇ ਆ। ਛੋਟੇ ਨਜਾਇਜ਼ ਬਾਤ ਹੈ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ। ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ, ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ। ਬਾਅਦ ਚੋਂ ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਹੀਰੇ ਤੇ ਤੂੰ ਹੁਣ ਘਰ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣ ਇਹ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲੈਂਚਰ ਥੋੜਾ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਕਾਹਤੋਂ ਕਹੀ ਜਾਂਦਾ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ। ਤੂੰ ਵੇ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਹੀ। ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋਈ ਕਰਕੇ ਤਾਂ ਗਿਆ। ਨਜਾਇਜ਼ ਤਾਂ ਨਹੀਂ ਨਾ ਬੈਠੇ, ਸਾਨੂੰ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਣਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੋੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਤਜਰਬੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਕੋਈ ਪਊਗੀ ਤੁਹਾਡੇ ਘਰਾਂ 'ਚ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ। ਤਰਨਤਾਰਨ ਛੱਡ ਦੇ ਯਾਰ, ਤਰਨਤਾਰਨ ਨੇ ਛੱਡ ਦਾਂਗੇ। ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ, ਤੇ ਗੱਲਾਂ ਤਰਨਤਾਰਨ ਥੋੜਾ ਯਾਰ। ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰ
ਕਰਨਾ ਹੀ ਕਰਨਾ। ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ। ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀ ਗਾ। ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਕੀ ਕਸੂਰ ਹੈ? ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ। ਬੰਦੇ ਵਾਲੀ ਗੱਲ ਕਿਹੜਾ ਮਰ ਜਾਣਗੇ। ਚੱਲੋ ਫਿਰ। ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਹੈ ਆ ਜੋ ਆਣੇ ਹੈ ਕਰਦਾ ਜੋ ਕਰਦਾ ਹੈ ਪੀਟਾਉਟ ਹੀ। ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ। ਤੁਹਾਡੀ ਡਿਊਟੀ ਹੈ ਚੋਰ ਦਾ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ। ਤੇ ਕਰ ਆਪਾਂ ਕੱਟ ਖਾ ਲੈਨੇ 70 ਰੁਪਏ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ। ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ। ਕੋਈ ਗੱਲ ਨਹੀਂ। ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ, ਉਹ ਵੀ ਰਾਣੀਆਂ ਨੂੰ ਚੁੱਕਣ ਚੱਕਣ ਗਏ ਅੱਗੋਂ। ਠੀਕ ਆ, ਉਸੇ ਖਾਰ ਕੀ ਵੱਧ-ਵੱਧੀ ਬਣਾਉਂਦਾ ਤੈਨੂੰ ਜੈਸਲ ਨੂੰ। ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਹੀਗਾ। ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ। ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ। 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਪੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ। ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਆਹੋ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ। ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਨਾ। ਮੁੰਡਾ ਪਾਸੇ ਮੈਨੂੰ ਲੈਣਾ। ਮੁੰਡਾ ਮਾਂ ਛੱਡ ਦੇ। ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਨਾਂ ਨਹੀਂ ਉਹਦਾ ਕੋਈ ਵੀ। ਠੀਕ ਆ, ਕੋਈ ਗੱਲ ਨਹੀਂ। ਮੁੰਡਾ ਮੈਂ ਉਹਦਾ ਤਾਂ ਕਸੂਰ ਕੋਈ ਨਹੀਂ ਇੰਨਾ ਹੈਗਾ। ਕੋਈ ਗੱਲ ਨਹੀਂ, ਕਰ ਲੈਣੇ ਰਿਕੁਐਸਟ। ਮੈਂ ਕਰਦਾ, ਕੋਈ ਗੱਲ ਨਹੀਂ। ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ। ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ। ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ। ਮੰਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛਣੀ ਸੁੱਟਦੇ। ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ? ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ। ਤਰਨਤਾਰਨ ਛੱਡਦੇ। ਤਰਨਤਾਰਨ ਨਾ ਕਰ ਕੋ। ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ। ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖ। ਤੂੰ ਮੈਨੂੰ ਦੱਸ ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ ਕਰਦੇ ਹੱਲ ਤਾਂ ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆਜੋ। ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਓ ਕਿ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲਓ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ। ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ। ਮੈਂ ਤਾਂ ਡਿੱਗਣਾ ਹੁੰਦਾ।
ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਤੇ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾਲ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਪਟ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ, ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ ਫਿਰ ਤਾਂ। ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ, ਅਸੀਂ ਤਾਂ ਮਾੜਾ ਕੀਤਾ ਕੁਝ। ਹੁਣ ਵੀ ਕੱਟੋ ਨਹੀਂ ਦੇ ਜੇ ਤੁਸੀਂ, ਮੈਂ ਤਾਂ ਪੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ, ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਆਓ ਦੀ ਮਾਤਾ ਉੱਥੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਨਕੇ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੰਡੇ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ, ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਤੋਂ ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਬਾਜੇ ਬੰਬ ਸੁੱਟਣ ਠਾਣਿਆਂ ਤੇ ਜਾਇਜ਼ ਆ ਕਿਹੜੇ ਤੇ ਤੁਸੀਂ ਚੁੱਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ। ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਬਾਹਰ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰਾਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨਹੀਂ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਟਾਈਮ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ DGP ਆਂਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ, ਜੇ ਤੇ ਤੁਸੀਂ ਪਿਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ, ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ, ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕਿਹਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਲਿਆ, ਧੁੰਨਾ ਦਾ ਮੁੰਡਾ। ਧੁੰਨਾ ਦਾ ਵੀਰੇ, ਇਹਨਾਂ ਨੂੰ ਪਤਾ ਹੀ ਆ।
ਮੋਟਰ ਵਾਲਾ ਕੇਸ ਤੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ 'ਚ। ਕਹਿੰਦਾ ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਕੌਣ? ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਪੁਲਿਸ ਕੀ ਕਰੇ? ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਰਨਾ ਨਜਾਇਜ਼ ਕਿਹਦੇ ਨਾਲ ਕੀਤੀ ਹੈ? ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਵੀ ਉਹਨੂੰ ਇਹ ਗੱਲ ਆਖੀ ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਘਟ ਗਿਆ ਮੈਂ ਉਹਨਾਂ ਗੱਲ ਕਰਾਈ ਵੀਰ ਉਹਦਾ ਕਰਾ ਦੇ SSP ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਉਹਦਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਨੀ। ਇਹ ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ? ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ। ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਯਾਰ ਪੁਲਿਸ ਨਾਲ ਪੰਗੇ, ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ। ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਇਹਨੂੰ ਮੁਖਬਰ ਕਹਿੰਦੇ ਆ। ਛੋਟੇ ਨਹੀਂ ਜਾਇਜ਼ ਬਾਤ ਹੈ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ। ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ। ਬਾਅਦ ਚੋਂ ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਤੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣ ਇਹ ਫੇਰ ਚੰਗਿਆੜੀ ਲਾਉਂਦਾ ਆ। ਤੇ ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲੈਂਚਰ ਥੋੜ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਗਈ ਇਹਨਾਂ ਨਾਲ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ। ਤੂੰ ਵੇ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ। ਉਹ ਕੋ ਕਰਕੇ ਤਾਂ ਗਿਆ ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਣਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਕੇ ਚਿੱਤ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ। ਤੂੰ ਨਜਾਇਜ਼ ਕੀਤੀ ਹੁਣ ਕਹਿਣ ਦੇ ਬਾਹਰ ਆਣੇ ਨੂੰ। ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਤਜਰਬੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ। ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊ। ਅਸੀਂ ਤੁਹਾਡੇ ਘਰਾਂ 'ਚ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ। ਤਰਨਤਾਰਨ ਛੱਡ ਦੇ ਯਾਰ, ਤਰਨਤਾਰਨ ਨੇ ਛੱਡ ਦਾਂਗੇ। ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ। ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਡਾ। ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ। ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ। ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਉਹ ਨਜਾਇਜ਼ ਦੱਸ ਨਾ, ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਆ ਉਹਦਾ ਮੁੰਡਾ ਨਾਲ ਨੀ ਗਾ। ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਕਸੂਰ ਆ। ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ। ਬੰਦੇ ਵਾਲੀ ਗੱਲ ਕਿਹੜਾ ਮਰ ਜਾਊਂਗੀ। ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਆ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ। ਸਾਡੀ ਰੂਹ ਨਹੀਂ ਮੰਨਦੀ ਕਿ ਇਹਦੇ ਘਰੇ ਵੜਨ ਦੀ।
ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਪੀਟਾਉਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ, ਤੁਹਾਡੀ ਡਿਊਟੀ ਆ ਚੋਰ ਦਾ ਕੰਮ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ, ਡਿਊਟੀ ਤੇ ਕਰ ਆਪਾਂ ਤਨਖਾਹ ਲੈਣੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਨਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਨਹੀਂ ਫੜ ਲੈਣਾ, ਅੱਜ ਆਪਾਂ ਫੜ ਲੈਂਦੇ ਮਾਂ ਛੱਡਦੇ ਨੇ ਕੋਈ ਗੱਲ। ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ, ਉਹ ਵੀ ਪੁਰਾਣੀ ਉਹਨੂੰ ਚੁੱਕਣ ਚੱਕਣ ਗਏ ਅੱਗੋਂ, ਠੀਕ ਆ? ਉਸੇ ਖਾਰ ਕੀ ਵੱਤਵਤੀ ਬਣਾਤਾ ਤੈਨੂੰ ਜੈਸਲ ਨੂੰ? ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਪੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿ ਤਾਂ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਆਹੋ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਨਾ। ਮੁੰਡਾ ਪਾਸੇ ਮੈਨੂੰ ਲੈਣਾ, ਮੁੰਡਾ ਮਾਂ ਛੱਡਦੇ ਨੇ, ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਨਾਂ ਨਹੀਂ ਉਹਦਾ ਕੋਈ ਵੀ। ਠੀਕ ਆ ਕੋਈ ਗੱਲ ਨਹੀਂ, ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ। ਕੋਈ ਗੱਲ ਨਹੀਂ, ਕਰ ਲੈਣੇ ਰਿਕੁਐਸਟ, ਮੈਂ ਕਰਦਾ ਕੋਈ ਗੱਲ ਨਹੀਂ, ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ। ਮੈਂ ਤਾਂ ਹੀ ਇੱਕ ਵਾਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ? ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮੰਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ? ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ, ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਇਤਰਾਜ਼ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕੇ ਰੱਖ, ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰਦੇ ਨੇ ਹੱਲ ਉਹਦਾ, ਉਹ ਕਰਦੇ ਨੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕੇ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ। ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਕਰ ਲੈਂਦੇ ਡਿੱਗਣਾ ਹੁੰਦਾ। ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਤੇ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗਿਆ ਹੀ ਕਰਨਾ ਕੀ ਆ ਫਿਰ ਤਾਂ। ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ? ਇਹਦੇ ਨਾਲ ਮਾੜਾ ਕੀਤਾ ਕੁਝ? ਹੁਣ ਵੀ ਕੱਟੋ ਨਹੀਂ ਦੇ ਜੇ ਤੁਸੀਂ। ਮੈਂ ਤਾਂ ਪੰਮਿਆ ਤੇਰੇ ਨਾਲ ਉਦੋਂ ਵੀ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ? ਪਰ ਹੁਣ ਫੇਰ ਨਜਾਇਜ਼ ਕਰਨ ਨੂੰ ਨਹੀਂ ਹਟਦੇ।
ਨਹੀਂ ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦਾ, ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਆਓ ਦੀ ਮਾਤਾ ਉੱਤੇ ਯਾਰ, ਮਾਤਾ ਦਾ ਨਹੀਂ ਕੋਈ ਵੀ ਕਸੂਰ, ਬਾਕੀ ਉਨਕੇ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ। ਬਸ ਠੀਕ ਆ ਲੰਡੇ, ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ, ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ, ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਤੋਂ ਫਾਇਦਾ ਕੋਈ ਨਹੀਂ, ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਜੇ ਬੰਬ ਸੁੱਟਣ ਠਾਣਿਆ ਤੇ ਜਾਇਜ਼ ਆ? ਕਿਹੜੇ ਤੇ ਤੁਸੀਂ ਚੁੱਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ, ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਨਜਾਇਜ਼ ਠਾਣਿਆ ਤੇ ਬੰਬ ਸੁੱਟਣ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨਹੀਂ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲੋ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤਾਂ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ, ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਕਿੰਨੇ ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਟਾਈਮ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ, ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ, ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਜੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ, ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ, ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤਾਂ। ਨਹੀਂ ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ, ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕਿਹਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਇਹਨਾਂ ਨੂੰ ਪਤਾ ਹੀ ਆ, ਮੋਟਰ ਵਾਲਾ ਕੇਸ, ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਪਾ ਕੌਣ ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਿੰਨਾ ਨਜਾਇਜ਼? ਆ ਜਿਹੜੇ 35 40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ
ਦੱਸੋ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35 40 ਪਹਿਲਾਂ ਜੈਸਲ ਹੀ, ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਵੀ ਪਰਚਾ ਕਰਦਾ ਜੋ। ਹੈਲੋ, ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਇਹਨੂੰ ਕਾਰ ਨੂੰ। ਉਹ ਕਿਹੜੇ ਪਿਸਤੌਲ ਚੁੱਕੇ ਖੜੇ ਜਿਹੜੇ? ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਨੂੰ ਕੁੱਟਣ ਦਾ ਜੋ ਅਗਲੇ ਨੇ ਤਾਂ ਮੰਨਣਾ ਹੀ ਹੈ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਜੀ ਵੀ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਦੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ। ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਨੀ। ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਯਾਰ ਪੁਲਿਸ ਨਾਲ ਪੰਗੇ, ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਇਹਨੂੰ ਮੁਖਬਰ ਕਹਿੰਦੇ ਆ। ਛੋਟੇ ਨਜਾਇਜ਼ ਬਾਤ ਹੈ ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ, ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ। ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਤੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣ ਇਹ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲੈਂਚਰ ਥੋੜ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਗਈ ਇਹਨਾਂ ਨਾਲ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ। ਤੂੰ ਵੇ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ। ਉਹ ਕੋ ਕਰਕੇ ਤਾਂ ਗਿਆ ਨਜਾਇਜ਼ ਤਾਂ ਨਹੀਂ ਨਾ ਬੈਠੇ ਸਾਨੂੰ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਣਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਤਜਰਬੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊਗੀ ਤੁਹਾਡੇ ਘਰਾਂ 'ਚ ਜਾਣਾ ਜੇ। ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ, ਤਰਨਤਾਰਨ ਛੱਡ ਦੇ ਯਾਰ। ਤਰਨਤਾਰਨ ਨੇ ਛੱਡ ਦਾਂਗੇ ਹੋਰ ਕਿਤੇ। ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਗੱਲਾਂ ਤਰਨਤਾਰਨ ਥੋੜਾ ਯਾਰ। ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ। ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਉਹ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਆ ਉਹਦਾ ਮੁੰਡਾ ਨਾਲ ਨੀ ਗਾ, ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਫਿਨਿਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਕੀ ਕਸੂਰ ਆ? ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ।
ਬੰਦੇ ਵਾਲੀ ਗੱਲ ਕਰੇ ਮਰਦਾ ਵਾਂਗੂ ਚੱਲੋ ਫਿਰ। ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ ਹੋਰ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਹੈ ਫਿਰ। ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਐ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਡਾਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਡਿਊਟੀ ਚੋਰ ਦਾ ਕੰਮ ਤਾਂ ਮਾਰਿਆ ਤੂੰ ਉਹਨੂੰ ਕੰਮ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਤੇ ਕਰ ਆਪਾਂ ਕੱਟ ਖਾ ਲੈਨੇ 70 ਰੁਪਏ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਨਹੀਂ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਮਾਂ ਛੱਡਦੇ ਨੇ ਕੋਈ ਗੱਲ ਨਹੀਂ। ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਖਾਰ ਕੀ ਵੱਤਵਤੀ ਬਣਾਉਂਦਾ ਕਿਹਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਹੀਗਾ ਨਹੀਂ ਮੇਰੀ ਗੱਲ ਸੁਣੋ ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਗਏ ਨੇ ਜੈਸਲ ਤੋਂ ਮੇਰੇ ਕੋਲ ਫੋਟੋਆਂ ਹੈਗੀਆਂ ਕਿਹੜੀਆਂ ਫੋਟੋਆਂ ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ ਉਹ ਤੋਂ ਤੇ ਵਿਚਾਰੇ ਤੋਂ ਆਏ ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ ਤੁਹਾਨੂੰ ਪਤਾ ਇਹ ਗੱਲ ਦਾ ਡੰਡ ਲਾ ਕੇ ਸੁੱਟਦੀ ਮੁੰਡੇ ਦੀ ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰ ਉਹ ਯਾਰ ਮੁੰਡਾ ਟੱਚ ਹੁੰਦਾ ਮੇਰੀ ਗੱਲ ਸੁਣ ਮੇਰੀ ਮੰਮੀ ਵੀਰ ਮੇਰੀ ਗੱਲ ਸੁਣ ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ ਸਹੀ ਆ ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ ਸਹੀ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ ਆ ਪ੍ਰਭਜੀਤ ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ ਮੈਂ ਕੋਈ ਕਹਿ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ ਜਿਹੜਾ ਬੰਦਾ ਲਿੰਕ ਵਾਲਾ ਆਹੋ ਕੀਤੀ ਲਿੰਕ ਵਾਲਾ ਮੈਂ ਕਿ ਮੇਰਾ ਕਿੱਥੇ ਲਿੰਕ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ ਮੇਰਾ ਕਿੱਥੇ ਲਿੰਕ ਹੀ ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰਾ ਦੇ ਨਾ ਮੁੰਡਾ ਪਾਸੇ ਮੈਨੂੰ ਲੈਣਾ ਮੁੰਡਾ ਮਾਂ ਛੱਡਦੇ ਨੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਨਾਂ ਨਹੀਂ ਉਹਦਾ ਕੋਈ ਵੀ ਠੀਕ ਆ ਕੋਈ ਗੱਲ ਨਹੀਂ ਮੁੰਡਾ ਮਾਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ ਅਫਸਰਾਂ ਨਾਲ ਕਰਦੇ ਗੱਲ ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਆਣਾ ਮੈਂ ਤਾਂ ਹੀ ਇੱਕ ਵਾਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ ਤੁਹਾਡਾ ਕੰਮ ਡਿਊਟੀ ਕਰਨਾ ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ ਤੂੰ ਸਰਦਾਰੀ ਕਰਨ ਡਿਆ ਨਜ਼ਾਰੇ ਲੈਣ ਡਿਆ ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ ਤੂੰ ਦਿਹਾੜੀਆਂ ਕਰਨੀਆਂ ਮਾਮਾ ਨਜ਼ਾਰੇ ਲੈਣ ਡਿਆ ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ ਹੁਣ ਥੋੜਾ ਕਰਦਾ ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ ਬਾਹਰ ਕਿੰਨੇ ਆ ਮੈਂ ਕੱਲਾ ਤਾਂ ਨਹੀਂ ਖਾਣ ਦਿਆ ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ ਕਰਦੇ ਵਾਦਾ ਨਹੀਂ ਕਰਦੇ ਤਰਨਤਾਰਨ ਛੱਡਦੇ ਤਰਨਤਾਰਨ ਨਾ ਕਰ ਕੋ ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ ਸਾਨੂੰ ਕੋਈ ਇਤਰਾਜ਼ ਨਹੀਂ ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੋਕੇ ਰੱਖ ਤੂੰ ਮੈਨੂੰ ਦੱਸ ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ ਤਾਂ ਕੋਈ ਗੱਲ ਨਹੀਂ ਕਰਦੇ ਹੱਲ ਤਾਂ ਉਹ ਕਰ ਦਿੰਦੇ ਹੱਲ ਤੁਸੀਂ ਵੀ ਨਾ ਕਰੋ ਅਸੀਂ ਵੀ ਨਹੀਂ ਕਰਦੇ ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ ਮੇਰੀ ਗੱਲ ਸੁਣੋ ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ ਹੁਣ ਜੇ ਮੰਨ ਲਓ ਕਿ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਮੈਂ ਤੁਹਾਨੂੰ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ ਮੇਰਾ ਜ਼ਮੀਰ ਨਹੀਂ ਮੰਨਦਾ ਤੁਹਾਡੇ ਨਾਲ ਦੁਸ਼ਮਣੀ ਹੋਊਗੀ ਉਹਨਾਂ ਟੱਟੂ ਨਾ ਹੋਊ ਕੋਈ ਲੈਣਾ ਹੋਊ ਕਿਸੇ ਨਾਲ ਵੀ ਹੋਊ ਤੁਹਾਡੇ ਨਾਲ ਬਾਹਰ ਨਿਬੜ ਲੂੰਗਾ ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ ਫਿਰ ਤਾਂ ਕੋਈ ਗੱਲ ਨਹੀਂ
ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਟੋ ਨਹੀਂ ਦੇ ਜੇ ਤੁਸੀਂ ਮੈਂ ਤਾਂ ਪੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ ਠੀਕ ਆ ਪਰ ਹੁਣ ਫੇਰ ਨਜਾਇਜ਼ ਕਰਨ ਨੂੰ ਨਹੀਂ ਹਟਾਉਂਦੇ ਨਹੀਂ ਕੋਈ ਗੱਲ ਨਹੀਂ ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦਾ ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ ਕੋਈ ਗੱਲ ਨਹੀਂ ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ ਜੇ ਹੋਊਗੀ ਤੇ ਕਰਾ ਦੇਣਾ ਛਡਾ ਦੇਣਾ ਆਓ ਦੀ ਮਾਤਾ ਉੱਤੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਨਕੇ ਜੋ ਮਰਜ਼ੀ ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ ਹਾਂ ਉਹ ਡਿਊਟੀ ਆ ਤੁਸੀਂ ਆਪਦੀ ਕਰੋ ਅਸੀਂ ਆਪਦੀ ਕਰਾਂਗੇ ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੜੇ ਠੀਕ ਆ ਹਾਂਜੀ ਨਹੀਂ ਪਤਾ ਕੀ ਆ ਹਾਂਜੀ ਨਜਾਇਜ਼ ਹੀ ਕਰਨੀ ਨਾ ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ ਮੈਂ ਵੀਰ ਮੇਰੀ ਗੱਲ ਤੋਂ ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ ਹਾਂ ਜਿਹੜੇ ਬੰਬ ਸੁੱਟਣ ਠਾਣਿਆਂ ਤੇ ਜਾਇਜ਼ ਆ ਕਿਹੜੇ ਤੇ ਤੁਸੀਂ ਚੋਕੇ ਜੋ ਮਰਜ਼ੀ ਕਰੀ ਜਾਓ ਉਹ ਜਾਇਜ਼ ਆ ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ ਹੈਲੋ ਮੈਂ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ ਨਹੀਂ ਤੁਸੀਂ ਨਜਾਇਜ਼ ਨਾ ਕਰੋ ਤੁਹਾਡੇ ਨਾਲ ਨਜਾਇਜ਼ ਨਾ ਹੋਵੇ ਨਜਾਇਜ਼ ਕਰਦਾ ਕੌਣ ਕੀਤੀ ਕਿਹਨਾਂ ਨਹੀਂ ਗੁਰੂਆ ਤੁਸੀਂ ਮੈਨੂੰ ਇਹ ਦੱਸੋ ਆ ਜਿਹੜਾ ਮੋਤੀ ਚੁੱਕਿਆ ਸੀ ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ ਉਹਨੂੰ ਪਤਾ ਵੀ ਨਹੀਂ ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰਾਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ ਕਿਹਨਾਂ ਨਹੀਂ ਕੀਤੀ ਨਜਾਇਜ਼ ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ ਨਜਾਇਜ਼ ਤੁਸੀਂ ਕਰੋਗੇ ਨਾ ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਸਾਡੇ ਤੇ 2 4 ਆ 5 ਆ ਹੈਲੋ ਹਾਂ ਆਵਾਜ਼ ਨਹੀਂ ਆਉਂਦੀ ਨਹੀਂ ਆ ਗਈ ਹੈਲੋ ਹਾਂ ਬੋਲੋ ਹਾਂ ਚੱਲ ਮੇਰਾ ਭਰਾ ਕੋਈ ਨਹੀਂ ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹੈਨਾ ਉਹ ਤੇ ਕੋਈ ਨਹੀਂ ਤੁਸੀਂ ਜੋ ਕਰਨਾ ਕਰ ਲਿਆ ਮੇਰਾ ਭਰਾ ਉਹਨਾਂ ਐਸਐਸਪੀ ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ ਤੇ ਕਈ ਆਏ ਤੇ ਕਈ ਗਏ ਆ ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ ਫਿਰ ਇੱਕ ਹੀ ਕੰਮ ਹੋਊਗਾ ਹੁਣ ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ ਬੰਬ ਸੁੱਟੇ ਮੇਰੀ ਗੱਲ ਸੁਣ ਪਹਿਲਾਂ ਕਿੰਨੇ ਬੰਬ ਸੁੱਟੇ ਪਹਿਲਾਂ ਕਿਹੜਾ ਬੰਬ ਸੁੱਟਿਆ ਪਹਿਲਾਂ ਕਿੰਨੇ ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਟਾਈਮ ਤੇ ਚੌਕੇ ਤੋੜਦੇ ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ ਡੀਜੀਪੀ ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ ਇਹ ਤੁਸੀਂ ਜਾਇਜ਼ ਕਰਦੇ ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ ਹੈਲੋ ਹਾਂ ਸੱਤੇ ਕਰੀ ਗੱਲ ਹਾਂ ਦੱਸੋ ਚੱਲ ਤੁਹਾਡੇ ਹੱਥ ਕੋਈ ਨਹੀਂ ਕਿ ਤੁਸੀਂ ਪਿਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ ਸਹੀ ਹੈ ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ ਚੱਲ ਕੋਈ ਨਹੀਂ ਮੇਰਾ ਭਰਾ ਤੂੰ ਨਜ਼ਾਰੇ ਲੈ ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ ਮੈਂ ਇਹਦਾ ਨੰਬਰ ਹੈਗਾ ਐਸਐਸਪੀ ਦਾ ਗੁਰਮੀਤ ਚੌਹਾਨ ਦਾ ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ ਜ਼ਰੂਰੀ ਆ ਹੈਲੋ ਹਾਂਜੀ ਵੀਰ ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ ਜਾਂ ਗੱਲ ਹੀ ਕਰਾ ਦੇ ਮੇਰਾ ਭਰਾ ਜ਼ਰੂਰੀ ਕੋਈ ਗੱਲ ਕਰਨੀ ਕਰਾ ਦੂੰਗਾ 10 ਵਜੇ ਤਾਂ ਨਹੀਂ ਓਕੇ ਆ ਬਸ ਠੀਕ ਆ ਹਾਂ ਤੇ ਮੇਰੀ ਗੱਲ ਸੁਣੋ ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ ਇਹ ਮਾਂ ਪਿਓ ਦਾ ਕੀ ਕਸੂਰ ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ ਪੁਲਿਸ ਵਾਲਾ ਕਿਹਦੇ ਡਾਂਗਾ ਮਾਰੀਆਂ ਕਿਹਦੀ ਮਾਂ ਚੁੱਕ ਕੇ ਲੈਂਦੀ ਆ ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ ਕੀ ਸੱਤੇ ਕੀ ਨਾਂ ਉਹਦਾ ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ ਇਹਨਾਂ ਨੂੰ ਪਤਾ ਹੀ ਆ ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ ਮੇਰੀ ਗੱਲ ਸੁਣ ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ ਜਿਹਨੂੰ ਮਰਜ਼ੀ ਪਾਈ ਜਾਂਦੀ ਕਦੀ ਜਾਂਦੀ ਸਾਡਾ ਟੌਟ ਆ ਕਦੀ ਕੁਛ ਆ ਹੈ ਨਾ
ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਗੱਲ ਕੱਟੇ। ਕਰਨਾ ਨਜਾਇਜ਼ ਕਿਹਦੇ ਨਾਲ ਕੀਤੀ ਹੈ? ਕਿੰਨਾ ਨਜਾਇਜ਼ ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਨੇ ਨਜਾਇਜ਼ ਕੀਤੀ ਦੱਸੋ? ਕਿਹਦੇ ਨਾਲ ਨਜਾਇਜ਼ ਨਹੀਂ, ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਵੀ ਪਰਚਾ ਕਰਦਾ ਜੋ। ਹੈਲੋ, ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਖੜੇ? ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਉਹ ਕਿਹੜੇ ਪਿਸਤੌਲ ਚੁੱਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ ਜੋ ਅਗਲੇ ਨੇ ਤਾਂ ਮੰਨਣਾ ਹੀ ਹੈ ਕਿ ਮੈਂ ਪੰਬ ਵੀ ਚੁੱਕ ਕੇ ਰੱਖੇ ਤੇ ਇਹ ਵੀ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਦੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ ਤਾਂ। ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ। ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਨੀ। ਇਹ ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ? ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ। ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਯਾਰ ਪੁਲਿਸ ਨਾਲ ਪੰਗੇ, ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਇਹਨੂੰ ਮੁਖਬਰ ਕਹਿੰਦੇ ਆ। ਛੋਟੇ ਨਜਾਇਜ਼ ਬਾਤ ਹੈ ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ, ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ। ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਤੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣ ਇਹ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲਾਂਚਰ ਥੋੜ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਕਹੀ ਜਾਂਦਾ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ। ਤੂੰ ਵੇ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ। ਉਹ ਕੋ ਕਰਕੇ ਤਾਂ ਗਿਆ ਨਜਾਇਜ਼ ਤਾਂ ਨਹੀਂ ਨਾ ਬੈਠੇ ਆਨੂੰ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਣਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਕੇ ਚਿੱਤ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਤਜਰਬੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊ। ਅਸੀਂ ਤੁਹਾਡੇ ਘਰਾਂ 'ਚ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ। ਤਰਨਤਾਰਨ ਛੱਡ ਦੇ ਯਾਰ, ਤਰਨਤਾਰਨ ਨੇ ਛੱਡ ਦਾਂਗੇ। ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਗੱਲਾਂ ਤਰਨਤਾਰਨ ਥੋੜਾ ਯਾਰ। ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ। ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ। ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਉਹ ਨਜਾਇਜ਼ ਦੱਸ ਨਾ, ਕਿਹੜਾ ਨਜਾਇਜ਼
ਨਜਾਇਜ਼ ਫੜਿਆ, ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨਹੀਂਗਾ, ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਕੇ ਮਾਂ ਛੱਡ ਦਿੰਦੇ ਆ। ਮਾਂ ਦਾ ਕੀ ਕਸੂਰ ਆ? ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ। ਬੰਦੇ ਵਾਲੀ ਗੱਲ ਕਿਹੜਾ ਮਰ ਜਾਣਗੇ, ਚੱਲੋ ਫਿਰ। ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿਸੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਹੈ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਟੌਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ, ਤੁਹਾਡੀ ਡਿਊਟੀ ਆ ਚੋਰ ਦਾ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦੇ ਡਿਊਟੀ ਬੰਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ, ਡਿਊਟੀ ਤੇ ਕਰ ਆਪਾਂ ਕੱਟ ਖਾ ਲੈਨੇ 70 ਰੁਪਏ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਨਹੀਂ ਫੜ ਲੈਣਾ, ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ। ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ, ਉਹ ਵੀ ਪੁਰਾਣੀ ਉਹਨੂੰ ਚੁੱਕਣ ਚੱਕਣ ਗਏ ਅੱਗੋਂ, ਠੀਕ ਆ? ਉਸੇ ਖਾਰ ਕੀ ਵੱਤਵਤੀ ਬਣਾਤਾ ਤੈਨੂੰ ਜੈਸਲ ਨੂੰ? ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਪੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ, ਸਹੀ ਆ? ਮੈਂ ਫੁੱਲ ਟੌਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿ ਨਹੀਂ ਸੀ ਕਿ ਮੇਰਾ ਭਰਾ ਗਲਤ ਆ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਆਹੋ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਨਾ। ਮੁੰਡਾ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ, ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਵੀ। ਠੀਕ ਆ ਕੋਈ ਗੱਲ ਨੀ, ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨੀ ਇੰਨਾ ਹੈਗਾ। ਕੋਈ ਗੱਲ ਨੀ, ਕਰ ਲੈਣੇ ਰਿਕੁਐਸਟ, ਮੈਂ ਕਰਦਾ, ਕੋਈ ਗੱਲ ਨੀ, ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨੀ ਹੈ। ਮੈਂ ਤਾਂ ਹੀ ਇੱਕ ਵਾਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ? ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮੰਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ? ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ, ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖ, ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਕੋਈ ਗੱਲ ਨਹੀਂ, ਕਰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆਜੋ। ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਓ ਕਿ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲਓ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ। ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਕਰ ਲੈਂਦੇ ਡਿੱਗਣਾ ਹੁੰਦਾ। ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਤੇ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ
ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਪਟ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ, ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ ਫਿਰਦਾ। ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ, ਇਹਦੇ ਨਾਲ ਮਾੜਾ ਕੀਤਾ ਕੁਝ। ਹੁਣ ਵੀ ਕੱਟੋ ਨਹੀਂ ਦੇ ਜੇ ਤੁਸੀਂ, ਮੈਂ ਤਾਂ ਪੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ, ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਇਹ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਆਓ ਦੀ ਮਾਤਾ ਉੱਤੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਨਕੇ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੰਡੇ, ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ, ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ, ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਤੋਂ ਫਾਇਦਾ ਕੋਈ ਨਹੀਂ, ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਜੇ ਬੰਬ ਸੁੱਟਣ ਠਾਣਿਆਂ ਤੇ ਜਾਇਜ਼ ਆ ਕਿਹੜੇ ਤੇ ਤੁਸੀਂ ਚੁੱਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ, ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰਾਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨਹੀਂ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲੋ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਕਿੰਨੇ ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਟਾਈਮ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਹੱਥੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ ਕਿਸੇ ਤੇ ਨਜਾਇਜ਼ ਕੋਈ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਹੋ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ, ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ, ਮੇਰਾ ਭਰਾ ਜ਼ਰੂਰੀ ਆ। ਹੈਲੋ ਹਾਂਜੀ ਵੀਰ, ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕਿਹਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ।
ਨਾ ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਕੌਣ? ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਪੁਲਿਸ ਕੀ ਕਰੇ? ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਰਨਾ ਨਜਾਇਜ਼ ਕਿਹਦੇ ਨਾਲ ਕੀਤੀ ਹੈ? ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਵੀ ਪਰਚਾ ਕਰਦਾ ਜੋ। ਹੈਲੋ, ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ ਜੋ ਅਗਲੇ ਨੇ ਤਾਂ ਮੰਨਣਾ ਹੀ ਹੈ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਇਹ ਵੀ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਦੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ। ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਨੀ। ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ? ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ। ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਸਾਰੇ ਪਾਸਿਓਂ। ਤੂੰ ਇਹਨੂੰ ਮੁਖਬਰ ਕਹਿੰਦੇ ਆ। ਛੋਟੇ ਨਜਾਇਜ਼ ਬਾਤ ਹੈ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ। ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ, ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ। ਬਾਅਦ ਚੋਂ ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਤੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣ ਇਹ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲਾਂਚਰ ਥੋੜਾ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਕਹੀ ਜਾਂਦਾ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ। 60 ਜਾਣੇ ਤੂੰ ਵੇ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਹੀ। ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ। ਨਜਾਇਜ਼ ਤਾਂ ਨਹੀਂ ਨਾ ਬੈਠੇ, ਸਾਨੂੰ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਣਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਤਜਰਬੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਕੋਈ ਪਊਗੀ ਤੁਹਾਡੇ ਘਰਾਂ 'ਚ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ। ਤਰਨਤਾਰਨ ਛੱਡ ਦੇ ਯਾਰ, ਤਰਨਤਾਰਨ ਨੇ ਛੱਡ ਦਾਂਗੇ। ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ, ਤੇ ਗੱਲਾਂ ਤਰਨਤਾਰਨ ਥੋੜਾ ਯਾਰ।
ਫਿਰ ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ। ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ। ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀ ਗਾ। ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਕੀ ਕਸੂਰ ਆ? ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ। ਬੰਦੇ ਦੀ ਗੱਲ ਕਰੇ, ਮਰ ਜਾਊਂਗੀ। ਚੱਲੋ ਫਿਰ। ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਹੈ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਟੌਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ। ਤੁਹਾਡੀ ਡਿਊਟੀ ਆ ਚੋਰ ਦਾ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ। ਤੇ ਕਰ ਆਪਾਂ ਤਨਖਾਹ ਲੈਣੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਨਹੀਂ ਫੜ ਲੈਣਾ। ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ। ਕੋਈ ਗੱਲ ਨਹੀਂ। ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ, ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ। ਠੀਕ ਆ, ਉਸੇ ਖਾਰ ਕੀ ਵੱਤਵਤੀ ਬਣਾਉਂਦਾ ਤੈਨੂੰ ਜੈਸਲ ਨੂੰ? ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਹੀਗਾ। ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ। ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ। 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਪੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ। ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਆਹੋ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰ ਨਾ। ਮੁੰਡਾ ਪਾਸੇ ਮੈਨੂੰ ਲੈਣਾ। ਮੁੰਡਾ ਮਾਂ ਛੱਡ ਦੇ। ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਨਾਂ ਨਹੀਂ ਉਹਦਾ ਕੋਈ ਵੀ। ਠੀਕ ਆ, ਕੋਈ ਗੱਲ ਨਹੀਂ। ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ। ਕੋਈ ਗੱਲ ਨਹੀਂ, ਕਰ ਲੈਣੇ ਰਿਕੁਐਸਟ। ਮੈਂ ਕਰਦਾ, ਕੋਈ ਗੱਲ ਨਹੀਂ। ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ। ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ? ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ। ਮਾਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ? ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ। ਤਰਨਤਾਰਨ ਨਾ ਕਰ ਕੋ। ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ। ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕ ਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਕੋਈ ਗੱਲ ਨਹੀਂ, ਕਰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆਜੋ। ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਓ ਕਿ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲਓ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ। ਤੁਹਾਡੀ ਕਾਹਦੀ ਡਿਊਟੀ ਆ? ਨਹੀਂ
ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਮੈਂ ਕਰ ਲੈਂਦੇ ਡਿੱਗਣਾ ਹੁੰਦਾ ਮੈਂ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਤੇ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ ਮੇਰਾ ਜ਼ਮੀਰ ਨਹੀਂ ਮੰਨਦਾ ਤੁਹਾਡੇ ਨਾਲ ਦੁਸ਼ਮਣੀ ਹੋਊਗੀ ਉਹਨਾਂ ਟੱਟੂ ਨਾ ਹੋਊ ਕੋਈ ਲੈਣਾ ਹੋਊ ਕਿਸੇ ਨਾਲ ਵੀ ਹੋਊ ਤੁਹਾਡੇ ਨਾਲ ਬਾਹਰ ਨਿਪਟ ਲੂੰਗਾ ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ ਫਿਰਦਾ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਟੇ ਨਹੀਂ ਦੇ ਜੇ ਤੁਸੀਂ ਮੈਂ ਤਾਂ ਪੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ ਠੀਕ ਆ ਪਰ ਹੁਣ ਫੇਰ ਨਜਾਇਜ਼ ਕਰਨ ਨੂੰ ਨਹੀਂ ਹਟਦੇ ਨਹੀਂ ਕੋਈ ਗੱਲ ਨਹੀਂ ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ ਕੋਈ ਗੱਲ ਨਹੀਂ ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਇਹ ਨਹੀਂ ਜੇ ਹੋਊਗੀ ਤੇ ਕਰਾ ਦੇਣਾ ਛਡਾ ਦੇਣਾ ਆਓ ਦੀ ਮਾਤਾ ਉੱਤੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਨਕੇ ਜੋ ਮਰਜ਼ੀ ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ ਹਾਂ ਉਹ ਡਿਊਟੀ ਆ ਤੁਸੀਂ ਆਪਦੀ ਕਰੋ ਅਸੀਂ ਆਪਦੀ ਕਰਾਂਗੇ ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੰਡੇ ਠੀਕ ਆ ਹਾਂਜੀ ਨਹੀਂ ਪਤਾ ਕੀ ਆ ਹਾਂਜੀ ਨਜਾਇਜ਼ ਹੀ ਕਰਨੀ ਨਾ ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ ਉਹ ਮੈਂ ਵੀਰ ਮੇਰੀ ਗੱਲ ਤੋਂ ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ ਹਾਂ ਬਾਜੇ ਬੰਬ ਸੁੱਟਣ ਠਾਣਿਆਂ ਤੇ ਜਾਇਜ਼ ਆ ਕਿਹੜੇ ਤੇ ਤੁਸੀਂ ਚੋਕੇ ਜੋ ਮਰਜ਼ੀ ਕਰੀ ਜਾਓ ਉਹ ਜਾਇਜ਼ ਆ ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ ਹੈਲੋ ਮੈਂ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ ਨਹੀਂ ਤੁਸੀਂ ਨਜਾਇਜ਼ ਨਾ ਕਰੋ ਤੁਹਾਡੇ ਨਾਲ ਨਜਾਇਜ਼ ਨਾ ਹੋਵੇ ਨਜਾਇਜ਼ ਕਰਦਾ ਕੌਣ ਕੀਤੀ ਕਿਹਨਾਂ ਨਹੀਂ ਗੁਰੂਆ ਤੁਸੀਂ ਮੈਨੂੰ ਇਹ ਦੱਸੋ ਆ ਜਿਹੜਾ ਮੋਤੀ ਚੁੱਕਿਆ ਸੀ ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ ਉਹਨੂੰ ਪਤਾ ਵੀ ਨਹੀਂ ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰਾਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ ਕਿਹਨਾਂ ਨਹੀਂ ਕੀਤੀ ਨਜਾਇਜ਼ ਜੈਸਲ ਨਾਲ ਕਿਹੜੀ ਤੁਸੀਂ ਜਾਇਜ਼ ਕਰ ਲਈ ਨਜਾਇਜ਼ ਤੁਸੀਂ ਕਰੋਗੇ ਨਾ ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ ਸਾਡੇ ਤੇ 2 4 ਆ 5 ਆ ਹੈਲੋ ਹਾਂ ਆਵਾਜ਼ ਨਹੀਂ ਆਉਂਦੀ ਨਹੀਂ ਆ ਗਈ ਹੈਲੋ ਹਾਂ ਬੋਲੋ ਹਾਂ ਚੱਲ ਮੇਰਾ ਭਰਾ ਕੋਈ ਨਹੀਂ ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹੈਨਾ ਉਹ ਤੇ ਕੋਈ ਨਹੀਂ ਤੁਸੀਂ ਜੋ ਕਰਨਾ ਕਰ ਲਿਆ ਮੇਰਾ ਭਰਾ ਉਹਨਾਂ ਐਸਐਸਪੀ ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ ਤੇ ਕਈ ਆਏ ਤੇ ਕਈ ਗਏ ਆ ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ ਫਿਰ ਇੱਕ ਹੀ ਕੰਮ ਹੋਊਗਾ ਹੁਣ ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ ਬੰਬ ਸੁੱਟੇ ਮੇਰੀ ਗੱਲ ਸੁਣ ਪਹਿਲਾਂ ਕਿੰਨੇ ਬੰਬ ਸੁੱਟੇ ਪਹਿਲਾਂ ਕਿਹੜਾ ਬੰਬ ਸੁੱਟਿਆ ਪਹਿਲਾਂ ਕਿੰਨੇ ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਟਾਈਮ ਤੇ ਚੌਕੇ ਤੋੜਦੇ ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ ਡੀਜੀਪੀ ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ ਇਹ ਤੁਸੀਂ ਜਾਇਜ਼ ਕਰਦੇ ਤੁਹਾਡੇ ਹੱਥੇ ਕਾਨੂੰਨ ਸਾਰਾ ਕੁਝ ਹੀ ਹੈ ਹੈਲੋ ਹਾਂ ਸੱਤੇ ਕਰੀ ਗੱਲ ਹਾਂ ਦੱਸੋ ਚੱਲ ਤੁਹਾਡੇ ਹੱਥ ਕੋਈ ਨਹੀਂ ਜੇ ਤੇ ਤੁਸੀਂ ਪਿਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ ਸਹੀ ਹੈ ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ ਚੱਲ ਕੋਈ ਨਹੀਂ ਮੇਰਾ ਭਰਾ ਤੂੰ ਨਜ਼ਾਰੇ ਲੈ ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ ਮੈਂ ਇਹਦਾ ਨੰਬਰ ਹੈਗਾ ਐਸਐਸਪੀ ਦਾ ਗੁਰਮੀਤ ਚੌਹਾਨ ਦਾ ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ ਜ਼ਰੂਰੀ ਆ ਹੈਲੋ ਹਾਂਜੀ ਵੀਰ ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ ਜਾਂ ਗੱਲ ਹੀ ਕਰਾ ਦੇ ਮੇਰਾ ਭਰਾ ਜ਼ਰੂਰੀ ਕੋਈ ਗੱਲ ਕਰਨੀ ਕਰਾ ਦੂੰਗਾ 10 ਵਜੇ ਤੱਕ ਓਕੇ ਆ ਬਸ ਠੀਕ ਆ ਹਾਂ ਤੇ ਮੇਰੀ ਗੱਲ ਸੁਣੋ ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ ਇਹ ਮਾਂ ਪਿਓ ਦਾ ਕੀ ਕਸੂਰ ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ ਪੁਲਿਸ ਵਾਲਾ ਕਿਹਦੇ ਡਾਂਗਾ ਮਾਰੀਆਂ ਕਿਹਦੀ ਮਾਂ ਚੁੱਕ ਕੇ ਲੈਂਦੀ ਹੈ ਉਹ ਮੁੰਡਾ ਜਿਹਦਾ ਪਤਾ ਨਹੀਂ ਕਿਹਦਾ ਨਾਂ ਕੀ ਸੱਤੇ ਕੀ ਨਾਂ ਉਹਦਾ
ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਲਿਆ ਧੁੰਨਾ ਦਾ ਮੁੰਡਾ ਧੁੰਨਾ ਦਾ ਵੀਰੇ ਇਹਨਾਂ ਨੂੰ ਪਤਾ ਹੀ ਆ ਮੋਟਰ ਵਾਲਾ ਕੇਸ ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ 'ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਕੌਣ? ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਸੀ? ਪੁਲਿਸ ਕੀ ਕਰੇ? ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਵੀ ਪਰਚਾ ਕਰਦਾ ਜੋ। ਹੈਲੋ, ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਇਹਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ ਠੀਕ ਹੈ ਕਸਾਈਆਂ ਕੁੱਟਣ ਦਾ, ਜੋ ਅਗਲੇ ਨੇ ਤਾਂ ਮੰਨਣਾ ਹੀ ਹੈ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਇਹ ਵੀ ਚੁੱਕ ਕੇ ਰੱਖਿਆ। ਉਹ ਅਗਲੇ ਕੀ ਕਰਦੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ। ਮੈਂ ਉਹਨਾਂ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਗੱਲ ਕਰਨਗੇ ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਸਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਆ ਛੋਟੇ ਨਜਾਇਜ਼ ਬਾਤ ਹੈ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ। ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ, ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ। ਬਾਅਦ ਚੋਂ ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਤੀਰੇ ਤੇ ਤੂੰ ਹੁਣ ਘਰ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣ ਇਹ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲੈਂਚਰ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਕਾਹਤੋਂ ਕਹੀ ਇਹਨਾਂ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ। 60 ਜਾਣੇ ਤੂੰ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਹੀ। ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋਈ ਕਰਕੇ ਤਾਂ ਗਿਆ। ਨਜਾਇਜ਼ ਤਾਂ ਨਹੀਂ ਨਾ ਬੈਠੇ ਸਾਨੂੰ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਦਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੋੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਤਜਰਬੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਕੋਈ ਪਊ। ਤੁਹਾਡੇ ਘਰਾਂ 'ਚ ਹੀ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ।
ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ, ਤਰਨਤਾਰਨ ਛੱਡ ਦੇ। ਯਾਰ ਤਰਨਤਾਰਨ ਨੇ ਛੱਡ ਦਾਂਗੇ, ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ, ਤੇ ਗੱਲਾਂ ਤਰਨਤਾਰਨ ਥੋੜਾ ਯਾਰ ਛੇੜ ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ, ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ, ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ, ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀ ਗਾ, ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਫਿਨਿਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਕੀ ਕਸੂਰ ਹੈ? ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ ਬੰਦੇ ਵਾਲੀ ਗੱਲ ਕਿਹੜਾ ਕਰਦਾ ਨਹੀਂ, ਚੱਲੋ ਫਿਰ। ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਹੈ ਆ ਜੋ ਆਣੇ ਐ ਕਰਦਾ ਜੋ ਕਰਦਾ ਹੈ ਪੀਟਾਉਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ, ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ, ਤੁਹਾਡੀ ਡਿਊਟੀ ਹੈ ਚੋਰ ਦਾ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ, ਡਿਊਟੀ ਤੇ ਕਰ ਆਪਾਂ ਤਨਖਾਹ ਲੈਣੇ 70 ਰੁਪਏ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ, ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ। ਕੋਈ ਗੱਲ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ, ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ, ਠੀਕ ਆ? ਉਸੇ ਖਾਰ ਕੀ ਵੱਤਵਤੀ ਬਣਾਉਂਦਾ ਤੈਨੂੰ ਜੈਸਲ ਨੂੰ? ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਹੀਗਾ। ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਪੰਮੇ ਵੀਰ ਮੇਰੀ ਗੱਲ ਸੁਣ, ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿ ਤਾਂ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਆਹੋ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਨਾ। ਮੁੰਡਾ ਪਾਦੇ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ, ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਨਾਂ ਨਹੀਂ ਉਹਦਾ ਕੋਈ ਵੀ। ਠੀਕ ਆ ਕੋਈ ਗੱਲ ਨਹੀਂ, ਮੁੰਡਾ ਮੈਂ ਉਹਦਾ ਤਾਂ ਕਸੂਰ ਕੋਈ ਨਹੀਂ ਇੰਨਾ ਹੈਗਾ। ਕੋਈ ਗੱਲ ਨਹੀਂ, ਕਰ ਲੈਣੇ ਰਿਕੁਐਸਟ, ਮੈਂ ਕਰਦਾ, ਕੋਈ ਗੱਲ ਨਹੀਂ, ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ। ਮੈਂ ਤਾਂ ਹੀ ਇੱਕ ਵਾਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ? ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮੰਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ, ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ? ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨਾ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ, ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ, ਕਿੰਨੇ ਮੁੰਡੇ ਚੁੱਕ ਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰਦੇ ਨੇ ਹੱਲ, ਤਾਂ ਉਹ ਕਰਦੇ ਨੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਅੱਜ
ਨਹੀਂ ਮਾਤਾ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਓ ਕਿ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ ਹੀ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ, ਚੁੱਕ ਲਓ। ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ, ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਕਰ ਲੈਂਦੇ ਮੈਂ ਡਿੱਗਣਾ ਹੁੰਦਾ। ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗਿਆ ਨਹੀਂ ਕਰਨਾ ਕੀ ਆ ਫਿਰਦਾ। ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ। ਇਹਦੇ ਨਾਲ ਮਾੜਾ ਕੀਤਾ ਕੁਝ। ਹੁਣ ਵੀ ਕੱਟੋ ਨਹੀਂ ਦੇ ਜੇ ਤੁਸੀਂ। ਮੈਂ ਤਾਂ ਪੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨ ਨੂੰ ਨਹੀਂ ਹਟਾਉਂਦੇ। ਨਹੀਂ ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ। ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ। ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਆਓ ਦੀ ਮਾਤਾ ਉੱਤੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਨਕੇ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ। ਬਸ ਠੀਕ ਆ ਲੜੇ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ। ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਤੋਂ ਫਾਇਦਾ ਕੋਈ ਨਹੀਂ। ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਜੇ ਬੰਬ ਸੁੱਟਣ ਠਾਣਿਆ ਤੇ ਜਾਇਜ਼ ਆ। ਕਿਹੜੇ ਤੇ ਤੁਸੀਂ ਚੁੱਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ। ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਨਜਾਇਜ਼ ਠਾਣਿਆ ਤੇ ਬੰਬ ਸੁੱਟਣ ਜਾਇਜ਼ ਆ। ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ? ਤੁਸੀਂ ਮੈਨੂੰ ਇਹ ਦੱਸੋ, ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨਹੀਂ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਏ ਆ, ਸਾਡੇ ਤੇ 2 4 ਆ 5 ਆ। ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹਾਲੋ ਹਾਂ ਬੋਲ। ਹਾਂ ਚੱਲ ਮੇਰਾ ਭਰਾ ਕੋਈ ਨਹੀਂ। ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ। ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ। ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਟਾਈਮ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ? ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਹੱਥੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ। ਕਿਸੇ ਤੇ ਤੁਸੀਂ ਪਿਸਤੌਲ ਕਿਸੇ ਤੇ ਨਜਾਇਜ਼ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਆ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ। ਦੋ ਮੇਰਾ ਭਰਾ ਯਾਰ, ਮੈਂ ਇਹਦਾ ਨੰਬਰ ਹੈਗਾ SSP ਦਾ, ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ। ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ।
ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਹੈ, ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕਿਹਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੇ, ਇਹਨਾਂ ਨੂੰ ਪਤਾ ਹੀ ਆ, ਮੋਟਰ ਵਾਲਾ ਕੇਸ। ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਕਿਸੇ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਪੁਲਿਸ ਕੀ ਕਰੇ? ਨਹੀਂ ਪੁਲਿਸ ਕੀ ਕਰੇ? ਪੁਲਿਸ ਚੁੱਕ ਕੇ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ। ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਵੀ ਪਰਚਾ ਕਰਦਾ ਜੋ। ਹੈਲੋ, ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਇਹਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ ਜੋ ਅਗਲੇ ਨੇ ਤਾਂ ਮੰਨਣਾ ਹੀ ਆ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਇਹ ਵੀ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਦੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਆ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ। ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਗੱਲ ਕਰਨਗੇ ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਨੀ, ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ? ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਸਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਆ ਛੋਟੇ ਨਜਾਇਜ਼ ਬਾਤ ਹੈ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ। ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਤੀਰੇ ਤੇ ਤੂੰ ਹੁਣ ਘਰ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ, ਉਹ ਜਿੱਦਣ ਉਹ ਮੱਚ ਗਈ ਉਹ ਫੇਰ ਰੁਕਣ ਵਾਲਾ। ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲੈਂਚਰ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਕਾਹਤੋਂ ਗਈ ਇਹਨਾਂ ਨੇ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ। ਤੂੰ ਵੇ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਹੀ। ਉਹ ਜੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ। ਨਜਾਇਜ਼ ਤਾਂ ਨਹੀਂ ਨਾ ਬੈਠੇ ਸਾਨੂੰ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਦਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੋੜੇ ਆ, ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ।
ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਤਜਰਬੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਕੋਈ ਪਊਗੀ ਤੁਹਾਡੇ ਘਰਾਂ 'ਚ ਹੀ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ, ਤਰਨਤਾਰਨ ਛੱਡ ਦੇ ਯਾਰ। ਤਰਨਤਾਰਨ ਨੇ ਛੱਡ ਦਾਂਗੇ ਹੋਰ ਕਿਤੇ, ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ, ਤੇ ਇਕੱਲਾ ਤਰਨਤਾਰਨ ਥੋੜਾ ਯਾਰ। ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ, ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ, ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨਹੀਂਗਾ, ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਕਸੂਰ ਆ, ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ ਬੰਦੇ ਵਾਲੀ ਗੱਲ ਕਿਹੜਾ ਮਰਦਾਂ ਨੂੰ ਚੱਲੋ। ਫਿਰ ਮਾਂ ਦਾ ਕਸੂਰ ਤੇ ਇਹ ਆ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ, ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਹੈ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਡਾਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ, ਤੁਹਾਡੀ ਡਿਊਟੀ ਆ ਚੋਰ ਦਾ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ, ਡਿਊਟੀ ਤੇ ਕਰ ਆਪਾਂ ਤਨਖਾਹ ਲੈਣੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ, ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ, ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ, ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ। ਕੋਈ ਗੱਲ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ, ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ, ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ, ਠੀਕ ਆ? ਉਸੇ ਖਾਰ ਕੀ ਵੱਤਵਤੀ ਬਣਾਤਾ ਤੈਨੂੰ ਜੈਸਲ ਨੂੰ? ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਹੀਗਾ। ਨਹੀਂ ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ, ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ, ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਮੰਮੀ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਆਹੋ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ ਹੀ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਨਾ। ਮੁੰਡਾ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ, ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਨਾਂ ਨਹੀਂ ਉਹਦਾ ਕੋਈ ਨਹੀਂ। ਮੈਂ ਠੀਕ ਆ, ਕੋਈ ਗੱਲ ਨਹੀਂ। ਮੁੰਡਾ ਮੈਂ ਉਹਦਾ ਤਾਂ ਕਸੂਰ ਕੋਈ ਨਹੀਂ ਇੰਨਾ ਹੈਗਾ, ਕੋਈ ਗੱਲ ਨਹੀਂ। ਕਰ ਲੈਣੇ ਰਿਕੁਐਸਟ, ਮੈਂ ਕਰਦਾ, ਕੋਈ ਗੱਲ ਨਹੀਂ। ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ। ਮੈਂ ਤਾਂ ਹੀ ਇੱਕ ਵਾਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ? ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮੰਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ, ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ? ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ। ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ। ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ, ਕਿੰਨੇ ਮੁੰਡੇ ਚੁੱਕ ਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਕੀ ਕਸੂਰ ਆ?
ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕੇ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਓ ਕਿ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲਓ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਕਰ ਲੈਂਦੇ ਡਿੱਗਣਾ ਹੁੰਦਾ। ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗਿਆ ਨਹੀਂ ਕਰਨਾ ਕੀ ਆ ਫਿਰ ਤਾਂ। ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ। ਇਹਦੇ ਨਾਲ ਮਾਰਾ ਕੀਤਾ ਕੁਝ ਹੁਣ ਵੀ ਕੱਟੋ ਨਹੀਂ ਦੇ ਜੇ ਤੁਸੀਂ। ਮੈਂ ਤਾਂ ਪੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ। ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ। ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਆਓ ਦੀ ਮਾਤਾ ਉੱਤੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਨਕੇ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ। ਬਸ ਠੀਕ ਆ ਲੜੇ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ। ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਤੋਂ ਫਾਇਦਾ ਕੋਈ ਨਹੀਂ। ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਜੇ ਬੰਬ ਸੁੱਟਣ ਠਾਣਿਆਂ ਤੇ ਜਾਇਜ਼ ਆ ਕਿਹੜੇ ਤੇ ਤੁਸੀਂ ਚੁੱਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ। ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ? ਤੁਸੀਂ ਮੈਨੂੰ ਇਹ ਦੱਸੋ, ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨਹੀਂ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲੋ। ਹਾਂ ਚੱਲ ਮੇਰਾ ਭਰਾ ਕੋਈ ਨਹੀਂ। ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ। ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ। ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਟਾਈਮ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਹੱਥੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ। ਕਿਸੇ ਤੇ ਤੁਸੀਂ ਪਿਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਹੋ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ। ਦੋ ਮੇਰਾ ਭਰਾ ਯਾਰ, ਮੈਂ ਇਹਦਾ ਨੰਬਰ ਹੈਗਾ SSP ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ। ਮੈਂ ਪੰਮੇ ਵੀਰੋ ਦੂਜਾ
ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ, ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੇ ਇਹਨਾਂ ਨੂੰ ਪਤਾ ਹੀ ਆ, ਮੋਟਰ ਵਾਲਾ ਕੇਸ। ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਕਿਸੇ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਪੁਲਿਸ ਕੀ ਕਰੇ? ਨਹੀਂ ਪੁਲਿਸ ਕੀ ਕਰੇ? ਪੁਲਿਸ ਚੁੱਕ ਕੇ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਨਜਾਇਜ਼ ਕਿਹਦੇ ਨਾਲ ਕੀਤੀ ਆ? ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ। ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਵੀ ਪਰਚਾ ਕਰਦਾ ਜੋ। ਹੈਲੋ, ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਖੜੇ? ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ ਜੋ ਅਗਲੇ ਨੇ ਤਾਂ ਮੰਨਣਾ ਹੀ ਆ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਜੀ ਵੀ ਚੁੱਕ ਕੇ ਰੱਖਿਆ। ਉਹ ਅਗਲੇ ਨੇ ਕੀ ਕਰਦੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਆ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ। ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਉਹਦਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਨੀ। ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ? ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ। ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਸਾਰੇ ਪਾਸਿਓਂ। ਤੂੰ ਇਹਨੂੰ ਮੁਖਬਰ ਕਹਿੰਦੇ ਆ। ਮੁਖਬਰ ਛੋਟੇ ਨਜਾਇਜ਼ ਬਾਤ ਹੈ। ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ। ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ। ਬਾਅਦ ਚੋਂ ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਤੀਰੇ ਤੇ ਤੂੰ ਹੁਣ ਘਰ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲੈਂਚਰ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਕਾਹਤੋਂ ਗਈ ਇਹਨਾਂ ਨੇ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਏ ਆ 60 ਜਾਣੇ। ਤੂੰ ਵੇ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਉਹ ਜੇ ਚੱਲ ਕੇ ਕੋਈ ਚੱਕਰ ਨਹੀਂ ਆ। ਉਹ ਕੋ ਕਰਕੇ ਤਾਂ ਗਿਆ, ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਦਾ। ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਕੀਤੀ ਆ ਤੇ ਸੁੱਟਣ ਲਿਆ।
ਤੁਸੀਂ ਨਜਾਇਜ਼ ਕੀਤੀ ਹਾਂ। ਹੁਣ ਕਹਿੰਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਕਿੱਥੋਂ ਲਿਆਣ ਕੇ ਉਹ ਤੂੰ ਮੈਨੂੰ ਦੱਸ ਮੈਨੂੰ ਦੱਸ ਪਹਿਲਾਂ ਤੇਰੇ ਕੌਣ ਛੇੜਦਾ ਛੇੜ ਤਾਂ ਇਹਨਾਂ ਨੇ ਛੇੜੀ ਆ ਹਾਂ ਤੁਸੀਂ ਫੜੋ ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਕੋਈ ਪਊਗੀ ਤੁਹਾਡੇ ਘਰਾਂ 'ਚ ਹੀ ਜਾਣਾ ਜੇ ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ ਤੂੰ ਤਰਨਤਾਰਨ ਛੱਡ ਦੇ ਬਾਕੀ ਜਿੱਥੇ ਮਰਜ਼ੀ ਕਰੀ ਜਾ ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਨੇ ਛੱਡ ਦਾਂਗੇ ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਗੱਲਾਂ ਤਰਨਤਾਰਨ ਥੋੜਾ ਯਾਰ ਛੇੜ ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ ਪੁਲਿਸ ਕਰੇ ਨਜਾਇਜ਼ ਨਾ ਕਰੇ ਫਿਰ ਨਜਾਇਜ਼ ਮੈਂ ਕਰੂੰਗਾ ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ ਨਜਾਇਜ਼ ਕਿਹੜਾ ਫੜਿਆ ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨਹੀਂਗਾ ਮੁੰਡਾ ਨਾਲ ਹੀ ਆ ਉਹਦਾ ਤਾਂ ਲਿਆਂਦੀ ਆ ਮੁੰਡਾ ਪੇਸ਼ ਕਰਾ ਦੇ ਮਾਂ ਛੱਡ ਦਿੰਦੇ ਆ ਮਾਂ ਦਾ ਕਸੂਰ ਆ ਜਨਾਨੀ ਮਾਂ ਦਾ ਕਸੂਰ ਹੈ ਮਾਂ ਦਾ ਪੋਤਾ ਬੰਦੇ ਵਾਲੀ ਗੱਲ ਕਿਹੜਾ ਮਰਦਾਂ ਨੂੰ ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਆ ਨਾ ਵੀ ਉਹਦਾ ਮੁੰਡਾ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿ ਇਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਹੈ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈ ਪੀਟਾਉਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਡਿਊਟੀ ਚੋਰ ਦਾ ਕੰਮ ਡਿਊਟੀ ਕਰਦਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਤੇ ਕਰ ਆਪਾਂ ਤਨਖਾਹ ਲੈਣੇ 70 ਰੁਪਏ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ ਕੋਈ ਗੱਲ ਨਹੀਂ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਖਾਰ ਕੀ ਵੱਤਵਤੀ ਬਣਾਉਂਦਾ ਤੈਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਹੀਗਾ ਨਹੀਂ ਮੇਰੀ ਗੱਲ ਸੁਣੋ ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ ਮੇਰੇ ਕੋਲ ਫੋਟੋਆਂ ਹੈਗੀਆਂ ਕਿਹੜੀਆਂ ਫੋਟੋਆਂ ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ ਉਹ ਤੋਂ ਤੇ ਵਿਚਾਰੇ ਤੋਂ ਆਏ ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ ਤੁਹਾਨੂੰ ਪਤਾ ਇਹ ਗੱਲ ਦਾ ਡੰਡ ਲਾ ਕੇ ਸੁੱਟਦੀ ਮੁੰਡੇ ਦੀ ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰਨ ਉਹ ਯਾਰ ਮੁੰਡਾ ਟੱਚ ਹੁੰਦਾ ਮੇਰੀ ਗੱਲ ਸੁਣ ਮੇਰੀ ਪੰਮੇ ਵੀਰ ਮੇਰੀ ਗੱਲ ਸੁਣ ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ ਸਹੀ ਆ ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ ਸਹੀ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ ਫੇਰ ਧੱਕਾ ਨਹੀਂ ਉਹ ਕੈਰੋ ਵਾਲਾ ਕਿਹੜਾ ਆ ਪ੍ਰਭਜੀਤ ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ ਜਿਹੜਾ ਬੰਦਾ ਲਿੰਕ ਵਾਲਾ ਆਹੋ ਕੀਤੀ ਲਿੰਕ ਵਾਲਾ ਮੈਂ ਕਿ ਮੇਰਾ ਕਿੱਥੇ ਲਿੰਕ ਹੀ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ ਮੇਰਾ ਕਿੱਥੇ ਲਿੰਕ ਹੀ ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰਾ ਦੇ ਮੁੰਡਾ ਪਾਸੇ ਮੈਨੂੰ ਲੈਣਾ ਮੁੰਡਾ ਮਾਂ ਛੱਡ ਦੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਨਹੀਂ ਠੀਕ ਆ ਕੋਈ ਗੱਲ ਨਹੀਂ ਮੁੰਡਾ ਮੈਂ ਉਹਦਾ ਤਾਂ ਕਸੂਰ ਕੋਈ ਨਹੀਂ ਇੰਨਾ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ ਅਫਸਰਾਂ ਨਾਲ ਕਰਦੇ ਗੱਲ ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹਨਾ ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ ਤੁਹਾਡਾ ਕੰਮ ਡਿਊਟੀ ਕਰਨਾ ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ ਤੂੰ ਸਰਦਾਰੀ ਕਰਨ ਡਿਆ ਨਜ਼ਾਰੇ ਲੈਣ ਡਿਆ ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ ਤੂੰ ਦਿਹਾੜੀਆਂ ਕਰਨੀਆਂ ਮਾਮਾ ਨਜ਼ਾਰੇ ਲੈਣ ਡਿਆ ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ ਹੁਣ ਥੋੜਾ ਕਰਦਾ ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ ਬਾਹਰ ਕਿੰਨੇ ਆ ਮੈਂ ਕੱਲਾ ਤਾਂ ਨਹੀਂ ਖਾਣ ਦਿਆ
ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ, ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਇਤਰਾਜ਼ ਨਹੀਂ। ਕਰੋ ਮੁੰਡਿਆਂ ਨਾਲ, ਕਿੰਨੇ ਮੁੰਡੇ ਚੁੱਕ ਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰਦੇ ਨੇ ਹੱਲ ਉਹਦਾ, ਉਹ ਕਰਦੇ ਨੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕੇ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਓ ਕਿ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ, ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲਓ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ, ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਕਰ ਲੈਂਦੇ, ਡਿੱਗਣਾ ਹੁੰਦਾ। ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗਿਆ ਹੀ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ? ਇਹਦੇ ਨਾਲ ਮਾਰਾ ਕੀਤਾ ਕੁਝ ਹੁਣ ਵੀ ਕੱਟੋ ਨਹੀਂ ਦੇ ਜੇ ਤੂੰ। ਮੈਂ ਤਾਂ ਪੰਮਿਆ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ? ਪਰ ਹੁਣ ਫੇਰ ਨਜਾਇਜ਼ ਕਰਨ ਨੂੰ ਨਹੀਂ ਹਟਦੇ। ਨਹੀਂ ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ, ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਤੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਨਕੇ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ। ਬਸ ਠੀਕ ਆ ਲੜੇ, ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ। ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਤੋਂ ਫਾਇਦਾ ਕੋਈ ਨਹੀਂ। ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਜੇ ਬੰਬ ਸੁੱਟਣ ਠਾਣਿਆਂ ਤੇ ਜਾਇਜ਼ ਆ ਕਿਹੜੇ? ਤੇ ਤੁਸੀਂ ਚੁੱਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ। ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ? ਤੁਸੀਂ ਮੈਨੂੰ ਇਹ ਦੱਸੋ, ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨਹੀਂ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹਾਲੇ ਹਾਂ ਬੋਲ। ਹਾਂ ਚੱਲ ਮੇਰਾ ਭਰਾ ਕੋਈ ਨਹੀਂ। ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਟਾਈਮ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ? ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ? ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਹੋ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ,
ਤੁਹਾਨੂੰ ਦੱਸਦਾ ਦੋ ਮੇਰਾ ਭਰਾ ਯਾਰ ਮੈਂ ਇਹਦਾ ਨੰਬਰ ਹੈਗਾ ਐਸਐਸਪੀ ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹੈਲੋ ਹਾਂਜੀ ਹਾਂਜੀ ਵੀਰ, ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੇ ਇਹਨਾਂ ਨੂੰ ਪਤਾ ਹੀ ਆ, ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਕਿਸੇ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ। ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕਰਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ ਜੋ ਅਗਲੇ ਨੇ ਤਾਂ ਮੰਨਣਾ ਹੀ ਉਹਨੂੰ। ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਜੇ ਚੁੱਕ ਕੇ ਰੱਖਿਆ। ਉਹ ਅਗਲੇ ਕੀ ਕਰਦੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਕਰੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਆ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਗੱਲ ਕਰਨਗੇ ਹੈ ਕੀ ਗੱਲ ਕਰਨੀ ਆ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ ਪੁਲਿਸ ਨਾਲ? ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ। ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ। ਇਹਨਾਂ ਜ਼ੋਰ ਲਾਈ ਜਾਂਦੇ ਆ ਚਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਛੋਟੇ ਨਜਾਇਜ਼ ਬਾਤ ਦੇ ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ। ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਤੀਰੇ ਤੇ ਤੂੰ ਹੁਣ ਘਰ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ, ਤੇ ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ। ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲੈਂਚਰ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰੂਆ ਕੀ ਕਰਨਗੇ ਲੋਕ? ਉਹ ਕਾਹਤੋਂ ਗਈ ਇਹਨਾਂ ਨੇ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਏ ਆ 60 ਜਾਣੇ। ਤੂੰ ਵੇ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਤੇ ਉਹ ਜੇ ਚੱਲ ਕੇ ਕੋਈ ਚੱਕਰ ਨਹੀਂ ਆ। ਉਹ ਕੋ ਕਰਕੇ ਤਾਂ ਗਿਆ ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼। ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ
ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ ਸਾਰਾ ਕੁਝ ਕਰਨਾ ਹੁੰਦਾ ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ ਤੂੰ ਨਜਾਇਜ਼ ਕੀਤੀ ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ ਉਹ ਤੂੰ ਮੈਨੂੰ ਦੱਸ ਮੈਨੂੰ ਦੱਸ ਪਹਿਲਾਂ ਤੇਰੇ ਕੌਣ ਛੇੜਦਾ ਛੇੜ ਤਾਂ ਇਹਨਾਂ ਨੇ ਛੇੜੀ ਆ ਹਾਂ ਤੁਸੀਂ ਫੜੋ ਜੇ ਮੈਂ ਤੇ ਆਂਦਾ ਵਾ ਸਾਨੂੰ ਕਲੀਅਰ ਕਰ ਕੋਈ ਪਊਗੀ ਤੁਹਾਡੇ ਘਰਾਂ 'ਚ ਹੀ ਜਾਣਾ ਜੇ ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ ਤੂੰ ਤਰਨਤਾਰਨ ਛੱਡ ਦੇ ਬਾਕੀ ਜਿੱਥੇ ਮਰਜ਼ੀ ਕਰੀ ਜਾ ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਨੇ ਛੱਡ ਦਾਂਗੇ ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ ਪੁਲਿਸ ਕਰੇ ਨਜਾਇਜ਼ ਨਾ ਕਰੇ ਫਿਰ ਨਜਾਇਜ਼ ਮੈਂ ਕਰੂੰਗਾ ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ ਨਜਾਇਜ਼ ਕਿਹੜਾ ਫੜਿਆ ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨਹੀਂਗਾ ਮੁੰਡਾ ਨਾਲ ਹੀ ਆ ਉਹਦਾ ਤਾਂ ਲਿਆਂਦੀ ਆ ਮੁੰਡਾ ਪੇਸ਼ ਕਰਾ ਦੇ ਮਾਂ ਛੱਡ ਦਿੰਦੇ ਆ ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ ਮਾਂ ਦਾ ਪੋਤਾ ਬੰਦੇ ਨੂੰ ਦੀ ਗੱਲ ਕਰੇ ਮਰ ਜਾਣਗੇ ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਆ ਨਾ ਵੀ ਉਹਦਾ ਮੁੰਡਾ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿ ਇਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਹੈ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਹੈ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਟੌਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਡਿਊਟੀ ਆ ਚੋਰ ਦਾ ਕੰਮ ਡਿਊਟੀ ਕਰਦਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਤੇ ਕਰ ਆਪਾਂ ਕੱਟ ਖਾ ਲੈਨੇ 70 ਰੁਪਏ ਤਾਂ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ ਕੋਈ ਗੱਲ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਸੀ ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਖਾਰ ਕੀ ਵੱਤਵਤੀ ਬਣਾਉਂਦਾ ਤੈਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ ਮੇਰੀ ਗੱਲ ਸੁਣੋ ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ ਮੇਰੇ ਕੋਲ ਫੋਟੋਆਂ ਹੈਗੀਆਂ ਕਿਹੜੀਆਂ ਫੋਟੋਆਂ ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ ਉਹ ਤੋਂ ਤੇ ਵਿਚਾਰੇ ਤੋਂ ਆਏ ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ ਤੁਹਾਨੂੰ ਪਤਾ ਇਹ ਗੱਲ ਦਾ ਡੰਡ ਲਾ ਕੇ ਸੁੱਟਦੀ ਮੁੰਡੇ ਦੀ ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰ ਉਹ ਯਾਰ ਮੁੰਡਾ ਟੱਚ ਹੁੰਦਾ ਮੇਰੀ ਗੱਲ ਸੁਣ ਮੇਰੀ ਮੰਮੇ ਵੀਰ ਮੇਰੀ ਗੱਲ ਸੁਣ ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ ਸਹੀ ਆ ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ ਸਹੀ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ ਆ ਪ੍ਰਭਜੀਤ ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ ਮੈਂ ਕੋਈ ਕਹਿ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ ਜਿਹੜਾ ਬੰਦਾ ਲਿੰਕ ਵਾਲਾ ਆਹੋ ਕੀਤੀ ਲਿੰਕ ਵਾਲਾ ਮੈਂ ਕਿ ਮੇਰਾ ਕਿੱਥੇ ਲਿੰਕ ਹੀ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ ਮੇਰਾ ਕਿੱਥੇ ਲਿੰਕ ਹੀ ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰਾ ਦੇ ਉਹਦੇ ਨਾਲ ਮੁੰਡਾ ਮੈਨੂੰ ਲੈਣਾ ਮੁੰਡਾ ਮਾਂ ਛੱਡ ਦੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਵੀ ਠੀਕ ਆ ਕੋਈ ਗੱਲ ਨਹੀਂ ਮੁੰਡਾ ਮਾਂ ਉਹਦਾ ਤਾਂ ਕਸੂਰ ਕੋਈ ਨਹੀਂ ਇੰਨਾ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ ਅਫਸਰਾਂ ਨਾਲ ਕਰਦੇ ਗੱਲ ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹਨਾ ਮੈਂ ਤਾਂ ਹੀ ਇੱਕ ਵਾਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ ਤੁਹਾਡਾ ਕੰਮ ਡਿਊਟੀ ਕਰਨਾ ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ ਕਿੱਥੋਂ ਕਿੱਥੇ ਲੈ ਰਹੇ ਤੁਸੀਂ ਮੈਨੂੰ ਇਹ ਦੱਸ ਤੂੰ
ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ, ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮੰਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ, ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ, ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ, ਜਿੰਨੇ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ, ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ, ਕਿੰਨੇ ਮੁੰਡੇ ਚੋਕੇ ਰੱਖ, ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ, ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਕੋਈ ਗੱਲ ਨਹੀਂ ਕਰਦੇ ਹੱਲ, ਉਹਦਾ ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ, ਜੇ ਸਾਡੇ ਲੋਕ ਤਾਂ ਆ ਕੇ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਓ ਕਿ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ, ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਘਰ ਤੋਂ ਕੋਈ ਜਰੀਆ ਹੀ ਨਹੀਂ ਕਰਦੇ, ਚੁੱਕ ਲਓ। ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ, ਤੁਹਾਡੀ ਕਾਹਦੀ ਡਿਊਟੀ ਆ? ਨਹੀਂ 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 ਹੁੰਦੇ ਨਾ, ਉਹ ਮੈਨੂੰ ਪਤਾ ਨਹੀਂ ਮੈਂ ਕਰ ਲੈਂਦੇ ਡਿੱਗਣਾ ਹੁੰਦਾ। ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ, ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ, ਸਾਡੀ ਕਾਹਦੀ ਦੁਸ਼ਮਣੀ ਕਰਨਾ? ਇਹਦੇ ਨਾਲ ਮਾਰਾ ਕੀਤਾ ਕੁਝ? ਹੁਣ ਵੀ ਕੱਟੂ ਨਹੀਂ ਦੇ ਜੇ ਤੂੰ। ਮੈਂ ਤਾਂ ਪੰਮਿਆ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨ ਨੂੰ ਨਹੀਂ ਹਟਦੇ। ਨਹੀਂ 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 ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ, ਮੈਂ ਤੁਹਾਨੂੰ ਕਰਦਾ, ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਤੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ, ਬਾਕੀ ਉਨਕੇ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ। ਬਸ ਠੀਕ ਆ ਠੀਕ ਆ ਠੀਕ ਆ ਲੜੇ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ। ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਤੋਂ ਫਾਇਦਾ ਕੋਈ ਨਹੀਂ। ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ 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 ਬਾਅਦ ਬੰਬ ਸੁੱਟਣ ਠਾਣਿਆਂ ਤੇ ਜਾਇਜ਼ ਆ? ਕਿਹੜੇ ਤੇ ਤੁਸੀਂ ਚੁੱਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ। ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਨਜਾਇਜ਼ ਥਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ? ਤੁਸੀਂ ਮੈਨੂੰ ਇਹ ਦੱਸੋ, ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨਹੀਂ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲੋ। ਹਾਂ ਹਾਂ ਚੱਲ ਮੇਰਾ ਭਰਾ ਕੋਈ ਨਹੀਂ। ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਟਾਈਮ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ? ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਹੱਥੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਹਾਂ
ਆ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਮੈਂ ਤੁਹਾਡੇ ਹੱਥ ਕੋਈ ਨਹੀਂ ਕਿਸੇ ਤੇ ਤੁਸੀਂ ਪਿਸਤੌਲ ਕਿਸੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ, ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ। ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ, ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਲਿਆ, ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੇ ਇਹਨਾਂ ਨੂੰ ਪਤਾ ਹੀ ਆ। ਮੋਟਰ ਵਾਲਾ ਕੇਸ ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਕਿਸੇ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਪੁਲਿਸ ਕੀ ਕਰੇ? ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ। ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕਰਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਖੜੇ? ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ ਜੋ ਅਗਲੇ ਨੇ ਤਾਂ ਮੰਨਣਾ ਹੀ ਉਹਨੂੰ। ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਜੇ ਵੀ ਚੁੱਕ ਕੇ ਰੱਖਿਆ। ਉਹ ਅਗਲੇ ਕੀ ਕਰਦੇ ਜਦੋਂ ਤੁਸੀਂ ਕਹੀ ਹੈਲੋ ਯਾਰ, ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਕਰੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ DSP ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਆ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ ਮੈਂ ਉਹਨੇ ਗੱਲ ਕਰਾਈ ਵੀਰ, ਉਹਦਾ ਕਰਾ ਦੇ SSP ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਕੋਈ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ? ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ। ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆ। ਇਹਨਾਂ ਜ਼ੋਰ ਲਾਈ ਜਾਂਦੇ ਆ ਸਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਟ ਛੱਡੀ, ਇਹਨਾਂ ਬਦਨਾਮ ਕਰ ਲਿਆ। ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ, ਮੈਂ ਥੋੜਾ ਲੈਣਾ ਇਹਨਾਂ ਦਾ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ। ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲਾਂਚਰ ਥੋੜੇ ਕਰਾਈ ਇਹਨਾਂ ਨੇ। ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਕਰੂਗਾ, ਕੀ ਕਰਨਗੇ ਲੋਕ? ਕਾਹਤੋਂ ਗਈ ਇਹਨਾਂ ਨੇ? ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਏ ਆ 60 ਜਾਣੇ। ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ। ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋਈ ਕਰਕੇ ਤਾਂ ਗਿਆ।
ਫਿਰ ਨਜਾਇਜ਼ ਤਾਂ ਨਹੀਂ ਨਾ ਬੈਠੇ ਸਾਨੂੰ ਤਾਂ ਨਹੀਂ ਨਾ ਇਹ ਨਜਾਇਜ਼ ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ ਠੀਕ ਆ ਮੈਂ ਉਹ ਕੰਮ ਨਹੀਂ ਚਾਹੁੰਦਾ ਉਹ ਕਿਸੇ ਤੇ ਵੀ ਚੱਲ ਸਕਦਾ ਹੈ ਮੈਂ ਉਹ ਪੁੱਛਦਾ ਜਦੋਂ ਫਿਰ ਮੇਰੀ ਗੱਲ ਸੁਣ ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ ਕੋਈ ਬੰਦਾ ਪੁੱਛ ਗਿੱਛ ਤੇ ਕਰਨੀ ਹੁੰਦੀ ਆ ਸਾਰਾ ਕੁਝ ਕਰਨਾ ਹੁੰਦਾ ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ ਤੂੰ ਨਜਾਇਜ਼ ਕੀਤੀ ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ ਔਰ ਜੋਗ ਜਾਗ ਹੋਣੀ ਮੇਰੇ ਨਾਲ ਜੋੜੇ ਆ ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ ਉਹ ਤੂੰ ਮੈਨੂੰ ਦੱਸ ਮੈਨੂੰ ਦੱਸ ਪਹਿਲਾਂ ਤੇਰੇ ਕੌਣ ਛੇੜਦਾ ਛੇੜ ਤਾਂ ਇਹਨਾਂ ਨੇ ਛੇੜੀ ਆ ਹਾਂ ਤੁਸੀਂ ਫੜੋ ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊ ਅਸੀਂ ਤੁਹਾਡੇ ਘਰਾਂ 'ਚ ਜਾਣਾ ਜੇ ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ ਤੂੰ ਤਰਨਤਾਰਨ ਛੱਡ ਦੇ ਬਾਕੀ ਜਿੱਥੇ ਮਰਜ਼ੀ ਕਰੀ ਜਾ ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਛੱਡ ਦਾਂਗੇ ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਇਕੱਲਾ ਤਰਨਤਾਰਨ ਥੋੜਾ ਯਾਰ ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ ਪੁਲਿਸ ਕਰੇ ਨਜਾਇਜ਼ ਨਾ ਕਰੇ ਫਿਰ ਨਜਾਇਜ਼ ਮੈਂ ਕਰੂੰਗਾ ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਕਿਹੜਾ ਫੜਿਆ ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀਗਾ ਮੁੰਡਾ ਨਾਲ ਹੀ ਉਹਦਾ ਤਾਂ ਲਿਆਂਦੀ ਆ ਮੁੰਡਾ ਫੇਸ ਕਰਾ ਦੇ ਮਾਂ ਛੱਡ ਦਿੰਦੇ ਆ ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ ਮਾਂ ਦਾ ਪੁੱਤ ਬੰਦਿਆਂ ਦੀ ਗੱਲ ਕਰੇ ਮਰ ਜਾਣਗੇ ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਹੈ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਡਾਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਕੰਮ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਚਲ ਕਰ ਆਪਾਂ ਕੱਟ ਖਾ ਲੈਨੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਨਹੀਂ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਫਾਰ ਕੀ ਵੱਧ ਬਣਾਉਂਦਾ ਤੈਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ ਮੇਰੀ ਗੱਲ ਸੁਣੋ ਤੁਸੀਂ ਪਿਸਤੌਲ ਵੇਖਿਆ ਸੀ ਉਤੋਂ ਜਾਂ ਪਿਸਤੌਲ ਵੇਖਿਆ ਹੀ ਗਏ ਨੇ ਜੈਸਲ ਤੋਂ ਮੇਰੇ ਕੋਲ ਫੋਟੋਆਂ ਹੈਗੀਆਂ ਕਿਹੜੀਆਂ ਫੋਟੋਆਂ ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ ਉਹ ਤੋਂ ਤੇ ਵਿਚਾਰੇ ਤੋਂ ਆਏ ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ ਤੁਹਾਨੂੰ ਪਤਾ ਇਹ ਗੱਲ ਦਾ ਡੰਡ ਲਾ ਕੇ ਸੁੱਟਦੀ ਮੁੰਡੇ ਦੀ ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰਨ ਉਹ ਯਾਰ ਮੁੰਡਾ ਟੱਚ ਹੁੰਦਾ ਮੇਰੀ ਗੱਲ ਸੁਣ ਮੇਰੀ ਪੰਮੇ ਵੀਰ ਮੇਰੀ ਗੱਲ ਸੁਣ ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ ਸਹੀ ਆ ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ ਸਹੀ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ ਆ ਪ੍ਰਭਜੀਤ ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਆਹੋ ਕੀਤੀ ਲਿੰਕ ਵਾਲਾ ਮੈਂ ਕਿ ਮੇਰਾ ਕਿੱਥੇ ਲਿੰਕ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ ਮੇਰਾ ਕਿੱਥੇ ਲਿੰਕ ਹੀ ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰ ਦੇਣਾ ਮੁੰਡਾ ਬਾਦੇ ਮੈਨੂੰ ਲੈਣਾ ਮੁੰਡਾ ਮਾਂ ਛੱਡ ਦੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਨਾਂ ਨਹੀਂਗਾ ਉਹਦਾ ਕੋਈ ਨਹੀਂ ਮੁੰਡਾ ਠੀਕ ਆ ਕੋਈ ਗੱਲ ਨਹੀਂ ਮੁੰਡਾ ਮੈਂ ਉਹਦਾ ਤਾਂ ਕਸੂਰ ਕੋਈ ਨਹੀਂ ਇਹਨਾਂ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ ਅਫਸਰਾਂ ਨਾਲ ਕਰਦੇ ਗੱਲ ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ
ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਗਏ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮਾਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ। ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨਾ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ, ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕੇ ਰੱਖ, ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਤੇ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ? ਨਹੀਂ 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 ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਮੈਂ ਤੁਹਾਨੂੰ ਡਿੱਗਣਾ ਹੁੰਦਾ, ਮੈਂ ਡਿੱਗਣਾ ਹੁੰਦਾ। ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੁੱਲੇ ਨਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗਿਆ ਹੀ ਕਰਨਾ ਕੀ ਆ ਫਿਰ ਤਾਂ। ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ। ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਟੇ ਨਹੀਂ ਗਏ ਜੇ ਤੁਸੀਂ। ਮੈਂ ਤਾਂ ਪੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨ ਨੂੰ ਨਹੀਂ ਹਟਦੇ। ਨਹੀਂ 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 ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ। ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਨਕੇ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੰਡੇ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ। ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ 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 ਬਾਅਦ ਜੇ ਬੰਬ ਸੁੱਟਣੇ ਠਾਣਿਆਂ ਤੇ ਜਾਇਜ਼ ਆ? ਕਿਹੜੇ ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ। ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਬਾਹਰ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰਾਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨਹੀਂ ਕੀਤੀ ਨਜਾਇਜ਼? ਜੈਸਲ ਨਾਲ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲੋ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹੈਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਇੱਥੇ ਕਈ ਆਏ ਤੇ ਕਈ ਗਏ ਆ। ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਚ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ ਕਿੰਨੇ? ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ DGP ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ।
ਬਸ ਇੱਦਾਂ ਹੀ ਆ ਜੇ ਤੁਸੀਂ ਇਹ ਤੁਸੀਂ ਜਾਇਜ਼ ਕਰਦੇ ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਮੈਂ ਤੁਹਾਡੇ ਹੱਥ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ, ਕਿਸੇ ਤੇ ਨਜਾਇਜ਼ ਕੋਈ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ SSP ਦਾ, ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹੈਲੋ ਹਾਂਜੀ ਹਾਂਜੀ ਵੀਰ, ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ SSP ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ, ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੋ, ਇਹਨਾਂ ਨੂੰ ਪਤਾ ਹੀ ਆ। ਮੋਟਰ ਵਾਲਾ ਕੇਸ, ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਨਹੀਂ ਪੁਲਿਸ ਕੀ ਕਰੇ? ਪੁਲਿਸ ਚੁੱਕ ਕੇ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਰੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ। ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕੱਟਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਨੂੰ ਕੁੱਟਣ ਦਾ, ਜੋ ਅਗਲੇ ਨੇ ਤਾਂ ਮੰਨਣਾ ਹੀ ਆ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਵੀ ਚੁੱਕ ਕੇ ਰੱਖਿਆ। ਉਹ ਅਗਲੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ ਤਾਂ। ਮੈਂ ਤਾਂ ਕੱਲ ਵੀ ਮੈਂ DSP ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰਨਾ, ਉਹ ਤਾਂ ਤੁਸੀਂ ਕਰਤੀ। ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਆ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਘਟ ਗਿਆ। ਮੈਂ ਉਹਨਾਂ ਗੱਲ ਕਰਾਈ ਵੀਰ, ਉਹਦਾ ਕਰਾ ਦੇ SSP ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਕੋਲ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆ। ਇਹਨਾਂ ਜ਼ੋਰ ਲਾਈ ਜਾਂਦੇ ਆ ਸਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ, ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ। ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ, ਤੁਸੀਂ ਕਿਉਂ ਗੱਲ ਕਰਦੇ? ਤੇ ਇਹ ਜਾਣ ਕੇ ਆਟੇ ਲੈਣ ਦਾ, ਮੈਂ ਥੋੜਾ ਲੈਣਾ ਇਹਨਾਂ ਦਾ। ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ। ਫਿਰ ਅਸੀਂ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ, 14 ਮੈਂ ਵੀ ਨਹੀਂ ਆ। ਜਿੱਦਣ ਦਾ ਇਹਨਾਂ ਟੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ, ਉਦਣ ਬਹਿਣ ਵਾਲਾ ਕੰਮ ਨਹੀਂ। ਹੁਣੇ ਫੇਰ ਚੰਗਿਆੜੀ ਲਾਉਂਦਾ ਆ। ਉਹ ਜਿੱਦਣ ਉਹ ਮੱਚ ਗਈ ਉਹ ਫੇਰ ਰੁਕਣ ਵਾਲਾ, ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ, ਬਹਿ ਜਾ। ਉਹ ਫੇਰ ਤੇ ਕੀ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰਾਕਟ ਲਾਂਚਰ ਥੋੜੇ ਕਰਾਈ ਇਹਨਾਂ ਨੇ, ਕਿਉਂ ਲੋਕਾਂ ਦੇ
ਜਵਾਕ ਭੋਰਾ ਜਿੰਨੇ ਕਰੂਗਾ ਕੀ ਕਰਨਗੇ ਲੋਕ ਉਹ ਕਾਤੋਂ ਗਈ ਇਹਨਾਂ ਨਾਲ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਏ ਆ 60 ਜਾਣੇ ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ ਉਹ ਵੀ ਕਿਤੇ ਇੱਥੇ ਹੀ ਤੇ ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ ਉਹ ਕੋ ਕਰਕੇ ਤਾਂ ਗਿਆ ਪਰ ਨਜਾਇਜ਼ ਤਾਂ ਨਹੀਂ ਨਾ ਬੈਠੇ ਸਾਨੂੰ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਕਦਮ ਹੋਣਾ ਆ ਠੀਕ ਆ ਮੈਂ ਉਹ ਕੰਮ ਨਹੀਂ ਚਾਹੁੰਦਾ ਉਹ ਕਿਸੇ ਤੇ ਵੀ ਚੱਲ ਸਕਦਾ ਹੈ ਮੈਂ ਉਹ ਪੁੱਛਦਾ ਜਦੋਂ ਫਿਰ ਮੇਰੀ ਗੱਲ ਸੁਣ ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ ਕੋਈ ਬੰਦਾ ਪੁੱਛ ਗਿੱਛ ਤੇ ਕਰਨੀ ਹੁੰਦੀ ਆ ਸਾਰਾ ਕੁਝ ਕਰਨਾ ਹੁੰਦਾ ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲੈ ਤੂੰ ਨਜਾਇਜ਼ ਕੀਤੀ ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ ਔਰ ਜੋਗ ਜਾਗ ਹੋਣੀ ਮੇਰੇ ਨਾਲ ਜੋੜੇ ਆ ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ ਉਹ ਤੂੰ ਮੈਨੂੰ ਦੱਸ ਮੈਨੂੰ ਦੱਸ ਪਹਿਲਾਂ ਤੇਰੇ ਕੌਣ ਛੇੜਦਾ ਛੇੜ ਤਾਂ ਇਹਨਾਂ ਨੇ ਛੇੜੀ ਆ ਹਾਂ ਤੁਸੀਂ ਫੜੋ ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਦੋ ਪਊ ਤੁਹਾਡੇ ਘਰਾਂ 'ਚ ਜਾਣਾ ਜੇ ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ ਤੂੰ ਤਰਨਤਾਰਨ ਛੱਡ ਦੇ ਬਾਕੀ ਜਿੱਥੇ ਮਰਜ਼ੀ ਕਰੀ ਜਾ ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਛੱਡ ਦਾਂਗੇ ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ ਪੁਲਿਸ ਕਰੇ ਨਜਾਇਜ਼ ਨਾ ਕਰੇ ਫਿਰ ਨਜਾਇਜ਼ ਮੈਂ ਕਰੂੰਗਾ ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਕਿਹੜਾ ਫੜਿਆ ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀਗਾ ਮੁੰਡਾ ਨਾਲ ਹੀ ਉਹਦਾ ਤਾਂ ਲਿਆਂਦੀ ਆ ਮੁੰਡਾ ਫੇਸ ਕਰਾ ਦੇ ਮਾਂ ਛੱਡ ਦਿੰਦੇ ਆ ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ ਮਾਂ ਦਾ ਪੋਤਾ ਬੰਦੇ ਦੀ ਗੱਲ ਕਿਹੜਾ ਮਰ ਜਾਣਗੇ ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਹੈ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਡਾਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਕੰਮ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਮੈਂ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਚਲ ਕਰ ਆਪਾਂ ਕੱਟ ਖਾ ਲੈਨੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਨਹੀਂ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਫਾਰ ਕੀ ਵੱਧ ਬਣਾਉਂਦਾ ਤੈਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ ਮੇਰੀ ਗੱਲ ਸੁਣੋ ਤੁਸੀਂ ਪਿਸਤੌਲ ਵੇਖਿਆ ਸੀ ਉਤੋਂ ਜਾਂ ਪਿਸਤੌਲ ਵੇਖਿਆ ਹੀ ਗਏ ਨੇ ਜੈਸਲ ਤੋਂ ਮੇਰੇ ਕੋਲ ਫੋਟੋਆਂ ਹੈਗੀਆਂ ਕਿਹੜੀਆਂ ਫੋਟੋਆਂ ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ ਉਹ ਤੋਂ ਤੇ ਵਿਚਾਰੇ ਤੋਂ ਆਏ ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ ਤੁਹਾਨੂੰ ਪਤਾ ਇਹ ਗੱਲ ਦਾ ਡੰਡ ਲਾ ਕੇ ਸੁੱਟਦੀ ਮੁੰਡੇ ਦੀ ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰਨ ਉਹ ਯਾਰ ਮੁੰਡਾ ਟੱਚ ਹੁੰਦਾ ਮੇਰੀ ਗੱਲ ਸੁਣ ਮੇਰੀ ਮੰਮੇ ਵੀਰ ਮੇਰੀ ਗੱਲ ਸੁਣ ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ ਸਹੀ ਆ ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ ਸਹੀ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ ਆ ਪ੍ਰਭਜੀਤ ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ ਨਾ ਨਜਾਇਜ਼ ਕੀਤੀ ਤੇ ਨਾ ਨਜਾਇਜ਼ ਕਰਨੀ ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਆਹੋ ਕੀਤੀ ਲਿੰਕ ਵਾਲਾ ਮੈਂ ਕਿ ਮੇਰਾ ਕਿੱਥੇ ਲਿੰਕ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ ਮੇਰਾ ਕਿੱਥੇ ਲਿੰਕ ਹੀ ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ ਚੱਲ ਏਦਾਂ ਕਰ ਮੇਰਾ ਭਰਾ ਤੂੰ ਗੱਲ ਕਰ ਦੇਣਾ ਮੁੰਡਾ ਬਾਦੇ ਮੈਨੂੰ ਲੈਣਾ ਮੁੰਡਾ ਮਾਂ ਛੱਡ ਦੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਨਾਂ ਨਹੀਂਗਾ ਉਹਦਾ ਕੋਈ ਨਹੀਂ ਮੈਂ ਠੀਕ ਆ ਕੋਈ ਗੱਲ ਨਹੀਂ ਮੁੰਡਾ ਮਾਂ ਉਹਦਾ ਤਾਂ ਕਸੂਰ ਕੋਈ ਨਹੀਂ ਇਹਨਾਂ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ
ਅਫਸਰਾਂ ਨਾਲ ਕਰਦੇ ਗੱਲ। ਨਹੀਂ ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ, ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ, ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ, ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ, ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ ਕਿੱਥੋਂ ਕਿੱਥੇ ਲੈ ਗਏ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ, ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮਾਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ, ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ ਹੁਣ ਥੋੜਾ ਕਰਦਾ, ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ ਬਾਹਰ ਕਿੰਨੇ ਆ, ਮੈਂ ਕੱਲਾ ਤਾਂ ਨਹੀਂ ਖਾਣ ਦਿਆ, ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨਾ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ, ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕੇ ਰੱਖ ਤੂੰ ਮੈਨੂੰ ਦੱਸ, ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ, ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ। ਤਾਂ ਕੋਈ ਗੱਲ ਨਹੀਂ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ, ਤੁਸੀਂ ਨਜਾਇਜ਼ ਨਾ ਕਰੋ, ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ, ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ, ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ, ਤੂੰ ਪੁਲਿਸ ਦੀ ਭਰਤੀ ਨੂੰ ਤੁਸੀਂ ਉਹ ਕੰਮ ਕਰ ਰਹੇ ਹੋ, ਕੋਈ ਜਰੀਆ ਹੀ ਨਹੀਂ ਕਰਦੇ, ਚੁੱਕ ਲਓ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਤੇ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ, ਤੁਹਾਡੀ ਕਾਹਦੀ ਡਿਊਟੀ ਆ? ਨਹੀਂ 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 ਹੁੰਦੇ ਨਾ ਉਹ ਮੈਨੂੰ ਪਤਾ ਨਹੀਂ, ਮੈਂ ਤੁਹਾਨੂੰ ਡਿੱਗਣਾ ਹੁੰਦਾ, ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ, ਮੇਰਾ ਜ਼ਮੀਰ ਨਹੀਂ ਮੰਨਦਾ, ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ, ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ, ਨਾ ਮੈਂ ਜਾਵਾਂ, ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗਿਆ ਹੀ ਕਰਨਾ ਕੀ ਆ ਫਿਰ ਤਾਂ। ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ, ਸਾਡੀ ਕਾਹਦੀ ਦੁਸ਼ਮਣੀ ਕਰਨਾ, ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਢੇ ਨਹੀਂ ਗਏ ਜੇ ਤੁਸੀਂ, ਮੈਂ ਤਾਂ ਭਾਵੇਂ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ, ਪਰ ਹੁਣ ਫੇਰ ਨਜਾਇਜ਼ ਕਰਨ ਨੂੰ ਨਹੀਂ ਹਟਦੇ। ਨਹੀਂ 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 ਕੋਈ ਗੱਲ ਨਹੀਂ, ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ, ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ, ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ, ਬਾਕੀ ਉਹਨਾਂ ਜੋ ਮਰਜ਼ੀ, ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ, ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਹਾਂਜੀ ਨਜਾਇਜ਼ ਹੀ ਕਰਨੀ ਨਾ, ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ, ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ, ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ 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 ਜੇ ਬੰਬ ਸੁੱਟਣੇ ਠਾਣਿਆਂ ਤੇ ਜਾਇਜ਼ ਆ ਕਿਹੜੇ, ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ, ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਬਾਹਰ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ, ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨੇ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲੋ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹੈਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ SSP ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਇੱਥੇ ਕਈ ਆਏ ਤੇ ਕਈ ਗਏ ਆ, ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਚ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ, ਪਹਿਲਾਂ ਕਿਹੜਾ ਬੰਬ ਸੁੱਟਿਆ ਪਹਿਲਾਂ?
ਪਹਿਲਾਂ ਕਿੰਨੇ ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35 40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ। ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50 60 ਜਾਣੇ ਉਹ ਡੀਜੀਪੀ ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਬਸ ਇਦਾਂ ਹੀ ਇਹਦੇ ਤੁਸੀਂ ਇਹ ਤੁਸੀਂ ਜਾਇਜ਼ ਕਰਦੇ ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ ਕਿਸੇ ਤੇ ਤੁਸੀਂ ਪਿਸਤੌਲ ਕਿਸੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ ਤੂੰ ਨਜ਼ਾਰੇ ਲੈ ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ ਮੈਂ ਇਹਦਾ ਨੰਬਰ ਹੈਗਾ ਐਸਐਸਪੀ ਦਾ ਗੁਰਮੀਤ ਚੌਹਾਨ ਦਾ ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ ਜ਼ਰੂਰੀ ਆ। ਹੈਲੋ ਹਾਂਜੀ ਵੀਰ ਮੈਂ ਬੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ ਜਾਂ ਗੱਲ ਹੀ ਕਰਾ ਦੇ ਮੇਰਾ ਭਰਾ ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ ਇਹ ਮਾਂ ਪਿਓ ਦਾ ਕੀ ਕਸੂਰ ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ ਪੁਲਿਸ ਵਾਲਾ ਕਿਹਦੇ ਡਾਂਗਾ ਮਾਰੀਆਂ ਕਿਹਦੀ ਮਾਂ ਚੁੱਕ ਕੇ ਲੈਂਦੀ ਆ ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ ਕੀ ਸੱਤੇ ਕੀ ਨਾਂ ਉਹਦਾ ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ ਧੁੰਨਾ ਦਾ ਵੀਰੋ ਇਹਨਾਂ ਨੂੰ ਪਤਾ ਹੀ ਆ ਮੋਟਰ ਵਾਲਾ ਕੇਸ ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਕਿਸੇ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ ਪੁਲਿਸ ਚੌਕੇ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ ਜਿਹਨੂੰ ਮਰਜ਼ੀ ਪਾਈ ਜਾਂਦੀ ਕਰੀ ਜਾਂਦੀ ਸਾਡਾ ਟੌਟ ਆ ਕਦੀ ਕੁਛ ਆ ਹੈ ਨਾ ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼ ਆ ਜਿਹੜੇ 35 40 ਮੁੰਡੇ ਪਹਿਲਾਂ ਚੁੱਕੇ ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35 40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ ਲਾਲੀ ਤੇ ਪਰਚਾ ਕਰਕੇ ਠਾ ਮਾਰਿਆ ਜੋ ਕਬੱਡੀ ਖੇਡਦਾ ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕੱਟਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ ਕਿਹੜੇ ਪਿਸਤੌਲ ਚੁੱਕ ਕੇ ਖੜੇ ਜਿਹੜੇ ਮੇਰੀ ਗੱਲ ਸੁਣ 10 ਜਾਣੇ ਹੁੰਦੇ ਜੇ ਤੁਸੀਂ ਠੀਕ ਹੈ ਕਸਾਈਆਂ ਕੁੱਟਣ ਦਾ ਜੋ ਅਗਲੇ ਨੇ ਤਾਂ ਮੰਨਣਾ ਹੀ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਆ ਵੀ ਚੁੱਕ ਕੇ ਰੱਖਿਆ ਉਹ ਅਗਲੇ ਜਦੋਂ ਤੁਸੀਂ ਕਹੀ ਹੈਲੋ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ ਯਾਰ ਫੜੋ ਤੁਸੀਂ ਬੰਦੇ ਫੜੋ ਨਾ ਘਰਦਿਆਂ ਦਾ ਕੀ ਕਸੂਰ ਆ ਬੰਦੇ ਫੜੋ ਤੁਸੀਂ ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ ਘਰਾਂ ਵਾਲੀ ਕਰਨ ਉਹ ਤਾਂ ਤੁਸੀਂ ਕਰਤੀ ਹੁਣ ਉਹਦੇ ਸਾਡੀ ਆ ਦੂਲ ਅਸੀਂ ਕੀ ਕਰਨਾ ਹੈ ਨਾ ਬਾਕੀ ਜੇ ਨਜਾਇਜ਼ ਕਰਨੀ ਆ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ ਹੁਣ ਤੂੰ ਤੁਰਿਆ ਫਿਰਦਾ ਉਹ ਤੁਰੇ ਫਿਰਦੇ ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ ਘਟ ਗਿਆ ਮੈਂ ਉਹਨੇ ਗੱਲ ਕਰਾਈ ਵੀਰ ਉਹਦਾ ਕਰਾ ਦੇ ਐਸਐਸਪੀ ਨਾਲ ਦਾ ਨੰਬਰ ਕਰਾ ਦੇਣਾ ਟੈਨਸ਼ਨ ਲੈ ਕਰਾ ਦੇਣਾ ਕੀ ਗੱਲ ਕਰਨੀ ਆ ਥੋੜਾ ਗੱਲ ਕਰਨਗੇ ਕੀ ਗੱਲ ਕਰਨੀ ਹੋ ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਕੁੱਤੇ ਚੁੱਕ ਕੇ ਲਿਆਏ ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ ਉਹਦਾ ਕੰਮ ਤੇਰਾ ਚੱਲੀ ਜਾਂਦਾ ਚਲਾਈ ਜਾ ਜੋ ਮਰਜ਼ੀ ਕਰੀ ਜਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ ਯਾਰ ਪੁਲਿਸ ਨਾਲ ਪੰਗੇ ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ ਕਦੀ ਕਹਿੰਦੀ ਕੋਚ ਆ ਕਦੀ ਕੋਚ ਆ ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆ ਇਹਨਾਂ ਜ਼ੋਰ ਲਾਈ ਜਾਂਦੇ ਆ ਸਾਰੇ ਪਾਸਿਓਂ ਤੂੰ ਮੁਖਬਰ ਕਹਿੰਦੇ ਨਹੀਂ ਜਾਇਜ਼ ਬਾਤ ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ ਤੁਸੀਂ ਕਿਉਂ ਗੱਲ ਕਰਦੇ ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਦਾ ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ ਫਿਰ ਆਈ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ 14 ਮੈਂ ਵੀ ਨਹੀਂ ਆ ਜਿੱਦਣ ਦਾ ਇਹਨਾਂ ਤੀਰੇ ਤੇ ਤੂੰ ਹੁਣ ਘਰ ਉਠਾਇਆ ਨਾ ਉਦਣ ਬਹਿਣ ਵਾਲਾ ਕੰਮ ਨਹੀਂ ਹੁਣੇ ਫੇਰ ਚੰਗਿਆੜੀ ਲਾਉਂਦਾ ਆ ਉਹ ਜਿੱਦਣ ਉਹ ਮੱਚ ਗਈ
ਉਹ ਫੇਰ ਰੁਕਣ ਵਾਲਾ ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ ਬਹਿ ਜਾ। ਉਹ ਫੇਰ ਤੇ ਕੀ ਹੈ, ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ। ਤੂੰ ਆਹ ਕੰਮ ਨਾ ਕਰ, ਜਿਵੇਂ ਰੌਕਟ ਲਾਂਚਰ ਥੋੜ ਕੇ ਕਰਾਈ ਇਹਨਾਂ ਨੇ, ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਕਰੂਗਾ ਕੀ ਕਰਨਗੇ ਲੋਕ? ਉਹ ਕਾਤੋਂ ਗਈ ਇਹਨਾਂ ਨੇ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਏ ਆ 60 ਜਾਣੇ। ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ, ਉਹ ਵੀ ਕਿਤੇ ਇੱਥੇ ਹੀ। ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ, ਉਹ ਕੋ ਕਰਕੇ ਤਾਂ ਗਿਆ। ਫਿਰ ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ। ਇਹ ਵੀ ਟ੍ਰੇਲਰ ਆ ਨਾ, ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ। ਠੀਕ ਆ, ਮੈਂ ਉਹ ਕੰਮ ਨਹੀਂ ਚਾਹੁੰਦਾ। ਉਹ ਕਿਸੇ ਤੇ ਵੀ ਚੱਲ ਸਕਦਾ ਸੀ। ਮੈਂ ਉਹ ਪੁੱਛਣਾ, ਜਦੋਂ ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ, ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ। ਕੋਈ ਬੰਦਾ ਪੁੱਛ ਗਿੱਛ ਤੇ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ, ਤੂੰ ਨਜਾਇਜ਼ ਕੀਤੀ। ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ, 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ। ਔਰ ਜੋਗ ਜਾਗ ਹੋਣੀ ਮੇਰੇ ਨਾਲ ਜੋੜੇ ਆ। ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ, ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ। ਉਹ ਤੂੰ ਮੈਨੂੰ ਦੱਸ, ਮੈਨੂੰ ਦੱਸ ਪਹਿਲਾਂ ਤੇਰੇ ਕੌਣ ਛੇੜਦਾ? ਛੇੜ ਤਾਂ ਇਹਨਾਂ ਨੇ ਛੇੜੀ ਆ। ਹਾਂ ਤੁਸੀਂ ਫੜੋ, ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊ। ਅਸੀਂ ਤੁਹਾਡੇ ਘਰਾਂ 'ਚ ਜਾਣਾ ਜੇ, ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ। ਤੂੰ ਤਰਨਤਾਰਨ ਛੱਡ ਦੇ, ਬਾਕੀ ਜਿੱਥੇ ਮਰਜ਼ੀ ਕਰੀ ਜਾ, ਤਰਨਤਾਰਨ ਛੱਡ ਦੇ ਯਾਰ। ਤਰਨਤਾਰਨ ਛੱਡ ਦਾਂਗੇ, ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਇਕੱਲਾ ਤਰਨਤਾਰਨ ਥੋੜਾ ਯਾਰ। ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ। ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ। ਪੁਲਿਸ ਕਰੇ, ਨਜਾਇਜ਼ ਨਾ ਕਰੇ। ਫਿਰ ਨਜਾਇਜ਼ ਮੈਂ ਕਰੂੰਗਾ। ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ? ਨਜਾਇਜ਼ ਕਿਹੜਾ ਫੜਿਆ? ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀਗਾ, ਮੁੰਡਾ ਨਾਲ ਹੀ ਆ ਉਹਦਾ, ਤਾਂ ਲਿਆਂਦੀ ਆ। ਮੁੰਡਾ ਪੇਸ਼ ਕਰਾ ਦੇ, ਮਾਂ ਛੱਡ ਦਿੰਦੇ ਆ। ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ, ਮਾਂ ਦਾ ਪੋਤਾ। ਬੰਦੇ ਵਾਲੀ ਗੱਲ ਕਿਹੜਾ ਮਰ ਜਾਣਗੇ। ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ। ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ। ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ। ਨਹੀਂ ਮੰਨਦੀ ਤਾਂ ਫਿਰ ਕੀ ਕਰੇ? ਫਿਰ ਰਾਹ ਕੀ ਦੱਸ ਨਾ ਮੈਨੂੰ, ਰਾਹ ਕੀ ਹੈ? ਫਿਰ ਰਾਹ ਤੂੰ ਦੱਸ ਦੇ, ਰਾਹ ਕੀ ਹੈ ਫਿਰ? ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਡਾਟ ਹੀ ਸਾਰੇ ਮੁੰਡੇ ਦੱਸ ਗਿਆ। ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ। ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ? ਦੱਸ ਮੈਨੂੰ। ਫਿਰ ਫੜੋ ਨਾ ਤੁਸੀਂ, ਤੁਹਾਡੀ ਕੰਮ ਡਿਊਟੀ ਕਰਨਾ। ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ? ਤੈਨੂੰ ਮੈਂ ਉਦੋਂ ਵੀ ਆਖਿਆ ਡਿਊਟੀ ਬਣਦੀ ਉਹ ਕਰ, ਪਰ ਨਜਾਇਜ਼ ਨਾ ਕਰ। ਨਹੀਂ ਨਜਾਇਜ਼ ਨਹੀਂ ਕਰਦੇ, ਡਿਊਟੀ ਚਲ ਕਰ, ਆਪਾਂ ਕੱਟ ਖਾ ਲੈਨੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ। ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ? ਕੋਈ ਇਹਦਾ ਗੱਲ ਕਰ, ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਨਹੀਂ ਫੜ ਲੈਣਾ। ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ। ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕਿ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ, ਉਹ ਵੀ ਪੁਰਾਣੀਆਂ ਨੂੰ ਚੱਕਣ ਗਏ ਅੱਗੋਂ। ਠੀਕ ਆ, ਉਸੇ ਖਾਰ ਕੀ ਵੱਧ ਬਣਾਉਂਦਾ ਤੈਨੂੰ ਜੈਸਲ ਨੂੰ। ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ। ਮੇਰੀ ਗੱਲ ਸੁਣੋ, ਤੁਸੀਂ ਪਿਸਤੌਲ ਵੇਖਿਆ ਸੀ ਉਤੋਂ ਜਾਂ ਪਿਸਤੌਲ ਵੇਖਿਆ ਹੀ ਗਏ ਨੇ ਜੈਸਲ ਤੋਂ? ਮੇਰੇ ਕੋਲ ਫੋਟੋਆਂ ਹੈਗੀਆਂ। ਕਿਹੜੀਆਂ ਫੋਟੋਆਂ? ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ। ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ। ਉਹ ਤੋਂ ਤੇ ਵਿਚਾਰੇ ਤੋਂ ਆਏ, ਉਹ ਤਾਂ ਘੁਲਦਾ ਸੀ, 3 ਨੰਬਰ ਦਾ ਭਲਵਾਨ ਸੀ ਉਹ। ਤੁਹਾਨੂੰ ਪਤਾ ਇਹ ਗੱਲ ਦਾ? ਡੰਡ ਲਾ ਕੇ ਸੁੱਟਦੀ ਮੁੰਡੇ ਦੀ। ਬਿਲਕੁਲ ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਟੱਚ ਹੁੰਦਾ। ਮੇਰੀ ਗੱਲ ਸੁਣ, ਮੇਰੀ ਮੰਮੇ ਵੀਰ ਮੇਰੀ ਗੱਲ ਸੁਣ। ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ, ਸਹੀ ਆ? ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ? ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ। ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ, ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ। ਮੈਂ ਕੋਈ ਕਹਿ ਤਾਂ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ। ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ। ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਰਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ।
ਓਏ ਮੁੰਡਾ ਦੱਸਦੇ ਮੈਨੂੰ ਲੈਣਾ ਮੁੰਡਾ ਮਾਂ ਛੱਡਦੇ ਨੇ ਮੁੰਡਾ ਮੈਂ ਲੈਣਾ ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਨਹੀਂ ਮੈਂ ਠੀਕ ਆ ਕੋਈ ਗੱਲ ਨਹੀਂ ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ ਕੋਈ ਗੱਲ ਨਹੀਂ ਕਰ ਲੈਣੇ ਰਿਕੁਐਸਟ ਮੈਂ ਕਰਦਾ ਕੋਈ ਗੱਲ ਨਹੀਂ ਅਫਸਰਾਂ ਨਾਲ ਕਰਦੇ ਗੱਲ ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ ਤੁਹਾਡਾ ਕੰਮ ਡਿਊਟੀ ਕਰਨਾ ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ ਕਿੱਥੋਂ ਕਿੱਥੇ ਲੈ ਗਏ ਜੀ ਤੁਸੀਂ ਮੈਨੂੰ ਇਹ ਦੱਸ ਤੂੰ ਸਰਦਾਰੀ ਕਰਨ ਡਿਆ ਨਜ਼ਾਰੇ ਲੈਣ ਡਿਆ ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ ਤੂੰ ਦਿਹਾੜੀਆਂ ਕਰਨੀਆਂ ਮਾਮਾ ਨਜ਼ਾਰੇ ਲੈਣ ਡਿਆ ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ ਹੁਣ ਥੋੜਾ ਕਰਦਾ ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ ਬਾਹਰ ਕਿੰਨੇ ਆ ਮੈਂ ਕੱਲਾ ਤਾਂ ਨਹੀਂ ਖਾਣ ਦਿਆ ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨਾ ਤੁਸੀਂ ਬੰਦੇ ਵਾਧੋ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ ਕਰਦੇ ਵਾਦਾ ਨਹੀਂ ਕਰਦੇ ਤਰਨਤਾਰਨ ਛੱਡਦੇ ਤਰਨਤਾਰਨ ਨਾ ਕਰ ਕੋ ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ ਸਾਨੂੰ ਕੋਈ ਇਤਰਾਜ਼ ਨਹੀਂ ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕੇ ਰੱਖ ਤੂੰ ਮੈਨੂੰ ਦੱਸ ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ ਤਾਂ ਕੋਈ ਗੱਲ ਨਹੀਂ ਕਰਦੇ ਹੱਲ ਉਹਦਾ ਉਹ ਕਰ ਦਿੰਦੇ ਹੱਲ ਤੁਸੀਂ ਵੀ ਨਾ ਕਰੋ ਅਸੀਂ ਵੀ ਨਹੀਂ ਕਰਦੇ ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ ਮੇਰੀ ਗੱਲ ਨੂੰ ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਕੋਈ ਜਰੀਆ ਹੀ ਨਹੀਂ ਕਰਦੇ ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਤੇ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ ਮੈਂ ਤੁਹਾਨੂੰ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ ਮੇਰਾ ਜ਼ਮੀਰ ਨਹੀਂ ਮੰਨਦਾ ਤੁਹਾਡੇ ਨਾਲ ਦੁਸ਼ਮਣੀ ਹੋਊਗੀ ਉਹਨਾਂ ਟੱਟੂ ਨਾ ਹੋਊ ਕੋਈ ਲੈਣਾ ਹੋਊ ਕਿਸੇ ਨਾਲ ਵੀ ਹੋਊ ਤੁਹਾਡੇ ਨਾਲ ਬਾਹਰ ਨਿਬੜ ਲੂੰਗਾ ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗਿਆ ਹੀ ਕਰਨਾ ਕੀ ਆ ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਢੋ ਨਹੀਂ ਦੇ ਜੇ ਤੁਸੀਂ ਮੈਂ ਤਾਂ ਪੰਮਿਆ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ ਠੀਕ ਆ ਪਰ ਹੁਣ ਫੇਰ ਨਜਾਇਜ਼ ਕਰਨ ਨੂੰ ਨਹੀਂ ਹਟਦੇ ਨਹੀਂ ਕੋਈ ਗੱਲ ਨਹੀਂ ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦਾ ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ ਕੋਈ ਗੱਲ ਨਹੀਂ ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਇਹ ਨਹੀਂ ਜੇ ਹੋਊਗੀ ਤੇ ਕਰਾ ਦੇਣਾ ਛਡਾ ਦੇਣਾ ਉਹਦੀ ਮਾਤਾ ਉੱਤੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਾਂ ਜੋ ਮਰਜ਼ੀ ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ ਹਾਂ ਉਹ ਡਿਊਟੀ ਆ ਤੁਸੀਂ ਆਪਦੀ ਕਰੋ ਅਸੀਂ ਆਪਦੀ ਕਰਾਂਗੇ ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਲੰਡੇ ਠੀਕ ਆ ਹਾਂਜੀ ਨਹੀਂ ਪਤਾ ਕੀ ਆ ਹਾਂਜੀ ਨਜਾਇਜ਼ ਹੀ ਕਰਨੀ ਨਾ ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ ਮੈਂ ਵੀਰ ਮੇਰੀ ਗੱਲ ਤੋਂ ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ ਹਾਂ ਜੇ ਬੰਬ ਸੁੱਟਣੇ ਠਾਣਿਆਂ ਤੇ ਜਾਇਜ਼ ਆ ਕਿਹੜੇ ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ ਉਹ ਜਾਇਜ਼ ਆ ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ ਹੈਲੋ ਮੈਂ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ ਨਹੀਂ ਤੁਸੀਂ ਨਜਾਇਜ਼ ਨਾ ਕਰੋ ਤੁਹਾਡੇ ਨਾਲ ਨਜਾਇਜ਼ ਨਾ ਹੋਵੇ ਨਜਾਇਜ਼ ਕਰਦਾ ਕੌਣ ਕੀਤੀ ਕਿਹਨਾਂ ਨਹੀਂ ਗੁਰੂਆ ਤੁਸੀਂ ਮੈਨੂੰ ਇਹ ਦੱਸੋ ਆ ਜਿਹੜਾ ਮੋਤੀ ਚੁੱਕਿਆ ਸੀ ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ ਉਹਨੂੰ ਪਤਾ ਵੀ ਨਹੀਂ ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰਾਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ ਕਿਹਨਾਂ ਨੇ ਕੀਤੀ ਨਜਾਇਜ਼ ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ ਨਜਾਇਜ਼ ਤੁਸੀਂ ਕਰੋਗੇ ਨਾ ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ ਸਾਡੇ ਤੇ 2-4 ਆ 5 ਆ ਹੈਲੋ ਹਾਂ ਆਵਾਜ਼ ਨਹੀਂ ਆਉਂਦੀ ਨਹੀਂ ਆ ਗਈ ਹੈਲੋ ਹਾਂ ਬੋਲੋ ਹਾਂ ਚੱਲ ਮੇਰਾ ਭਰਾ ਕੋਈ ਨਹੀਂ ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹੈਨਾ ਉਹ ਤੇ ਕੋਈ ਨਹੀਂ ਤੁਸੀਂ ਜੋ ਕਰਨਾ ਕਰ ਲਿਆ ਮੇਰਾ ਭਰਾ ਉਹਨਾਂ ਐਸਐਸਪੀ ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ ਤੇ ਇੱਥੇ ਕਈ ਆਏ ਤੇ ਕਈ ਗਏ ਆ ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ ਫਿਰ ਇੱਕ ਹੀ ਕੰਮ ਹੋਊਗਾ ਹੁਣ ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ
ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਚ ਮੰਨ ਲਾ ਕੋਈ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੱਢ। ਕਿੰਨੇ ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜੇ ਬੰਬ ਸੁੱਟਿਆ ਸੀ ਪਹਿਲਾਂ? ਪਹਿਲਾਂ ਕਿੰਨੇ ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35-40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50-60 ਜਾਣੇ ਉਹ ਡੀਜੀਪੀ ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਬਸ ਇਦਾਂ ਹੀ ਇਹਦੇ ਤੁਸੀਂ ਆਪ ਪਾਈ ਜਾਂਦੇ ਜੇ ਕਿਸੇ ਸੰਤਾਨ ਆ ਜਾਂਦੇ ਜੇ ਇਹ ਤੁਸੀਂ ਜਾਇਜ਼ ਕਰਦੇ ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਆ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਕੋਈ ਨਹੀਂ ਕਿਸੇ ਤੇ ਤੁਸੀਂ ਪਿਸਤੌਲ ਕਿਸੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ ਤੂੰ ਨਜ਼ਾਰੇ ਲੈ ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ ਮੈਂ ਇਹਦਾ ਨੰਬਰ ਹੈਗਾ ਐਸਐਸਪੀ ਦਾ ਗੁਰਮੀਤ ਚੌਹਾਨ ਦਾ ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ ਜ਼ਰੂਰੀ ਆ। ਹੈਲੋ ਹਾਂਜੀ ਵੀਰ ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ ਜਾਂ ਗੱਲ ਹੀ ਕਰਾ ਦੇ ਮੇਰਾ ਭਰਾ ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਆ? ਉਹ ਮੁੰਡਾ ਜਿਹਦਾ ਪਤਾ ਨਹੀਂ ਕੀ ਦਾ ਨਾਂ ਕੀ ਸੱਤੇ ਕੀ ਨਾਂ ਉਹਦਾ ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ ਧੁੰਨਾ ਦਾ ਵੀਰੋ ਇਹਨਾਂ ਨੂੰ ਪਤਾ ਹੀ ਆ। ਮੋਟਰ ਵਾਲਾ ਕੇਸ ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ ਜਿਹਨੂੰ ਮਰਜ਼ੀ ਪਾਈ ਜਾਂਦੀ ਕਰੀ ਜਾਂਦੀ ਸਾਡਾ ਟੌਟ ਆ ਕਦੀ ਕੁਛ ਆ ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼ ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾ ਮਾਰਿਆ ਜੋ ਕਬੱਡੀ ਖੇਡਦਾ ਹੈ ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕਰਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ 10 ਜਾਣੇ ਹੁੰਦੇ ਜੇ ਤੁਸੀਂ ਠੀਕ ਹੈ ਕਸਾਈਆਂ ਕੁੱਟਣ ਦਾ ਜੋ ਅਗਲੇ ਨੇ ਤਾਂ ਮੰਨਣਾ ਹੀ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਜੀ ਚੁੱਕ ਕੇ ਰੱਖਿਆ ਉਹ ਅਗਲੇ ਜਦੋਂ ਤੁਸੀਂ ਕਹੀ ਯਾਰ ਥਾਣੇ ਦੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ ਤੁਸੀਂ ਬੰਦੇ ਫੜੋ ਨਾ ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ ਘਰਾਂ ਵਾਲੀ ਕਰਨਾ ਉਹ ਤਾਂ ਤੁਸੀਂ ਕਰਤੀ ਹੁਣ ਉਹਦੇ ਸਾਡੀ ਆ ਦੂਲ ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਆ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ ਹੁਣ ਤੂੰ ਤੁਰਿਆ ਫਿਰਦਾ ਉਹ ਤੁਰੇ ਫਿਰਦੇ ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ ਮੈਂ ਉਹਨੇ ਗੱਲ ਕਰਾਈ ਵੀਰ ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਕੁੱਤੇ ਚੁੱਕ ਕੇ ਲਿਆਏ ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ ਚਲਾਈ ਜਾ ਜੋ ਮਰਜ਼ੀ ਕਰੀ ਜਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ ਕਦੀ ਕਹਿੰਦੀ ਕੋਚ ਆ ਕਦੀ ਕੋਚ ਆ ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆ ਇਹਨਾਂ ਜ਼ੋਰ ਲਾਈ ਜਾਂਦੇ ਆ ਸਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ ਤੁਸੀਂ ਕਿਉਂ ਗੱਲ ਕਰਦੇ ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਦਾ
ਮੈਂ ਉਹ ਪੁੱਛਣਾ ਇਹਨੂੰ ਨਹੀਂ ਕਿ ਕਿੱਦਾਂ ਕਰਨੀ ਆ ਬਾਅਦ ਚੋਂ ਫਿਰ ਆਈ ਤੇ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ 14 ਮੈਂ ਵੀ ਨਹੀਂ ਆ ਜਿੱਦਣ ਦਾ ਇਹਨਾਂ ਤੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ ਉਦਣ ਬਹਿਣ ਵਾਲਾ ਕੰਮ ਨਹੀਂ ਹੁਣੇ ਫੇਰ ਚੰਗਿਆੜੀ ਲਾਉਂਦਾ ਆ ਤੇ ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ ਬਹਿ ਜਾ ਉਹ ਫੇਰ ਤੇ ਕੀ ਆ ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ ਤੂੰ ਆਹ ਕੰਮ ਨਾ ਕਰ ਆ ਜਿਵੇਂ ਰੌਕਟ ਲਾਂਚਰ ਥੋੜ ਕਰਾਈ ਇਹਨਾਂ ਨੇ ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਕਰੂਗਾ ਕੀ ਕਰਨਗੇ ਲੋਕ ਉਹ ਕਾਤੋਂ ਗਈ ਇਹਨਾਂ ਨਾਲ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਏ ਆ 60 ਜਾਣੇ ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ ਉਹ ਵੀ ਕਿਤੇ ਇੱਥੇ ਤੇ ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ ਉਹ ਕੋ ਕਰਕੇ ਤਾਂ ਗਿਆ ਫਿਰ ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ ਠੀਕ ਆ ਮੈਂ ਉਹ ਕੰਮ ਨਹੀਂ ਚਾਹੁੰਦਾ ਉਹ ਕਿਸੇ ਤੇ ਵੀ ਚੱਲ ਸਕਦਾ ਹੈ ਮੈਂ ਉਹ ਪੁੱਛਣਾ ਜਦੋਂ ਫਿਰ ਮੇਰੀ ਗੱਲ ਸੁਣ ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ ਕੋਈ ਬੰਦਾ ਪੁੱਛ ਗਿੱਛ ਤੇ ਕਰਨੀ ਹੁੰਦੀ ਆ ਸਾਰਾ ਕੁਝ ਕਰਨਾ ਹੁੰਦਾ ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲੈ ਤੂੰ ਨਜਾਇਜ਼ ਕੀਤੀ ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ ਔਰ ਜੋਗ ਜਾਗ ਹੋਣੀ ਮੇਰੇ ਨਾਲ ਜੋੜੇ ਆ ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ ਉਹ ਤੂੰ ਮੈਨੂੰ ਦੱਸ ਮੈਨੂੰ ਦੱਸ ਪਹਿਲਾਂ ਤੇਰੇ ਕੌਣ ਛੇੜਦਾ ਛੇੜ ਤਾਂ ਇਹਨਾਂ ਨੇ ਛੇੜੀ ਆ ਹਾਂ ਤੁਸੀਂ ਫੜੋ ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਪਊ ਅਸੀਂ ਤੁਹਾਡੇ ਘਰਾਂ 'ਚ ਜਾਣਾ ਜੇ ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ ਤੂੰ ਤਰਨਤਾਰਨ ਛੱਡ ਦੇ ਬਾਕੀ ਜਿੱਥੇ ਮਰਜ਼ੀ ਕਰੀ ਜਾ ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਛੱਡ ਦਾਂਗੇ ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ ਪੁਲਿਸ ਕਰੇ ਨਜਾਇਜ਼ ਨਾ ਕਰੇ ਫਿਰ ਨਜਾਇਜ਼ ਮੈਂ ਕਰੂੰਗਾ ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਕਿਹੜਾ ਫੜਿਆ ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀਗਾ ਮੁੰਡਾ ਨਾਲ ਹੀ ਉਹਦਾ ਤਾਂ ਲਿਆਂਦੀ ਆ ਮੁੰਡਾ ਪੇਸ਼ ਕਰਾ ਦੇ ਮਾਂ ਛੱਡ ਦਿੰਦੇ ਆ ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ ਮਾਂ ਦਾ ਪੋਤਾ ਬੰਦੇ ਵਾਲੀ ਗੱਲ ਕਿਹੜਾ ਮਰ ਜਾਣਗੇ ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਹੈ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਪੀਟ ਆਊਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਧਾਗੇ ਕਿਉਂ ਕੰਮ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਬੰਦੇ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਚਲ ਕਰ ਆਪਾਂ ਕੱਟ ਖਾ ਲੈਨੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲਿਆ ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਖਾਰ ਕੀ ਵੱਧ ਬਣਾਉਂਦਾ ਤੈਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ ਮੇਰੀ ਗੱਲ ਸੁਣੋ ਤੁਸੀਂ ਪਿਸਤੌਲ ਵੇਖਿਆ ਸੀ ਉਤੋਂ ਜਾਂ ਪਿਸਤੌਲ ਵੇਖਿਆ ਹੀ ਗਏ ਨੇ ਜੈਸਲ ਤੋਂ ਮੇਰੇ ਕੋਲ ਫੋਟੋਆਂ ਹੈਗੀਆਂ ਕਿਹੜੀਆਂ ਫੋਟੋਆਂ ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ ਉਹ ਤੋਂ ਤੇ ਵਿਚਾਰੇ ਤੋਂ ਆਏ ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ ਤੁਹਾਨੂੰ ਪਤਾ ਇਹ ਗੱਲ ਦਾ ਡੰਡ ਲਾ ਕੇ ਸੁੱਟਦੀ ਮੁੰਡੇ ਦੀ ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰਨ ਉਹ ਯਾਰ ਮੁੰਡਾ ਟੱਚ ਹੁੰਦਾ ਮੇਰੀ ਗੱਲ ਸੁਣ ਮੇਰੀ ਪੰਮੇ ਵੀਰ ਮੇਰੀ ਗੱਲ ਸੁਣ ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ ਸਹੀ ਆ ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ ਸਹੀ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ ਆ ਪ੍ਰਭਜੀਤ ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ ਮੈਂ ਕੋਈ ਕਹਿ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦਿਓ
ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਕੀਤੀ ਲਿੰਕ ਵਾਲਾ ਹੁੰਦਾ ਆਹੋ ਕੀਤੀ ਲਿੰਕ ਵਾਲਾ। ਮੈਂ ਕਿ ਮੇਰਾ ਕਿੱਥੇ ਲਿੰਕ ਹੀ, ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ। ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਯਾਰ ਉਹਦੇ ਨਾਲ। ਓਏ ਮੁੰਡਾ ਬਾਬੇ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ, ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਨਹੀਂ। ਮੈਂ ਠੀਕ ਆ, ਕੋਈ ਗੱਲ ਨਹੀਂ। ਹਾਂ ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ, ਕੋਈ ਗੱਲ ਨਹੀਂ। ਕਰ ਲੈਣੇ ਰਿਕੁਐਸਟ, ਮੈਂ ਕਰਦਾ, ਕੋਈ ਗੱਲ ਨਹੀਂ। ਅਫਸਰਾਂ ਨਾਲ ਕਰਦੇ ਗੱਲ। ਨਹੀਂ ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ। ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ, ਨਜਾਇਜ਼ ਕਰਨੀ। ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਗਏ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮਾਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ, ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ। ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨਾ ਤੁਸੀਂ ਬੰਦੇ ਵਾਧੋ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ। ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕੇ ਰੱਖ, ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕਿਉਂ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ। ਕੋਈ ਜਰੀਆ ਹੀ ਨਹੀਂ ਕਰਦੇ, ਚੁੱਕ ਲਓ। ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਤੇ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ, ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ। ਮੈਂ ਤੁਹਾਨੂੰ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ, ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗਿਆ ਹੀ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ। ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਟੋ ਨਹੀਂ ਦੇ ਜੇ ਤੁਸੀਂ। ਮੈਂ ਤਾਂ ਭਾਵੇਂ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ, ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਤੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਹਨਾਂ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ। ਬਸ ਠੀਕ ਆ ਲੰਡੇ, ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ, ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ। ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ ਜੇ ਬੰਬ ਸੁੱਟਣੇ ਠਾਣਿਆਂ ਤੇ ਜਾਇਜ਼ ਆ। ਕਿਹੜੇ ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ। ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਮੈਂ ਨਜਾਇਜ਼ ਠਾਣਿਆਂ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ, ਤੁਸੀਂ ਮੈਨੂੰ ਇਹ ਦੱਸੋ। ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨਹੀਂ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਆਵਾਜ਼ ਨਹੀਂ ਆਉਂਦੀ? ਨਹੀਂ ਆ ਗਈ ਹੈਲੋ ਹਾਂ ਬੋਲੋ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ, ਹੈਨਾ। ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ।
ਮੇਰਾ ਭਰਾ ਉਹਨਾਂ ਐਸਐਸਪੀ ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ ਤੇ ਇੱਥੇ ਕਈ ਆਏ ਤੇ ਕਈ ਗਏ ਆ, ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਚ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਕਿੰਨੇ ਬੰਬ ਸੁੱਟੇ? ਮੇਰੀ ਗੱਲ ਸੁਣ, ਪਹਿਲਾਂ ਕਿੰਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਸੀ ਪਹਿਲਾਂ? ਪਹਿਲਾਂ ਕਿੰਨੇ ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35-40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50-60 ਜਾਣੇ ਉਹ ਡੀਜੀਪੀ ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਅੱਛਾ ਇਦਾਂ ਹੀ ਇਹਦੇ ਤੁਸੀਂ ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਹੱਥੇ ਕਾਨੂੰਨ ਸਾਰਾ ਕੁਝ ਹੀ ਹੈ। ਹੈਲੋ ਹਾਂ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਹੱਥ ਕੋਈ ਨਹੀਂ, ਕਿਸੇ ਤੇ ਤੁਸੀਂ ਪਿਸਤੌਲ, ਕਿਸੇ ਤੇ ਨਜਾਇਜ਼ ਕੋਈ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ। ਮੈਂ ਇਹਦਾ ਨੰਬਰ ਹੈਗਾ ਐਸਐਸਪੀ ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹੈਲੋ ਹਾਂਜੀ ਹਾਂਜੀ ਵੀਰ, ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਹੈ? ਉਹ ਮੁੰਡਾ ਜਿਹਦਾ ਪਤਾ ਨਹੀਂ ਕਿਹਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਵੀਰੋ, ਇਹਨਾਂ ਨੂੰ ਪਤਾ ਹੀ ਆ। ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਰੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟਿਆ। ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ ਜੈਸਲ ਹੀ, ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾ ਮਾਰਿਆ ਜੋ ਕਬੱਡੀ ਖੇਡਦਾ ਹੈ। ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕੱਟਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਖੜੇ? ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਗਿਆ ਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ, ਜੋ ਅਗਲੇ ਨੇ ਤਾਂ ਮੰਨਣਾ ਹੀ ਆ ਕਿ ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਸੀਂ ਚੁੱਕ ਕੇ ਰੱਖਿਆ। ਉਹ ਅਗਲੇ ਜਦੋਂ ਤੁਸੀਂ ਕਹੀ ਯਾਰ ਥਾਣੇ ਦੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ ਤਾਂ। ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ, ਉਹ ਤਾਂ ਤੁਸੀਂ ਕਰਤੀ ਹੁਣ, ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਆ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ। ਮੈਂ ਉਹਨਾਂ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਥੋੜਾ ਗੱਲ ਕਰਨਗੇ। ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਕੋਈ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਰੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆ, ਇਹਨਾਂ ਜ਼ੋਰ ਲਾਈ ਜਾਂਦੇ ਆ ਸਾਰੇ ਪਾਸਿਓਂ। ਤੂੰ ਮੁਖਬਰ ਕਹਿੰਦੇ ਚੋਕੇ ਨਹੀਂ ਜਾਇਜ਼ ਬਾਤ ਏ,
ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਟ ਛੱਡੀ ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ ਤੁਸੀਂ ਕਿਉਂ ਗੱਲ ਕਰਦੇ ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਦਾ ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ ਫਿਰ ਆਈ ਤਾਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ 14 ਮੈਂ ਵੀ ਨਹੀਂ ਆ ਜਿੱਦਣ ਦਾ ਇਹਨਾਂ ਧੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ ਉਦਣ ਬਹਿਣ ਵਾਲਾ ਕੰਮ ਨਹੀਂ ਹੁਣੇ ਫੇਰ ਚੰਗਿਆੜੀ ਲਾਉਂਦਾ ਆ ਉਹ ਜਿੱਦਣ ਉਹ ਮੱਚ ਗਈ ਉਹ ਫੇਰ ਰੁਕਣ ਵਾਲਾ ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ ਬਹਿ ਜਾ ਉਹ ਫੇਰ ਤੇ ਕੀ ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ ਤੂੰ ਆਹ ਕੰਮ ਨਾ ਕਰ ਜਿਵੇਂ ਰੌਕਟ ਲਾਂਚਰ ਥੋੜਾ ਕਰਾਈ ਇਹਨਾਂ ਨੇ ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਕਰੂਗਾ ਕੀ ਕਰਨਗੇ ਲੋਕ ਉਹ ਕਾਤੋਂ ਗਈ ਇਹਨਾਂ ਨੇ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਏ ਆ 60 ਜਾਣੇ ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ ਉਹ ਵੀ ਕਿਤੇ ਇੱਥੇ ਤੇ ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ ਉਹ ਕੋ ਕਰਕੇ ਤਾਂ ਗਿਆ ਨਜਾਇਜ਼ ਤਾਂ ਨਹੀਂ ਨਾ ਬੈਠੇ ਆਨੂੰ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ ਠੀਕ ਆ ਮੈਂ ਉਹ ਕੰਮ ਨਹੀਂ ਚਾਹੁੰਦਾ ਉਹ ਕਿਸੇ ਤੇ ਵੀ ਚੱਲ ਸਕਦਾ ਹੈ ਮੈਂ ਉਹ ਪੁੱਛਦਾ ਜਦੋਂ ਫਿਰ ਮੇਰੀ ਗੱਲ ਸੁਣ ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ ਕੋਈ ਬੰਦਾ ਪੁੱਛ ਗਿੱਛ ਤੇ ਕਰਨੀ ਹੁੰਦੀ ਆ ਸਾਰਾ ਕੁਝ ਕਰਨਾ ਹੁੰਦਾ ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲਿਆ ਤੂੰ ਨਜਾਇਜ਼ ਕੀਤੀ ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ ਔਰ ਜੋਗ ਜਾਗ ਹੋਣੀ ਮੇਰੇ ਨਾਲ ਜੋੜੇ ਆ ਜੋਗ ਹੁਣ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ ਉਹ ਤੂੰ ਮੈਨੂੰ ਦੱਸ ਮੈਨੂੰ ਦੱਸ ਪਹਿਲਾਂ ਤੇਰੇ ਕੌਣ ਛੇੜਦਾ ਛੇੜ ਤਾਂ ਇਹਨਾਂ ਨੇ ਛੇੜੀ ਆ ਹਾਂ ਤੁਸੀਂ ਫੜੋ ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਦੋ ਪਊ ਤੁਹਾਡੇ ਘਰਾਂ 'ਚ ਜਾਣਾ ਜੇ ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ ਤੂੰ ਤਰਨਤਾਰਨ ਛੱਡ ਦੇ ਬਾਕੀ ਜਿੱਥੇ ਮਰਜ਼ੀ ਕਰੀ ਜਾ ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਛੱਡ ਦਾਂਗੇ ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਕੇ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਇਕੱਲਾ ਤਰਨਤਾਰਨ ਥੋੜਾ ਯਾਰ ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ ਪੁਲਿਸ ਕਰੇ ਨਜਾਇਜ਼ ਨਾ ਕਰੇ ਫਿਰ ਨਜਾਇਜ਼ ਮੈਂ ਕਰੂੰਗਾ ਮੈਂ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਕਿਹੜਾ ਫੜਿਆ ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨੀ ਗਾ ਮੁੰਡਾ ਨਾਲ ਹੀ ਆ ਉਹਦਾ ਤਾਂ ਲਿਆਂਦੀ ਆ ਮੁੰਡਾ ਫੇਸ ਕਰਾ ਦੇ ਮਾਂ ਛੱਡ ਦਿੰਦੇ ਆ ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ ਮਾਂ ਦਾ ਪੁੱਤ ਬੰਦੇ ਦੀ ਗੱਲ ਕਿਹੜਾ ਮਰ ਜਾਣਗੇ ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਹੈ ਨਾ ਵੀ ਉਹਦਾ ਮੁੰਡਾ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਹੈ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਡਾਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਕੰਮ ਡਿਊਟੀ ਕਰਨਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਬੰਦੇ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਚਲ ਕਰ ਆਪਾਂ ਕੱਟ ਖਾ ਲੈਨੇ 70 ਰੁਪਈਆ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਇਹਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਨਹੀਂ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਤੇ ਮਾਂ ਛੱਡ ਦੇਣੇ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਫਾਰ ਕੀ ਵੱਤਬੱਦੀ ਬਣਾਉਂਦਾ ਕਿਹਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰੱਖਦਾ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ ਮੇਰੀ ਗੱਲ ਸੁਣੋ ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ ਮੇਰੇ ਕੋਲ ਫੋਟੋਆਂ ਹੈਗੀਆਂ ਕਿਹੜੀਆਂ ਫੋਟੋਆਂ ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ ਉਹ ਤੋਂ ਤੇ ਵਿਚਾਰੇ ਤੋਂ ਆਏ ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ ਤੁਹਾਨੂੰ ਪਤਾ ਇਹ ਗੱਲ ਦਾ ਡੰਡ ਲਾ ਕੇ ਸੁੱਟਦੀ ਮੁੰਡੇ ਦੀ ਬਿਲਕੁਲ ਭਲਵਾਨੀ ਕਰਨ ਯਾਰ ਸਾਰਾ ਕੁਝ ਕਰਨ ਉਹ ਯਾਰ ਮੁੰਡਾ ਟੱਚ ਹੁੰਦਾ ਮੇਰੀ ਗੱਲ ਸੁਣ ਮੇਰੀ ਪੰਮੇ ਵੀਰ ਮੇਰੀ ਗੱਲ ਸੁਣ ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋਂ ਵਾਲਾ ਸਹੀ ਆ ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ ਸਹੀ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ
ਫੇਰ ਧੱਕਾ ਨਹੀਂ ਉਹ ਕੈਰੋਂ ਵਾਲਾ ਕਿਹੜਾ? ਆ ਪ੍ਰਭਜੀਤ ਅਪਰਾਧ ਦਾ ਅੱਛਾ ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ, ਮੈਂ ਕੋਈ ਕਹਿਤ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ। ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਹੁੰਦਾ ਆਹੋ ਕੀਤੀ ਲਿੰਕ ਵਾਲਾ, ਮੈਂ ਕਿ ਮੇਰਾ ਕਿੱਥੇ ਲਿੰਕ ਹੀ? ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ? ਪੱਠੇ ਤੇ ਮੁਕਾਬਲਾ ਬਣਾ ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰ ਰਿਹਾ ਉਹਦੇ ਨਾਲ। ਓਏ ਮੁੰਡਾ ਬਾਦੇ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ, ਮੁੰਡਾ ਮੈਂ ਲੈਣਾ। ਮੁੰਡੇ ਦਾ ਕਸੂਰ ਵੀ ਇਹਦਾ ਨਹੀਂਗਾ ਉਹਦਾ ਕੋਈ ਨਹੀਂ। ਮੁੰਡਾ ਠੀਕ ਆ, ਕੋਈ ਗੱਲ ਨਹੀਂ। ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ, ਕੋਈ ਗੱਲ ਨਹੀਂ। ਕਰ ਲੈਣੇ ਰਿਕੁਐਸਟ, ਮੈਂ ਕਰਦਾ, ਕੋਈ ਗੱਲ ਨਹੀਂ। ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾਲ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ। ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ। ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ। ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ। ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ। ਕਿੱਥੋਂ ਕਿੱਥੇ ਲੈ ਗਏ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ। ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮਾਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ। ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛਣੀ ਸੁੱਟਦੇ, ਹੁਣ ਥੋੜਾ ਕਰਦਾ। ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ। ਮੈਂ ਕੱਲਾ ਤਾਂ ਨਹੀਂ ਖਾਣ ਦਿਆ। ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨਾ ਤੁਸੀਂ ਬੰਦੇ ਵੱਧ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ। ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੁੱਕੇ ਰੱਖ ਤੂੰ ਮੈਨੂੰ ਦੱਸ। ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ? ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ। ਤੁਸੀਂ ਨਜਾਇਜ਼ ਨਾ ਕਰੋ ਜੇ ਸਾਡੇ ਲੋਕ ਤਾਂ ਆ ਕੇ ਨਜਾਇਜ਼ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨ ਲਾ ਹੁਣ ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਾ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ। ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ। ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਕੋਈ ਜਰੀਆ ਹੀ ਨਹੀਂ ਕਰਦੇ। ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਤੇ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ ਤੁਹਾਡੀ ਕਾਹਦੀ ਡਿਊਟੀ ਆ? ਨਹੀਂ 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 ਹੁੰਦੇ ਨਾ ਉਹ ਮੈਨੂੰ ਪਤਾ ਨਹੀਂ। ਮੈਂ ਤੁਹਾਨੂੰ ਡਿੱਗਣਾ ਹੁੰਦਾ ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ। ਮੇਰਾ ਜ਼ਮੀਰ ਨਹੀਂ ਮੰਨਦਾ। ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਪਟ ਲੂੰਗਾ। ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ ਨਾ ਮੈਂ ਜਾਵਾਂ। ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗਿਆ ਹੀ ਕਰਨਾ ਕੀ ਆ ਫਿਰ ਤਾਂ। ਕੋਈ ਗੱਲ ਨਹੀਂ ਕਰਨਾ ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ। ਇਹਦੇ ਨਾਲ ਮਾੜਾ ਕੀਤਾ ਕੁਝ ਹੁਣ ਵੀ ਕੱਟੂ ਨਹੀਂ ਦੇ ਜੇ ਤੂੰ। ਮੈਂ ਤਾਂ ਪੰਮਿਆ ਕਰਨਾ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ। ਪਰ ਹੁਣ ਫੇਰ ਨਜਾਇਜ਼ ਕਰਨੋਂ ਨਹੀਂ ਹਟਦੇ। ਨਹੀਂ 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 ਕੋਈ ਗੱਲ ਨਹੀਂ। ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ। ਮੈਂ ਤੁਹਾਨੂੰ ਕਰਦਾ ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ। ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ ਮਾਤਾ ਰਾਣੀ ਕੋਈ ਵੀ ਕਸੂਰ ਬਾਕੀ ਉਨਕੇ ਜੋ ਮਰਜ਼ੀ। ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ। ਮੇਰਾ ਭਰਾ ਨਜਾਇਜ਼ ਨਾ ਕਰੋ ਬਸ ਠੀਕ ਆ ਠੀਕ ਆ ਠੀਕ ਆ ਲੜੇ ਠੀਕ ਆ। ਹਾਂਜੀ ਨਹੀਂ ਪਤਾ ਕੀ ਆ, ਹਾਂਜੀ ਹਾਂਜੀ ਨਜਾਇਜ਼ ਹੀ ਕਰਨੀ ਨਾ। ਤੁਸੀਂ ਨਜਾਇਜ਼ ਕਰਨ ਦਾ ਜੇ ਤੁਸੀਂ ਕੁੱਟੀ ਜਾਂਦੇ ਜੇ ਜਿੱਦਣ ਅਸੀਂ ਨਜਾਇਜ਼ ਕਰਨ ਤੇ ਆ ਗਏ ਤੇ ਉਦੋਂ ਬਾਅਦ ਚੋਂ ਫਿਰ ਔਖਾ ਹੋ ਜਾਣਾ ਕੰਮ। ਕਿਉਂਕਿ ਸਾਨੂੰ ਤੇ ਪੁਲਿਸ ਵਾਲਾ ਤੁਹਾਡਾ ਤੇ ਕਿਤੇ ਵੀ ਸਾਈਕਲ ਤੇ ਮੋਟਰਸਾਈਕਲ ਤੇ ਨਾਕੇ ਤੇ ਬੈਠਾ ਪੰਜਾਬ 'ਚ ਕਿਤੇ ਨਾ ਕਿਤੇ ਤੇ ਵੱਜ ਹੀ ਜਾਣਾ। ਫਿਰ ਉਹ ਵੀ ਨਜਾਇਜ਼ ਹੋਵੇ ਜਾਇਜ਼ ਹੋਵੇ। ਮੈਂ ਵੀਰ ਮੇਰੀ ਗੱਲ ਸੁਣ, ਫਾਇਦਾ ਕੋਈ ਨਹੀਂ ਜੋ ਤੁਸੀਂ ਕਰਨ ਦੇ ਜੇ, ਜਿਹੜੇ ਤੁਸੀਂ ਲਿਆਣ ਕੇ ਕੁੱਟਣ ਦੇ ਜੇ। ਹਾਂ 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 ਜੇ ਬੰਬ ਸੁੱਟਣ ਠਾਣਿਆ ਤੇ ਜਾਇਜ਼ ਆ ਕਿਹੜੇ ਤੇ ਤੁਸੀਂ ਚੁੱਕ ਕੇ ਜੋ ਮਰਜ਼ੀ ਕਰੀ ਜਾਓ, ਉਹ ਜਾਇਜ਼ ਆ। ਤੁਹਾਡੇ ਲਈ ਕਾਨੂੰਨ ਨਹੀਂ ਹੈ ਨਾ। ਹੈਲੋ ਬਾਹਰ ਨਜਾਇਜ਼ ਠਾਣਿਆ ਤੇ ਬੰਬ ਸੁੱਟਣੇ ਜਾਇਜ਼ ਆ? ਨਹੀਂ ਤੁਸੀਂ ਨਜਾਇਜ਼ ਨਾ ਕਰੋ, ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਨਜਾਇਜ਼ ਕਰਦਾ ਕੌਣ? ਕੀਤੀ ਕਿਹਨਾਂ ਨਹੀਂ ਗੁਰੂਆ? ਤੁਸੀਂ ਮੈਨੂੰ ਇਹ ਦੱਸੋ, ਆ ਜਿਹੜਾ ਮੋਤੀ ਚੁੱਕਿਆ ਸੀ, ਮੋਤੀ ਤੋਂ ਕਿਹੜੀਆਂ ਟਿਊਬਾਂ ਮਿਲੀਆਂ ਜਿਹੜਾ ਉਹਨੂੰ ਬਹਾ ਕੇ ਮਾਸਟਰਮਾਈਂਡ ਬਣਾਤਾ ਸੀ? ਉਹਨੂੰ ਪਤਾ ਵੀ ਨਹੀਂ, ਪੁਲਿਸ ਨੇ ਬਾਹਰ ਸੱਦ ਕੇ ਤੇ ਅਗਲੇ ਪਾਸੇ ਰੱਖਤੀਆਂ ਕਿ ਉਹਦੇ ਭਾਣੇ ਮੋਟਰ ਚੋਰੀ ਦਾ ਪਾਉਂਦਾ। ਕਿਹਨਾਂ ਨੇ ਕੀਤੀ ਨਜਾਇਜ਼? ਜੈਸਲ ਨੇ ਕਿਹੜੀ ਤੁਸੀਂ ਜਾਇਜ਼ ਕਰ ਲਈ? ਨਜਾਇਜ਼ ਤੁਸੀਂ ਕਰੋਗੇ ਨਾ, ਨਜਾਇਜ਼ ਹੋਣੀ ਉਹ ਵੀ ਨਜਾਇਜ਼ ਜੇ ਘਰਾਂ ਤੋਂ ਬਾਹਰ ਰੱਖੋਗੇ। ਆਪਾਂ ਦੇ ਘਰ ਦੇ ਉਦੋਂ ਦੇ ਹੀ ਦਾਅ ਤੇ ਲਾਏ ਆ, ਸਾਡੇ ਤੇ 2 4 ਆ 5 ਆ। ਹੈਲੋ ਹਾਂ ਹਾਂ ਆਵਾਜ਼ ਨਹੀਂ ਆਉਂਦੀ।
ਨਹੀਂ ਆ ਗਈ ਹਾਲੇ ਹਾਂ ਬੋਲ। ਹਾਂ ਚੱਲ ਮੇਰਾ ਭਰਾ ਕੋਈ ਨਹੀਂ, ਤੁਸੀਂ ਨਜਾਇਜ਼ ਜਿਹੜੀ ਕਰਨੀ ਆ ਨਾ, ਤੁਸੀਂ ਉਹਦੀ ਮਾਤਾ ਨੂੰ ਲਿਆਣ ਕੇ ਡਾਂਗਾ ਤਾਂ ਮਾਰੀਆਂ ਆ ਹਨਾ, ਉਹ ਤੇ ਕੋਈ ਨਹੀਂ, ਤੁਸੀਂ ਜੋ ਕਰਨਾ ਕਰ ਲਿਆ। ਮੇਰਾ ਭਰਾ ਉਹਨਾਂ ਐਸਐਸਪੀ ਨੇ ਇੱਕ ਵਾਰੀ ਗੱਲ ਕਰਾ ਦੀ ਉਹਨੂੰ ਕਿ ਅਸੀਂ ਤੇ ਇੱਥੇ ਰਹੇ ਸਾਰੀ ਉਮਰ, ਤੇ ਕਈ ਆਏ ਤੇ ਕਈ ਗਏ ਆ, ਕੋਈ ਨਹੀਂ ਫਿਰ ਜਾਂ ਤੇ ਅਸੀਂ ਰਵਾਂਗੇ ਤੇ ਜਾਂ ਇਹ ਰਹਿਣਗੇ, ਫਿਰ ਇੱਕ ਹੀ ਕੰਮ ਹੋਊਗਾ ਹੁਣ। ਬਾਕੀ ਮੇਰਾ 10 ਜਾਣੇ ਖੜ ਕੇ ਕੁੱਟਦੇ ਜੇ ਨਾ, ਨਹੀਂ ਕੋਈ ਹਾਂ 10 ਵਜੇ ਗੱਲ ਕਰਾ ਦੀ ਤੇ ਕੁੱਟਦੇ ਜੇ ਨਾ ਤੇ ਵਾਰੀ ਫਿਰ ਸਾਰਿਆਂ ਦੀ ਆਣੀ ਜਿੱਦਣ ਅਸੀਂ ਨਜਾਇਜ਼ ਤੇ ਬੰਬ ਸੁੱਟੋਗੇ ਤੇ ਕੀ ਕਰੋਗੇ ਪੁਲਿਸ? ਯਾਰ ਤੂੰ ਜਿਹਦਾ ਕਸੂਰ ਉਹਨੂੰ ਕੁੱਟ। ਬੰਬ ਸੁੱਟੇ ਮੇਰੀ ਗੱਲ ਸੁਣ, ਪਹਿਲਾਂ ਕਿਹਨੇ ਬੰਬ ਸੁੱਟੇ? ਪਹਿਲਾਂ ਕਿਹੜਾ ਬੰਬ ਸੁੱਟਿਆ ਪਹਿਲਾਂ? ਪਹਿਲਾਂ ਕਿੰਨੇ ਅੱਜ ਤੱਕ ਮੈਨੂੰ ਦੱਸ ਕਿੱਥੇ ਕਿਹਨੇ ਚਲਾਇਆ ਸੀ ਜਿਹੜੇ 35-40 ਹੈਪੀ ਦੇ ਕਹਿਣ ਤੇ ਚੌਕੇ ਤੋੜਦੇ? ਮੈਂ ਪਹਿਲਾਂ ਕਿੰਨੇ ਬੰਬ ਸੁੱਟੇ ਸੀ ਜਿਹੜੇ 50-60 ਜਾਣੇ, ਉਹ ਡੀਜੀਪੀ ਕਹਿੰਦਾ ਸੀ 60 ਬੰਦੇ ਫੜ ਕੇ ਅੰਦਰ ਦੇ ਤੇ ਉਹ 60 ਬੰਬ ਹੀ ਸੁੱਟਣ ਦੇ। ਇਹ ਤੁਸੀਂ ਜਾਇਜ਼ ਕਰਦੇ, ਤੁਹਾਡੇ ਵਾਸਤੇ ਕਾਨੂੰਨ ਸਾਰਾ ਕੁਝ ਹੀ ਹੈ। ਹੈਲੋ ਹਾਂ ਸੱਤੇ ਕਰੀ ਗੱਲ। ਹਾਂ ਦੱਸੋ। ਚੱਲ ਤੁਹਾਡੇ ਕੋਈ ਨਹੀਂ, ਕਿਸੇ ਤੇ ਤੁਸੀਂ ਪਸਤੌਲ ਕੇ ਤੇ ਨਜਾਇਜ਼ ਕੋ ਜੋ ਮਰਜ਼ੀ ਤੁਸੀਂ ਮੜੀ ਜਾਂਦੇ ਜੇ, ਸਹੀ ਹੈ। ਆ ਤੁਹਾਡੇ ਤੋਂ ਕਾਨੂੰਨ ਦੇ ਬਾਰੇ ਅਸੀਂ ਇੱਥੇ ਬੈਠੇ ਆ ਬਾਹਰ, ਤੇ ਤੁਹਾਡਾ ਕਾਨੂੰਨ ਸਹੀ ਹੋਵੇ ਨਾ ਤੇ ਸਾਨੂੰ ਕੋਈ ਨਾ ਕਰਨਾ ਪਵੇ। ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਨਜ਼ਾਰੇ ਲੈ, ਤੈਨੂੰ ਦੱਸਦਾ ਦੋ ਮੇਰਾ ਭਰਾ ਯਾਰ, ਮੈਂ ਇਹਦਾ ਨੰਬਰ ਹੈਗਾ ਐਸਐਸਪੀ ਦਾ ਗੁਰਮੀਤ ਚੌਹਾਨ ਦਾ, ਜਾਂ ਗੱਲ ਹੀ ਕਰਾ ਦੇ ਜਾਂ ਨੰਬਰ ਹੀ ਦੇ ਦੇ ਮੇਰਾ ਭਰਾ, ਜ਼ਰੂਰੀ ਆ। ਹੈਲੋ ਹਾਂਜੀ ਵੀਰ, ਮੈਂ ਪੰਮੇ ਵੀਰੋ ਦੂਜਾ ਇਹਦਾ ਗੁਰਮੀਤ ਚੌਹਾਨ ਦਾ ਐਸਐਸਪੀ ਦਾ ਨੰਬਰ ਜਾਂ ਹੋਵੇ WhatsApp ਤੇ, ਜਾਂ ਗੱਲ ਹੀ ਕਰਾ ਦੇ ਮੇਰਾ ਭਰਾ, ਜ਼ਰੂਰੀ ਕੋਈ ਗੱਲ ਕਰਨੀ। ਕਰਾ ਦੂੰਗਾ 10 ਵਜੇ ਤੱਕ। ਓਕੇ ਆ ਬਸ ਠੀਕ ਆ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਮੇਰਾ ਭਰਾ ਕਿਉਂ ਸਾਨੂੰ ਮਜਬੂਰ ਕਰਦੇ ਆ? ਇਹ ਮਾਂ ਪਿਓ ਦਾ ਕੀ ਕਸੂਰ? ਉਹਦੀ ਯਾਰ ਇੱਕ ਦੀ ਮਾਤਾ ਚੁੱਕ ਕੇ ਲਿਆਂਦੀ ਮੁੰਡੇ ਦੀ, ਉਹਦੇ ਡਾਂਗਾ ਡੂਗਾ ਵੀ ਮਾਰਦਾ ਰਿਹਾ ਮੁੰਡਾ ਗਲੀ ਚ ਪਿੰਡ ਦੀ ਚ, ਪੁਲਿਸ ਵਾਲਾ। ਕਿਹਦੇ ਡਾਂਗਾ ਮਾਰੀਆਂ? ਕਿਹਦੀ ਮਾਂ ਚੁੱਕ ਕੇ ਲੈਂਦੀ ਹੈ? ਉਹ ਮੁੰਡਾ ਜਿਹਦਾ ਪਤਾ ਨਹੀਂ ਕਿਹਦਾ ਨਾਂ, ਕੀ ਸੱਤੇ ਕੀ ਨਾਂ ਉਹਦਾ, ਉਹ ਮੁੰਡੇ ਦੇ ਜਿਹਦੀ ਮਾਤਾ ਨੂੰ ਧੁੰਨਾ ਦਾ ਮੁੰਡਾ, ਧੁੰਨਾ ਦਾ ਮੁੰਡਾ ਜਿਹੜਾ ਮੋਟਰ ਵਾਲਾ ਕੇਸ ਆ ਸਰਿਆਲੀ ਵਾਲੇ ਚੱਕਰ ਚ। ਮੇਰੀ ਗੱਲ ਸੁਣ, ਜਦੋਂ ਮੰਨ ਲਾ ਤੁਸੀਂ ਹੁਣ ਇੱਕ ਬੰਬ ਸੁੱਟੋਗੇ ਥਾਣੇ ਤੇ ਫਿਰ ਉਹ ਮੁੰਡਾ ਪੇਸ਼ ਪੁੱਛ ਕਰਾ ਦੇ ਤਾਂ ਕੌਣ ਨਹੀਂ ਪੁਲਿਸ ਕੀ ਕਰੇ? ਪੁਲਿਸ ਚੌਕੀ ਜਿਹਨੂੰ ਮਰਜ਼ੀ ਜੋੜੀ ਜਾਂਦੀ ਆ, ਜਿਹਨੂੰ ਮਰਜ਼ੀ ਪਾਈ ਜਾਂਦੀ, ਕਦੀ ਜਾਂਦੀ ਸਾਡਾ ਟੌਟ ਆ, ਕਦੀ ਕੁਛ ਆ, ਹੈ ਨਾ। ਇਹ ਤਾਂ ਹੀ ਸਿਰਫ ਇਹਨਾਂ ਨੂੰ ਇਹਨੇ 35 ਜਾਣਿਆਂ ਦੇ ਪਰਚਾ ਨਹੀਂ ਕੱਟੇ। ਕਿੰਨਾ ਨਜਾਇਜ਼? ਆ ਜਿਹੜੇ 35-40 ਮੁੰਡੇ ਪਹਿਲਾਂ ਚੁੱਕੇ, ਜਿਹੜੇ ਪਹਿਲਾਂ ਕਿਹਦੇ ਨਾਲ ਨਜਾਇਜ਼ ਨਹੀਂ? ਤੂੰ ਰਿਕਵਰੀ ਦੱਸ ਦੋ ਇੱਕ ਵੀ ਬੰਦੇ ਤੋਂ ਫੜੀ ਆ ਤੇ ਜਿਹੜੇ 35-40 ਪਹਿਲਾਂ। ਜੈਸਲ ਨੇ ਕੀ ਅੱਜ ਤੱਕ ਕੁੱਤੇ ਦੇ ਵੀ ਨਹੀਂ ਚਪੇੜ ਮਾਰੀ। ਮੁੰਡਾ ਲਾਲੀ ਫੜਿਆ, ਤੁਸੀਂ ਲਾਲੀ ਨੇ ਕੀ ਦੇਤਾ ਤੁਹਾਨੂੰ? ਲਾਲੀ ਤੇ ਪਰਚਾ ਕਰਕੇ ਠਾਹ ਮਾਰਿਆ ਜੋ ਕਬੱਡੀ ਖੇਡਦਾ ਹੈ, ਉਹ ਸਿਰਫ ਇੰਨਾ ਕਿ ਮੇਰੇ ਨਾਲ ਕਬੱਡੀ ਖੇਡਦਾ ਰਹੇ ਤੇ ਉਹ ਪਰਚਾ ਕਰਦਾ ਜੋ। ਹੈਲੋ ਤੇ ਲਾਲੀ ਪਿਸਤੌਲ ਨਹੀਂ ਚੁੱਕ ਕੇ ਲਾਲੀ ਨੇ ਪਿਸਤੌਲ ਨਹੀਂ ਚੁੱਕ ਕੇ ਖੜ ਕੇ ਇਹਨੂੰ ਕਾਰ ਨੂੰ? ਕਿਹੜੇ ਪਿਸਤੌਲ ਚੁੱਕ ਕੇ ਖੜੇ? ਜਿਹੜੇ ਮੇਰੀ ਗੱਲ ਸੁਣ, 10 ਜਾਣੇ ਹੁੰਦੇ ਜੇ ਤੁਸੀਂ, ਠੀਕ ਹੈ, ਕਸਾਈਆਂ ਕੁੱਟਣ ਦਾ ਜੋ ਅਗਲੇ ਨੇ ਤਾਂ ਮੰਨਣਾ ਹੀ ਹੈ। ਮੈਂ ਬੰਬ ਵੀ ਚੁੱਕ ਕੇ ਰੱਖੇ ਤੇ ਅਜੀ ਚੁੱਕ ਕੇ ਰੱਖਿਆ, ਉਹ ਅਗਲੇ ਜਦੋਂ ਤੁਸੀਂ ਕਹੀ ਯਾਰ ਥਾਣੇ ਨੇ ਬੰਬ ਸੁੱਟੋਗੇ ਤੇ ਪੁਲਿਸ ਫੜੂਗੀ। ਯਾਰ ਫੜੋ, ਤੁਸੀਂ ਬੰਦੇ ਫੜੋ ਨਾ, ਘਰਦਿਆਂ ਦਾ ਕੀ ਕਸੂਰ ਆ? ਬੰਦੇ ਫੜੋ ਤੁਸੀਂ। ਤਾਂ ਮੈਂ ਤਾਂ ਕੱਲ ਵੀ ਮੈਂ ਡੀਐਸਪੀ ਨਾਗਰੇ ਨਾਲ ਵੀ ਗੱਲ ਹੋਈ, ਮੈਂ ਕੱਲ ਵੀ ਉਹਨੂੰ ਇਹ ਗੱਲ ਆਖੀ, ਮੈਂ ਜੇ ਘਰਾਂ ਵਾਲੀ ਰੀਤ ਸ਼ੁਰੂ ਕਰਨੀ ਹੈ ਨਾ, ਘਰਾਂ ਵਾਲੀ ਕਰ ਲਓ। ਉਹ ਤਾਂ ਤੁਸੀਂ ਕਰਤੀ, ਹੁਣ ਉਹਦੇ ਸਾਡੀ ਆ ਦੂਲ, ਅਸੀਂ ਕੀ ਕਰਨਾ ਹੈ ਨਾ। ਬਾਕੀ ਜੇ ਨਜਾਇਜ਼ ਕਰਨੀ ਹੈ ਨਜਾਇਜ਼ ਕਰਕੇ ਤੁਸੀਂ ਗੁਰੂਆ ਤੁਹਾਡੇ ਨਹੀਂ ਦਿਮਾਗ 'ਚ ਪੈਂਦੀ। ਹੁਣ ਤੂੰ ਤੁਰਿਆ ਫਿਰਦਾ, ਉਹ ਤੁਰੇ ਫਿਰਦੇ, ਮੈਂ ਕਿਤੇ ਤੁਹਾਡੇ ਮਗਰ ਜੇ ਕਿਤੇ ਕੱਲਾ ਤੁਹਾਡੇ ਤੇ ਧਿਆਨ ਹੋਵੇ ਤਾਂ ਤੁਸੀਂ ਭੱਜ ਲੋਗੇ। ਕੱਟ ਗਿਆ ਮੈਂ ਉਹਨਾਂ ਗੱਲ ਕਰਾਈ ਵੀਰ, ਉਹਦਾ ਕਰਾ ਦੇ ਐਸਐਸਪੀ ਨਾਲ ਜਾਂ ਨੰਬਰ ਕਰਾ ਦੇਣਾ ਟੈਨਸ਼ਨ ਲੈ, ਕਰਾ ਦੇਣਾ। ਕੀ ਗੱਲ ਕਰਨੀ ਆ? ਗੱਲ ਕਰਨਗੇ ਹੈ ਕੀ ਗੱਲ ਕਰਨੀ ਹੋ? ਗੱਲ ਮੈਂ ਉਹਨਾਂ ਕਰਨੀ ਕੋਈ ਘਰ ਦੇ ਕੁੱਤੇ ਚੁੱਕ ਕੇ ਲਿਆਏ, ਮੈਂ ਪੁੱਛਣਾ ਹੀ ਆ ਕੋਈ ਕੀ ਚੱਕਰ। ਕੀ ਲੈਣਾ? ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਉਹਦਾ ਕੰਮ ਤੇਰਾ ਚੱਲੀ ਜਾਂਦਾ, ਚਲਾਈ ਜਾ, ਜੋ ਮਰਜ਼ੀ ਕਰੀ ਜਾ, ਪੁਲਿਸ ਨਾਲ ਕਾਹਤੋਂ ਪੰਗੇ ਲੈਣਾ? ਪੁਲਿਸ ਨਾਲ ਪੰਗੇ? ਪੁਲਿਸ ਮੈਂ ਜਾਣ ਕੇ ਪੰਗੇ ਲੈਂਦੀ? ਮੈਂ ਪੁਲਿਸ ਨੂੰ ਕੀ ਆਖਿਆ ਮੈਨੂੰ ਦੱਸ? ਪੁਲਿਸ ਜਾਣ ਕੇ ਕਦੀ ਜਾਂਦੀ ਸਾਡਾ ਮੁਖਬਰ ਆ, ਕਦੀ ਕਹਿੰਦੀ ਕੋਚ ਆ, ਕਦੀ ਕੋਚ ਆ। ਪੁਲਿਸ
ਜਾਣ ਕੇ ਡਹਿ ਕੇ ਮੇਰੇ ਨਾਲ ਵੱਜਣ ਦੇ ਤੇ ਮੈਂ ਕਰਨ ਦਿਆਂ ਇਹਨਾਂ ਜ਼ੋਰ ਲਾਈ ਜਾਂਦੇ ਆ ਇਹਨੂੰ ਕਹਿੰਦੇ ਚਾਰੇ ਪਾਸਿਓਂ ਤੂੰ ਇਹਨੂੰ ਮੁਖਬਰ ਕਹਿੰਦੇ ਆ, ਮੁਖਬਰ ਮੁੰਡੇ ਕਹਿੰਦੇ। ਨੇ ਛੋਟੇ ਨਹੀਂ ਜਾਇਜ਼ ਬਾਤ ਹੈ ਇਹ 6 ਮਹੀਨੇ ਹੋ ਗਏ ਪਹਿਲੋਂ ਲੰਡਾ ਇਹਨਾਂ ਮੂੰਹ ਧੋਣੀ ਰੱਡ ਛੱਡੀ ਇਹਨਾਂ ਬਦਨਾਮ ਕਰ ਲਿਆ ਜਿਹੜੇ ਲੰਡਾ ਹੀ ਬੰਦੇ ਚਗਾਈ ਜਾਂਦਾ ਸਾਰੇ ਤੇ ਅੱਜ ਤੱਕ ਮੁਖਬਰੀ ਵੀ ਉਹਦੇ ਲੋਕੋ ਮੁੰਡਿਆਂ ਦੇ ਘਰਾਂ 'ਚ ਵੀ ਕਹਿੰਦੇ ਰਹਿ ਕੇ ਲੰਡਾ ਤਾਂ ਬੰਦੇ ਫੜਾਉਂਦਾ ਤੁਸੀਂ ਕਿਉਂ ਗੱਲ ਕਰਦੇ ਤੇ ਇਹ ਜਾਣ ਕੇ ਆਟੇ ਲੈਣ ਦਾ ਮੈਂ ਥੋੜਾ ਲੈਣਾ ਇਹਨਾਂ ਨਾਲ ਮੈਂ ਉਹ ਪੁੱਛਣਾ ਇਹਨੂੰ ਵੀ ਕਿ ਕਿੱਦਾਂ ਕਰਨੀ ਆ ਬਾਅਦ ਚੋਂ ਫਿਰ ਅਸੀਂ ਤੈਨੂੰ ਪਤਾ ਪੰਮੇ ਵੀਰ 14 ਕੋਈ ਵੀ ਨਹੀਂ ਹੁੰਦਾ 14 ਮੈਂ ਵੀ ਨਹੀਂ ਆ ਜਿੱਦਣ ਦਾ ਇਹਨਾਂ ਤੀਰੇ ਤੇ ਤੂੰ ਹੁਣ ਘਰੋਂ ਉਠਾਇਆ ਨਾ ਉਦਣ ਬਹਿਣ ਵਾਲਾ ਕੰਮ ਨਹੀਂ ਹੁਣੇ ਫੇਰ ਚੰਗਿਆੜੀ ਲਾਉਂਦਾ ਆ ਤੇ ਉਹ ਜਿੱਦਣ ਉਹ ਮੱਚ ਗਈ ਤੇ ਉਹ ਫੇਰ ਰੁਕਣ ਵਾਲਾ ਫੇਰ ਥੋੜਾ ਕੰਮ ਹੋਣਾ ਕਿ ਯਾਰ ਗੱਲ ਕਰ ਲੈ ਬਹਿ ਜਾ ਉਹ ਫੇਰ ਤੇ ਕੀ ਫਿਰ ਨਾ ਪਛਾਣ ਜੋਗਾ ਬੰਦਾ ਨਾ ਗਾਹ ਜੋਗਾ ਤੂੰ ਆਹ ਕੰਮ ਨਾ ਕਰ ਜਿਵੇਂ ਰੌਕਟ ਲੈਂਚਰ ਥੋੜ ਕਰਾਈ ਇਹਨਾਂ ਨੇ ਕਿਉਂ ਲੋਕਾਂ ਦੇ ਜਵਾਕ ਭੋਰਾ ਜਿੰਨੇ ਗੁਰਗਾ ਕੀ ਕਰਨਗੇ ਲੋਕ ਉਹ ਕਾਤੋਂ ਗਈ ਇਹਨਾਂ ਨਾਲ ਜਵਾਕ ਤਾਂ ਪਹਿਲੋਂ ਵੀ ਨਜਾਇਜ਼ ਚੁੱਕ ਕੇ ਇਹਨੇ ਪਾਈ ਆ 60 ਜਾਣੇ ਤੂੰ ਇਹ 60 ਬੰਦੇ ਕ੍ਰਾਈਮ ਕਰੀ ਜਾਂਦੇ ਉਹ ਵੀ ਕਿਤੇ ਇੱਥੇ ਤੇ ਉਹ ਜੇ ਛੇ ਚੱਲ ਕੇ ਕੋਈ ਚੱਕਰ ਨਹੀਂ ਆ ਉਹ ਕੋ ਕਰਕੇ ਤਾਂ ਗਿਆ ਨਜਾਇਜ਼ ਤਾਂ ਨਹੀਂ ਨਾ ਬੈਠੇ ਆਦੂ ਤਾਂ ਨਹੀਂ ਨਾ ਨਜਾਇਜ਼ ਹਜੇ ਇਹ ਚੱਲਣ ਨੂੰ ਇਹ ਵੀ ਟ੍ਰੇਲਰ ਆ ਨਾ ਉਹ ਨਾ ਛਿੜੇ ਕਿ ਜਿਹੜੀ ਬਾਅਦ ਚੋਂ ਜਾਂ ਹੀ ਨਹੀਂ ਤੇ ਜਾਂ ਇੱਕ ਪਾਸਾ ਖਤਮ ਹੋਣਾ ਆ ਠੀਕ ਆ ਮੈਂ ਉਹ ਕੰਮ ਨਹੀਂ ਚਾਹੁੰਦਾ ਉਹ ਕਿਸੇ ਤੇ ਵੀ ਚੱਲ ਸਕਦਾ ਹੀ ਮੈਂ ਉਹ ਪੁੱਛਦਾ ਜਦੋਂ ਫਿਰ ਮੇਰੀ ਗੱਲ ਸੁਣ ਜਦੋਂ ਤੂੰ ਹੁਣ ਬੰਬ ਸੁੱਟੇਗਾ ਥਾਣਿਆਂ ਤੇ ਜਦੋਂ ਤੂੰ ਬੰਬ ਸੁੱਟੇਗਾ ਥਾਣਿਆਂ ਤੇ ਫਿਰ ਤੇ ਦੂਜਾ ਫਿਰ ਜਾਇਜ਼ ਤੇ ਹੁੰਦੀ ਆ ਕੋਈ ਬੰਦਾ ਪੁੱਛ ਗਿੱਛ ਕਰਨੀ ਹੁੰਦੀ ਆ ਸਾਰਾ ਕੁਝ ਕਰਨਾ ਹੁੰਦਾ ਫਿਰ ਤੂੰ ਨਜਾਇਜ਼ ਕੀਤੀ ਆ ਤੇ ਸੁੱਟਣ ਲੈ ਤੂੰ ਨਜਾਇਜ਼ ਕੀਤੀ ਹੁਣ ਕਹਿਣ ਦੇ ਬਾਹਰ ਆਣੇ ਨੂੰ ਇਹ ਜਿਹੜੇ 60 ਮੁੰਡੇ ਫੜੇ ਆ 60 ਚੋਂ 50 ਮੁੰਡੇ ਵੀ ਐਸੇ ਹੈਗੇ ਸਾਹਿਬ ਤੇ ਜਿਨ੍ਹਾਂ ਨਾਲ ਗੱਲ ਵੀ ਨਹੀਂ ਹੁੰਦੀ ਸਾਡੀ ਔਰ ਜੋਗ ਜਾਗ ਹੋਣੀ ਮੇਰੇ ਨਾਲ ਜੁੜੇ ਆ ਜੋਗ ਹੋਣਾ ਨੂੰ ਅਜੇ ਤੱਕ ਸ਼ਕਲ ਵੀ ਨਹੀਂ ਚੇਤੇ ਜਿਨ੍ਹਾਂ ਤੋਂ ਪਿਸਤੌਲ ਇਹਨੇ ਫੜਾਏ ਵਾਲੀਆਂ ਪਤਾ ਨਹੀਂ ਕਿੱਥੋਂ ਲਿਆਣ ਕੇ ਉਹ ਤੂੰ ਮੈਨੂੰ ਦੱਸ ਮੈਨੂੰ ਦੱਸ ਪਹਿਲਾਂ ਤਜਰਬਾ ਕੌਣ ਛੇੜਦਾ ਛੇੜ ਤਾਂ ਇਹਨਾਂ ਨੇ ਛੇੜੀ ਆ ਹਾਂ ਤੁਸੀਂ ਫੜੋ ਜੇ ਮੈਂ ਤੇ ਆਉਂਦਾ ਵਾ ਸਾਨੂੰ ਕਲੀਅਰ ਕਰ ਕੋਈ ਪਊਗੀ ਤੁਹਾਡੇ ਘਰਾਂ 'ਚ ਜਾਣਾ ਜੇ ਫਿਰ ਸਾਨੂੰ ਵੀ ਪਤਾ ਹੋਵੇ ਕਿ ਉਹ ਕੋਈ ਕਰਨਾ ਜਿੱਦਾਂ ਤੁਸੀਂ ਕਰਨ ਦਾ ਜੇ ਤੂੰ ਤਰਨਤਾਰਨ ਛੱਡ ਦੇ ਬਾਕੀ ਜਿੱਥੇ ਮਰਜ਼ੀ ਕਰੀ ਜਾ ਤਰਨਤਾਰਨ ਛੱਡ ਦੇ ਯਾਰ ਤਰਨਤਾਰਨ ਨੇ ਛੱਡ ਦਾਂਗੇ ਹੋਰ ਕਿਤੇ ਜਦੋਂ ਫਿਰ ਕੰਮ ਜਦੋਂ ਛੇੜ ਗਈ ਉਦੋਂ ਤੇ ਫਿਰ ਸਾਰੇ ਕਿਤੇ ਚੱਲਣਾ ਕੰਮ ਤੇ ਗੱਲਾਂ ਤਰਨਤਾਰਨ ਥੋੜਾ ਯਾਰ ਲੰਡਾ ਜੇ ਤੂੰ ਬੰਬ ਸੁੱਟੇਗਾ ਤੇ ਫਿਰ ਦੂਜਾ ਪੁਲਿਸ ਦੇ ਫਿਰ ਜਿੱਦਾਂ ਹੁਣ ਕੰਮ ਕਰਨਾ ਹੀ ਕਰਨਾ ਫਿਰ ਜਦੋਂ ਮਤਲਬ ਤੂੰ ਕਰੇਗਾ ਤਾਂ ਪੁਲਿਸ ਕਰੂਗੀ ਪੁਲਿਸ ਕਰੇ ਨਜਾਇਜ਼ ਨਾ ਕਰੇ ਫਿਰ ਨਜਾਇਜ਼ ਮੈਂ ਕਰੂੰਗਾ ਮੈਂ ਉਹ ਨਜਾਇਜ਼ ਦੱਸ ਨਾ ਕਿਹੜਾ ਨਜਾਇਜ਼ ਫੜਿਆ ਨਜਾਇਜ਼ ਕਿਹੜਾ ਫੜਿਆ ਜਿਹਦੀ ਮਾਂ ਲਿਆਂਦੀ ਉਹਦਾ ਮੁੰਡਾ ਨਾਲ ਨਹੀਂਗਾ ਮੁੰਡਾ ਨਾਲ ਹੀ ਆ ਉਹਦਾ ਤਾਂ ਲਿਆਂਦੀ ਆ ਮੁੰਡਾ ਪੇਸ਼ ਕਰਾ ਦੇ ਮਾਂ ਛੱਡ ਦਿੰਦੇ ਆ ਮਾਂ ਦਾ ਜਨਾਨੀ ਮਾਂ ਦਾ ਕਸੂਰ ਹੈ ਮਾਂ ਦਾ ਪੋਤਾ ਬੰਦੇ ਦੀ ਗੱਲ ਕਰੇ ਮਰ ਜਾਣਗੇ ਚੱਲੋ ਫਿਰ ਮਾਂ ਦਾ ਕਸੂਰ ਤੇ ਇਹ ਆ ਨਾ ਵੀ ਉਹਦਾ ਮੁੰਡਾ ਤੁਸੀਂ ਫਿਰ ਜਨਾਨੀਆਂ ਨੂੰ ਵੀ ਭੇੜੇ ਜਿਹੜੇ ਜਨਾਨੀਆਂ ਚੁੱਕ ਕੇ ਲਿਆਉਂਦੇ ਸਾਡੀ ਰੂਹ ਨਹੀਂ ਮੰਨਦੀ ਕਿ ਇਹਦੇ ਘਰੇ ਵੜਨ ਦੀ ਨਹੀਂ ਮੰਨਦੀ ਤਾਂ ਫਿਰ ਕੀ ਕਰੇ ਫਿਰ ਰਾਹ ਕੀ ਦੱਸ ਨਾ ਮੈਨੂੰ ਰਾਹ ਕੀ ਹੈ ਫਿਰ ਰਾਹ ਤੂੰ ਦੱਸ ਦੇ ਰਾਹ ਕੀ ਆ ਫਿਰ ਰਾਹ ਯਾਰ ਤੁਹਾਡੀ ਇੰਟੈਲੀਜੈਂਸੀ ਉਦਾਂ ਦੇ ਆਂਦੇ ਜੇ ਸਾਡੇ ਆਏ ਆ ਜੋ ਆਣੇ ਐ ਕਰਦਾ ਜੋ ਕਰਦਾ ਹੈਪੀ ਡਾਟ ਹੀ ਸਾਰੇ ਮੁੰਡੇ ਦੱਸ ਗਿਆ ਫੇਸਬੁੱਕ ਇਹ ਤੋਂ ਚੱਲਦੀ ਸੀ ਸੱਤੇ ਦੀ ਆ ਜੈਸਲ ਜੂਸਲ ਹੋਣੀ ਟੋਟੀ ਤੋਂ ਬਗੈਰ ਕੰਮ ਚੱਲਦਾ ਇਹਨਾਂ ਦਾ ਕੋਈ ਦੱਸ ਮੈਨੂੰ ਫਿਰ ਫੜੋ ਨਾ ਤੁਸੀਂ ਤੁਹਾਡੀ ਡਿਊਟੀ ਆ ਚੋਰ ਦਾ ਕੰਮ ਡਿਊਟੀ ਕਰਦਾ ਮੈਂ ਤੁਹਾਨੂੰ ਅੱਜ ਤੱਕ ਕਦੀ ਡਿਊਟੀ ਕਰਨ ਤੋਂ ਰੋਕਿਆ ਆ ਤੈਨੂੰ ਮੈਂ ਉਦੋਂ ਵੀ ਆਖਿਆ ਬੰਦਾ ਡਿਊਟੀ ਬੰਦੀ ਉਹ ਕਰ ਪਰ ਨਜਾਇਜ਼ ਨਾ ਕਰ ਨਹੀਂ ਨਜਾਇਜ਼ ਨਹੀਂ ਕਰਦੇ ਡਿਊਟੀ ਤੇ ਕਰ ਆਪਾਂ ਤਨਖਾਹ ਲੈਣੇ 70 ਰੁਪਏ ਤੇ ਡਿਊਟੀ ਤੇ ਕਰਨੀ ਆ ਨਜਾਇਜ਼ ਇੱਕ ਵੀ ਦੱਸ ਨਜਾਇਜ਼ ਕੀਤੀ ਕਿਹਦੇ ਨਾਲ ਆ ਕੋਈ ਦਾ ਗੱਲ ਕਰ ਨਜਾਇਜ਼ ਹੋਈ ਆ ਤੇ ਉਹ ਮੁੰਡਾ ਕੋਈ ਫੜ ਲੈਣਾ ਅੱਜ ਆਪਾਂ ਫੜ ਲੈਂਦੇ ਮਾਂ ਛੱਡ ਦੇਣੇ ਕੋਈ ਗੱਲ ਨਹੀਂ ਆ ਜੈਸਲ ਜਿਹੜਾ ਹੁਣ ਤੁਸੀਂ ਪਾਇਆ ਆ ਕੀ ਇੱਕੋ ਫੋਨ ਤੇ ਕਿਤੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਉਹ ਵੀ ਪੁਰਾਣੀ ਉਹਨੂੰ ਚੱਕਣ ਗਏ ਅੱਗੋਂ ਠੀਕ ਆ ਉਸੇ ਖਾਰ ਕੀ ਬੱਤਬੱਦੀ ਬਣਾਉਂਦਾ ਕਿਹਨੂੰ ਜੈਸਲ ਨੂੰ ਹਾਂ ਜੈਸਲ ਪਿਸਤੌਲ ਦੋ ਰਾਤ ਹੈਗਾ ਤੇ ਉਹ ਫਿਰ ਗੱਲ ਤੁਹਾਡੇ ਨਾਲ ਟੱਚ ਕਰਕੇ ਨਹੀਂ ਮੇਰੀ ਗੱਲ ਸੁਣੋ ਤੁਸੀਂ ਪਿਸਤੌਲ ਵੇਖੇ ਸੀ ਉਤੋਂ ਜਾਂ ਪਿਸਤੌਲ ਵੇਖੇ ਹੀ ਗਏ ਨੇ ਜੈਸਲ ਤੋਂ ਮੇਰੇ ਕੋਲ ਫੋਟੋਆਂ ਹੈਗੀਆਂ ਕਿਹੜੀਆਂ ਫੋਟੋਆਂ ਜੈਸਲ ਦੇ ਪਿਸਤੌਲ ਜਿਹੜੇ ਉਹ ਤੁਹਾਡੇ ਕੋਲ ਤੇ ਬੜਾ ਕੁਝ ਆ ਫੋਟੋਆਂ ਪਤਾ ਨਹੀਂ ਕਿੱਥੋਂ ਲੈ ਆਉਂਦੇ ਜੇ ਤੁਸੀਂ ਉਹ ਤੋਂ ਤੇ ਵਿਚਾਰੇ ਤੋਂ ਆਏ ਉਹ ਤਾਂ ਘੁਲਦਾ ਸੀ 3 ਨੰਬਰ ਦਾ ਭਲਵਾਨ ਸੀ ਉਹ ਤੁਹਾਨੂੰ ਪਤਾ ਇਹ ਗੱਲ ਦਾ ਡੰਡ ਲਾ ਕੇ ਸੁੱਟਦੀ ਮੁੰਡੇ ਦੀ ਬਿਲਕੁਲ
ਭਲਵਾਨੀ ਕਰਨ ਯਾਰ, ਸਾਰਾ ਕੁਝ ਕਰਨ। ਉਹ ਯਾਰ ਮੁੰਡਾ ਜਦੋਂ ਟੱਚ ਹੁੰਦਾ, ਮੇਰੀ ਗੱਲ ਸੁਣ, ਮੇਰੀ ਮੰਮੇ ਵੀਰ ਮੇਰੀ ਗੱਲ ਸੁਣ, ਆ ਜਿਹੜਾ ਤੇਰਾ ਹੈਗਾ ਨਾ ਦੂਜਾ ਕੈਰੋ ਵਾਲਾ, ਸਹੀ ਆ, ਮੈਂ ਫੁੱਲ ਟਾਪ ਦੀ ਕਬੱਡੀ ਖੇਡਦਾ, ਸਹੀ ਆ, ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਇਹਨੇ, ਫੇਰ ਧੱਕਾ ਨਹੀਂ ਉਹ ਕਹਿਣ ਵਾਲਾ ਕਿਹੜਾ? ਆ ਪ੍ਰਭਜੀਤ। ਅੱਛਾ, ਇਹਨੇ ਸਿਰਫ ਜੇ ਮੇਰਾ ਭਰਾ ਗਲਤ ਸੀ ਨਾ ਉੱਤੇ ਪਰਚੇ ਕਰਦੇ, ਮੈਂ ਕੋਈ ਕਹਿ ਨਹੀਂ ਸੀ ਕਿ ਮੇਰਾ ਭਰਾ ਗਲਤ ਹੈ ਤੇ ਉੱਤੇ ਪਰਚੇ ਨਾ ਕਰੋ, ਇਹ ਥੋੜਾ ਤੁਸੀਂ ਨਾਲ ਦੂਜੇ ਨੂੰ ਵੀ ਟੰਗ ਦੋ। ਅਸੀਂ ਤਾਂ ਕੋਈ ਦੂਜਾ ਟੰਗਿਆ ਨਹੀਂ ਕਦੇ, ਨਾ ਨਜਾਇਜ਼ ਕੀਤੀ ਹੈ ਤੇ ਨਾ ਨਜਾਇਜ਼ ਕਰਨੀ ਹੈ। ਜਿਹੜਾ ਬੰਦਾ ਲਿੰਕ ਵਾਲਾ ਆਹੋ ਕੀਤੀ ਲਿੰਕ ਵਾਲਾ, ਮੈਂ ਕਿ ਮੇਰਾ ਕਿੱਥੇ ਲਿੰਕ ਹੀ, ਜਦੋਂ ਪੁੱਛੀ ਸਾਨੂੰ ਘਰੇ ਬੈਠੇ ਤੇ ਮੇਰੇ ਤੇ ਪਰਚਾ ਕੀਤਾ, ਮੇਰਾ ਕਿੱਥੇ ਲਿੰਕ ਹੀ, ਪੱਠੇ ਤੇ ਮੁਕਾਬਲਾ ਬਣਾ, ਜਿਹੜੇ ਮੈਨੂੰ ਜਾਣਦੇ ਨਹੀਂ ਉਹਨਾਂ ਨੇ ਕੇਸ ਵਾਰ ਪਾਤਾ ਮੈਨੂੰ। ਚੱਲ ਏਦਾਂ ਕਰ, ਮੇਰਾ ਭਰਾ ਤੂੰ ਗੱਲ ਕਰਾ ਦੇ ਯਾਰ ਉਹਦੇ ਨਾਲ। ਮੁੰਡਾ ਪੁੱਛਦੇ ਮੈਨੂੰ ਲੈਣਾ, ਮੁੰਡਾ ਮਾਂ ਛੱਡ ਦੇ, ਮੁੰਡਾ ਮੈਂ ਲੈਣਾ, ਮੁੰਡੇ ਦਾ ਕਸੂਰ ਵੀ ਇਹਨਾਂ ਨਹੀਂਗਾ ਉਹਦਾ ਕੋਈ ਵੀ, ਠੀਕ ਆ ਕੋਈ ਗੱਲ ਨਹੀਂ। ਮੁੰਡਾ ਮੈਂ ਉਹਦਾ ਤਾਂ ਕਸੂਰ ਵੀ ਕੋਈ ਨਹੀਂ ਇੰਨਾ ਹੈਗਾ, ਕੋਈ ਗੱਲ ਨਹੀਂ, ਕਰ ਲੈਣੇ ਰਿਕੁਐਸਟ, ਮੈਂ ਕਰਦਾ, ਕੋਈ ਗੱਲ ਨਹੀਂ, ਅਫਸਰਾਂ ਨਾਲ ਕਰਦੇ ਗੱਲ। ਪਤਾ ਕੀ ਕਰਾ ਮੇਰੀ ਤਾਂ ਹੀ ਮੈਂ ਨਾ ਭਾਵੇਂ ਵੀਰ ਰੋਜ਼ ਤਾਂ ਗੱਲ ਕਰਨੀ ਨਹੀਂ ਹੈ ਨਾ, ਮੈਂ ਤਾਂ ਹੀ ਕਰੀ ਮੈਂ ਇਹਨਾਂ ਨੂੰ ਮੈਂ ਪੁੱਛ ਲਾਂ ਕਿ ਤੁਸੀਂ ਫਿਰ ਹੁਣ ਘਰਾਂ ਤੱਕ ਹੀ ਜਾਣਾ ਨਜਾਇਜ਼ ਕਰਨੀ, ਸਾਨੂੰ ਵੀ ਪਤਾ ਹੋਵੇ ਕਿ ਅਸੀਂ ਕੀ ਕਰਨਾ, ਅਸੀਂ ਦੁਬਾਰਾ ਫੋਨ ਨਾ ਕਰੀਏ ਕਿਉਂਕਿ ਚੋਰ ਦਾ ਕੰਮ ਚੋਰੀ ਕਰਨਾ, ਤੁਹਾਡਾ ਕੰਮ ਡਿਊਟੀ ਕਰਨਾ, ਇਹ ਅਸੀਂ ਸਾਡਾ ਜੀ ਕਰਦਾ ਦਿਹਾੜੀਆਂ ਲਾਉਂਦਾ, ਕਿੱਥੋਂ ਕਿੱਥੇ ਲੈ ਰਹੇ ਜੀ ਤੁਸੀਂ ਮੈਨੂੰ ਇਹ ਦੱਸ। ਤੂੰ ਸਰਦਾਰੀ ਕਰਨ ਡਿਆ, ਨਜ਼ਾਰੇ ਲੈਣ ਡਿਆ, ਜਿਹਨੂੰ ਫੋਨ ਕਰਦੇ 20 ਲੱਖ 30 ਲੱਖ 50 ਲੱਖ, ਤੂੰ ਦਿਹਾੜੀਆਂ ਕਰਨੀਆਂ, ਮੰਮਾ ਨਜ਼ਾਰੇ ਲੈਣ ਡਿਆ। ਮੈਂ ਦਿਹਾੜੀਆਂ ਪਹਿਲੋਂ ਕਰਦਾ ਸੀ, ਮੈਂ ਜਿੱਦਣ ਫੌਜੀ ਨੇ ਮੇਰੇ ਘਰੇ ਗੋਲੀਆਂ ਚਲਾਈਆਂ ਮੈਂ ਉਦੋਂ ਦੀ ਥੋੜਾ ਛੈਣੀ ਸੁੱਟਦੇ, ਹੁਣ ਥੋੜਾ ਕਰਦਾ, ਪਰ ਹੁਣ ਵੀ 20 ਲੱਖ 30 ਲੱਖ ਕਰੋੜ ਰੁਪਏ ਦੇ ਅੰਦਰ ਕਿੰਨੇ ਆ, ਬਾਹਰ ਕਿੰਨੇ ਆ, ਮੈਂ ਕੱਲਾ ਤਾਂ ਨਹੀਂ ਖਾਣ ਦਿਆ, ਮੈਂ ਤਾਂ ਉਹ ਤਾਂ ਫਿਰ ਲਊਂਗਾ ਜਿੰਨੇ ਤੁਸੀਂ ਬੰਦੇ ਵਾਧੋ ਕਰੀ ਉਹਨਾਂ ਮੇਰਾ ਦਾਇਰਾ ਵਧੀ ਜਾਣਾ। ਕਰਦੇ ਵਾਦਾ ਨਹੀਂ ਕਰਦੇ, ਤਰਨਤਾਰਨ ਛੱਡਦੇ, ਤਰਨਤਾਰਨ ਨਾ ਕਰ ਕੋ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਕਰਨਾ ਕੋ, ਤੇ ਬਾਹਰ ਅੰਬਰ ਜਿੱਥੋਂ ਮਰਜੀ ਜੋ ਮਰਜੀ ਕਹੀ ਜਾ, ਸਾਨੂੰ ਕੋਈ ਤਰਾਈ ਨਹੀਂ। ਕਰੋ ਮੁੰਡਿਆਂ ਨਾਲ ਕਿੰਨੇ ਮੁੰਡੇ ਚੋਕੇ ਰੱਖ, ਤੂੰ ਮੈਨੂੰ ਦੱਸ, ਮੈਂ ਮਾਤਾ ਦਾ ਉਹਦੀ ਦਾ ਕੀ ਕਸੂਰ ਆ, ਉਹ ਮੁੰਡਾ ਠਾਰ ਵਾਲਾ ਉਹਦੇ ਪਿਓ ਦਾ ਕੀ ਕਸੂਰ ਆ? ਤਾਂ ਕੋਈ ਗੱਲ ਨਹੀਂ, ਕਰ ਦਿੰਦੇ ਹੱਲ ਉਹਦਾ, ਉਹ ਕਰ ਦਿੰਦੇ ਹੱਲ। ਤੁਸੀਂ ਵੀ ਨਾ ਕਰੋ, ਅਸੀਂ ਵੀ ਨਹੀਂ ਕਰਦੇ, ਤੁਸੀਂ ਨਜਾਇਜ਼ ਨਾ ਕਰੋ, ਜੇ ਸਾਡੇ ਲੋਕ ਤਾਂ ਆ ਕੇ ਨਜਾਇਜ਼ ਨਹੀਂ ਕਰਦਾ ਕੋਈ, ਮੇਰੀ ਗੱਲ ਸੁਣੋ, ਜਦੋਂ ਬੰਬ ਸੁੱਟੇਗਾ ਉਦੋਂ ਤੇ ਮੰਨਣਾ ਹੁਣ, ਇਹ ਹੁਣ ਕਰਨਾ ਪੈਂਦਾ ਸਿਸਟਮ ਥੋੜਾ। ਹੁਣ ਜੇ ਮੰਨ ਲਓ ਕੋਈ ਮੁੰਡਾ ਕੋਈ ਆਪੇ ਪੇਸ਼ ਕਰਾਏ ਤਾਂ ਹੀ ਹੁੰਦੇ, ਹੋਰ ਏਦਾਂ ਹੁਣ ਤੈਨੂੰ ਪਤਾ ਹੀ ਹੈ ਇਹ ਗੱਲ ਦਾ, ਤੂੰ ਪੁਲਿਸ ਦੀ ਭਰਤੀ ਨੂੰ ਤੂੰ ਉਹ ਕੰਮ ਕਰ ਰਹੇ ਧੜ ਤੋਂ ਕੋਈ ਜਰੀਆ ਹੀ ਨਹੀਂ ਕਰਦੇ, ਚੁੱਕ ਲੋ ਫਿਰ ਤਾਂ ਤੁਸੀਂ ਜਨਾਨੀਆਂ ਨੂੰ ਭੇੜੇ ਜੇ ਕਰੋ ਕਿ ਜਨਾਨੀਆਂ ਚੁੱਕ ਕੇ ਤੁਸੀਂ ਬੰਦੇ ਪੇਸ਼ ਕਰਾਉਣ ਦੇ, ਤੁਹਾਡੀ ਕਾਹਦੀ ਡਿਊਟੀ ਆ? ਨਹੀਂ ਹੁੰਦੇ ਨਾ ਉਹ ਮੈਨੂੰ ਪਤਾ ਨਹੀਂ, ਕਰ ਲੈਂਦੇ ਡਿੱਗਣਾ ਹੁੰਦਾ, ਜੇ ਆਪਦਾ ਜ਼ਮੀਰ ਸੁੱਟਣਾ ਹੁੰਦਾ ਜਾਂ ਮੈਂ ਸਾਰੇ ਘਰਾਂ 'ਚ ਵੜ ਕੇ ਮਾਰ ਦੇਣੇ, ਮੇਰਾ ਜ਼ਮੀਰ ਨਹੀਂ ਮੰਨਦਾ, ਤੁਹਾਡੇ ਨਾਲ ਦੁਸ਼ਮਣੀ ਹੋਊਗੀ, ਉਹਨਾਂ ਟੱਟੂ ਨਾ ਹੋਊ, ਕੋਈ ਲੈਣਾ ਹੋਊ, ਕਿਸੇ ਨਾਲ ਵੀ ਹੋਊ, ਤੁਹਾਡੇ ਨਾਲ ਬਾਹਰ ਨਿਬੜ ਲੂੰਗਾ, ਮੇਰਾ ਤੁਹਾਡੇ ਘਰਦਿਆਂ ਤੱਕ ਕੋਈ ਮਤਲਬ ਨਹੀਂ, ਨਾ ਮੈਂ ਜਾਵਾਂ, ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਨੂੰ ਪਤਾ ਤੇ ਲੱਗੇ ਅਸੀਂ ਕਰਨਾ ਕੀ ਆ। ਫਿਰ ਤਾਂ ਕੋਈ ਗੱਲ ਨਹੀਂ ਕਰਨਾ, ਦੁਸ਼ਮਣੀ ਤੇ ਸਾਡੀ ਕਾਹਦੀ ਦੁਸ਼ਮਣੀ ਕਰਨਾ, ਇਹਦੇ ਨਾਲ ਮਾਰਾ ਕੀਤਾ ਕੁਝ ਹੁਣ ਵੀ ਕੱਟੂ ਨਹੀਂ ਦੇ ਜੇ ਤੂੰ, ਮੈਂ ਤਾਂ ਪੰਮਿਆ ਤੇਰੇ ਨਾਲ ਉਦੋਂ ਫੋਨ ਕਰਕੇ ਕਲੀਅਰ ਕਰ ਲਈ, ਠੀਕ ਆ, ਪਰ ਹੁਣ ਫੇਰ ਨਜਾਇਜ਼ ਕਰਨ ਨੂੰ ਨਹੀਂ ਹਟਦੇ। ਨਹੀਂ ਕੋਈ ਗੱਲ ਨਹੀਂ, ਹਾਂ ਮੈਂ ਕਰਦਾ ਮੈਂ ਕਲੀਅਰ ਕਰ ਲੈਂਦੇ, ਮੈਂ ਤੁਹਾਨੂੰ ਕਰਦਾ, ਫਿਰ ਦੱਸਦਾ ਕਿ ਛਡਾ ਦੇਣਾ, ਕੋਈ ਗੱਲ ਨਹੀਂ, ਜੇ ਕੋਈ ਗੱਲ ਹੋਊ ਤੇ ਪਹਿਲੀ ਗੱਲ ਤਾਂ ਹੈ ਨਹੀਂ, ਜੇ ਹੋਊਗੀ ਤੇ ਕਰਾ ਦੇਣਾ, ਛਡਾ ਦੇਣਾ। ਉਹਦੀ ਮਾਤਾ ਉੱਥੇ ਯਾਰ, ਮਾਤਾ ਰਾਣੀ ਕੋਈ ਵੀ ਕਸੂਰ, ਬਾਕੀ ਉਹਨਾਂ ਜੋ ਮਰਜ਼ੀ, ਅਸੀਂ ਅੱਜ ਤੱਕ ਫੋਨ ਪਤਾ ਦਾ ਨਹੀਂ ਕਸੂਰ। ਹਾਂ ਉਹ ਡਿਊਟੀ ਆ, ਤੁਸੀਂ ਆਪਦੀ ਕਰੋ, ਅਸੀਂ ਆਪਦੀ ਕਰਾਂਗੇ, ਮੇਰਾ ਭਰਾ ਨਜਾਇਜ਼ ਨਾ ਕਰੋ। ਬਸ ਠੀਕ ਆ।